सारंग की वार महला चौथा राय मह में हंसने की धुन एक ओंकार सतगुर प्रसाद। सारंग की वार साहब सिंह जी गुरु साहब आरंभ करन लगे हैं। यह सारंग की वार जी है वार नाम पौड़ियां का है। सारंग राग दी पौड़ियां आनगियां चौथे पातशाह दी सारियां। वार नाम दो सूरमिया के मुकाबले का है। इतने गुरमुखा ते मनमुखा का मुकाबला होगा। गुरमुख जित के जाएंगे मनमुख हार जाएंगे। इस प्रकार की वार यह रची है महाराज साहब ने। वार जसरा परमेश्वर का 22 वार गुरु साहब जी रचिया हैं। यह चौथे पातशाह दी सारियां पौड़ियां होनगियां। साहब छेवें पातशाह जी ने गुरु अर्जन देव महाराज साहब जी ने वचन किया कि तुम बाणी बहुत रची गई है जेडे सरूप शीस देंगे उस रूप में बाणी रचांगे। तो हुण तुसीं नौ धुनां चढ़ाउणियां आग्या दित्ती छेवें पातशाह नूं। इस प्रकार सतगुरु की आग्या पा के गुरु छेवें पातशाह गुरबाणी का इसे का प्रचार करते रहे है। आप नवी बाणी नहीं रची। इवें सतवें पातशाह भी बाणी का प्रचार करते रहे। अठवें सरूप भी इन्ना प्यार नाल पढ़ते रहे। सुइयां भी नर्म हो के मोम वांगू ढलदियां मंजी साहब के पावियां विच। नौवें सरूप विच फिर बाणी उचारण की। दसवें पातशाह फिर सारी कंठों उचार के दमदमा साहब च भीड़ रच के वह सारे संसार के अंदर प्रगट की ते गुरियाई हजूर साहब जाके दिती। इस प्रकार छेवें पातशाह नूं सिखां नूं पुछिया सी जदों महाराज साहब मजनू टिले के बैठे सन। इन्हां नूं पुछिया महाराज तुसीं नहीं बाणी उचारदे। महाराज कहिंदे साडे पुत्र गुरु तेग बहादुर साहब जी उचारनगे। पिता के पुत्र विच कोई फर्क नहीं हुंदा, इको ही जोत है। यह कहन लगे ना महाराज तुसीं भी उचारो। महाराज कहिंदे मैं दसवां सरूप धार के सारी कंठों ही उचारांगे। इस प्रकार वचन किए सन। यह गुरबलास भाई मनी सिंह ने लिखे वचन उत्थे आउंदे हन साध संगत जी। सो हजूर हमने धुना उचारदे हन। सारंग की वार महला चौथा राय महमे हसने की धुन। ये राय ते महमे ते हसने की धुन ही उचारण के छेवें पातशाह दे अखर हन। नौ धुना अकाल तख्त की गुरु साहब प्रकाश करके भाई गुरदास साहब के पासों लिखाईया हन। पंजवें पातशाह ने आग्या की सी छेवें पातशाह नूं। यह राय महिमा ते हसने की धुन दे उत्ते वार गाउणी इस उचारण दे उत्ते। राम महिमा ते हसना यह दोवें साहिब सिंह जी कांगड़ दे इलाके दे रजवाड़िया दे मालक सी। बिलासपुर दा यह राम महिमा सी ते कांगड़ दे विच राज करदा सी। यह दोवें मालवे दे विच तख्तूपुरे दे पास जिथे संत महाराज ने तख्तूपुरे गुरुद्वारे साहब दी सरोवर दी सेवा कराई है उस स्थान दे विच यह राज करदे सन। उस जगह दे विशाल सिंह जी ये अकबर के टके भरन वाले राजे सन। इन्होंने अकबर बादशाह ने जदों ये 6 महीने टके भरन वास्ते जाया करते राम महिमा निष्कपट सी। वह हसने नूं कहा करे तू भी टके मेरे भी तारे आई। हसने नूं लिजाणा ते टके राम महिमे के भी तारे आने आपदे भी तारे आने नाल दफ्तर से लिखे आना राम महिमा गैर हाजिर ते हसना हाजिर। इस प्रकार जो लगती रही कई साल गैर हाजरी। एक दिन बादशाह ने पूछा भी यह गैर हाजिर राम महिमा रहा है की कारण है। प्रियावा भी तो राम महिमे का ना ही है और कई ने दुए दिन लिख लिया हसने का नाम लिख लिया। सो इस प्रकार जिस वक्त वचन कहा तो उस वेले राम महिमे दे ताई पातशाह ने आपदे कोलों कुमक दे के कुछ सहायता दे के हसने के ताई किया तो उसनू जित लै। तू हसने ने जिस वक्त जित लिया राम महिमे ते पातशाह ने इस राम महिमे के ताई कैद कर दिता जेल विच पै गया। हसना दोहां रियासतां दा मालक बन के बिलासपुर के इलाके का तख्तूपुरे का भी कांगड़ के इलाके का भी राज कला ही करता रहा। इस प्रकार राज करदे नूं काफी टाइम जदों गुजर गया एक दिन बादशाह शौक विच आया सारे सूरमियां दे शस्त्रां नूं परखण लगा ते निशाने परखण लगा। आ बादशाह घोड़े ते चढ़ गया ते सारिआं नूं सूरमियां नूं बुला रिहा फौजदियां नूं कहण लगा वी आ किला जिहड़ा है घोड़े नूं सिर तोड़ भजा के जिहड़ा पट देवे पूरा निशान की होवे
ਉਹਨੂੰ ਮੈਂ ਇਨਾਮ ਦਿਆਂਗਾ ਜੋ ਮੂੰਹ ਮੰਗਿਆ। ਜੋਧਿਆਂ ਨੂੰ ਬੜਾ ਯਤਨ ਕੀਤਾ, ਕਿਲ੍ਹਾ ਦਾ ਕਿਸੇ ਤੋਂ ਪੱਟਿਆ ਗਿਆ। ਫਿਰ ਅਕਬਰ ਨੇ ਕਿਹਾ ਕੋਈ ਐਸਾ ਵੀ ਹੈ ਨਿਸ਼ਾਨ ਸੀ ਜਿਹੜਾ ਇੱਕੇ ਚੋਟ ਨਾਲ ਕਿਲ੍ਹੇ ਨੂੰ ਪੱਟ ਦੇਵੇ। ਉਸ ਵੇਲੇ ਰਾਜ ਮਹਿਮੇ ਦਾ ਇੱਕ ਮਿੱਤਰ ਸੀ ਪਾਤਸ਼ਾਹ ਦੀ ਸਭਾ ਵਿੱਚ, ਉਹ ਕਹਿਣ ਲੱਗਾ ਨਿਸ਼ਾਨਿਆਂ ਦਾ ਧਨੀ ਤਾਂ ਪਾਤਸ਼ਾਹ ਤਾਂ ਕੈਦ ਵਿੱਚ ਪਾਇਆ ਹੋਇਆ, ਕਹਿੰਦੇ ਲਿਆਓ ਉਸਦੇ ਸਾਰੇ ਗੁਨਾਹ ਮਾਫ਼ ਕਰਾਂਗੇ। ਰਾਜ ਮਹਿਮੇ ਦੇ ਤਾਂ ਹੀ ਲਿਆਂਦਾ ਗਿਆ, ਮਹਿਮੇ ਦੇ ਤਾਂ ਹੀ ਕਿਹਾ ਕਿ ਤੂੰ ਇਹ ਨਿਸ਼ਾਨਾ ਕਰ। ਮਹਿਮੇ ਘੋੜੇ ਤੇ ਚੜ੍ਹ ਕੇ ਉਸੇ ਵੇਲੇ ਉਹ ਕਿਲ੍ਹੇ ਨੂੰ ਇੱਕੇ ਚੋਟ ਨਾਲ ਪੱਟ ਦਿੱਤਾ। ਹੈਰਾਨ ਹੋ ਗਿਆ ਬਾਦਸ਼ਾਹ, ਕਹਿੰਦਾ ਮੰਗ ਲਾ ਜੋ ਕੁਛ ਮੰਗਣਾ। ਕਹਿੰਦਾ ਮੈਂ ਕੀ ਮੰਗਣਾ, ਮੇਰਾ ਜਿਹੜਾ ਰਾਜ ਸੀ ਉਹ ਚਲਾਕੀ ਨਾਲ ਹੱਸਣੇ ਨੇ, ਮੈਨੂੰ ਗੈਰ ਹਾਜ਼ਰ ਦਿਖਦਾ ਰਿਹਾ ਤੇ ਮੈਂ ਟਕੇ ਭਰਦਾ ਰਿਹਾ, ਉਹ ਮੇਰਾ ਰਾਜ ਖੁਸ ਗਿਆ, ਮੇਰਾ ਰਾਜ ਹੀ ਵਾਪਸ ਕਰ। ਇਹ ਸੁਣ ਕਰਕੇ ਬਾਦਸ਼ਾਹ ਨੇ ਆਪਣੀ ਵੱਲੋਂ ਫੌਜ ਦਿੱਤੀ ਕਿ ਜਾ ਹਸਨੇ ਦੇ ਉੱਤੇ ਚੜ੍ਹਾਈ ਕਰਕੇ ਜੰਗ ਕਰ। ਹਸਨੇ ਤੇ ਜਦੋਂ ਚੜ੍ਹਾਈ ਕੀਤੀ, ਉਸ ਵੇਲੇ ਹਸਨੇ ਨੂੰ ਇਹਨੇ ਪਕੜ ਲਿਆ, ਜਿਉਂਦੇ ਨੂੰ ਪਕੜ ਕੇ ਆਪਦਾ ਰਾਜ ਲੈ ਕੇ ਉਹਦਾ ਰਾਜ ਉਹਨੂੰ ਵਾਪਸ ਕਰਤਾ। ਇਹ ਧਰਮ ਕੀਤਾ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਮਨ 'ਚ ਭਾਈ ਕਿ ਇਹਨੇ ਧਰਮ ਕੀਤਾ, ਰਾਜ ਮਹਿਮੇ ਨੇ ਅਤੇ ਹਸਨੇ ਨੇ ਕੁਟਲਤਾਈ ਕੀਤੀ ਸੀ, ਇਹਨਾਂ ਦੀ ਵਾਰ ਦੇ ਉੱਤੇ ਸਾਰਿਆਂ ਦੀ ਵਾਰ ਗਾਇਆ ਕਰੋ। ਇਹ ਹੁਕਮ ਦਿੱਤਾ ਮਹਾਰਾਜ ਸਾਹਿਬ ਜੀ ਨੇ। ਇਉਂ ਇਹਦੀ ਸਾਖੀ ਹੈ ਤੇ ਪੌੜੀ ਇਹਦੀ ਇਸ ਤਰ੍ਹਾਂ ਦੀ ਹੈ। ਮਹਿਮਾ ਹਸਨਾ ਰਾਜਪੂਤ, ਇਹ ਰਾਜਪੂਤ ਰਾਜੇ ਸਨਗੇ। ਮਹਿਮਾ ਜਿਹੜਾ ਸੀ ਬਿਲਾਸਪੁਰ ਦਾ ਰਾਜਾ ਸੀ ਤੇ ਕਾਂਗੜ ਦਾ ਹਸਨਾ ਸੀ ਰਾਜਪੂਤ। ਰਾਏ ਭਾਰੇ ਭੱਟੀ, ਇਹ ਬੜੇ ਭਾਰੀ ਰਾਜੇ ਸਨ, ਭੱਟੀ ਸੂਰਮੇ ਸਨ। ਹਸਨੇ ਬੇਈਮਾਨ, ਭੱਟੀ ਮੁਸਲਮਾਨ ਵੱਖਰੇ ਹੈ, ਭੱਟੀ ਸੂਰਮਿਆਂ ਦਾ ਅਰਥ ਸਮਝਣਾ। ਹਸਨੇ ਬੇਈਮਾਨਗੀ, ਇਹ ਹਸਨਾ ਜਿਹੜਾ ਸੀ ਇਹਨੇ ਬੇਈਮਾਨਗੀ ਕੀਤੀ। ਨਾਲ ਮਹਿਮੇ ਥੱਟੀ, ਇਹ ਮਹਿਮੇ ਦੇ ਨਾਲ ਬੇਈਮਾਨਗੀ। ਹਸਨੇ ਨੇ ਪੌੜੀ ਵਿੱਚ ਵੀ ਦੇਖ ਲਓ ਹਸਨੇ ਦਾ ਨਾਂ ਆਉਂਦਾ, ਮਹਿਮੇ ਦੇ ਨਾਲ ਇਹਨੇ ਬੇਈਮਾਨਗੀ ਠੱਟੀ ਮਿਥੀ, ਇਹਦੇ ਨਾਲ ਬੇਈਮਾਨੀ ਕਰੀਏ। ਫਿਰ ਜਦੋਂ ਰਾਜੇ ਦਾ ਕਿਲ੍ਹਾ ਪੱਟਿਆ ਤੇ ਫੌਜ ਰਾਜੇ ਦੀ ਲੈ ਕੇ ਆਏ, ਮਹਿਮਾ ਲੈ ਕੇ ਗਿਆ, ਉਹ ਦੋਹਾਂ ਦਾ ਭੇੜਾ ਪੂਜ ਹੀ ਖੜਕ ਪੇ ਮੱਚ ਪਿਆ। ਸਰ ਵਗੇ ਸਫੱਟੀ, ਉਸ ਵੇਲੇ ਸਫੱਟੀ ਸਫਾਈ ਤੀਰ ਵਗ ਪਏ, ਉਸ ਵੇਲੇ ਚੱਲੇ ਮਹਿਮੇ ਪਈ ਫਤਿਹ ਰਣ ਰਣ, ਮਹਿਮੇ ਪਾਈ ਫਤਿਹ ਰਣ, ਮਹਿਮੇ ਨੂੰ ਫਤਿਹ ਪਾ ਲਈ ਜੰਗ ਦੇ ਵਿੱਚ। ਗੱਲ ਹਸਨੇ ਘੱਟੀ, ਤੇ ਹਸਨੇ ਦੀ ਗੱਲ ਘੱਟ ਗਈ, ਰਾਜ ਇਹਦਾ ਖੋ ਲਿਆ। ਇਸ ਪ੍ਰਕਾਰ ਬੰਨ ਹਸਨੇ ਨੂੰ ਛੱਡਿਆ, ਫਿਰ ਬੰਨ ਲਿਆ ਹਸਨੇ ਨੂੰ, ਕੈਦ ਕਰ ਲਿਆ। ਕੈਦ ਕਰਕੇ ਫਿਰ ਆਪਦਾ ਹਿੱਸਾ ਵੰਡ ਕੇ ਇਹਨੂੰ ਛੱਡ ਦਿੱਤਾ। ਚੱਲ ਵੀ ਕਹਿੰਦੇ ਤੇਰੇ ਵਾਂਗੂ ਧੋਖੇਬਾਜ਼ੀ ਕੀ ਕਰਨੀ ਹੈ, ਮੈਂ ਆਪਣਾ ਰਾਜ ਕਰਾਂਗਾ, ਤੂੰ ਆਪਣਾ ਰਾਜ ਕਰ। ਤਾਂ ਇਹ ਮੇਰਾ ਰਾਜ ਖੋਇਆ ਸੀ, ਇਸ ਕਰਕੇ ਤੈਨੂੰ ਡੰਡ ਦੇ ਦਿੱਤਾ ਹੈ। ਮਹਿਮੇ ਜਸ ਖੱਟੀ, ਇਹ ਮਹਿਮੇ ਨੂੰ ਜਸ ਖੱਟਿਆ ਸਾਧ ਸੰਗਤ ਜੀ। ਇਸ ਪ੍ਰਕਾਰ ਪੰਜ ਤੁਕੀ ਪੌੜੀ ਹੈ, ਇਹਦੇ ਉੱਤੇ ਗੁਰੂ ਸਾਹਿਬ ਜੀ ਨੇ ਆਪੇ ਆਪ ਨਿਰੰਜਨ ਜੀ ਨੇ ਆਪ ਉਹ ਪਾਇਆ। ਇਹ ਪੰਜ ਤੁਕੀਆਂ ਪੌੜੀਆਂ ਇਸ ਦੀ ਚਾਲ ਤੇ ਗਾਉਣੀਆਂ, ਇਹ ਗੁਰੂ ਸਾਹਿਬ ਨੇ ਛੇਵੇਂ ਪਾਤਸ਼ਾਹ ਨੇ ਆਗਿਆ ਦਿੱਤੀ ਹੈ। ਇੱਕ ਓਅੰਕਾਰ ਇਸੇ ਤਰ੍ਹਾਂ ਰਾਮ ਮਹਿਮਾ ਵਿਵੇਕ ਹੈ ਤੇ ਹਸਣਾ ਹਸਾਈ ਕਰਨ ਵਾਲਾ ਮੋਹ ਹੈ, ਮੋਹ ਵਿੱਚ ਪਾ ਕੇ ਹਸਾਈ ਜਾਂਦਾ ਹੈ, ਇਹਨਾਂ ਦੀ ਮੋਹ ਦੀ ਹਾਰ ਹੈ ਤੇ ਮਹਿਮਾ ਕਰਨ ਵਾਲੇ ਵਿਵੇਕ ਦੀ ਜਿੱਤ ਹੈ। ਐਸੀ ਧੁਨੀ ਉਚਾਰਨ ਕੀਤੀ ਹੈ ਇਹ। ਇੱਕ ਓਅੰਕਾਰ ਸਤਿਗੁਰ ਪ੍ਰਸਾਦ, ਇੱਕ ਅਦੈਤ ਰੂਪ ਪਰਮੇਸ਼ਰ ਓਅੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਸਲੋਕ ਮਹੱਲਾ ਦੂਜਾ, ਗੁਰ ਕੁੰਜੀ ਪਾਹੂ ਨਿਵਲ। ਸਤਿਗੁਰੂ ਮਹਾਰਾਜ ਦੂਜੇ ਪਾਤਸ਼ਾਹ ਦੇ ਪਾਸ ਖੰਡੂਰ ਸਾਹਿਬ ਸੰਗਤਾਂ ਜੁੜੀਆਂ ਹੋਈਆਂ, ਦਰਸ਼ਨ ਸੱਚੇ ਪਾਤਸ਼ਾਹ ਦੇ ਕਰਦੀਆਂ ਹਨ। ਬੇਨਤੀ ਸਿੱਖਾਂ ਨੇ ਕੀਤੀ, ਗਰੀਬ ਨਵਾਜ ਜੀ, ਜੇ ਗੁਰੂ ਮਹਾਰਾਜ ਸਾਹਿਬ ਦਾ ਉਪਦੇਸ਼ ਨਾ ਲਈਏ, ਵੇਦ ਸ਼ਾਸਤਰ ਪੜ੍ਹ ਲਈਏ ਤੇ ਇਉਂ ਵੀ ਬ੍ਰਹਮ ਗਿਆਨ ਹੋ ਸਕਦਾ, ਇਉਂ ਵੀ ਮੁਕਤ ਹੋ ਸਕਦਾ ਕਿ ਨਹੀਂ? ਤਾਂ ਸੁਣ ਕੇ ਗੁਰੂ ਮਹਾਰਾਜ ਸਾਹਿਬ ਇਹ ਪਵਿੱਤਰ ਉਪਦੇਸ਼ ਬਖਸ਼ਦੇ ਹਨ। ਗੁਰ ਕੁੰਜੀ ਪਾਹੂ ਨਿਵਲ, ਭਾਈ ਸਾਰੀ ਤੁਕ ਪੜ੍ਹੋ। ਮਨ ਕੋਠਾ ਤਨ ਛੱਤ, ਜਿਹੜਾ ਸਰੀਰ ਹੋਇਆ ਇਹ ਤਾਂ ਛੱਤ ਹੈ, ਮਨ ਹੋਏ ਕੋਠੇ ਦੀ ਜਗ੍ਹਾ, ਅਤੇ 25 ਪ੍ਰਕਿਰਤੀਆਂ ਜਿਹੜੀਆਂ ਹੈਗੀਆਂ ਇਹਦੇ ਵਿੱਚ ਸਤੀਰ ਪਾਏ ਹੋਏ ਕੜੀਆਂ ਹਨਗੀਆਂ, ਤੇ ਜਿਹੜੇ ਇਸੇ ਪ੍ਰਕਾਰ 6 ਚੱਕਰ ਹਨਗੇ ਇਹ ਸਤੀਰ ਪਾਏ ਹੋਏ ਹੈ, ਦੇਹ ਦੇ ਹਾਸ ਰੂਪੀ ਲਟੈਣ ਪਾਈ ਹੋਈ ਹੈ, ਇਉਂ ਤਨ ਦੀ ਛੱਤ ਪਾਈ ਹੋਈ ਹੈ ਇਹ। ਗੁਰ ਕੁੰਡੀ ਦੇਹ ਦੇ ਹਾਸ ਦਾ ਕੁੰਡਾ ਲਾਇਆ ਹੋਇਆ, ਇਹ ਅਗਿਆਨ ਰੂਪੀ ਜਿੰਦਰਾ ਲੱਗਾ ਹੋਇਆ ਹੈ। ਗੁਰ ਕੁੰਜੀ ਪਾਹੂ ਨਿਵਲ, ਸਤਿਗੁਰਾਂ ਦੇ ਪਾਸ ਇਸ ਨਿਓਲ ਦੀ, ਇਸ ਜਿੰਦਰੇ ਦੀ, ਬ੍ਰਹਮ ਵਿਦਿਆ ਰੂਪੀ ਕੁੰਜੀ ਹੈ,
ਅਗਿਆਨ ਰੂਪੀ ਜਿੰਦਰਾ ਖੋਲਣ ਦੀ, ਭਰਮ ਦਾ ਜਿੰਦਰਾ ਖੋਲਣ ਵਾਸਤੇ ਗੁਰਾਂ ਦੇ ਪਾਪ ਬ੍ਰਹਮ ਵਿਦਿਆ ਰੂਪੀ ਕੁੰਜੀ ਹੈ। ਮਨ ਕੋਠਾ ਤਨ ਛੱਤ, ਮਨ ਜਿਹੜਾ ਕੋਠਾ ਬਣਿਆ ਹੈ, ਸਰੀਰ ਦੇ ਵਿੱਚ ਛੱਤ ਪਈ ਹੋਈ ਹੈ ਉੱਤੇ ਨਾੜੀਆਂ ਦੀ। ਨਾਨਕ ਗੁਰਬਿਨ ਮਨ ਕਾ ਤਾਕ ਨਾ ਉਗੜੇ, ਸਤਿਗੁਰਾਂ ਤੋਂ ਬਗੈਰ ਮਨ ਦਾ ਤਾਕ ਜਿਹੜਾ ਤਖਤਾ ਹੈ ਪੜਦਾ ਜਿਹੜਾ ਹੈ ਨਹੀਂ ਖੁੱਲ ਉਗੜ ਸਕਦਾ, ਖੁੱਲ ਸਕਦਾ। ਅਵਰ ਨਾ ਕੁੰਜੀ ਹੱਥ, ਹੋਰ ਕਿਸੇ ਦੇ ਹੱਥ ਵਿੱਚ ਇਹ ਕੁੰਜੀ ਨਹੀਂ। ਦੂਸਰਾ ਥੋੜਾ ਜਿਹਾ ਭੇਦ ਇੰਨਾ ਸਮਝਣਾ, ਇਹ ਸਰੀਰ ਜਿਹੜਾ ਹੈ ਕੋਠੇ ਨੂੰ ਰੱਜ ਕੇ ਈਸ਼ਵਰ ਜਾਮੀ ਨੇ ਇਹ ਦਸਵੇਂ ਦੁਆਰ ਚ ਵਾਸਤਾ ਕੀਤਾ ਹੈ। ਇਸੇ ਪ੍ਰਕਾਰ ਗੁਰੂ ਜੋ ਯੋਗਾ ਅਭਿਆਸ ਦੇ ਦੱਸਣ ਵਾਲੇ ਉਹਨਾਂ ਕੋਲ ਪ੍ਰਾਣਾ ਜਾਮ ਰੂਪੀ ਕੁੰਜੀ ਹੈ ਤੇ ਪਾਹੁ ਚੱਕਰਾਂ ਰੂਪੀ ਜਿੰਦਾ ਲੱਗਾ ਹੋਇਆ, ਨਿਉਣ ਲੱਗਾ ਹੋਇਆ। ਜਿਹੜੇ ਚੱਕਰਾਂ ਦੇ ਭੇਦ ਹਨਗੇ, ਛੇ ਚੱਕਰ ਹਨਗੇ ਇਹਦੇ ਵਿੱਚ, ਮਨ ਰੂਪੀ ਕੋਠੇ ਚ ਸਰੀਰ ਰੂਪੀ ਛੱਤ ਪਈ ਹੋਈ ਹੈ ਹੱਡ ਚਮ ਦੀ। ਨਾਨਕ ਗੁਰਬਿਨ ਮਨ ਕਾ ਤਾਕ ਨਾ ਉਗੜੇ, ਸਤਿਗੁਰਾਂ ਤੋਂ ਬਗੈਰ ਮਨ ਦਾ ਜਿਹੜਾ ਭਰਮ ਦਾ ਤਾਕ ਪੜਦਾ ਹੈ ਇਹ ਨਹੀਂ ਖੁੱਲ ਸਕਦਾ। ਮਨ ਦਾ ਤਾਕ ਜਿਹੜਾ ਤਖਤਾ ਹੈ ਇਹ ਜਿਹੜੇ ਚੱਕਰ ਆਪਣੇ ਇਸੇ ਪਰ ਖਿੜਕੀ ਉੱਪਰ ਦਸਵਾਂ ਦੁਆਰ ਇਹ ਖੁੱਲ ਨਹੀਂ ਸਕਦਾ। ਅਵਰ ਨਾ ਕੁੰਜੀ ਹੱਥ, ਪੁਰਾਣਾ ਜਾਮ ਰੂਪੀ ਕੁੰਜੀ ਯੋਗੀ ਗੁਰੂ ਤੋਂ ਬਗੈਰ ਕਿਸੇ ਦੇ ਹੱਥ ਨਹੀਂ। ਸਤਿਗੁਰਾਂ ਤੋਂ ਬਗੈਰ ਬ੍ਰਹਮ ਸਵਰਤੀ ਬ੍ਰਹਮ ਨੇਸ਼ਟੀ, ਸਤਿਗੁਰਾਂ ਤੋਂ ਬਗੈਰ ਬ੍ਰਹਮ ਵਿਦਿਆ ਰੂਪੀ ਕੁੰਜੀ ਵੀ ਕਿਸੇ ਦੇ ਅਧੀਨ ਨਹੀਂ ਹੈ। ਮਹੱਲਾ ਪਹਿਲਾ ਨਾ ਭੀਜੈ ਰਾਗੀ ਨਾਦੀ ਵੇਦ, ਪਹਿਲੇ ਪਾਤਸ਼ਾਹ ਨੂੰ ਕਰਤਾਰਪੁਰ ਸਾਹਿਬ ਚ ਸਿੱਖਾਂ ਨੂੰ ਪੁੱਛਿਆ ਕਿ ਪਰਮੇਸ਼ਰ ਮਹਾਰਾਜ ਵਾਹਿਗੁਰੂ ਪ੍ਰਸੰਨ ਕਿਵੇਂ ਹੁੰਦਾ ਹੈ, ਤਾਂ ਹਜ਼ੂਰ ਫਰਮਾਉਂਦੇ ਹਨ ਨਾ ਭੀਜੈ ਰਾਗੀ ਨਾਦੀ ਵੇਦ। ਭਾਈ ਜੇ ਰਾਗੀ ਬਣ ਕੇ ਰਾਗ ਗਾਉਂਦਾ ਰਹੇ ਤਾਂ ਵੀ ਵਾਹਿਗੁਰੂ ਭੀਜਦਾ ਨਹੀਂ, ਪ੍ਰਸੰਨ ਨਹੀਂ ਹੁੰਦਾ। ਜੇ ਵੇਦ ਪਾਠੀ ਬਣ ਕੇ ਵੇਦਾਂ ਦਾ ਉਚਾਰਨ ਕਰਦਾ ਰਹੇ ਇਸ ਪ੍ਰਕਾਰ ਵੀ ਭਿੱਜਦਾ ਨਹੀਂ, ਉਹਦਾ ਚਿੱਤ ਮੰਨਦਾ ਨਹੀਂ, ਪ੍ਰਸੰਨ ਨਹੀਂ ਹੁੰਦਾ ਹੈ। ਦੁਨੀਆਂ ਤਾਂ ਖੁਸ਼ ਹੋ ਜਾਂਦੀ ਵੇਦ ਪਾਠ ਨੂੰ ਸੁਣ ਕੇ, ਰਾਗ ਨੂੰ ਸੁਣ ਕੇ ਦੁਨੀਆਂ ਵੀ ਮਸਤ ਹੋ ਜਾਂਦੀ ਹੈ, ਪਰ ਵਾਹਿਗੁਰੂ ਨਹੀਂ, ਉਹ ਭਿੱਜਦਾ ਹੈ ਪ੍ਰੇਮ ਤੋਂ ਬਿਨਾਂ। ਨਾ ਭਿੱਜੈ ਸੁਰਤੀ ਗਿਆਨੀ ਯੋਗ, ਨਾ ਸੁਰਤੀ ਧਿਆਨੀ ਜਿਹੜੇ ਹਨਗੇ ਨਾ ਉਹ ਧਿਆਨ ਲਾਉਂਦੇ ਰਹਿੰਦੇ, ਸੁਰਤੀ ਨੂੰ ਟਿਕਾਉਂਦੇ ਰਹਿੰਦੇ ਹੈ, ਤੇ ਇਸ ਪ੍ਰਕਾਰ ਵੀ ਪ੍ਰਸੰਨ ਨਹੀਂ ਹੁੰਦਾ। ਸੁਰਤੀ ਸ੍ਰੇਸ਼ਟ ਪਦਾਰਥਾਂ ਚ ਪ੍ਰੀਤੀ ਕਰਕੇ ਵੀ ਉਹ ਪ੍ਰਸੰਨ ਨਹੀਂ ਹੁੰਦਾ। ਸੁਰਤੀ ਗਿਆਨ ਸ਼ਾਸਤਰ ਗਿਆਨੀ ਹੋ ਕੇ ਵੀ ਨਹੀਂ ਜਾਣਿਆ ਜਾਂਦਾ। ਯੋਗ ਗਿਆਨੀ, ਗਿਆਨੀ ਯੋਗ ਸਾਂਖੀ ਜਿਹੜੇ ਹਨ ਗਿਆਨੀ ਤੱਤਾਂ ਦੇ, 25 ਪ੍ਰਕਿਰਤੀਆਂ ਦੇ ਗਿਆਨੀ ਹੈ, ਇਹ ਉਹ ਨਹੀਂ ਪ੍ਰਸੰਨ ਹੁੰਦਾ। ਯੋਗਾ ਅਭਿਆਸ ਕਰਨੇ ਕਰਕੇ ਵੀ ਪਰਮੇਸ਼ਰ ਪ੍ਰਸੰਨ ਨਹੀਂ ਹੁੰਦਾ ਯੋਗੀਆਂ ਤੇ। ਲੈ ਯੋਗ, ਮੰਤਰ ਯੋਗ, ਹੱਡ ਯੋਗ, ਇੱਕ ਰਾਜ ਯੋਗ ਆਦਿਕ ਹਨ। ਨਾ ਭੀਜੈ ਸੋਗੀ ਕੀਤੈ ਰੋਜ, ਤੇ ਨਹੀਂ ਭੀਜਦਾ ਸੋਗ ਹੀ ਪਾ ਛੱਡੀਏ, ਐਵੇਂ ਜਿਵੇਂ ਮਾਈਆਂ ਰੋਣ ਵਾਲੀਆਂ ਜਾ ਕੇ ਮਕਾਨ ਪੱਲੂ ਪਾ ਕੇ ਅੱਖਾਂ ਚੋਂ ਇੰਝ ਨਹੀਂ ਡਿੱਗਣ ਦਿੰਦੀਆਂ, ਤੇ ਉਹੀ ਸੋਗ ਕਰੀ ਜਾਂਦਾ ਮਰ ਗਿਆ ਤੇਰਾ, ਬੜਾ ਦੁੱਖ ਹੋਇਆ ਮੈਨੂੰ, ਇਉਂ ਬੋਲਦੀਆਂ ਰਹਿੰਦੀਆਂ, ਜਾ ਕੇ ਅਫਸੋਸ ਕਰਦੀਆਂ ਰਹਿੰਦੀਆਂ। ਇਉਂ ਮਾਈਆਂ ਦੇ ਮਕਾਨ ਜਾਣ ਵਾਂਗੂ ਜੇ ਸੋਗ ਹੀ ਪਾ ਰੱਖੀ ਹਰ ਵਕਤ, ਇਉਂ ਵੀ ਪਰਮੇਸ਼ੁਰ ਪ੍ਰਸੰਨ ਨਹੀਂ ਹੁੰਦਾ ਹੈ। ਨਾ ਪੀਜੈ ਸੋਗ ਅੱਗੇ, ਨਾ ਪੀਜੈ ਸੋਗੀ ਕੀਤਾ ਰੋਜ, ਅਤੇ ਰੋਜ ਰੋਣਾ ਹਰੋਜ ਕਰ ਛੱਡੀਏ, ਰੰਨ ਕੇ ਰੁਨੇ ਹੋਏ, ਇਉਂ ਵੀ ਨਹੀਂ ਭਿੱਜਦਾ ਪਰਮੇਸ਼ੁਰ। ਆਖਣ ਭੀਤਰ ਤੇਲ ਕੋ ਡਾਰ ਸੋ ਲੋਗੋਂ ਨੀਰ ਵਹਾਏ ਦਿਖਾਵਾ, ਇਉਂ ਰੋਈ ਜਾਈਏ ਹਰੋਜ, ਇਉਂ ਵੀ ਪ੍ਰਸੰਨ ਨਹੀਂ ਹੁੰਦਾ ਪਰਮੇਸ਼ੁਰ। ਨਾ ਭੀਜੈ ਰੂਪੀ ਮਾਲੀ ਰੰਗ, ਬਾਲਾ ਰੂਪ ਮੋਹਰਾਂ ਦੇ ਤਾਂ ਥੋੜਾ ਰੂਪ ਹੈ, ਜੇ ਰੂਪ ਤੇ ਖੁਸ਼ ਹੋਏ ਤੋਤੇ ਸੋਹਣੇ ਰੂਪ ਵਾਲੇ ਹੈ, ਇਉਂ ਰੂਪ ਨਾਲ ਰੂਪ ਬੰਦ ਹੋਏ ਨਾ ਹੀ ਮੋਹ ਹੈ, ਪ੍ਰਭ ਕੀ ਜੋਤ ਸਗਲ ਘੱਟ ਸੋ ਹੈ। ਇਸੇ ਪ੍ਰਕਾਰ ਰੂਪ ਸੋਹਣਾ ਬਣਾਉਣੇ, ਬੁੱਲਾਂ ਨੂੰ ਲਾਲ ਲਹੂ ਵਰਗੇ ਕਰ ਲੈਣਾ, ਤੇ ਕਾਲੇ ਰੰਗ ਨੂੰ ਚਿੱਟਾ ਕਰਨ ਵਾਸਤੇ ਉੱਤੇ ਪਾਊਡਰ ਮਾਲ ਲੈਣਾ, ਇਹ ਰੂਪ ਬਣਾਉਣ ਨਾਲ ਵੀ ਪ੍ਰਸੰਨ ਨਹੀਂ ਹੁੰਦਾ ਪਰਮੇਸ਼ੁਰ। ਮਾਲੀ ਰੰਗ, ਮਾਲ ਹਾਥੀ ਘੋੜੇ ਇਕੱਠੇ ਕਰ ਲਈਏ, ਮਾਲ ਪਸ਼ੂ ਇਕੱਠੇ ਕਰ ਲਈਏ, ਮਾਲ ਦੇ ਮਾਲਕ ਕੋਈ ਵਪਾਰ ਕਰਨ ਲੱਗ ਜਾਈਏ, ਇਉਂ ਵੀ ਪ੍ਰਸੰਨ ਨਹੀਂ ਹੁੰਦਾ। ਰੰਗ ਰੰਗਾਂ ਨੂੰ ਲਾ ਲਈਏ ਅਨੇਕ ਪ੍ਰਕਾਰ ਦਿਆਂ ਨੂੰ, ਰੰਗ ਕੌਤਕ ਵੇਖ ਲਈਏ, ਤਮਾਸ਼ੇ ਵੇਖ ਲਈਏ, ਇਉਂ ਵੀ ਪ੍ਰਸੰਨ ਨਹੀਂ ਹੁੰਦਾ। ਨਾ ਭੀਜੈ ਤੀਰਥ ਭਵੈ ਨੰਗ, ਤੇ ਨੰਗੇ ਹੀ ਫਿਰਦੇ ਰਹੀਏ, ਕੁਪੀਨ ਬਣਾ ਰੱਖਣੀ ਤੇੜ, ਇਉਂ ਨੰਗੇ ਫਿਰਦੇ ਰਹੀਏ, ਇਸ ਪ੍ਰਕਾਰ ਦਸੋ ਦਸਾ ਦੇ ਵਸਤਰ ਪਹਿਰ ਕੇ, ਇਉਂ ਵੀ ਪਰਮੇਸ਼ੁਰ ਪ੍ਰਸੰਨ ਨਹੀਂ ਹੁੰਦਾ। ਤੀਰਥਾਂ ਚ ਤੇ ਭੌਂਦੇ ਫਿਰੀਏ ਤਾਂ ਵੀ ਪ੍ਰਸੰਨ ਨਹੀਂ ਹੁੰਦਾ, ਨੰਗੇ ਰਹਿਣੇ ਕਰਕੇ ਪ੍ਰਸੰਨ ਨਹੀਂ ਹੁੰਦਾ, ਨਗ ਪਹਾੜਾਂ ਚ ਫਿਰਦੇ ਰਹੀਏ ਤਾਂ ਵੀ ਮਾਰਾ ਪ੍ਰਸੰਨ ਨਹੀਂ ਹੁੰਦਾ ਹੈ। ਨਾ ਭੀਜੈ ਦਾਤੀ ਕੀਤੈ ਪੁੰਨ, ਨਾ ਹੀ ਪ੍ਰਸੰਨ ਹੁੰਦਾ, ਦਾਤਾਂ ਪੁੰਨ ਕਰਦੇ ਰਹੀਏ, ਕੋਈ ਸੋਨੇ ਦੀ ਦਾਤ ਦੇ ਤੀ, ਕਿਸੇ ਨੂੰ ਸਵਰਨ ਚਾਂਦੀ ਦੀ ਦਾਤ ਦੇ ਤੀ,
ਉਹ ਦਾਤਾ ਬਣ ਕੇ ਦਾਤਾ ਦਿੰਦੇ ਰਹੀਏ ਜੇ ਪੁੰਨ ਕਰਦੇ ਰਹੀਏ ਪਰਬ ਦਾ ਦਿਨ ਮੰਨ ਕੇ ਕੋਈ ਆਪਣੇ ਜਨਮ ਦਾ ਪੁਰਬ ਦਾ ਦਿਨ ਕਰਕੇ ਇਹ ਪੁੰਨ ਕਰਦੇ ਰਹੀਏ ਆਪਣੀ ਮੇਲ ਛੱਡ ਕੇ ਪਵਿੱਤਰ ਚੀਜ਼ਾਂ ਨੂੰ ਕਿਉਂ ਦਾਤਾਂ ਦੇ ਦੇਣੇ ਕਰਕੇ ਵੀ ਪ੍ਰਸੰਨ ਨਹੀਂ ਹੁੰਦਾ ਉਹਦੀਆਂ ਹੀ ਸਾਰੀਆਂ ਦਾਤਾਂ ਦਿੱਤੀਆਂ ਹੁੰਦੀਆਂ ਨਾ ਭੀਜੈ ਨਾ ਭੀਜੈ ਬਾਹਰ ਬੈਠਿਆ ਸੁਣ ਜੇ ਬਾਹਰ ਸੁਣ ਉਜਾੜ ਚ ਬਹਿ ਲਈਏ ਇਉਂ ਵੀ ਪ੍ਰਸੰਨ ਨਹੀਂ ਹੁੰਦਾ ਤੇ ਸੁਣ ਪਾਲੇ ਚ ਸੁਣ ਠਰ ਜਾਈਏ ਇਉਂ ਵੀ ਪਰਮੇਸ਼ੁਰ ਪ੍ਰਸੰਨ ਨਹੀਂ ਹੁੰਦਾ ਇਸੇ ਪ੍ਰਕਾਰ ਸੁਣ ਦਸਵੇਂ ਦੁਆਰ ਚ ਪ੍ਰਾਣ ਚੜਾ ਕੇ ਬੈਠ ਜਾਈਏ ਇਸ ਪ੍ਰਕਾਰ ਸੁਣ ਜੜ ਜੇ ਹੋ ਕੇ ਬੈਠ ਲਈਏ ਇਸ ਪ੍ਰਕਾਰ ਵੀ ਪ੍ਰਸੰਨ ਨਹੀਂ ਹੁੰਦਾ ਹੈ ਨਾ ਪੀਜੈ ਭੇੜ ਮਰਹਿ ਭੇੜ ਸੂਰ ਨਹੀਂ ਪ੍ਰਸੰਨ ਹੁੰਦਾ ਭੇੜ ਚ ਭਿੜਕੇ ਸੂਰਮਾ ਬਣ ਕੇ ਜੇ ਭਿੜਕੇ ਮਰ ਜਾਵੇ ਲੜਾਈ ਕਰਕੇ ਮਰ ਜਾਮੋ ਸਾਹਮਣੇ ਇਹੋ ਵੀ ਵਾਹਿਗੁਰੂ ਦੀ ਪ੍ਰਸੰਨਤਾ ਨਹੀਂ ਹੁੰਦੀ ਹੈ ਨਾ ਪੀਜੈ ਕੇਤੇ ਹੋਵੇ ਧੂੜ ਕਈ ਭਾਈ ਧੂੜ ਚ ਮਿਲੇ ਧੂੜ ਹੀ ਪੀਂਦੇ ਹੈ ਧੂੜ ਚ ਲਿੜਦੇ ਰਹਿੰਦੇ ਹੈ ਧੂੜ ਹੀ ਸਵਾਹ ਮਰਦੇ ਹੈ ਕਿਉਂ ਧੂੜ ਹੋਏ ਹੋਏ ਰਹਿੰਦੇ ਉੱਤੇ ਧੂੜ ਪੈਂਦੀ ਰਹਿੰਦੀ ਹੈ ਸਰੀਰ ਦੀ ਇਸ਼ਨਾਨ ਪਾਨ ਵੀ ਨਹੀਂ ਕਰਦੇ ਕਿਉਂ ਧੂੜ ਹੋਣੇ ਕਰਕੇ ਵੀ ਪਰਮੇਸ਼ੁਰ ਨਹੀਂ ਮਿਲਦਾ ਜਿੰਨੀ ਧੂੜ ਹੀ ਬਣੇ ਰਹਿੰਦੇ ਪਰ ਹੰਗਦਾ ਹੈ ਕਿ ਮੈਂ ਧੂੜ ਬਣਿਆ ਉਹਨਾਂ ਚਿਰ ਨਹੀਂ ਮਿਲਦਾ ਹੈ ਲੇਖਾ ਲਿਖੀ ਮਨ ਕੈ ਭਾਅ ਇਹ ਤਾਂ ਭਾਈ ਮਨ ਦੀ ਭਾਵਨਾ ਕਰਕੇ ਲੇਖਿਆਂ ਨੂੰ ਦੁਨੀਆਂ ਲਿਖਦੀ ਫਿਰਦੀ ਹੈ ਜੋ ਚੀਜ਼ ਕਿਸੇ ਨੂੰ ਭਾਉਂਦੀ ਹੈ ਕੋਈ ਕਹਿੰਦਾ ਮੈਂ ਸੁਣ ਹੀ ਚੰਗਾ ਕੋਈ ਕਹਿੰਦਾ ਮੈਂ ਨੰਗਾ ਹੀ ਚੰਗਾ ਕੋਈ ਕਹਿੰਦਾ ਰਾਗ ਹੀ ਚੰਗਾ ਕੋਈ ਕਹਿੰਦਾ ਵੇਦ ਹੀ ਚੰਗਾ ਇਹ ਮਨ ਦੀ ਭਾਵਨਾ ਨਾਲ ਸਾਰੇ ਲੇਖਾ ਲਿਖਿਆ ਜਾਊਗਾ ਜੰਮਣ ਮਨ ਦਾ ਛੁਟਕਾਰਾ ਨਹੀਂ ਹੋਵੇਗਾ ਨਾਨਕ ਫਿਰ ਮਾਰਾ ਪ੍ਰਸੰਨ ਕਿਤੇ ਹੋਵੇਗਾ ਵੀ ਕਿ ਨਹੀਂ ਨਾਨਕ ਭੀਜੈ ਸਾਚੈ ਨਾਲ ਸਤਿਗੁਰੂ ਸਾਹਿਬ ਜੀ ਕਹਿੰਦੇ ਮਨ ਦੀ ਭਾਵਨਾ ਨਾਲ ਪ੍ਰੇਮ ਰੂਪੀ ਕਲਮ ਲੈ ਕੇ ਅੰਤਕਰਨ ਰੂਪੀ ਕਾਗਜ਼ ਤੇ ਜੇ ਬ੍ਰਹਮ ਗਿਆਨ ਰੂਪੀ ਲੇਖੇ ਨੂੰ ਲਿਖੀਏ ਨਾਨਕ ਭੀਜੈ ਸਾਚੈ ਨਾਲ ਫਿਰ ਭਾਈ ਸੱਚੇ ਨਾਮ ਨੂੰ ਜਪਣੇ ਕਰਕੇ ਮਹਾਰਾਜ ਪ੍ਰਸੰਨ ਹੁੰਦੇ ਹੈ ਹੋਰ ਕੋਈ ਉਪਾਅ ਨਹੀਂ ਹੈ ਮਹੱਲਾ ਪਹਿਲਾ ਨਾਵ ਛੇ ਖਟਕਾ ਕਰੇ ਬੀਚਾ ਫਿਰ ਮਹਾਰਾਜ ਨੂੰ ਪੁੱਛਿਆ ਕਿ ਮਹਾਰਾਜ ਜੀ ਕੋਈ ਵੇਦ ਵਿਦਿਆ ਪੜ੍ਹ ਲਵੇ ਮਹਾਰਾਜ ਕਹਿੰਦੇ ਕੀ ਹੋ ਗਿਆ ਪੜ੍ਹ ਲਵੇ ਭਾਵੇਂ ਨੌ ਵਿਆਕਰਨ ਹਨ ਪਾਣਨੀ ਮੁਨੀ ਸਾਰ ਸੁਧਾਰਕਾਂ ਦੇ ਬਣਾਏ ਹੋਏ ਨੌ ਵਿਆਕਰਨਾਂ ਨੂੰ ਵੀ ਪੜ੍ਹ ਲਵੇ ਜੇ ਕਰਕੇ ਵੱਖੋ ਵੱਖਰੇ ਹੈ ਕਿਸੇ ਪ੍ਰਯੋਗ ਕੱਚੇ ਹੈ ਕਿਸੇ ਪੱਕੇ ਪ੍ਰਯੋਗ ਹੈ ਇਹਨਾਂ ਦੇ ਵਿਆਕਰਨਾਂ ਵਿੱਚ ਨਾਲ ਛੇ ਖਟਕਾ ਕਰੇ ਵਿਚਾਰ ਇਸੇ ਪ੍ਰਕਾਰ ਛੇ ਅੰਗ ਹਨ ਵੇਦ ਦੇ ਸਿੱਖਿਆ ਕਲਪ ਨਿਰੁਕਤ ਜੋਤਸ ਪਿੰਗਲ ਤੇ ਵਿਆਕਰਨ ਇਹ ਛੇ ਖੱਟ ਅੰਗ ਵੇਦ ਦੇ ਸਿੱਖ ਲਵੇ ਤਾਂ ਵੀ ਪ੍ਰਾਪਤ ਨਹੀਂ ਹੋ ਸਕਦਾ ਅਤੇ ਇਸੇ ਪ੍ਰਕਾਰ ਨਵ ਛੇ ਖੱਟ ਛੇ ਸ਼ਾਸਤਰ ਹਨਗੇ ਸਾਂਖ ਨਿਆਇ ਆਦਿਕ ਇਹਨਾਂ ਦਾ ਵਿਚਾਰ ਕਰ ਲਵੇ ਜੇ ਨਿਸ ਦਿਨ ਉੱਚੇ ਭਾਰ ਅਠਾਰ ਰਾਤ ਦਿਨ ਸਾਧ ਸੰਗਤ ਜੀ ਭਾਰ ਮਹਾਭਾਰਤ ਜਿਹਦੇ 18 ਪਰਬ ਹੈ ਉਹਨਾਂ ਨੂੰ ਵੀ ਉਚਾਰਦਾ ਰਹੇ ਪੜ੍ਹਦਾ ਰਹੇ ਅਤੇ 18 ਪੁਰਾਣ ਵੀ ਪੜ੍ਹਦਾ ਰਹੇ ਤੇ ਭਾਰ ਇਸੇ ਪ੍ਰਕਾਰ ਭਾਰ ਆਪਣੇ ਆਪ ਨੂੰ ਅਧਿਸ਼ਠਾਨ ਮੰਨ ਕਰਕੇ ਭਾਰ ਵਿੱਚ ਲੱਗਾ ਰਹੇ ਇਸ ਪ੍ਰਕਾਰ ਵੀ ਜਾਣਿਆ ਨਹੀਂ ਜਾਂਦਾ ਭਾਰ ਹੀ ਹੈ 18ਵਾਂ ਪੁਰਾਣ ਪੜ੍ਹਿਆ ਹੋਇਆ ਤਿੰਨ ਪੀ ਅੰਤ ਨਾ ਪਾਇਆ ਤੂੰ ਉਹਨਾਂ ਨੇ ਵੀ ਮਾਰਾ ਤੇਰਾ ਅੰਤ ਨਹੀਂ ਕਿਸੇ ਨੂੰ ਪਾਉਣਾ ਕੀਤਾ ਹੈ ਨਾਮ ਵੀ ਮੁਕਤ ਕਿਉਂ ਜਿਹੜੇ ਪੁਰਖ ਮਾਰਾ ਤੇਰੇ ਨਾਮ ਤੋਂ ਬਿਨਾਂ ਹਨ ਉਹ ਕਿਸ ਪ੍ਰਕਾਰ ਮੁਕਤ ਹੋ ਸਕਦੇ ਹੈ ਮੁਕਤੀ ਨਹੀਂ ਉਹਨਾਂ ਦੀ ਕਿਸੇ ਪ੍ਰਕਾਰ ਹੋ ਸਕਦੀ ਨਾਭ ਵਸ ਬ੍ਰਹਮੈ ਅੰਤ ਨਾ ਜਾਣੇ ਹੋਰ ਕਿਸੇ ਦੀ ਕੀ ਦੱਸੀਏ ਬ੍ਰਹਮਾ ਜੀ ਵਿਸ਼ਨੂੰ ਭਗਵਾਨ ਦੀ ਨਾਭੀ ਕੌਲ ਚ ਵੱਸਦੇ ਹੈ ਉਹਨਾਂ ਨੇ ਨਾਭੀ ਦਾ ਨਾਲੀ ਦਾ ਅੰਤ ਨਹੀਂ ਨਾਭ ਕਮਲ ਤੇ ਬ੍ਰਹਮਾ ਉਪਜੇ ਵੇਦ ਪੜੇ ਨੂੰ ਕੰਠ ਸਵਾਰ ਤਾਂ ਕੋ ਅੰਤ ਨੂੰ ਜਾਈ ਲਖਣਾ ਆਪ ਦੀ ਯਾਦ ਰਹੇ ਗਵਾਰ ਨਾਭੀ ਦਾ ਕੌਲ ਦਾ ਅੰਤ ਨਹੀਂ ਪਾ ਸਕਿਆ ਨਾਲੀ ਦਾ ਹੀ ਗੁਰਮੁਖ ਨਾਨਕ ਨਾਮ ਪਛਾਣਿਆ ਨਾਭ ਕਮਲ ਬ੍ਰਹਮ ਅੰਤ ਨਾ ਜਾਣੇ ਨਾਭੀ ਕਮਲ ਚ ਬ੍ਰਹਮਾ ਅੰਤ ਲੈਣ ਗਿਆ ਸੀ 18 ਯੁੱਗ ਥੱਲੇ ਨੂੰ ਘੁਗਦਾ ਗਿਆ ਬ੍ਰਹਮ ਕਮਲ ਪਿਆਲ ਨੂੰ ਪਾਇਆ ਬ੍ਰਹਮਾ ਨੇ ਕਮਲ ਦਾ ਪਤਾਲ ਨਹੀਂ ਵੇਖਿਆ 18 ਯੁੱਗ ਫੇਰ ਕੱਢਦੇ ਨੂੰ ਲਾਏ ਕਿਉਂ 36 ਯੁੱਗ ਵਰਤੇ ਉਹ ਗਵਾਰ ਹੈ ਤਾੜੀ ਲਾਈ ਸਿਰਜਣ ਹਾਰ ਹੈ ਕਿਉਂ ਨਾਭੀ ਕਮਲ ਦਾ ਬ੍ਰਹਮਾ ਜੀ ਨੇ ਅੰਤ ਨਾ ਜਾਣਿਆ ਅੰਤ ਨਾਭ ਕਮਲ ਦਾ ਹੀ ਨਹੀਂ ਜਾਣਿਆ ਜੋ ਨਾਭੀ ਚ ਕੌਲ ਹੈ ਤੇ ਪਰਮੇਸ਼ੁਰ ਦਾ ਅੰਤ ਕਿਵੇਂ ਜਾਣ ਸਕੇਗਾ ਗੁਰਮੁਖ ਨਾਨਕ ਨਾਮ ਪਛਾਣਿਆ ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖਾਂ ਨੇ ਉਸ ਪਰਮੇਸ਼ੁਰ ਨੂੰ ਮਹਾਰਾਜ ਦੇ ਨਾਮ ਕਰਕੇ ਪਛਾਣਿਆ ਇਹ ਭਾਈ ਜੇ ਪਛਾਣਨਾ ਚਾਹੁੰਦੇ ਹੋ ਗੁਰਮੁਖਾਂ ਦੀ ਸੰਗਤ ਕਰੋ ਤੇ ਮਹਾਰਾਜ ਦੇ ਨਾਮ ਦੀ
कमाई करो फिर उस रूप पछाणिया जाएगा। पौड़ी आपे आप निरंजना, आपे आप सृष्टि की उत्पत्ति बात की बाबत है। पौड़िया जे अंदर पहला सिखां वालों प्रश्न होंगे है उन्हें उत्तर सतगुरु जी देंदे हैं। आपे आप निरंजना, ये भाई आपे आप निरंजन शुद्ध स्वरूप है परमेश्वर। पौड़ी आपे आप निरंजना, अपना आप रूप निरंजन शुद्ध स्वरूप परमेश्वर। जिन आप उपाय अपने आप तो सारे रचना पैदा किया है। आपे खेल रचाया, आप ही खेल पंजा, आपे खेल रचायो, आप ही पंजा तत्ता का खेल, सूक्ष्म तत्ता ने सूक्ष्म सृष्टि का, स्थूल तत्ता ने स्थूल सृष्टि का, ये खेल करचाउणा कीता है। कौतक सब जगत सवाया, सारा जगत जिन्ना सब आया हुआ है ये उसने खेल खेलिया है। त्रै गुण आप सिरजिया, सारा जगत जिन्ना है सारा आया हुआ है, सवाया जिन्ना उत्पत्ति वाला जगत है, सवाया जिन्ना पलन वाला जगत है, सवाया जिन्ना सब संसार परन होने वाला है। त्रै गुण आप सिरजिया, तिना गुणा नु भी आप ही रचिया, राशि तामसी सांत की सुभा नु, माया मोह बधाया। सतो गुणी पुरख भी जस की भुख रखते है कि मेरा जस होवे, मैं बड़ी कमाई कीती है, मैं बड़े निर्मल गुणा वाला हाँ। अते तमो गुण वाले पुरख जेड़े है कुहरी रेंदे है, सराफ देना भुखे ते आए रहना, क्रोध वाला हुंदा है। जेड़े रजोगुणी लोभी हुंदे है, उद्यम करके लोभ पदार्थों का करते रहते हैं। इस प्रकार तीन गुण रूप सिरजियन आप ही रचना कीता महाराज ने, माया मोह बधाया। इन्हां सारिया तिना गुणा के अंदर माया का मोह ही बधा दिता है। गुर प्रसादी उबरे, जिन्हां ते सतगुरां की कृपा हुई वो गुरमुख बचे हैं। जिन भाणा पाया, जिन्हां नूं सच्चे पातशाह भाणा साहब संगी चंगा लग्या है। नानक सच वरतदा, सच्चा परमेश्वर ही वरत रहा, उन्हां दी ऐसी दृष्टि खुल गई है। सब सच समाया, सारिआं विच सच्चा पातशाह है, समाया मिलिया होया, सच्चा ही वरतदा। जिन्हां दे हिरदे च सच्चा नाम वरतदा है उन्हां विच सारिआं विच सच्चा परमेश्वर समाया दृष्टि आ जाता है। नानक नानक सच वरतदा, सच्चा परमेश्वर ही सारे अंज वरतदा है। सब सच समाया, वो सारे संत भगत जन ब्रह्म देते सच स्वरूप की समाया मिल जाते हैं। श्लोक महला दूजा, गुर प्रसादी उबरे, जिन भाणा पाया, नानक सच वरतदा, सब सच समाया। वाहिगुरु जी का खालसा, वाहिगुरु गोविंद। श्लोक महला दूजा, आप उपाय नानका। वाहिगुरु जी का खालसा, वाहिगुरु जी की फतेह। सतगुरु जी साजी नवाजी, गुरु खालसा साध संगे जीओ, अंतर जामी श्री गुरु अंगद देव महाराज साहब श्री खडूर साहब दे विच दीवान विच संगतां दे सजे हुए दर्शन दे रहे हैं। सिखां सच्चे पातशाह गरीब नवाज जी दे पासों परमार्थ दे विचार पुछण वास्ते बेनती कीती कि सच्चे पातशाह ये जिहड़ी भिन्न भिन्न सृष्टि है इनू रखदा कौन है ते पैदा किन कीती है, तां सुन के गुरु साहब जी उचारण करदे हन। श्लोक महला दूजा, आप उपाय नानका। सतगुरु जी कहिंदे हे भाई, आप ही सृष्टि नूं पैदा करदा है, आपे रखै वीक, आप ही वेख भिन्न भिन्न, कोई राजसी है कोई तामसी है, कोई शांत की है कोई मिश्र तो है, कोई उत्तम है कोई मध्यम है, कोई कनिष्ठ है कोई अधम है, वेख भिन्न भिन्न बना के वखो वखरे बना के आप ही रख रहा सब नू। मंदा किसनो आखिया, हे भाई मंदा किस दे ताई कसन करिए, जां सबना साहिब ए। सारिया का मालिक इको ही है, प्रेरक सारिया का,
ਇਸ ਕਰਕੇ ਮੰਦਾ ਕਿਸੇ ਨੂੰ ਕਹਿਣਾ ਬਣਦਾ ਨਹੀਂ ਹੈ। ਸਭਨਾ ਸਾਹਿਬ ਏਕ ਹੈ, ਸਾਰੇ ਜਿਹਨੇ ਜੀ ਜੰਤਨ ਉਦਮ ਬੰਧਮ ਕ੍ਰਿਸ਼ਟਨ ਆਦਿਕ ਰਾਜਸੀ ਤਾਮਸੀ ਸ਼ਾਂਤ ਕੀ ਮਿਸ਼ਰਤ ਆਦਿਕ ਸਭਨਾ ਦਾ ਸਾਹਿਬ ਮਾਲਕ ਤਾਂ ਇੱਕ ਪਰਮੇਸ਼ੁਰ ਹੀ ਹੈ। ਵੇਖੇ ਧੰਦੇ ਲਾ, ਉਹ ਸਾਰਿਆਂ ਦੇ ਤਾਂ ਹੀ ਵੇਖੇ ਪ੍ਰਕਾਸ਼ਨ ਵਾਲਾ ਹੈ। ਜਿਹੀ ਜੀ ਕਿਸੇ ਦੀ ਪ੍ਰਵਿਰਤੀ ਹੈ ਉਹੀ ਜੇ ਧੰਦਿਆਂ ਵਿਚ ਲਾ ਕਰਕੇ ਵਾਸ਼ਨਾ ਅਨੁਸਾਰ ਆਪ ਹੀ ਸਾਰਿਆਂ ਦੀਆਂ ਕਰਤੂਤਾਂ ਨੂੰ ਕਰਨੀਆਂ ਨੂੰ ਚੰਗੀ ਮੰਦੀ ਨੂੰ ਪਾਪੀ ਪੁੰਨੀ ਮਿਸ਼ਰਤ ਨੂੰ ਸਭ ਨੂੰ ਵੇਖ ਰਿਹਾ ਹੈ। ਕਿਸੇ ਥੋੜਾ ਕਿਸੇ ਅਗਲਾ, ਕਿਸੇ ਨੂੰ ਥੋੜਾ ਸੁਖ ਹੈ ਕਿਸੇ ਨੂੰ ਅਗਲਾ ਬਹੁਤਾ ਪਦਾਰਥ ਹੈ। ਖਾਲੀ ਕੋਈ ਨਾ, ਖਾਲੀ ਕੋਈ ਨਹੀਂ ਹੈ। ਇਹ ਸਾਧ ਸੰਗਤ ਜੀ ਉਹ ਪਰਮੇਸ਼ੁਰ ਤਾਂ ਸਾਰਿਆਂ ਚ ਇੱਕੋ ਜਿਹਾ ਹੀ ਹੈ। ਜਿਸ ਪ੍ਰਕਾਰ ਸੂਰਜ ਜਿਹੜਾ ਹੈ ਪ੍ਰਕਾਸ਼ ਕਰਦਾ ਹੈ ਧਰਤੀ ਦੇ ਉੱਤੇ ਕੇਵਲ ਧੁੱਪ ਹੀ ਉਸ ਦੀ ਲਸ਼ਕਦੀ ਹੈ ਅਤੇ ਪਾਣੀ ਚ ਨਾਲੇ ਧੁੱਪ ਤੇ ਨਾਲੇ ਪ੍ਰਤੀਬਿੰਬ ਪੈਂਦਾ ਹੈ ਅਤੇ ਆਰਸੀ ਸ਼ੀਸ਼ੇ ਚ ਨਾਲੇ ਪ੍ਰਤੀਬਿੰਬ ਪੈਂਦਾ ਹੈ ਨਾਲੇ ਧੁੱਪ ਪੈਂਦੀ ਹੈ ਨਾਲੇ ਅੱਗ ਪੈਦਾ ਹੋ ਜਾਂਦੀ ਹੈ। ਇਉਂ ਆਲਿਆਂ ਵਿਚ ਫਰਕ ਹੈ ਸਾਧ ਸੰਗਤ ਜੀ। ਇਸੇ ਪ੍ਰਕਾਰ ਪਰਮੇਸ਼ੁਰ ਤਾਂ ਸਾਰਿਆਂ ਦੇ ਅੰਦਰ ਇੱਕੋ ਜਿਹਾ ਵਿਆਪਕ ਜੋਤੀ ਸਰੂਪ ਜਿਹੜੇ ਤਾਮਸੀ ਸ੍ਰਿਸ਼ਟੀ ਹੈ ਜੜ ਉਹਨਾਂ ਚ ਹੈਤਾ ਰੂਪ ਕਰਕੇ ਪ੍ਰਤੀਤ ਹੋ ਰਿਹਾ ਹੈ ਅਤੇ ਜਿਹੜੀ ਸ੍ਰਿਸ਼ਟੀ ਰਾਜਸੀ ਹੈ ਜਿਹੜੇ ਜੜ ਚੀਜ਼ਾਂ ਸਾਰੀਆਂ ਵਿੱਚ ਪ੍ਰਿਥਵੀ ਆਦਿਕਾਂ ਵਿੱਚ ਹੈਤਾ ਰੂਪ ਕਰਕੇ ਪ੍ਰਤੀਤ ਹੋ ਰਿਹਾ ਹੈ। ਜਿੰਨੀਆਂ ਹਰਕਤ ਵਾਲੀਆਂ ਚੀਜ਼ਾਂ ਹਨਗੀਆਂ ਸਾਰੀਆਂ ਉਹਨਾਂ ਦੇ ਅੰਦਰ ਨਾਲੇ ਪ੍ਰਤੀਬਿੰਬ ਰੂਪ ਹੋ ਕੇ ਅਤੇ ਨਾਲੇ ਹੈਤਾ ਰੂਪ ਹੋ ਕੇ ਪ੍ਰਤੀਤ ਹੋ ਰਿਹਾ ਸਾਰਿਆਂ ਦੇ ਅੰਦਰ ਅਤੇ ਜਿਹੜੇ ਬ੍ਰਹਮ ਵੇਤੇ ਹੈ ਆਰਸ਼ੀ ਸ਼ੀਸ਼ਿਆਂ ਨੂੰ ਉਹਨੇ ਅੰਦਰ ਆਨੰਦ ਸਰੂਪ ਹੋ ਕੇ ਅਗੰਧੀ ਨਿਆਏ ਅਗਿਆਨ ਦੇ ਕੂੜੇ ਕਚਰੇ ਨੂੰ ਸਾੜਨ ਵਾਲਾ ਹੋ ਕੇ ਪ੍ਰਗਟ ਹੋ ਰਿਹਾ। ਇਸ ਪ੍ਰਕਾਰ ਥੋੜਾ ਤੇ ਬਾਹਲਾ ਜਿਹੜਾ ਅਧਿਕਾਰ ਪੂਰਵਕ ਹੈ ਵਾਹਿਗੁਰੂ ਵੱਲੋਂ ਪ੍ਰਕਾਸ਼ ਇੱਕੋ ਜਿਹਾ ਸਾਰਿਆਂ ਵਿੱਚ ਜਿਵੇਂ ਆਰਸ਼ੀ ਸ਼ੀਸ਼ੇ ਨੇ ਅੱਗ ਪੈਦਾ ਹੁੰਦੀ ਹੈ ਨਾਲੇ ਪ੍ਰਤੀਬਿੰਬ ਪੈਂਦਾ ਹੈ ਤੇ ਨਾਲੇ ਧੁੱਪ ਹੁੰਦੀ ਹੈ। ਇਹ ਬ੍ਰਹਮ ਦੇ ਤਿੰਨ ਸੱਤ ਚੇਤਨ ਆਨੰਦ ਇਹ ਤਿੰਨੇ ਲੱਖਣ ਜਿਹੜੇ ਬ੍ਰਹਮ ਦੇ ਆ ਉਹ ਸਖਿਆਤ ਰਹਿੰਦੇ ਹਨ। ਕਿਸੇ ਥੋੜਾ ਕਿਸੇ ਅਗਲਾ, ਕਿਸੇ ਨੂੰ ਥੋੜਾ ਤਾਮਸੀ ਸ੍ਰਿਸ਼ਟੀ ਵਾਲੇ ਜਿਹੜੇ ਪੁਰਖਾਂ ਨੇ ਬਖਈ ਪੁਰਖ ਉਹਨਾਂ ਨੂੰ ਵਿਸ਼ੇਸ਼ ਸੁੱਖ ਥੋੜਾ ਜਿਹਾ ਪ੍ਰਤੀਤ ਹੁੰਦਾ। ਕਿਸੇ ਤੱਤ ਵੇਤਿਆਂ ਤਾਈ ਅਗਲਾ ਬੇਅੰਤ ਆਤਮ ਆਨੰਦ ਪ੍ਰਤੀਤ ਹੁੰਦਾ ਹੈ। ਖਾਲੀ ਕੋਈ ਨਾ, ਉਹਦੇ ਦਰ ਚੋਂ ਖਾਲੀ ਕੋਈ ਨੀ, ਉਹਦੀ ਸੱਤਾ ਦੇ ਆਸਰੇ ਸਭ ਕਰਤੱਵ ਹੋ ਰਹੇ ਹਨ। ਆਵਹਿ ਨੰਗੇ ਜਾਹੇ ਨੰਗੇ, ਜਦੋਂ ਜੀਵ ਸੰਸਾਰ ਚ ਆਉਂਦੇ ਹੈ ਉਦੋਂ ਵੀ ਖਾਲੀ ਆਉਂਦੇ ਹਨ, ਜਦੋਂ ਜਾਂਦੇ ਹਨ ਉਸ ਵੇਲੇ ਨੰਗੇ ਖਾਲੀ ਜਾਂਦੇ ਹਨ। ਵਿੱਚੇ ਕਹੇ ਵਿਥਾ, ਵਿਚਕਾਰ ਜਿਹਾ ਵਿਸਤਾਰ ਕਰੀ ਬੈਠੇ ਆ, ਜਦੋਂ ਜਨਮ ਧਾਰਦਾ ਉਦੋਂ ਵੀ ਕੋਈ ਕਿਸੇ ਪ੍ਰਕਾਰ ਦੀ ਮਰਿਆਦਾ ਨਹੀਂ ਹੁੰਦੀ, ਬੇਮਰਿਆਦਾ ਕਲ ਭੀਤਰ, ਤੇ ਜਦੋਂ ਦੁਨੀਆਂ ਚੋਂ ਜਾਂਦਾ ਉਦੋਂ ਵੀ ਸਭ ਕੁਝ ਛੱਡ ਕੇ ਜਾਂਦਾ, ਇੱਥੇ ਸਰੀਰ ਵੀ ਛੱਡ ਜਾਂਦਾ, ਜਨਮ ਵੇਲੇ ਸਰੀਰ ਨਾਲ ਲੈ ਕੇ ਆਉਂਦਾ, ਵਿਚਕਾਰ ਜਿਹੜਾ ਹੈ ਇਹਦੇ ਚ ਵਿਸਤਾਰ ਕਰੀ ਫਿਰਦਾ, ਫਲਾਵਟ ਉਸ ਫਲਾਵਟ ਚ ਫਸਿਆ ਹੋਇਆ ਆਵਾਗਾਉਣ ਚ ਪਿਆ ਰਹਿੰਦਾ ਹੈ। ਨਾਨਕ ਹੁਕਮ ਨਾ ਜਾਣੀਏ, ਸਤਿਗੁਰੂ ਸਾਹਿਬ ਜੀ ਕਹਿੰਦੇ ਉਸਦੇ ਹੁਕਮ ਨੂੰ ਭਾਣੇ ਨੂੰ ਮੰਨਣਾ, ਨਾਮ ਦਾ ਜਪਣਾ, ਸਭ ਦਾ ਭਲਾ ਸੋਚਣਾ, ਇਸ ਹੁਕਮ ਨੂੰ ਜਿੰਨਾ ਚਿਰ ਨਹੀਂ ਨਾ ਜਾਣੀਦਾ ਅੱਗੇ ਕਾਈ ਕਾ, ਉਹਨਾਂ ਦੀ ਅੱਗੇ ਕੀ ਕਾਰ ਹੋਵੇਗੀ, ਕਿਹੜੀ ਕਾਰ ਹੋਣੀ ਸੀ ਉਹਨਾਂ ਦੇ ਤਾਈ ਤਾਂ ਭਾਈ ਕੋਈ ਕਾਰ ਨੀ। ਉਹਨਾਂ ਦੀ ਕਲਿਆਣ ਕਰਨ ਵਾਲੀ ਮਨੁੱਖਾ ਜਨਮ ਹੀ ਸੀ। ਇਸ ਮਨੁੱਖਾ ਜਨਮ ਜੇ ਸੰਗਤ ਕਰਦੇ, ਨਾਮ ਜਪਦੇ ਅਤੇ ਭਾਣਾ ਮਾਰਾ ਦਾ ਮੰਨਦੇ, ਆਪਣੀ ਆਪਣਾਤ ਨਾ ਰੱਖਦੇ ਤਾਂ ਨਿਹਾਲ ਹੋ ਜਾਂਦੇ। ਅੱਗੇ ਉਹਨਾਂ ਦੀ ਕਿਹੜੀ ਕਾਰ ਦੱਸੀਏ, ਕੋਈ ਕਾਰ ਨੀ ਹੈ, ਖਾਲੀ ਆਏ ਹੈ, ਖਾਲੀ ਦੁਨੀਆਂ ਚ ਕੂਚ ਕਰਕੇ ਚਲੇ ਜਾਣਗੇ। ਅੱਗੇ ਕਿਹੜੀ ਕਾਰ ਹੈ, ਪਰਮੇਸ਼ਰ ਦੀ ਭਗਤੀ ਦੀ ਕਾਰ ਹੈ, ਜਿਹੜੇ ਕਰਨਗੇ ਉਹ ਪ੍ਰਵਾਨ ਹੋ ਜਾਣਗੇ। ਮਹੱਲਾ ਅੱਗੇ ਜਿਹੜੀ ਕਾਈ ਅਵਿਦਿਆ ਵਾਲੀ ਕਾਰ ਹੈ ਉਹਦੇ ਕਰਕੇ ਤਾਂ ਕਾਲੇ ਹੀ ਮਨ ਰਹਿਣਗੇ। ਮਹੱਲਾ ਪਹਿਲਾ ਜਿਨਸ ਥਾਪ ਜੀਆਂ ਕਉ ਭੇਜੈ, ਉਹ ਪਰਮੇਸ਼ਰ ਦੇ ਤਿੰਨ ਦੇਹਾਂ ਨੇ ਜਿਹੜੀਆਂ ਸੂਖਮ ਸਥੂਲ ਕਾਰਨ, ਇਹ ਜਿਨਸਾਂ ਹੋਣਗੀਆਂ ਚੀਜ਼ਾਂ ਹੋਣਗੀਆਂ, ਇਹਨਾਂ ਨੂੰ ਥਾਪ ਇਸਤ ਕਰਕੇ ਮਹਾਰਾਜ ਸੂਖਮ ਸਥੂਲ ਕਾਰਨ
तिने देहां ਇਹ ਜੀਆਂ ਦੇ ਤਾਂ ਹੀ ਸੰਸਾਰ ਵਿੱਚ ਭੇਜਦਾ ਹੈ ਜਿਵੇਂ ਪਾਤਸ਼ਾਹ ਕੋਈ ਵਲੈਤ ਵਿੱਚ ਆਪਣੇ ਨੌਕਰ ਨੂੰ ਭੇਜਣਾ ਕਰੇ ਇਸੇ ਪ੍ਰਕਾਰ ਸਤਿਗੁਰਾਂ ਦੇ ਪਾਸ ਇਹ ਜੀਆਂ ਦੇ ਤਾਂ ਹੀ ਸੂਖਮ ਸਰੀਰ ਸੂਲ ਤਿੰਨੇ ਦੇਹਾਂ ਦੇ ਕੇ ਤੇ ਸਵਾਸ ਰੂਪੀ ਜਿਣਸ ਪੂੰਜੀ ਦੇ ਕਰਕੇ ਇਹਨਾਂ ਜੀਆਂ ਦੇ ਤਾਂ ਹੀ ਸਤਿਗੁਰਾਂ ਦੇ ਪਾਸ ਸੰਸਾਰ ਚ ਭੇਜਦਾ ਹੈ ਜਿਣਸ ਥਾਪ ਲੈ ਜਾਵੇ ਜਿਹੜੇ ਭਾਈ ਮਹਾਰਾਜ ਸਾਹਿਬ ਜੀ ਨੇ ਜਿਣਸ ਜਿਹੜੀ ਥਾਪੀ ਹੈ ਸੂਖਮ ਸਥੂਲ ਕਾਰਨ ਪੁੰਨਾ ਰੂਪੀ ਜਿਣਸ ਨੂੰ ਥਾਪ ਇਸ ਤਰ੍ਹਾਂ ਕਰਕੇ ਵਕਾਰਾਂ ਵਿਚ ਆਪਦੇ ਪੁੰਨਾ ਨੂੰ ਗੁਆ ਨੀ ਜਾਂਦੇ ਆਪਦੇ ਸਵਾਸਾਂ ਨੂੰ ਵਿਸ਼ਿਆਂ ਚ ਪਾ ਕੇ ਗੁਆ ਨੀ ਜਾਂਦੇ ਉਹ ਇਸ ਕਰਕੇ ਆਪਣੀ ਜਿਣਸ ਪੂੰਜੀ ਨੂੰ ਵਾਹਿਗੁਰੂ ਸਤਿਗੁਰਾਂ ਦੇ ਪਾਸ ਲੈ ਕੇ ਜਾਂਦੇ ਹੈ ਸਤਿਗੁਰਾਂ ਦੇ ਪਾਸੋਂ ਬ੍ਰਹਮ ਗਿਆਨ ਰੂਪੀ ਜਿਣਸ ਲੈ ਕੇ ਪਰਲੋਕ ਵਿੱਚ ਜਾਂਦੇ ਹਨ ਆਪੇ ਥਾਪ ਉਹ ਥਾਪੈ ਆਪੇ ਆਪ ਹੀ ਉਹ ਜਾਣਦੇ ਕਿ ਥਾਪ ਪਾਲਣਾ ਕਰਕੇ ਇਸਤ ਕਰਦਾ ਹੈ ਤੇ ਆਪ ਹੀ ਉਥਾਪੇ ਸਰੀਰ ਦੇ ਪਰਲਭ ਦੀ ਸਮਾਪਤੀ ਵੇਲੇ ਉਥਾਪੇ ਪਰਲੋਂ ਕਰਦਾ ਹੈ ਇਤੇ ਵੇਸ ਕਰਾਵੇ ਇਤਨੇ ਬਿਆੰਤੀ ਜੀਵ ਆਂਡੇ ਜਿਹੜੀ ਸਿਹਤ ਯੁੱਤ ਕੋਈ ਖਾਣੀ ਦੇ ਇਹ ਜਿਹੜੇ ਆਕਾਰ ਹੈ ਇਹਨਾਂ ਵੇਸਾਂ ਨੂੰ ਕਰਾ ਰਿਹਾ ਆਪ ਹੀ ਜੇਤੇ ਜੀ ਫਿਰ ਹੈ ਅਧੂਤੀ ਜਿੰਨੇ ਜੀ ਜੰਤ ਸਾਰੇ ਉਹਦੇ ਅਧੂਤੀ ਨਾਮ ਮੰਗਤੇ ਹੀ ਹੈ ਸਭ ਜਾਚਕ ਹੋਏ ਤੁਰੇ ਫਿਰਦੇ ਹਨ ਆਪੇ ਭਿਖਿਆ ਪਾਵੇ ਆਪ ਹੀ ਭਾਈ ਜੀਆਂ ਦੀ ਜਿਹੀ ਜੀ ਕਰਨੀ ਹੈ ਉਹਦੇ ਅਨੁਸਾਰ ਉਹਨਾਂ ਨੂੰ ਜੂਨਾਂ ਦੀ ਪ੍ਰਾਪਤੀ ਸੁਖ ਦੁੱਖ ਦੀ ਪ੍ਰਾਪਤੀ ਨੂੰ ਭਿਖਿਆ ਪਾਉਣ ਵਾਲਾ ਹੈ ਜਿਤਨੇ ਜੀਵ ਜਿਹੜੇ ਹੈ ਅਵਧੂਤ ਬਰਗਤ ਹੋਏ ਤੁਰੇ ਫਿਰਦੇ ਹੈ ਉਹਨਾਂ ਨੂੰ ਗ੍ਰਸਤ ਰੂਪ ਹੋ ਕੇ ਉਹਨਾਂ ਨੂੰ ਮੰਨੀ ਰਾਮ ਦੁੱਧ ਰਾਮ ਮਖਣੀ ਰਾਮ ਆਦਿਕ ਭਿਖਿਆ ਪਾਉਂਦਾ ਹੈ ਇਸੇ ਪ੍ਰਕਾਰ ਆਪ ਹੀ ਅਵਧੂਤ ਜਿਹੜੇ ਸ਼ੁੱਧ ਚਿੱਤ ਵਾਲੇ ਹਨ ਉਹਨਾਂ ਨੂੰ ਭਗਤੀ ਨੂੰ ਭਿਖਿਆ ਗੁਰਾਂ ਦੁਆਰਾ ਪਾਉਂਦਾ ਹੈ ਲਿਖੈ ਬੋਲਣ ਲਿਖੈ ਚੱਲਣ ਇਹ ਜਿੰਨਾ ਅਸੀਂ ਬੋਲਦੇ ਹਾਂ ਸਭ ਮਹਾਰਾਜ ਦੇ ਲਿਖੇ ਗਿਣਤੀ ਵਿੱਚ ਹੈ ਜੇ ਉਹਨਾਂ ਸਮਝੋ ਵੀ ਅਸੀਂ ਜੋ ਕੁਝ ਕਰਨੇ ਆਪਦੀ ਮਰਜ਼ੀ ਨਾਲ ਹੀ ਕਰ ਲੈਣੇ ਹੈ ਸਭ ਹਿਸਾਬ ਕਿਤਾਬ ਦੇ ਅੰਦਰ ਹੈ ਪਰਮੇਸ਼ੁਰ ਦੇ ਰੱਖਿਆ ਹੋਇਆ ਜੋ ਬੋਲਣਾ ਹੈ ਤੇ ਜੋ ਚੱਲਣਾ ਹੈ ਕਾਇਤ ਕੀ ਚਹਿ ਦਾਵੇ ਇੱਥੇ ਦੁਨੀਆਂ ਚ ਝੂਠੇ ਕਾਹਦੇ ਭਾਈ ਦਾਵੇ ਮੇਰ ਕਰਨੀ ਹੈ ਦਾਵੇ ਛੱਡ ਕੇ ਰਹੋ ਸੰਸਾਰ ਦੇ ਅੰਦਰ ਲਿਖ ਵਿੱਚ ਬੋਲਣਾ ਇਹੋ ਜਿਹੜਾ ਨਾਮ ਦਾ ਬੋਲਣਾ ਹੈ ਲਿਖ ਵੀ ਚੱਲਣਾ ਇਹੋ ਜਿਹੜਾ ਭਾਣੇ ਵੀ ਚੱਲਣਾ ਹੈ ਪਰਮੇਸ਼ੁਰ ਦੀ ਸੰਗਤ ਵਿੱਚ ਵਿਚਰਨਾ ਹੈ ਕਾਇਤ ਕੀ ਚਹਿ ਦਾਵੇ ਇਸ ਵਾਰ ਦੇ ਹੰਗਤਾ ਦੇ ਦਾਵੇ ਕਰਦੇ ਹੋ ਇਹਨੂੰ ਛੱਡੋ ਮੂਲ ਮਤ ਪਰਵਾਣਾ ਇਹੋ ਸਾਰੀ ਮਤ ਦਾ ਮੂਲ ਮੁੱਢ ਪ੍ਰਮਾਣਿਕ ਸਫਲਤਾ ਵਾਲਾ ਇਹੋ ਹੀ ਹੈ ਮੰਨਿਆ ਪਰਮੰਨਿਆ ਜਿਵੇਂ ਮਹਾਤਮਾ ਦੇ ਜਿਹੜੇ ਪਿਛਲੇ ਜੀਵਨ ਹੈ ਉਹ ਪ੍ਰਵਾਣਾ ਵੱਟੇ ਹੁੰਦੇ ਹਨ ਸਾਰੀ ਮਤ ਦਾ ਮੂਲ ਮੁੱਢੇ ਪ੍ਰਵਾਣਾ ਹਾੜਨ ਵਾਸਤੇ ਟੋਲਣ ਵਾਸਤੇ ਪ੍ਰਮਾਣਿਕ ਹੋਈ ਹੈ ਨਾਨਕ ਆਖ ਸੁਣਾ ਜੋ ਸਤਿਗੁਰੂ ਜੀ ਕਹਿੰਦੇ ਆਖ ਕੇ ਅਸੀਂ ਸੁਣਾ ਰਹੇ ਹਾਂ ਉਹ ਇਹ ਸਾਰੀ ਅਕਲ ਆਉਣ ਦਾ ਮੁੱਢ ਹੈ ਪ੍ਰਮਾਣਿਕ ਕਰਨੀ ਉੱਪਰ ਹੋਈ ਤਪਾਵਸ ਜਿਹੋ ਜਿਹਾ ਕੋਈ ਕਰਨੀ ਕਰੇਗਾ ਉਹਦੇ ਉੱਪਰ ਤਪਾਵਸ ਨਾ ਉਹ ਨਿਆਂ ਹੋਵੇਗਾ ਉਸ ਜੀਵ ਦਾ ਜਿਹੜੀ ਚੰਗੀ ਕਰਨੀ ਉਹਦਾ ਚੰਗਾ ਨਿਆਂ ਹੋਵੇਗਾ ਜਿਹੜੀ ਭੈੜੀ ਕਰਨੀ ਉਹਨੂੰ ਭੈੜੇ ਕਰਮਾਂ ਦਾ ਫਲ ਦਿੱਤਾ ਜਾਏਗਾ ਜੇ ਕੋ ਕਹੇ ਕਹਾਏ ਜੇ ਕੋਈ ਕਹਿ ਦੇਵੇ ਅਸੀਂ ਬਸ ਹੁਣ ਸਨ ਟੋਪੀ ਸਨ ਕੱਪੜੀ ਜੁੱਤੇ ਸਨੇ ਖੁਦਾ ਹੈ ਇਹ ਉਹ ਨਹੀਂ ਹੋ ਸਕਦਾ ਅਤੇ ਜੇ ਕੋਈ ਕਹਾ ਲਵੇ ਆਪਦੇ ਚੌਂ ਚੇਲਿਆਂ ਚ ਆਟਿਆਂ ਨੂੰ ਸੀਤ ਪ੍ਰਸਾਦ ਦੇ ਕੇ ਇਹ ਉਹ ਨਹੀਂ ਹੋ ਸਕਦਾ ਕਿਉਂ ਕਹਿਣਾ ਕਹਾਉਣਾ ਉਹਦਾ ਝੂਠਾ ਆਪ ਕਹਿਣੇ ਕਰਕੇ ਵੀ ਉਹ ਸਫਲਾ ਨਹੀਂ ਹੋ ਸਕਦਾ ਕਹਾਉਣੇ ਕਰਕੇ ਵੀ ਉਹ ਬ੍ਰਹਮ ਗਿਆਨੀ ਨਹੀਂ ਹੋ ਸਕਦਾ ਐਵੇਂ ਕਹਿਣ ਕਹਾਉਣਾ ਝੂਠ ਹੀ ਹੈ ਪੌੜੀ ਗੁਰਮੁਖ ਚਲਤ ਰਚਾਇਓਨ ਗੁਰਮੁਖ ਜਾਣਦੇ ਹੈ ਕਿ ਵਾਹਿਗੁਰੂ ਨੇ ਇਹ ਚਰਿੱਤਰ ਸੰਸਾਰ ਇਹ ਕੌਂਦਕ ਤਮਾਸ਼ਾ ਰਚਾਉਣਾ ਕੀਤਾ ਹੈ ਗੁਣ ਪ੍ਰਗਟੀ ਆਇਆ ਉਹਨਾਂ ਦੇ ਅੰਦਰ ਸਾਧ ਸੰਗਤ ਜੀ ਪਰਮੇਸ਼ੁਰ ਦਾ ਭਾਣਾ ਮੰਨਣਾ ਰਿਆਜ ਚੱਲਣਾ ਇਹ ਗੁਣ ਪ੍ਰਗਟ ਹੋਇਆ ਹੈ ਗੁਰਬਾਣੀ ਸਾਧ ਗੁਣਾਂ ਕਰਕੇ ਪਰਮੇਸ਼ੁਰ ਅੰਦਰ ਪ੍ਰਗਟ ਹੋਇਆ ਆਉਂਦਾ ਹੈ ਗੁਰਬਾਣੀ ਸਾਧ ਉਚਰੈ ਮਹਾਰਾਜ ਗੁਣ ਕਿਹੜੇ ਹਨ ਮਹਾਰਾਜ ਕਹਿੰਦੇ ਗੁਰਬਾਣੀ ਨੂੰ ਸਦਾ ਜੋ ਗੁਰਮੁਖ ਉਚਾਰਦੇ ਰਹਿੰਦੇ ਹਨ ਹਰ ਮਨ ਵਸਾਇਆ ਹਰੀ ਦੇ ਨਾਮ ਨੂੰ ਗੁਰਾਂ ਦੁਆਰਾ ਸਰਵਣ ਕਰਕੇ
मन च मनन करके वसाया कमाई कीती है जिन्हां ने सकत गई भ्रम कटिया शक्ति माया दी इच्छा जिहड़ी सी चली गई ते भरम उन्हां दे अंदरों निवृत्त करता तामसी राजसी तामसी शांत की रूप जिहड़ी शक्ति सी चली गई उन्हां दे अंदरों सिर जोत परम गया सकत गई भ्रम कटिया शक्ति माया दी इच्छा जदों चली गई प्रकृति दी ते उन्हां दे अंदरों भरम सच्चे पातशाह ने कट दिता सिव जोत जगाया सिव कल्याण स्वरूप परमेश्वर ने उन्हें अंदर जोत ज्ञान दे प्रकाश नूं जगा दिता है अंदर ज्योति स्वरूप ने कल्याण स्वरूप जो ज्योति स्वरूप है उसने आपके ज्ञान बुद्धि दे अंदर जगा दिता है जिनका पोता पुन है पोते खजाने विच पूर्वले निष्काम कर्मा रूपी पुन हन इकट्ठे कीते होए गुर पुरख मिलाया उन्हां नूं सतगुरु पुरख ने दे ताई ईश्वर ने उन्हां पुरखां जिया दे ताई गुरु पुरख दे नाल मेल दिता है सतगुरु ने पुरख पूर्ण परमेश्वर नाल मिलाता है नानक सहजे मिल रहे सतगुरु जी कहिंदे सहजे स्वरूप दे ज्ञान करके वाहिगुरु जी मिले ही रहिंदे हन हर नाम समाया जिन्हां दा मन परमेश्वर दे नाम विच समा गया लीन हो गया ओ हरी नामी ब्रह्म दे विच समा गया मिल गया है श्लोक महला दूजा साह चले बन जा रहा होर दृष्टान सतगुरु जी दिंदे हन के भाई जिमे शाहूकार आवदे बनजारे दे ताई पूंजी लैण वास्ते किसे होर इलाके च भेजे इसे प्रकार शाह अकाल पुरख वाहिगुरु ते जीव है बनजारे उस दे जदों ए मनुखा दे नूं धार के संसार विच आउंदे है ये चलदे होया जीवां रूपी बनजारियां दे ताई लिखिया दीवै नाल वेद शास्त्रां जो लिखिया श्रुति सिमरती ममई आग्या वेद शास्त्र जिन्हें परमेश्वर दी आग्या ते हर आग्या होए वेद पाप पुन विचारिया सो आग्या दे विच ही होए आ पापां पुन निरना करन वास्ते ये जेड़ा उपदेश है सतगुरां द्वारा बख्शिया जो वेद शास्त्रां द्वारा कहा कि सतगुरां तो बगैर परमेश्वर की प्राप्ति नहीं हुंदी ये नाल लिखिया होया सारे संसार के जीआं ने ताई दिता है संसार विच परालब्ध रूप कर्म नूं नाल लिख के दे दिता है लिखे उपर हुक्म हो लिखे दे उपर हुक्म हुंदा कि रजाब विच चलना परालब्ध अनुसार तेनूं इन्ना सुख मिलेगा इन्ना तेरा प्रताप होवेगा उस लिखे दे ते चलण दा हुक्म हुंदा है वेद शास्त्रां द्वारा जो लिखिया है उपदेश निष्काम कर्म करने परमेश्वर दी भगती करनी ब्रह्म ज्ञान च स्थित होना उस दे ते चलण दा हुक्म हुंदा है लईऐ वस्त समाज जिहड़े उस हुक्म अनुसार आ के बनजारे जीव गुरां दे पासों आत्म आनंद रूपी वस्तु नूं संभाल के लै लैंदे हन वस्त लई बनजारे जिन्हां जीवां रूपी बनजारियां ने सतगुरां दे पासों आत्म स्वरूप दी विचार रूपी वस्तु लै ली है वखर बद्दा पाए वखर लाभदायक नाम नूं आपदे हिरदे अंदर पा के पल्ले च बन लिया है धारण कर लिया है कई लाहा लै चले कई तां लाहा गुरमुख लै के परलोक नूं चले हन इक चले मूल गवाए इक जिहड़े मूल स्वास लै के आए सी ओ विषयां दे विच गुआ के चले हन पुन्ना रूपी मूल नूं मुढ नूं गुआ के चले हन मूल मनुखा जन्म मिलिया सी ਇਸ ਨੂੰ ਗਵਾ ਚੱਲੇ ਹਨ ਥੋੜਾ ਕਿਨੈ ਨਾ ਮੰਗਿਓ ਦੇਖੋ ਥੋੜਾ ਸੁਖ ਥੋੜਾ ਪ੍ਰਤਾਪ ਥੋੜਾ ਜਿਉਣਾ ਇਹ ਕਿਸੇ ਨੇ ਨੀ ਮੰਗਿਆ ਸਾਰੇ ਕਹਿੰਦੇ ਸੀ ਬਹੁਤਾ ਜਿਉਂਦੇ ਰਹੀਏ ਸਾਡਾ ਬਹੁਤਾ ਪ੍ਰਤਾਪ ਹੋਵੇ ਅਤੇ ਬਹੁਤਾ ਸਾਡੇ ਪਾਸ ਪਦਾਰਥ ਹੋਵੇ ਜਸ ਹੋਵੇ ਇਸ ਕਹੀਏ ਸਾਬਾ ਜਿਹੜੇ ਭਾਣੇ ਚ ਨੀ ਚੱਲਦੇ ਕਿਹਨੂੰ ਭਾਈ ਸ਼ਾਬਾਸ਼ ਕਹੀਏ ਧੰਨਵਾਦ ਕਿਹਦਾ ਕਰੀਏ
ਰਜਾ ਵਿੱਚ ਤਾਂ ਖੁਸ਼ ਨਹੀਂ, ਸਾਰੇ ਲਾਲਚ ਕਰਦੇ ਹਨ ਇਸ ਸੰਸਾਰ ਚ ਆ ਕੇ। ਨਜ਼ਰ ਤਿਨਾ ਕਉ ਨਾਨਕਾ, ਸਤਿਗੁਰੂ ਜੀ ਕਹਿੰਦੇ ਨਜ਼ਰ ਕਿਰਪਾ ਦ੍ਰਿਸ਼ਟੀ ਤਾਂ ਉਹਨਾਂ ਤੇ ਹੋਈ ਹੈ ਨਾ, ਜੇ ਸਾਬਤ ਲਾਏ ਰਾਤ, ਜਿਹੜੇ ਸਵਾਸਾਂ ਰੂਪੀ ਪੂੰਜੀ ਨੂੰ ਸਾਬਤ ਲਿਆਉਂਦੇ ਹੈ, ਸਾਰੇ ਸਾਹ ਮਹਾਰਾਜ ਦੇ ਭਜਨ ਚ ਲਾਉਂਦੇ ਹੈ ਅਤੇ ਸਾਬਤ ਲਾਏ ਸਰਦਾ ਰੂਪੀ ਰਾਸ ਨੂੰ ਪੂੰਜੀ ਨੂੰ ਲੈ ਕੇ ਆਉਂਦੇ ਹੈ, ਆਤਮ ਆਨੰਦ ਰੂਪੀ ਵਸਤੂ ਨੂੰ ਸਾਬਤ ਲੈ ਕੇ ਆਉਂਦੇ ਹੈ, ਜੋ ਵਿਕਾਰਾਂ ਰੂਪੀ ਚੋਰਾਂ ਕੋਲੇ ਗੁਆ ਨਹੀਂ ਬੈਠਦੇ ਆਪਣੇ ਆਤਮ ਆਨੰਦ ਧਨ ਨੂੰ। ਮਹੱਲਾ ਪਹਿਲਾ, ਜੁੜ ਜੁੜ ਵਿਛੜੇ ਵਿਛੜ ਜੁੜੇ, ਸੰਸਾਰ ਦੀ ਹਾਲਤ ਦੱਸਦੇ ਹੈ। ਜਿਹੜੇ ਲੋਕ ਜੁੜਦੇ ਹਨਗੇ ਪਰਾਲਭ ਦੇ ਕਰਕੇ, ਜੀਵ ਸਾਰੇ ਇਕੱਠੇ ਹੁੰਦੇ ਹੈ, ਪੁੱਤਰ ਧੀਆਂ ਮਾਤਾ ਪਿਤਾ ਆਦਿਕ, ਇਸ ਪ੍ਰਕਾਰ ਪੂਰਵਲੇ ਕਰਨੀ ਅਨੁਸਾਰ ਹੈ ਉਹ ਜੀਵ ਜੋੜੀਆਂ ਦੀਆਂ ਜੋੜੀਆਂ ਜੁੜਦੇ ਹਨ, ਵਿਛੜੇ ਜੁੜੇ ਅਤੇ ਫੇਰ ਜਦੋਂ ਪਰਾਲਭ ਸਮਾਪਤ ਹੋ ਜਾਂਦੀ ਵਿਛੜ ਜਾਂਦੇ ਹਨ, ਅਤੇ ਇਸੇ ਪ੍ਰਕਾਰ ਜਿਹੜੇ ਜੁੜੇ ਹੋਏ ਹਨ ਇਸ ਪ੍ਰਕਾਰ ਸਾਧ ਸੰਗਤ ਦੀ ਸੰਬੰਧੀ ਉਹ ਵਿਛੜ ਜਾਂਦੇ ਪਰਾਲਭ ਦੀ ਸਮਾਪਤੀ ਕਰਕੇ, ਵਿਛੜ ਜੁੜੇ ਅਤੇ ਫੇਰ ਜਿਹੜੇ ਵਿਛੜੇ ਹੋਏ ਆ ਜਦੋਂ ਪਰਾਲਭ ਹੁੰਦੀ ਹੈ ਉਹ ਫੇਰ ਹੋਰ ਸਰੀਰ ਵਿੱਚ ਜੁੜ ਜਾਂਦੇ ਹਨ, ਜੀਵ ਜੀਵ ਮੋਏ ਅਤੇ ਜੀਵ ਜੀਵ ਮੋਏ, ਕਹਿੰਦੇ ਕਈ ਜਿਉਂਦੇ ਹਨ ਜੀਵ ਤੇ ਕਈ ਸਰੀਰ ਛੱਡ ਗਏ ਹਨ, ਮੂਏ ਜੀਵੇ ਅਤੇ ਜੀਵ ਜੀਵ ਮੂਏ, ਪਰਾਲਭ ਦੇ ਅਨੁਸਾਰ ਜਿਉਂਦੇ ਜਿਉਂਦੇ ਹਨ ਇੱਕ ਜੀਵ, ਇੱਕ ਪਰਾਲਭ ਦੀ ਸਮਾਪਤੀ ਕਰਕੇ ਮਰ ਗਏ ਹਨ, ਇੱਕ ਮਰੇ ਹੋਏ ਫੇਰ ਮਨੁੱਖਾ ਜਨਮ ਨੂੰ ਪਾ ਕੇ ਜਿਉਂਦੇ ਹੋ ਗਏ ਹਨ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਕਈਆਂ ਦੇ ਬਾਪੂ ਬਣੇ ਕਈ ਕਈਆਂ ਦੇ ਪੁੱਤਰ ਬਣੇ, ਕੇਤੇ ਗੁਰ ਚੇਲੇ ਹੋਏ ਕਈਆਂ ਦੇ, ਕੱਚਿਆਂ ਗੁਰੂਆਂ ਦੇ ਗੁਰੂ ਚੇਲੇ ਬਣੇ ਕਈ ਗੁਰੂ ਬਣੇ ਵਿੱਚ, ਆਗੇ ਪਾਛੇ ਗਣਤ ਨਾ ਆਵੇ, ਆਵਾਗਾਉਣ ਨਹੀਂ ਮਿਟਿਆ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ, ਜੀ ਆਗੇ ਪਾਛੇ ਗਣਤ ਨਾ ਆਵੇ, ਅੱਗੇ ਪਿੱਛੇ ਨਾ ਜੀਆਂ ਦੀ ਗਿਣਤੀ ਨਹੀਂ ਆਉਂਦੀ ਹੈ, ਕਿਆ ਜਾਤੀ ਕਿਆ ਹੁਣ ਹੋਏ, ਪਿਛਲੇ ਜਨਮਾਂ ਦੀ ਜਾਤੀ ਸੀ ਤੇ ਹੁਣ ਕਿਹੜੀ ਜਾਤ ਚ ਹੋਏ ਹੈ ਗਿਣਤੀ ਨਹੀਂ ਆਉਂਦੀ, ਬੇਅੰਤੀ ਇਹ ਜਨਮ ਜੀਆਂ ਹੱਡ ਦੀਆਂ ਟਿੰਡਾਂ ਨੂੰ ਭੋਗਣਾ ਕੀਤੇ ਹਨ, ਇਸੇ ਪ੍ਰਕਾਰ ਜੀ ਜੁੜ ਜੁੜ ਵਿਛੜੇ ਵਿਛੜ ਜੁੜੇ, ਜਿਹੜੇ ਸਾਧ ਸੰਗਤ ਜੀ ਜੁੜੇ ਹੋਏ ਵਾਹਿਗੁਰੂ ਦੇ ਨਾਲ ਹਨ, ਉਹਨਾਂ ਦੇ ਨਾਲ ਜਿਹੜੇ ਸਤਸੰਗ ਜੁੜੇ ਹੈ ਉਹ ਵਾਹਿਗੁਰੂ ਨਾਲ ਜੁੜ ਗਏ ਹਨਗੇ, ਅਤੇ ਜਿਹੜੇ ਵਿਛੜੇ ਕੁਸੰਗੀਆਂ ਦੇ ਨਾਲ ਮਿਲੇ ਹੈ ਉਹ ਪਰਮੇਸ਼ਰ ਨਾਲ ਵਿਛੜ ਗਏ ਹੈ, ਜਿਹੜੇ ਕੁਸੰਗੀਆਂ ਨਾਲ ਵਿਛੜੇ ਹੈ ਸਤਸੰਗਤ ਨਾਲ ਉਹ ਜੁੜ ਗਏ ਹਨ, ਜੀਵ ਜੀਵ ਮੋਏ ਮੋਏ ਜੀਵੇ, ਜਿਹੜੇ ਸੰਸਾਰ ਵੱਲ ਸਾਧ ਸੰਗਤ ਜੀ ਜਿਉਂਦੇ ਆਪਣੇ ਆਪ ਨੂੰ ਮੰਨਦੇ ਹੈ ਉਹ ਮਰ ਗਏ ਹਨਗੇ, ਤੇ ਜਿਹੜੇ ਜੀਵਨ ਰੂਪ ਪਰਮੇਸ਼ਰ ਵੱਲ ਨੂੰ ਜਿਉਂਦੇ ਹੈ ਉਹ ਜਿਉਂਦੇ ਹਨ ਜੀਵ, ਤੇ ਮਰਿਆ ਦੀ ਕੁਸੰਗੀਆਂ ਦੀ ਕੁਸੰਗਤ ਕਰਕੇ ਪਰਮੇਸ਼ਰ ਵੱਲੋਂ ਨਿਸ਼ਚਾ ਮਰ ਗਿਆ ਜਿਨ੍ਹਾਂ ਦਾ ਉਹ ਮਰ ਗਏ ਹਨ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਇਸੇ ਪ੍ਰਕਾਰ ਜੁੜ ਜੁੜ ਵਿਛੜੇ ਵਿਛੜ ਜੁੜੇ, ਜਿਹੜੇ ਪੂਰਵਲੇ ਕਰਮਾਂ ਕਰਕੇ ਜੁੜਨ ਵਾਲੇ ਪਦਾਰਥ ਸੀ ਉਹ ਜੁੜ ਗਏ ਮਿਲ ਗਏ, ਤੇ ਜਿਸ ਵਕਤ ਪਰਾਲਭ ਦੀ ਸਮਾਪਤੀ ਹੋ ਗਈ ਉਸ ਵੇਲੇ ਪਦਾਰਥ ਜਿਹੜੇ ਸੀ ਜਿਹੜੇ ਉਹ ਵਿਛੜ ਗਏ ਹਨ, ਜਿਹੜੇ ਪਰਾਲਭ ਦੀ ਪ੍ਰਾਪਤੀ ਵੇਲੇ ਪੁੰਨੀਆਂ ਪੁਰਖਾਂ ਨੂੰ ਜਿਹੜੇ ਵਿਛੜੇ ਪਦਾਰਥ ਸੀ ਫੇਰ ਜੁੜ ਗਏ ਹੋ, ਜੀਵ ਜੀਵ ਮੋਏ ਮੋਏ ਜੀਵੇ, ਜਿਹੜੇ ਪਰਮੇਸ਼ਰ ਨੂੰ ਅਰਾਧਨ ਜਿਉਂਦੇ ਆ ਉਹ ਜਿਉਂਦੇ ਹਨਗੇ, ਜਿਹੜੇ ਮਹਾਰਾਜ ਸਾਹਿਬ ਦੇ ਸਿਮਰਨ ਭਜਨ ਵੱਲੋਂ ਮਰੇ ਹਨ ਉਹ ਮਰੇ ਹੋਏ ਹਨ, ਜਿਹੜੇ ਸੰਸਾਰ ਵੱਲੋਂ ਮਰ ਗਏ ਹਨ ਉਹ ਪਰਮੇਸ਼ਰ ਵੱਲ ਜਿਉਂਦੇ ਹਨ, ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ, ਪਰਾਲਭ ਦੇ ਅਨੁਸਾਰ ਜੀਵ ਕਿਤਨਿਆਂ ਦੇ ਬਾਪੂ ਬਣੇ ਕਿਤਨਿਆਂ ਦੇ ਬੇਟੇ ਬਣੇ ਹਨ, ਕੇਤੇ ਗੁਰ ਚੇਲੇ ਹੋਏ ਕਈਆਂ ਦੇ ਗੁਰੂ ਬਣੇ ਕਈ ਚੇਲੇ ਬਣੇ, ਇਸ ਪ੍ਰਕਾਰ ਸੰਸਾਰ ਦੇ ਆਵਾਗਾਉਣ ਚ ਪਏ ਰਹੇ, ਆਗੇ ਪਾਛੇ ਗਣਤ ਨਾ ਆਵੇ, ਅੱਗੇ ਕਿਹੜੇ ਜਨਮ ਵਿੱਚ ਸੀ ਪਿੱਛੇ ਕੀ ਸੀ ਜਨਮ ਅੱਗੇ ਨੂੰ ਕੀ ਹੈ ਇਹ ਗਿਣਤੀ ਨਹੀਂ ਆਉਂਦੀ ਵਿਚਾਰ, ਕਿਆ ਜਾਤੀ ਕਿਆ ਹੁਣ ਹੋਏ, ਪਿਛਲੇ ਜਨਮਾਂ ਚ ਕਿਹੜੀ ਜਾਤ ਸੀ ਹੁਣ ਕੀ ਹੋਏ ਇਸ ਗੱਲ ਦਾ ਵੀ ਸਮਝ ਨਹੀਂ ਹੈ ਜੀਆਂ ਨੂੰ।
सब करना किरत कर लिखे लिखी है। करना जेड़ा संसार है इन्हें जो किरत करी हथा दे नाल वो सब दी लिखी गई है। कर कर करता करे करे करन वाले होके कर कर्मा दे ताई जीव पिछे जो करदे सी वो करिया अनुसार हुण करते होके फिर उन्हां कर्मा नूं कर रहे है। अगे नूं जो भविख काल नूं करनगे उन्हां दा फल उहा जिहा कीते दा फिर प्राप्त होवेगा। मनमुख मरीऐ गुरमुख तरीऐ सिद्धांत है जेड़े मनमुखता वाले है वो मरदे जमदे रहणगे संसार च। जेड़े गुरमुखां दी संगत करनगे गुरमुख बणगे वो तर जाणगे। नानक नदरी नदर करे जो परमेश्वर है गुरु साहब जी कहिंदे है उन्हां ते नजर करके निहाल कर देवेगा। पौड़ी बाकी पदार्थ ते शरीर सारिया दे जेड़े जुड़े हुए है परमेश्वर नाल ओ साध संगत जी हुण भी जुड़े है पिछे भी जुड़े सी। जेड़े बिछड़े हुए पुरखां दे नाल मिलदे हो परमेश्वर नाल बिछड़े हुए सी। जेड़े बिछड़िया तो हट के संगत नाल जुड़दे हो जुड़ जांदे हन। जेड़े जीवन रूप परमेश्वर नूं जपदे हो जीवदे हन। जेड़े मरिया होया मुरदियां रूहां नूं सिमदे हन ओ मरे हुए हन। जो उन्हां दी उपासना छड के परमेश्वर नूं आराधदे हो जीवदे हो गए हन। इस प्रकार दी हालत है। केतिया के बाप केतिया पौड़ी मनमुख दूजा भरम है। मनमुख लोग उन्हें अंदर द्वैत का भरम है सतगुरु जी फरमाते हैं। दूजा लोभाया वो द्वैत विच उन्हें चित हर वक्त लवाया रहिंदा है। गूढ़ कपट कमाव दे झूठ बोलते रहिंदे है छल दियां कमाइयां कमाते रहिंदे हैं। गूढ़ो आलाया मुखों झूठ ही अलाया उचारदे है। पुत्र कलत्र मोह हेत है पुत्र दे नाल मोह कलित्र स्त्रियां नाल हित प्रेम लगा होया है। सब दुख सवाया इन्हां दी संगत करके बड़ा भारी दुख इस नूं जीव नूं पिया है सारा ही। जमदार बद्धे मारी है सवाया संसार सारा दुख सुख दे विच पिया होया है। हां जी जमदार बद्धे मारी है जमां दे दर च बद्धे हुए इस प्रकार कुटे जांदे हन। परम है परम आया जो जूना च भरमाया होया वासना दा वधा मोह दा मारिया होया भरमाया जांदा है। मनमुख जन्म गवाया जेड़े मनमुख जीव है उन्होंने आपके अमोलक जन्म गवा लिया है। नानक हर पाया क्यों हरी अकाल पुरख नूं पाउंदा सतगुरु साहब जी कहिंदे हन। श्लोक महला दूजा जिन वडियाई तेरे नाम की गरीब नवाज अंतरजामी फरमाउंदे हन हे महाराज जिन्हां नूं तेरे आप के नाम दी वडियाई प्राप्त होई है। ते रते मन माए ओ मन विच ही हर वक्त तेरे स्वरूप च रंगे रहिंदे हन मन चो ही तू प्राप्त हो गया है। नानक अमृत एक है यो आपदा नाम अमृत एक है सतगुरु जी फरमाउंदे हन। दूजा अमृत ना आपदे नाम तो बिना दूसरा जिहड़ा देवतियां नूं अमृत मन्निया किसे ने कांता दे होठां नूं अमृत मन्निया किसी ने देवलोक च अमृत मन्निया है किसी ने पताल च अमृत मन्निया है दूसरा कोई अमृत मुक्त करने वाला होर नहीं है कोई। नानक अमृत मन है मां सतगुरु जी कहंदे अमृत जो ब्रह्मानंद है मन विच ही है। पाईए गुर प्रसाद सतगुरां दी कृपा करके इस नूं पाया जांदा है। तिन्नी पीता रंग सिउं उन्हां ने भाई पीता है अमृत नूं रंग प्रेम दे साथ। जिन कौ लिखिया जिन्हां तो आदि पूर्वले निष्काम कर्म वेख के महाराज ने आदि ने लिख दिता है कि इस जन्म च अमृत प्राप्त होगा वो प्रेम नाल अमृत पी के निहाल हुंदे हन। पौड़ी महला दूजा कीता क्या साला ही है भाई कीते हुए जीवां दी की सिफत करदे हो करे सोए साला जो परमेश्वर करन वाला सारिआं नूं उसदी सिफत करनी जोग है। दुनिया ना सलाह जो मर वंज सी लोकां ना सलाह जो मर खाग थी वाह मेरे सहवा वाह गुरमुख सदा सलाहिए सच्चा बेपरवाह हो किते जीव जी की सिफत करनी है करन वाले परमेश्वर नूं सलाउणा करो हे भाई। नानक एक ही बाहरा सतगुरु साहब जी कहिंदे ने इक परमेश्वर तों बगैर जो है दूजा दाता ना उस तों बगैर बाहरा उस तों भिन्न दूसरा कोई दाता नहीं इक दाता परमेश्वर ही है।
ਕਰਤਾ ਸੂ ਸਾਲਾਹੀ ਹੈ। ਓਹੋ ਹੀ ਜਗਤ ਦਾ ਕਰਤਾ ਹੈ ਭਾਈ, ਉਸੇ ਦੀ ਸਿਫਤ ਕਰਨੀ ਚਾਹੀਦੀ ਹੈ। ਕਿਹੜਾ ਕਰਤਾ ਹੈ? ਜਿਨ ਕੀਤਾ ਆਕਾਰ, ਜਿਸਨੇ ਸਾਰੇ ਸੰਸਾਰ ਦੇ ਆਕਾਰ ਨੂੰ ਰਚਿਆ, ਉਹ ਕਰਤਾ ਪੁਰਖ ਹੈ, ਉਸਦੀ ਸਿਫਤ ਕਰੀਏ। ਦਾਤਾ ਸੂ ਸਾਲਾਹੀ ਹੈ। ਦਾਤਾ ਕੌਣ ਹੈ ਮਹਾਰਾਜ? ਕਹਿੰਦੇ ਉਸ ਦਾਤੇ ਨੂੰ ਸਲਾਹੁਣਾ ਕਰੀਏ। ਜੇ ਸਭ ਸਹਿ ਦੇ ਆਧਾਰ, ਸਾਰਿਆਂ ਨੂੰ ਆਸਰਾ ਦੇਣ ਵਾਲਾ ਉਹ ਦਾਤਾ ਪਰਮੇਸ਼ਰ ਹੈ, ਹੋਰ ਨੀ ਕੋਈ ਦਾਤਾ। ਨਾਨਕ ਆਪ ਸਦੀਵ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਆਪ ਪਰਮੇਸ਼ਰ ਸਦੀਵ, ਸਦਾ ਸਦਾ ਰਹਿਣ ਵਾਲਾ ਪਰਮੇਸ਼ਰ ਹੈ ਉਹ। ਪੂਰਾ ਜਿਸ ਭੰਡਾਰ, ਜਿਸਦਾ ਭੰਡਾਰਾ ਜਿਹੜਾ ਹੈ ਪੂਰਨ ਹੈ, ਸਾਰਿਆਂ ਰੋਜੀ ਪਿੱਛੋਂ ਦੇ ਤਾਂ ਜਨ ਤੋਂ ਬਾਹਰ ਪਹਿਲੋਂ ਦੇ ਤਾਂ ਇਸੇ ਪ੍ਰਕਾਰ ਸਭਨਾਂ ਨੂੰ ਰੋਜੀ ਪਹਿਲਾਂ ਦਿੱਤੀ ਹੈ। ਜੀ ਪਹਿਲਾਂ ਜੀ ਜਨ ਸਭ ਪਾਛੇ ਕਰਿਆ, ਪਹਿਲਾਂ ਰੋਜੀ ਸਾਰਿਆਂ ਦੀ ਸਿਰਦੇ ਤੇ ਰੱਖੀ ਹੋਈ ਹੈ। ਇਸ ਪ੍ਰਕਾਰ ਨਾਨਕ ਆਪ ਸਦੀਵ ਹੈ, ਉਹ ਸਦਾ ਰਹਿਣ ਵਾਲਾ ਪਰਮੇਸ਼ੁਰ ਹੈ। ਪੂਰਾ ਜਿਸ ਭੰਡਾਰ, ਜਿਹਦਾ ਭੰਡਾਰਾ ਖਜ਼ਾਨਾ ਪੂਰਨ ਹੈ, ਸਤਿਗੁਰਾਂ ਦਾ ਹਿਰਦਾ ਜਾਂ ਉਸਦਾ ਆਪਣਾ ਹੀ। ਵੱਡਾ ਕਰ ਸਾਲਾਹੀ ਹੈ। ਉਸ ਪਰਮੇਸ਼ੁਰ ਨੂੰ ਵੱਡਾ ਤਿੰਨਾਂ ਗੁਣਾਂ ਤੋਂ ਅਤੀਤ ਜਾਣ ਕਰਕੇ ਸਲਾਹੁਣਾ ਕਰੀਏ। ਅੰਤ ਨਾ ਪਾਰਾ ਵਾ, ਜਿਹਦਾ ਅੰਤ ਲੋਕ ਪਰ ਲੋਕ ਕਰਕੇ ਉਰਾਰ ਪਾਰ ਪਾਇਆ ਨੀ ਜਾ ਸਕਦਾ। ਪੌੜੀ ਹਰ ਕਾ ਨਾਮ ਨਿਧਾਨ ਹੈ। ਭਾਈ ਪਰਮੇਸ਼ਰ ਦਾ ਨਾਮ ਹੈ ਜਿਹੜਾ, ਇਹੋ ਹੀ ਖਜ਼ਾਨਾ ਹੈ। ਸੇਵਿਆ ਸੁਖ ਪਾਈ, ਜਿਹੜੇ ਸੇਵਨ ਕਰਦੇ ਉਹਨਾਂ ਨੂੰ ਸੁਖ ਸਰੂਪ ਨੂੰ ਪਾਇਆ ਹੈ। ਨਾਮ ਨਿਰੰਜਨ ਉਚਰਾ, ਨਿਰੰਜਨ ਪਰਮੇਸ਼ਰ ਦੇ ਨਾਮ ਦਾ ਉਚਾਰਨ ਕਰੀਏ। ਸਤਿਸਿਉ ਘਰ ਜਾਈ, ਇੱਜ਼ਤ ਪੂਰਵਕ ਪਰਲੋਕ ਰੂਪੀ ਘਰ ਸੱਚਖੰਡ ਜਾਈਦਾ ਹੈ। ਗੁਰਮੁਖ ਬਾਣੀ ਨਾਮ ਹੈ, ਗੁਰਮੁਖਾਂ ਦੀ ਬਾਣੀ ਪਰਮੇਸ਼ਰ ਦਾ ਨਾਮ ਜਪਣਾ, ਬਾਣੀ ਇਹੋ ਹੀ ਹੈ। ਬਾਣੀ ਗੁਰਮੁਖਾਂ ਦੇ ਨਾਮ ਦਾ ਜੋ ਅਭਿਆਸ ਹੈ। ਨਾਮ ਹਿਰਦੈ ਵਸਾਈ, ਗੁਰਮੁਖਾਂ ਦੀ ਬਾਣੀ ਚ ਵੀ ਨਾਮ ਹੈ, ਹਰ ਵਕਤ ਨਾਮ ਨੂੰ ਬੋਲਦੇ ਹੈ ਤੇ ਨਾਮ ਨੂੰ ਹਿਰਦੇ ਚ ਵਸਾਉਂਦੇ ਹੈ। ਮਤ ਪੰਖੇਰੂ ਵਸ ਹੋ, ਇਹ ਮਤ ਜਿਹੜਾ ਬੁੱਧੀ ਹੈ ਮਨ, ਇਹ ਪੰਛੀ ਦੀ ਨਿਆਈ ਹੈ, ਸੰਕਲਪ ਕਲਪ ਵੀ ਖੰਭਾਂ ਨਾਲ ਉੱਡਦਾ ਹੈ। ਇਹ ਮਤ ਹੰਕਾਰ ਦੇ ਸਹਿਜ ਜਿਹੜਾ ਜਿਹਦਾ ਭਾਸ ਹੈ ਪੰਖੀ, ਉਹਨਾਂ ਦਾ ਬਸ ਹੁੰਦਾ ਹੈ। ਸਤਿਗੁਰੂ ਧਿਆਈ, ਜਿਹੜੇ ਸਤਿਗੁਰੂ ਸਾਹਿਬ ਨੂੰ ਧਿਆਉਂਦੇ ਹੈ, ਬਾਕੀਆਂ ਦਾ ਉਡਾਈ ਰੱਖਦਾ ਸੰਸਾਰ ਚ। ਨਾਨਕ ਆਪ ਦਇਆਲ ਹੋ, ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਤੇ ਆਪ ਪਰਮੇਸ਼ੁਰ ਦਿਆਲੂ ਹੁੰਦਾ ਹੈ। ਨਾਮੇ ਲਿਵ ਲਾਈ, ਉਹਨਾਂ ਦੀ ਨਾਮ ਵਿੱਚ ਬਿਰਤੀ ਨੂੰ ਲਾ ਦਿੰਦਾ ਹੈ, ਅਸੀਂ ਕਿਰਪਾ ਕਰਦਾ ਹੈ। ਮਹੱਲਾ ਪਹਿਲਾ, ਜੋੜ ਜੋੜ ਵਿਛੜੇ ਵਿਛੜ ਜੁੜੇ, ਜਿਹੜੇ ਪੁਰਖ ਕਰਮਾਂ ਅਨੁਸਾਰ ਕਈ ਵਾਰੀ ਜੀਵ ਆਪਣੇ ਜੁੜੇ ਹੈ ਤੇ ਫਿਰ ਜੁੜੇ ਹੋਏ ਵਿਛੜ ਗਏ ਹੈ, ਵਿਛੜ ਕੇ ਫਿਰ ਜੁੜ ਗਏ ਹੈ, ਆਪ ਹੋਈ ਜਾਂਦੀ ਵਿੱਚ ਫਰਕ ਹੋਏ। ਜੋੜ ਜੋੜ ਵਿਛੜੇ ਵਿਛੜ ਜੁੜੇ, ਜਿਹੜੇ ਕਰਮਾਂ ਅਨੁਸਾਰ ਜੀਵ ਕਈ ਵਾਰੀ ਜੀਵ ਆਪਸ ਵਿੱਚ ਜੁੜੇ ਹੈ ਤੇ ਫਿਰ ਵਿਛੜੇ ਹੈ, ਫਿਰ ਜੁੜੇ ਹੈ, ਫਿਰ ਵਿਛੜੇ, ਫਿਰ ਫਿਰ ਵਿਛੜੇ, ਫਿਰ ਵਿਛੜੇ ਜੁੜੇ ਆ ਕਈ ਵਾਰ। ਜੀਵ ਜੀਵ ਮੋਏ ਮੋਏ ਜੀਵੇ, ਕਈ ਜੀਵ ਕਈ ਵਾਰੀ ਜੀਵ ਫਿਰ ਮੋਏ ਆ, ਕਈ ਵਾਰੀ ਫਿਰ ਜੀਵੇ ਆ, ਮੋਏ ਪੁਨਾ ਫਿਰ ਜੀਵੇ ਆ ਨਿਸ਼ਚੇ ਅਰਥ। ਜੁੜ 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 ਵਿਛੜੇ ਵਿਛੜ ਜੁੜੇ, ਜੁੜ ਜੁੜ ਵਿਛੜੇ ਵਿਛੜ ਜੁੜੇ, ਜਿਹੜੇ ਪੁਰਸ਼ ਪਦਾਰਥਾਂ ਦੇ ਨਾਲ ਜੋੜ ਨਾਲ ਜੁੜੇ ਹੋਏ ਆ, ਉਹ ਈਸ਼ਰ ਨਾਲ ਵਿਛੜ ਗਏ ਹਨ। ਵਿਛੜ ਜੁੜੇ, ਜਿਹੜੇ ਪਦਾਰਥ ਨਾਲ ਵਿਛੜੇ ਉਹ ਈਸ਼ਰ ਨਾਲ ਜੁੜ ਗਏ ਹੈ। ਜੀਵ ਜੀਵ ਮੋਏ, ਜਿਹੜੇ ਸੰਸਾਰ ਜੀਵ ਦੀ ਤਰਫ ਤੋਂ ਜੀਵਦੇ ਹੈ ਸੋ ਈਸ਼ਰ ਤਰਫੋਂ ਮਰੇ ਹੋਏ ਹੈ। ਮੋਏ ਜੀਵੇ, ਔਰ ਜਿਹੜੇ ਸੰਸਾਰ ਤਰਫੋਂ ਮਰੇ ਹੋਏ ਹੈ ਉਹ ਈਸ਼ਰ ਤਰਫੋਂ ਜੀਵਦੇ ਹੈ। ਜੋੜ ਵਿਛੜੇ ਵਿਛੜ ਜੁੜੇ, ਜੀਵ ਤੀਜਾ ਜੋ ਤਾਂ ਪਦਾਰਥਾਂ ਦੇ ਜੋੜ ਨਾਲ ਜੁੜੇ ਆ ਉਹ ਤਾਂ ਵਿਛੜੇ ਈਸ਼ਰ ਨਾਲ, ਤੇ ਜਿਹੜੇ ਪਦਾਰਥਾਂ ਨਾਲ ਵਿਛੜੇ ਆ ਸੋ ਈਸ਼ਰ ਨਾਲ ਜੁੜੇ ਆ, ਜੋ ਜੀਵਤ ਭਾਵ ਤੇ ਮਰੇ ਆ। ਜੀਵ ਜੀਵ ਮੋਏ ਮੋਏ ਜੀਵੇ, ਜੀਵ ਭਾਵ ਤੇ ਮੋਏ ਉਹ ਜੀਵਦੇ ਪਰਮੇਸ਼ੁਰ ਵੱਲ, ਜੋ ਈਸ਼ਰ ਤਰਫੋਂ ਮੋਏ ਆ ਉਹ ਸੰਸਾਰ ਤਰਫ ਜਿਉਂਦੇ। ਸਲੋਕ ਮਹੱਲਾ ਦੂਜਾ, ਤਿਸ ਸਿਉ ਕੈਸਾ ਬੋਲਣਾ। ਭਾਈ ਪਰਮੇਸ਼ੁਰ ਦੇ ਹੁਕਮ ਵਿੱਚ ਚੱਲਣਾ ਹੀ ਚੰਗਾ ਹੈ,
ਉਹਦੇ ਸਾਹਮਣੇ ਕਿਸ ਪ੍ਰਕਾਰ ਦਾ ਬੋਲਣਾ ਹੈ, ਕੋਈ ਬੋਲਣ ਦਾ ਲਾਭ ਕੀ ਹੈ? ਜੀ ਆਪੇ ਜਾਣੇ ਜਾਣ, ਜਿਹੜਾ ਆਪ ਜਾਣੇ ਅੰਤਰਜਾਮੀ ਹੈ, ਸਾਰਿਆਂ ਦੇ ਹਿਰਦਿਆਂ ਦੀ ਘੱਟ ਘੱਟ ਕੇ ਅੰਤਰ ਕੀ ਜਾਣਤ ਜਾਣਦਾ ਹੈ, ਗਿਆਤ ਗੇ ਹੈ, ਉਹਦੇ ਨਾਲ ਬੋਲ ਕੇ ਸੁਣਾਉਣਾ, ਝਗੜਾ ਪਾਉਣਾ, ਜੀ ਮੈਨੂੰ ਆਹ ਫਲ ਦਿਓ, ਮੈਨੂੰ ਆਹ ਫਲ ਦਿਓ, ਇਹ ਕਿਸ ਪ੍ਰਕਾਰ ਬੋਲਣਾ ਬਣਦਾ ਨਹੀਂ ਬਣਦਾ ਹੈ? ਜੀਰੀ ਜਾ ਕੀ ਨਾ ਫਿਰੈ, ਜਿਸ ਵਾਹਿਗੁਰੂ ਦੀ ਭਾਈ ਹੁਕਮ ਰੂਪੀ ਚਿੱਠੀ, ਮ੍ਰਿਤੂ ਰੂਪੀ ਚਿੱਠੀ ਕਿਸੇ ਦੇ ਪਾਸੋਂ ਫੇਰ ਹੀ ਨਹੀਂ ਜਾ ਸਕਦੀ, ਜਦੋਂ ਹੁਕਮ ਹੁੰਦਾ ਉਦੋਂ ਸਭ ਨੂੰ ਕੂਚ ਕਰਕੇ ਜਾਣਾ ਪੈਂਦਾ ਹੈ। ਸਾਹਿਬ ਸੂ ਪਰਵਾਨ, ਉਹ ਹੈ ਸਾਹਿਬ ਮਾਲਕ, ਹੋਰ ਕੋਈ ਸਾਹਿਬ ਨਹੀਂ, ਉਹ ਪ੍ਰਮਾਣ ਨੀਕ ਹੈ, ਜਾਣਨਾ ਕਰੋ। ਜੀਰੀ ਜਿਸ ਕੀ ਚੱਲਣਾ, ਜਿਸ ਵਾਹਿਗੁਰੂ ਦੀ ਚਿੱਠੀ ਹੁਕਮ ਰੂਪੀ ਚਿੱਠੀ ਵੀ ਚੱਲਣਾ ਪੈਂਦਾ ਹੈ। ਮੀਰ ਮਲਕ ਸਲਾਹ, ਚਾਹੇ ਕੋਈ ਪਾਤਸ਼ਾਹ ਹੋਵੇ, ਚਾਹੇ ਮਲਕ ਖਿਤਾਬ ਵਾਲਾ ਹੋਵੇ, ਚਾਹੇ ਕੋਈ ਸਲਾਰ ਸਰਦਾਰ ਹੋਵੇ, ਸਭ ਨੂੰ ਵਾਹਿਗੁਰੂ ਦੀ ਆਗਿਆ ਨਾਲ ਚੱਲਣਾ ਪੈਂਦਾ ਹੈ। ਜੋ ਤਿਸ ਭਾਵੈ ਨਾਨਕਾ, ਪਰਮਾਤਮਾ ਜੋ ਇਸੇ ਪ੍ਰਕਾਰ ਪਾਤਸ਼ਾਹ ਬਣੇ ਬੈਠੇ ਹੈ, ਮਲਕ ਇਸ ਆਦਿਕ ਜਿਹੜੇ ਖਿਤਾਬ ਵਾਲੇ ਦਸ਼ ਪ੍ਰਜਾਪਤ ਆਦਿਕ ਹਨਗੇ, ਇਸੇ ਪ੍ਰਕਾਰ ਸਲਾਰ ਫਰਿਸ਼ਤੇ ਹਨ ਜਿਹੜੇ, ਸਭ ਮਹਾਰਾਜ ਦੀ ਆਗਿਆ ਜੀ ਚੱਲਣਾ ਪੈਂਦਾ ਸਭ ਨੂੰ। ਜੋ ਤਿਸ ਭਾਵੈ ਨਾਨਕਾ, ਜੋ ਤਿਸ ਨੂੰ ਪਾਉਂਦਾ, ਗੁਰੂ ਮਹਾਰਾਜ ਸਾਹਿਬ ਜੀ ਕਹਿੰਦੇ ਹਨ, ਭਾਈ ਭਲੀ ਕਾਰ, ਉਹੀ ਭਾਈ ਕਾਰ ਭਲੀ ਹੈ, ਪਰਮੇਸ਼ੁਰ ਦੇ ਭਾਣਾ ਮੰਨੋ, ਭਗਤੀ ਕਰੋ ਪਰਮੇਸ਼ੁਰ ਦੀ। ਜਿਨ੍ਹਾਂ ਚੀਜ਼ ਚੱਲਣਾ, ਜਿਨ੍ਹਾਂ ਨੇ ਚਿੱਠੀ ਆਈ ਤੋਂ ਮੌਤ ਦੀ ਤੋਂ ਸਾਰੀ ਕੂਚ ਕਰ ਜਾਣਾ ਹੈ, ਹੱਥ ਤਿੰਨਾ ਕਿਸ ਨਾ, ਉਹਨਾਂ ਦੇ ਹੱਥ ਨੀ ਕੋਈ ਅਧੀਨ ਨੀ ਕੋਈ ਚੀਜ਼ ਹੁੰਦੀ, ਐਵੇਂ ਹੰਕਾਰ ਕਰਦੇ ਆ। ਸਾਹਿਬ ਕਾ ਫੁਰਮਾਨ ਹੋ, ਜਦੋਂ ਸਾਹਿਬ ਅਕਾਲ ਪੁਰਖ ਦਾ ਹੁਕਮ ਹੁੰਦਾ, ਫੁਰਮਾਣਾ ਹੁੰਦਾ ਹੈ, ਉੱਠੀ ਕਰ ਲੈ ਪਾ, ਉਸ ਵੇਲੇ ਉੱਠ ਕਰਕੇ ਕਰ ਲੈ, ਇਹ ਪ੍ਰਲੋਕ ਦੇ ਰਾਹ ਵਿਚ ਕਰ ਲੈ, ਨਾ ਰਾਹ ਦਾ ਪ੍ਰਲੋਕ ਦੇ ਰਾਹ ਪਾਏ ਜਾਂਦੇ ਹਨ। ਜਿਹਾ ਚੀਰੀ ਲਿਖਿਆ, ਜਿਹਾ ਜਾਂ ਕਿਸੇ ਆਦਮੀਆਂ ਦੇ ਉੱਤੇ ਇਹ ਚਿੱਠੀ ਦੇ ਉੱਤੇ ਲੇਖ ਲਿਖਿਆ ਹੋਇਆ ਹੈ, ਪਰਾਲਬਧ ਰੂਪੀ ਚਿੱਠੀ ਤੇ, ਜਿਹਾ ਹੁਕਮ ਕਮਾ, ਉਹ ਜਿਹਾ ਜਾਂ ਵੇਦ ਸ਼ਾਸਤਰਾਂ ਰੂਪੀ ਚਿੱਠੀ ਵਿਚ ਆਗਿਆ ਕੀਤੀ ਹੈ, ਉਹੋ ਜਿਹੇ ਕਰਮ ਕਮਾਉਣੇ ਚਾਹੀਦੇ, ਆਗਿਆ ਮੰਨਣੀ ਚਾਹੀਦੀ ਹੈ। ਕੱਲੇ ਆਵਹਿ ਨਾਨਕਾ, ਜਦੋਂ ਪਰਮੇਸ਼ੁਰ ਭੇਜਦਾ ਜੀਵ ਉਦੋਂ ਸੰਸਾਰ ਵਿਚ ਆਉਂਦੇ ਹਨ, ਮਹਾਰਾਜ ਕਹਿੰਦੇ ਹਨ, ਸੱਦੇ ਉੱਠੀ ਜਾ, ਜਦੋਂ ਸੱਜੇ ਪਾਤਸ਼ਾਹ ਸੱਦ ਲੈਂਦੇ ਉਦੋਂ ਉੱਠ ਕੇ ਕੂਚ ਕਰਕੇ ਚਲੇ ਜਾਂਦੇ ਹਨ, ਕੋਈ ਸਦਾ ਕਾਇਮ ਨਹੀਂ ਰਹਿ ਸਕਦਾ ਸੰਸਾਰ ਵਿਚ। ਮਹੱਲਾ ਦੂਜਾ, ਸਿਫਤ ਜਿਨ੍ਹਾਂ ਕੋ ਬਖਸ਼ੀ ਹੈ, ਜਿਨ੍ਹਾਂ ਨੂੰ ਮਹਾਰਾਜ ਭਗਤੀ ਬਖਸ਼ੀ ਹੈ ਨਾ, ਆਪਦੀ ਬੰਦਗੀ ਕਰਨੀ, ਕੀਰਤਨ ਭਗਤੀ, ਸੇਈ ਪੋਤੇ ਦਾਰ, ਉਹ ਭਾਈ ਇਸ ਬ੍ਰਹਮ ਗਿਆਨ ਦੇ ਪੋਤੇ, ਖਜ਼ਾਨੇ ਦੇ ਦਾਰ ਰੱਖਣ ਵਾਲੇ ਖਜ਼ਾਨਚੀ ਹਨ। ਕੁੰਜੀ ਜਿਨ ਕੋ ਦਿੱਤੀ ਆ, ਜਿਨ੍ਹਾਂ ਨੂੰ ਬ੍ਰਹਮ ਵਿਦਿਆ ਰੂਪੀ ਕੁੰਜੀ, ਭਗਤੀ ਰੂਪ ਕੁੰਜੀ ਮਹਾਰਾਜ ਦਿੱਤੀ ਹੈ, ਜਿਨ੍ਹਾਂ ਮਿਲੇ ਭੰਡਾਰ, ਉਹਨਾਂ ਨੂੰ ਬ੍ਰਹਮ ਗਿਆਨ ਦੇ ਭੰਡਾਰੇ ਸੁਭ ਗੁਣਾਂ ਦੇ ਮਿਲ ਗਏ ਹਨ। ਜਹ ਭੰਡਾਰੀ ਹੂੰ ਗੁਣ ਨਿਕਲ, ਇਸ ਭੰਡਾਰੀ ਜੀਵ ਦੇ ਜਗਿਆਸੂ ਦੇ ਹਿਰਦੇ ਅੰਦਰੋਂ ਗੁਣ ਗਿਆਨ, ਸਰਦਾ ਵਿਸ਼ਵਾਸ ਆਦਿਕ ਨਿਕਲਦੇ ਪ੍ਰਗਟ ਹੁੰਦੇ ਆ, ਕੀ ਹੈ ਪਰਵਾਨ, ਉਹ ਭਾਈ ਪ੍ਰਮਾਣਿਕ ਸਫਲੇ ਕੀਤੇ ਜਾਂਦੇ ਹਨ ਮਹਾਰਾਜ ਦਰਗ ਚ, ਨਜ਼ਰ ਤਿਨਾ ਕਹੋ ਨਾਨਕਾ, ਉਹਨਾਂ ਦੇ ਤੇ ਕਿਰਪਾ ਦ੍ਰਿਸ਼ਟੀ ਹੁੰਦੀ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ, ਨਾਮ ਜਿਨ੍ਹਾਂ ਨਿਸ਼ਾਨ, ਜਿਨ੍ਹਾਂ ਨੇ ਨਾਮ ਹਿਰਦੇ ਦੇ ਨਿਸ਼ਾਨ ਲਿਖ ਲਿਆ, ਟੋਂਬੂ ਦੀ ਨਿਆਈ, ਪਰਵਾਨੇ ਦੀ ਨਿਆਈ, ਜਿਨ੍ਹਾਂ ਦੇ ਅੰਦਰ ਨਾਮ ਪਰਮੇਸ਼ੁਰ ਦਾ ਨਿਸ਼ਾਨ ਪ੍ਰਗਟ ਹੋ ਗਿਆ ਹੈ, ਪੌੜੀ ਨਾਮ ਨਿਰੰਜਨ ਨਿਰਮਲਾ, ਸਤਿਗੁਰੂ ਗਰੀਬ ਨਵਾਜ ਗੁਰੂ ਰਾਮਦਾਸ ਜੀ ਪੌੜੀਆਂ ਚ ਕਹਿੰਦੇ ਹਨ, ਨਿਰੰਜਨ ਸ਼ੁੱਧ ਸਰੂਪ ਪਰਮੇਸ਼ੁਰ ਦਾ ਨਾਮ, ਪਾਪਾਂ ਦੀ ਮੈਲਾਂ ਨੂੰ ਲਾਉਣ ਵਾਲਾ ਨਿਰਮਲ ਉਜਲ ਹੈ, ਸੁਣਿਆ ਸੁਖ ਹੋ, ਜਿਹੜੇ ਸਰਵਣ ਕਰਦੇ ਉਹਨਾਂ ਨੂੰ ਸੁਖ ਦੀ ਪ੍ਰਾਪਤੀ ਹੁੰਦੀ ਹੈ, ਸੁਣ ਸੁਣ ਮਨ ਵਸਾਈ ਹੈ, ਸਰਦਾ ਦੇ ਵਿਸ਼ਵਾਸ ਰੂਪੀ ਕੰਨਾਂ ਨਾਲ ਸਰਵਣ ਕਰਕੇ ਸੁਣ, ਇਸੇ ਪ੍ਰਕਾਰ ਖੱਟ ਲਿੰਗਾਂ ਕਰਕੇ ਸੁਣ ਕੇ ਮਨ ਦੇ ਵਿਚ ਫਿਰ ਮੰਨਣ ਕਰੀਏ, ਭੇਦਕੀਆਂ ਬਾਧਕ ਜੁਗਤੀਆਂ ਦੁਆਰਾ, ਭੇਦਕੀਆਂ ਸਾਧਕ ਜੁਗਤੀਆਂ ਦੁਆਰਾ,
ਸਜਾਤੀ ਬਿਰਤੀ ਦਾ ਪ੍ਰਵਾਹ ਪਾ ਕੇ ਵਿਜਾਤੀ ਬਿਰਤੀ ਸਕਾਰ ਕਰਕੇ ਮਨ ਚ ਵਸਾਉਣਾ ਕਰੀਏ। ਬੂਝੇ ਜਨ ਕੋਈ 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 ਜਨ ਇਸ ਪ੍ਰਕਾਰ ਸਤਿਗੁਰਾਂ ਤੋਂ ਬੂਝਿਆ ਸਮਝਦਾ ਹੈ, ਬਹਿਦਿਆਂ ਉੱਠਦਿਆਂ ਨਾ ਵਿਸਰੈ, ਜਿਹਨੂੰ ਬੈਠਦੇ ਉੱਠਦੇ ਨੂੰ ਮਹਾਰਾਜ ਦਾ ਨਾਮ ਕਦੇ ਵੀ ਭੁੱਲਦਾ ਨਹੀਂ ਹੈ, ਸਾਚਾ ਸੱਚ ਸੋਈ ਸੋ ਬਹਿੰਦਿਆਂ ਬਿਰਤੀ ਨਿਸ਼ਚਿਤ ਕਰਦਿਆਂ ਹੋਇਆਂ ਸੰਸਾਰ ਤੋਂ ਬ੍ਰਾਹਮ ਹੁੰਦਿਆਂ ਹੋਇਆਂ ਹਰ ਵਕਤ ਚੇਤੇ ਰੱਖਦਾ ਜੋ ਸਾਚਾ ਸੱਚ ਸੋ ਸੱਚੇ ਨਾਮ ਜਪਣ ਵਾਲਾ ਸੱਚੇ ਦੀ ਸੋਭਾ ਵਾਲਾ ਹੈ, ਉਹ ਸੱਚੇ ਦਾ ਦੀ ਪ੍ਰਾਪਤੀ ਵਾਲਾ ਸੋਈ ਪੁਰਖ। ਭਗਤਾਂ ਕੋ ਨਾਮ ਆਧਾਰ ਹੈ, ਜਿਹੜੇ ਮਹਾਰਾਜ ਦੇ ਭਗਤ ਹਨ ਉਹਨਾਂ ਨੂੰ ਤਾਂ ਪਰਮੇਸ਼ੁਰ ਦੇ ਨਾਮ ਦਾ ਹੀ ਭਾਈ ਆਸਰਾ ਹੈ, ਨਾਮੇ ਸੁਖ ਹੋਈ ਨਾਮ ਕਰਕੇ ਉਹਨਾਂ ਨੂੰ ਸੁਖ ਦੀ ਪ੍ਰਾਪਤੀ ਹੋਈ ਹੈ। ਨਾਨਕ ਮਨ ਤਨ ਰਵ ਰਹਿਆ, ਸਤਿਗੁਰੂ ਜੀ ਕਹਿੰਦੇ ਜੋ ਮਨ ਕਰਕੇ ਤਨ ਕਰਕੇ ਮਹਾਰਾਜ ਨਾਮ ਨੂੰ ਉਚਾਰਨ ਦਾ ਉਚਾਰ ਰਿਹਾ ਹੈ, ਗੁਰਮੁਖ ਹਰ ਸੋਈ ਉਹ ਗੁਰਮੁਖ ਹੈ ਸੋ ਹਰੀ ਦੀ ਪ੍ਰਾਪਤੀ ਵਾਲਾ ਹੈ। ਸਲੋਕ ਮਹੱਲਾ ਪਹਿਲਾ, ਨਾਨਕ ਤੁਲੀਐ ਤੂਲ। ਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ ਪਰਮੇਸ਼ੁਰ ਦੇ ਬਰਾਬਰ ਕੋਈ ਆਦਮੀ ਆਪਦੇ ਸਾਧਨਾ ਕਰਕੇ ਬਰਾਬਰੀ ਕਰਨਾ ਚਾਹੇ ਬਰਾਬਰ ਨਹੀਂ ਹੋ ਸਕਦਾ, ਇਸ ਦੇ ਤੇ ਦ੍ਰਿਸ਼ਟਾਂਤ ਦੇ ਕੇ ਦੱਸਦੇ ਹਨ। ਨਾਨਕ ਤੁਲੀਐ ਤੂਲ, ਜੇ ਕਰਕੇ ਭਾਈ ਉਸ ਪਰਮੇਸ਼ੁਰ ਦੇ ਬਰਾਬਰ ਪਦਾਰਥਾਂ ਦਿੱਤਿਆਂ ਦੇ ਤੋਲ ਬਰਾਬਰ ਤੁਲਨਾ ਕਰੀਏ ਕਿਸੀ ਉਸ ਪਰਮੇਸ਼ੁਰ ਨੂੰ ਜਿੰਨਾ ਕੁ ਉਹਨੇ ਸਾਡੇ ਤੇ ਉਪਕਾਰ ਕੀਤਾ, ਉਹਨੇ ਕੋਈ ਗੁਣ ਉਹਨੇ ਇੱਕ ਸਾਧਨ ਦੇ ਕੇ ਉਹਦੀ ਬਰਾਬਰੀ ਕਰਕੇ ਉਹਦੇ ਨਾਲ ਮਿਲਾਂਗੇ। ਕਿਉਂ ਜੇ ਕੋਈ ਭਾਈ ਤੁਲਣਾ ਚਾਹੇ ਤੋਲ ਵਿਚਾਰ ਵਿੱਚ, ਜੇ ਜੀਉ ਪਿੱਛੇ ਪਾਏ, ਜੀਵ ਦੇ ਜਿਹੜੇ ਸਾਧਨ ਹੈ ਜੇ ਪਿੱਛੇ ਪਾ ਕੇ ਵੇਖੀਏ ਵੀ ਜੀਵ ਕਿੰਨੇ ਕੰਮ ਕਰਦਾ, ਪਰਮੇਸ਼ੁਰ ਦੇ ਬਰਾਬਰ ਹੋਣਾ ਚਾਹੁੰਦਾ। ਇੱਕ ਸੁਨਾ ਪੁੱਜੇ ਬੋਲ, ਇੱਕ ਪਰਮੇਸ਼ੁਰ ਦੇ ਬੋਲ ਪਦਾਰਥ ਦਿੱਤੇ ਬਰਾਬਰ ਆ, ਬੋਲ ਜ਼ਬਾਨ ਨਾ ਦਿੱਤਾ ਨਾ ਗੁੰਗੇ ਕੁਛ ਨਹੀਂ ਕਰ ਸਕਦੇ, ਨੇਤਰ ਦਿੱਤੇ ਆ ਵੇਖਣ ਵਾਸਤੇ, ਇਤਿਹਾਸਕ ਜੋ ਬੋਲ ਪਦਾਰਥ ਦਿੱਤੇ ਹੋਏ ਪਰਮੇਸ਼ੁਰ ਦੇ, ਇੱਕ ਦਿੱਤੇ ਹੋਏ ਪਦਾਰਥ ਦੇ ਨਾਲ ਜੀਵ ਦੇ ਸਾਧਨ ਨਹੀਂ ਮਿਲ ਸਕਦੇ। ਜੇ ਪੂਰੇ ਪੂਰਾ ਕਰ ਮਿਲੇ, ਕਰਕੇ ਪੂਰੇ ਪਰਮੇਸ਼ੁਰ ਨਾਲ ਪੂਰੇ ਸਾਧਨ ਕਰਕੇ ਮਿਲਣਾ ਚਾਹੇ ਵੀ ਮੈਂ ਉਹਦੇ ਨਾਲ ਬਰਾਬਰ ਪੂਰਾ ਉਤਰ ਕੇ ਮਿਲਣਾ ਹੈ। ਵੱਡਾ ਆਖਣ ਭਾਰਾ ਤੂੰ, ਉਹ ਪਰਮੇਸ਼ੁਰ ਵੱਡਾ ਤ੍ਰੀ ਕਾਲਵਾਦ ਰੂਪ ਹੈ ਆਖੀ ਦਾ, ਤੇ ਭਾਰਾ ਉਹਦਾ ਤੋਲ ਵਿਚਾਰ ਹੈ ਬੜਾ ਭਾਰੀ। ਹੋਰ ਹੌਲੀ ਮਤੀ ਹੌਲੇ ਬੋਲ, ਜਿਨ੍ਹਾਂ ਦੀ ਹੌਲੀ ਮਤ ਹੈ ਉਹ ਹਲਕੇ ਹੀ ਬੋਲ ਹੋਛੇ ਪੁਣੇ ਦੇ ਬੋਲਾਂ ਨੂੰ ਬੋਲਦੇ ਕਿ ਅਸੀਂ ਉਹਦਾ ਰੂਪ ਹੋ ਜਾਂਦੇ ਹਾਂ, ਬਰਾਬਰ ਹੋਣਾ ਚਾਹੁੰਦੇ ਜਿਹੜੇ ਹੰਕਾਰ ਨਾਲ। ਧਰਤੀ ਪਾਣੀ ਪਰਬਤ ਭਾਰ, ਭਲਾ ਪੁੱਛੀਏ ਵੀ ਧਰਤੀ ਕਿੰਨੇ ਮਾਣੋ ਹੈ ਤੇ ਪਰਬਤ ਕਿੰਨੇ ਮਾਣੋ ਹੈ ਤੇ ਪਾਣੀ ਦਾ ਕਿੰਨਾ ਕੁ ਭਾਰ ਹੈ ਉਹਨਾਂ ਨੂੰ ਪੁੱਛ ਲਈਏ। ਧਰਤੀ ਪਾਣੀ ਪਰਬਤ ਭਾਰ ਜਿਹੜਾ ਸ਼ਬਦ ਆਇਆ ਉਹ ਭਾਰ ਬਨਸਪਤੀ ਦਾ ਨਾਮ, ਭਾਰ ਬਨਸਪਤੀ ਦਾ ਨਾਮ ਹੈ। ਕਿਉਂ ਕੰਡਾ ਤੂਲੇ ਤੂਲੇ ਸੁਨਿਆਰ, ਸੁਨਿਆਰ ਜਿਹੜੇ ਜੀਵ ਹੈ ਇਹ ਕੰਡੇ ਚ ਪਾ ਕੇ ਕਿਵੇਂ ਤੋਲ ਸਕਦਾ ਹੈ। ਤੋਲਾ ਮਾਸਾ ਰਤਕ ਪਾ, ਮਗਰ ਤੋਲਾ ਪਾ ਲਵੇ ਮਾਸਾ ਪਾ ਲੇ ਰਤੀਆਂ ਪਾ ਲਵੇ। ਨਾਨਕ ਪੁੱਛਿਆ ਦੇ ਪੂਜਾ, ਤੋਲਾ ਭਾਰ ਹੈ ਧਰਤੀ ਦਾ ਕਿ ਪਾਣੀ ਦਾ, ਦੋ ਮਾਸੇ ਹੈ ਕਿ ਰਤਕਾਂ ਭਾਰ ਹੈ ਆਪਣੇ ਪਰਬਤ ਦਾ, ਇਸ ਪ੍ਰਕਾਰ ਪਾ ਕੇ। ਨਾਨਕ ਪੁੱਛਿਆ ਦੇ ਪੂਜਾ, ਪੁੱਛੀਏ ਪੁਜਾ ਸਕਦਾ ਇਸੇ ਪ੍ਰਕਾਰ ਜਿਸ ਵਾਹਿਗੁਰੂ ਨੇ। ਨਾਨਕ ਤੁਲੀਐ ਤੂਲ, ਪਹਿਲੀ ਪਾਣੀ ਧਰਤੀ ਪਾਣੀ, ਧਰਤੀ ਪਾਣੀ ਪਰਬਤ ਭਾਰ, ਮਰਨ ਜੀਵਨ ਕੋ ਧਰਤੀ ਦੀਨੀ ਚੇਤੇ ਗੁਣ ਵਿਸਰੇ, ਜਿਸ ਵਾਹਿਗੁਰੂ ਧਰਤੀ ਸਾਨੂੰ ਦਿੱਤੀ ਹੈ ਜੀਵਨ ਪਾਲ ਪੂਲਣਾ ਕਰਨ ਵਾਸਤੇ ਤੇ ਜਨਮ ਵਾਸਤੇ ਤੇ ਮਰਨ ਵਾਸਤੇ, ਇਹ ਧਰਤੀ ਦਿੱਤੀ ਹੈ ਸਾਰਿਆਂ ਨੂੰ, ਜਿੰਨਾ ਚਿਰ ਜਿਉਂਦੇ ਰਹਿੰਦੇ ਆ ਮਰਨ ਤੱਕ ਇਹ ਧਰਤੀ ਦੇ ਉਪਕਾਰ ਮਾਰਨ ਤੇ ਇਹਨਾਂ ਚ ਖਾਓ ਪੀਓ, ਧਰਤੀ ਦੇਗ ਮੇਰਾ ਇੱਕ ਵੇਰਾ, ਇੱਕੇ ਵਾਰੀ ਧਰਤੀ ਦੇਗ ਦੇਤੀ ਹੈ ਕਿ ਇਹਦੇ ਵਿਚ ਖਾਓ ਪੀਓ। ਹਾਂਜੀ, ਪਾਣੀ ਤੇ ਪਾਣੀ ਦਿੱਤਾ ਜੀਵਨ ਰੂਪ ਸਾਰਿਆਂ ਦਾ, ਸਰੀਰ ਪੈਦਾ ਕਰਨ ਵਾਲਾ ਪਰਬਤ ਪਹਾੜ, ਅਤੇ ਪਰਬਤ ਪਹਾੜ ਸੈਲ ਕਰਨ ਵਾਸਤੇ ਦਿੱਤੇ ਹੈ,
ਇਹ ਭਾਰੇ ਭਾਰੇ ਜਿਹੜੇ ਪਰਬਤ ਹਨ ਜਿਸਨੇ ਕਿਉਂ ਕੰਡਾ ਤੂਲੀ ਸੁਨਿਆ ਦੱਸੋ ਸੁਨਿਆਰਾ ਕੌਣ ਹੈ ਜੀਵ ਇਹ ਉਹਦੇ ਉਪਕਾਰਾਂ ਨੂੰ ਕੰਡੇ ਨਾਲ ਆਪਣੀ ਬੁੱਧੀ ਰੂਪ ਕੰਡੇ ਨਾਲ ਕਿਵੇਂ ਤੋਲ ਸਕਦਾ ਹੈ ਨਹੀਂ ਤੋਲੇ ਜਾ ਸਕਦੇ ਉਹਦੇ ਉਪਕਾਰ ਪਰਮੇਸ਼ਰ ਦੇ ਤੋਲਾ ਮਾਸਾ ਰਤਕ ਪਾਏ ਇਹ ਫਿਰ ਤੋਲਾ ਤੇ ਮਾਸਾ ਰਤੀਆਂ ਨਾਲ ਪਾ ਲਵੇ ਨਾਨਕ ਪੁੱਛਿਆ ਦੇ ਪੁਜਾ ਜੇ ਪੁੱਛੀਏ ਪੂਰੇ ਕਰ ਦੂ ਵੀ ਕਿੰਨੇ ਕਹਿ ਤੋਲੇ ਹੋਏ ਕਹਿ ਮਾਸੇ ਹੋਏ ਕਹਿ ਰਤੀਆਂ ਹੋਏ ਇਹ ਦੱਸ ਨੀ ਸਕੇਗਾ ਮੂਰਖ ਅੰਧਿਆ ਅੰਧੀ ਧਾਰ ਅੰਧਿਆ ਗਿਆਨੀਆਂ ਮੂਰਖਾਂ ਦੀ ਅੰਧੀ ਧੌਣੀ ਹੈ ਕਹਿ ਕਹਿ ਕਹਿਣ ਕਹਾਇਨ ਆ ਕਈਆਂ ਹੋਈਆਂ ਕਥਾ ਨੂੰ ਕਹਿ ਕੇ ਮਗਰੋਂ ਆਪਣੇ ਆਪ ਨੂੰ ਬੜੇ ਵਿਦਵਾਨ ਕਹਾਉਂਦੇ ਹੈ ਲਿਖੀਆਂ ਜਿੰਨੀਆਂ ਮਹਾਤਮਾ ਨੂੰ ਉਹਨਾਂ ਦਾ ਹੰਕਾਰ ਨੀ ਕੀਤਾ ਇਹ ਪੜ੍ਹ ਸੁਣ ਕੇ ਉਹਨਾਂ ਕਈਆਂ ਨੂੰ ਆਪਣੇ ਆਪ ਨੂੰ ਕਹਾਉਂਦੇ ਕਿ ਅਸੀਂ ਬੜੇ ਭਾਰੀ ਸਿਆਣੇ ਹਾਂ ਐਡਾ ਹੰਕਾਰ ਕਰਦੇ ਹਨ ਮਹੱਲਾ ਪਹਿਲਾ ਫਿਰ ਉਹ ਪੜ੍ਹ ਮੂਰਖ ਅੰਧਿਆ ਅੰਧੀ ਧਰਤੀ ਪਾਣੀ ਪਰਬਤ ਸਲੋਕ ਮਹੱਲਾ ਪਹਿਲਾ ਨਾਨਕ ਤੁਲੀਐ ਤੋਲ ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਪਰਮੇਸ਼ਰ ਦੇ ਤੋਲ ਵਿਚਾਰ ਵਿੱਚ ਤੁਲਣਾ ਚਾਹੀਏ ਜੇ ਜੀਉ ਪਿੱਛੇ ਪਾਏ ਜੇ ਜੀਵ ਭਾਵ ਨੂੰ ਪਿੱਛੇ ਪਾ ਦਈਏ ਨਾ ਮੇੜ ਦਈਏ ਜੀਵ ਭਾਵ ਫਿਰ ਵਾਹਿਗੁਰੂ ਦੇ ਤੋਲ ਵਿਚਾਰ ਚ ਪੂਰਾ ਤੁਲ ਸਕੀਦਾ ਹੈ ਫਿਰ ਵਾਹਿਗੁਰੂ ਦੀ ਵਿਚਾਰ ਪ੍ਰਾਪਤ ਹੋ ਸਕਦੀ ਹੈ ਇਕਸ ਨਾ ਪੁੱਜੈ ਬੋਲ ਉਸ ਪਰਮੇਸ਼ਰ ਸਤਿਗੁਰਾਂ ਦੇ ਮਹਾਂਵਾਕਾਂ ਦੇ ਬਰਾਬਰ ਉਪਕਾਰ ਦੇ ਇੱਕ ਦੇ ਵੀ ਨਹੀਂ ਪੁੱਜ ਸਕਦੇ ਜੇ ਪੂਰੇ ਪੂਰਾ ਕਰ ਮਿਲੇ ਜਿਹੜੇ ਕੋਈ ਪੂਰੇ ਪਰਮੇਸ਼ਰ ਦਾ ਪੂਰਨ ਅਭਿਆਸ ਕਰਕੇ ਮਿਲਦੇ ਹੈ ਉਹਨਾਂ ਦੇ ਬਚਨ ਦੇ ਬਰਾਬਰ ਸੰਸਾਰੀ ਜੀਵ ਇੱਕ ਦੇ ਬਰਾਬਰ ਵੀ ਨਹੀਂ ਮਿਲ ਸਕਦੇ ਏਡਾ ਉੱਚਾ ਉਹਨਾਂ ਦਾ ਜੀਵਨ ਹੈ ਵੱਡਾ ਆਖਣ ਭਾਰਾ ਤੂ ਉਹ ਵੱਡਾ ਤ੍ਰੀ ਕਾਲਵਾਦ ਰੂਪ ਹੈ ਆਖਣ ਕਹੀਦਾ ਲੱਖਣਾ ਮਿਰਤੀ ਕਰਕੇ ਭਾਰਾ ਦਿਸ਼ਟਾਨ ਸਰੂਪ ਹੈ ਤੋਲ ਉਸਦਾ ਵਿਚਾਰ ਹੋਰ ਹੌਲੀ ਮਤੀ ਹੌਲੇ ਬੋ ਹੋਰ ਜਿਹੜੇ ਬੇਮੁਖ ਲੋਕ ਹੈ ਉਹਨਾਂ ਦੀ ਹਲਕੀ ਮਤ ਹੈ ਤੇ ਹਲਕੇ ਬੋਲਾਂ ਨੂੰ ਬੋਲਦੇ ਕਹਿੰਦੇ ਪਰਮੇਸ਼ੁਰ ਦਾ ਸਮਝਣਾ ਕੀ ਔਖਾ ਹੈ ਉਹ ਸਮਝੀ ਬੈਠੇ ਹੈ ਧਰਤੀ ਪਾਣੀ ਪਰਬਤ ਭਾਰ ਇਸੇ ਪ੍ਰਕਾਰ ਹੌਲੀ ਮਤੀ ਉਹਨਾਂ ਦੇ ਸਾਧ ਸੰਗਤ ਦੀ ਮਤ ਜਿਹੜੀ ਹੈ ਅਹੰਕਾਰ ਤੋਂ ਹੌਲੀ ਹੋ ਗਈ ਹੈ ਤੇ ਹਲਕੇ ਗਰੀਬੀ ਵਾਲੇ ਬੋਲਾਂ ਨੂੰ ਬੋਲਦੇ ਹਨ ਧਰਤੀ ਪਾਣੀ ਪਰਬਤ ਭਾਰ ਫਿਰ ਸਾਧ ਸੰਗਤ ਜੀ ਧਰਤੀ ਦੀ ਨਿਆਈ ਉਹਨਾਂ ਦੇ ਅੰਦਰ ਖਿਮਾ ਹੈ ਬੁੱਧੀ ਦੇ ਅੰਦਰ ਤੇ ਪਾਣੀ ਦੀ ਨਿਆਈ ਪ੍ਰੇਮ ਹੈ ਉਹਨਾਂ ਦਾ ਮਨ ਨਰਮ ਹੈ ਪਰਬਤ ਦੀ ਨਿਆਈ ਅਚਲ ਹਨਗੇ ਪਰਬਤ ਦੀ ਨਿਆਈ ਸਾਧ ਸੰਗਤ ਜੀ ਉਹ ਅਧਿਸ਼ਟਾਨ ਸਰੂਪ ਜੋ ਸਾਰਿਆਂ ਦਾ ਪਰਮੇਸ਼ੁਰ ਸਾਰਿਆਂ ਦੇ ਅੰਦਰ ਕੁਟਸਥ ਰੂਪ ਹੈ ਉਸ ਨੂੰ ਜਾਣ ਲਿਆ ਹੈ ਭਾਰ ਭਾਲ ਲਿਆ ਹੈ ਪਰ ਅਧਿਸ਼ਟਾਨ ਸਰੂਪ ਕੁਟਾ ਸਰੂਪ ਕਿਉਂ ਕੰਡਾ ਤੋਲੇ ਸੁਨਿਆ ਜਿਹੜੇ ਸਕਾਮੀ ਸੁਨਿਆਰ ਜੀਵ ਹਨਗੇ ਉਹ ਬੁੱਧੀ ਰੂਪੀ ਕੰਡੇ ਚ ਉਹਨਾਂ ਮਹਾਤਮਾ ਦੀ ਵਿਚਾਰ ਨੂੰ ਕਿਵੇਂ ਤੋਲ ਸਕਦੇ ਹਨ ਵਿਚਾਰ ਸਕਦੇ ਹੈ ਤੋਲਾ ਮਾਸਾ ਰਤਕ ਪਾਏ ਤੋਲੇ ਦੀ ਨਿਆਈ ਵੇਦਾਂ ਦਾ ਗਿਆਨ ਤੇ ਮਾਸੇ ਦੀ ਨਿਆਈ ਸ਼ਾਸਤਰਾਂ ਦਾ ਗਿਆਨ ਰਤੀਆਂ ਦੀ ਨਹੀਂ ਸਿਮਰਤੀਆਂ ਦਾ ਗਿਆਨ ਪਾ ਲੈਣ ਨਾਨਕ ਪੁੱਛਿਆ ਦੇ ਪੁਜਾਰੀ ਪੁੱਛੀਏ ਭਾਈ ਕੀ ਪੁਜਾ ਸਕਣਗੇ ਨਾ ਵੇਦ ਨਾ ਸ਼ਾਸਤਰ ਉਸ ਨੂੰ ਕਹਿ ਨਹੀਂ ਸਕਦੇ ਐਸਾ ਕਹਿ ਆਨੰਦ ਹੈ ਇਉਂ ਸਕਾਮੀ ਪੁਰਖ ਕੀ ਕਹਿ ਸਕਦੇ ਉਸ ਦੀ ਬਾਬਤ ਮੂਰਖ ਅੰਧਿਆ ਅੰਧੀ ਧਾਤ ਅਤਿਅੰਤ ਮੂਰਖ ਪੁਰਖ ਜਿਹੜੇ ਹੈ ਮੂਰਖਤਾਈ ਦੀ ਅੰਧਿਆ ਗਿਆਨਿਆਂ ਦੀ ਮਾਇਆ ਵਾਲੀ ਧਾਰ ਧੌਣੀ ਹੈ ਕਹਿ ਕਹਿ ਕਹਿਣ ਕਹਾਇਨ ਆ ਜਿਹੜੇ ਮਹਾਤਮਾ ਨੇ ਕਈਆਂ ਪੁਸਤਕਾਂ ਉਹਨਾਂ ਤੋਂ ਹੰਕਾਰ ਨਹੀਂ ਕੀਤਾ ਇਹ ਉਹਨਾਂ ਦੀਆਂ ਕਈਆਂ ਹੋਈਆਂ ਨੂੰ ਅੱਗੇ ਨੂੰ ਕਹਾ ਕੇ ਲੋਕਾਂ ਦੇ ਪਾਸੋਂ ਵੀ ਸਾਡਾ ਸੰਤ ਬੜਾ ਤੱਤ ਗਿਆਨੀ ਹੈ ਆਪਣੇ ਆਪ ਨੂੰ ਹੰਕਾਰ ਨਾਲ ਕਹਾਉਂਦੇ ਹਨ ਮਹੱਲਾ ਪਹਿਲਾ ਆਖਣ ਔਖਾ ਸੁਣਨ ਔਖਾ ਇਹ ਭਾਈ ਪਰਮੇਸ਼ੁਰ ਦਾ ਤਾਂ ਆਖਣਾ ਹੀ ਬੜਾ ਔਖਾ ਹੈ ਹਰੇਕ ਆਦਮੀ ਅੱਠੇ ਪੈਰ ਨਹੀਂ ਕਹਿ ਸਕਦਾ ਥੋੜਾ ਚਿਰ ਕਹਿ ਕੇ ਫੇਰ ਹੋਰ ਗੱਲਾਂ ਸੰਕਲਪਾਂ ਚ ਭਰਜ ਜਾਂਦਾ ਹੈ ਸੁਣਨ ਔਖਾ ਜਿਸ ਪ੍ਰਕਾਰ ਸਾਧ ਸੰਗਤ ਜੀ ਭਾਈ ਛੱਜੂ ਜੀ ਦੇ ਪਾਸ ਇੱਕ ਵਾਰੀ ਵਰਖਾ ਹੁੰਦੀ ਸੀ ਮਜ਼ੂਰ ਆ ਕੇ ਖੜ ਗਏ
मजूरा खड़े आ कहंदे भाई तुसी खड़े हो, कहन लगे महाराज सानू बरखा हुंदी मजूरी नहीं लाहौर च कितों मिलनी, कहंदे चंगा 8 घंटे साडी मजूरी करो खंड के देंगे खान नू, ते थोड़ी मजूरी की है कहंदे 4 आने थानू 8 आने देंगे। इस प्रकार उन्होंने भजन करन लाते ते जिस वे आसन होया कहंदे जे थानू परवान है तो हर रोज आ जा करो, कहंदे ना बाबा असीं हसदे खेलदे टोकरियां चकदे गुजार लैने ए नहीं साथों गिला पीर पीहा जांदा। इस प्रकार परमेश्वर आखना बड़ा मुश्किल है, इवें दसवें पातशाह दे हजूर काशी दे पंडतां ने आके फरियाद कीती सी कि महाराज सिखां नूं सारी तुसीं जिन्ना विद्या सी सारी इन्हां नूं देती, हुण साडा गुजारा किवें चले। महाराज ने कहा चंगा भाई तुसीं वाहिगुरू मंत्र दा 8 घंटे जाप करो, थोनू असीं 5-5 मोहरां देंगे अते नाल खंड के खाण वास्ते देंगे, और चिट्टे पछाके ले लो। पछाके लैके बैठ के ब्राह्मण गुरु साहब जी वेखण लगे, थोड़ा चिर तां पहले करदे रहे जाप, फिर मगरों गली पै गए। भाई आलम सिंह कहा पहरे ते खड़ जा, जे गल्लां करन ते इन्हां नूं वखो वखरे कर दी। आलम सिंह सावधान होके खड़ा हो गया, उन्हां नूं गल्लां ना करन दित्तियां। जदों शाम दा वक्त दा 5-5 मोहरां मारन दित्तियां ते नाल खाण वास्ते खुराक चिट्टे पछाके वेख के महाराज साहब कहण लगे क्यों पंडित जी तुसीं कहिंदे साडा रुजगार मारता, तुसीं जे कहो चाहो तो थोनू ये दे दीए बख्शिश। कहिंदे ना महाराज इवें चंगे हैं, राहु केतु बैल हमारे साड़ सती है खेती, पत्री हमारी बड़ी शिकार मार लिया वे छेती, इवें ही महाराज गुजारा कर लिया करांगे, ये साथों जाप नहीं हो सकता। यो महाराज साहब जी कहिंदे हन आखण औखा, परमेश्वर दा आखना बड़ा औखा है कठिन है, सुनना औखा फिर सुनिया भी नहीं जांदा, होर तरह के संकल्पां च मन पै जांदा, सुनना भी औखा है, झट नींद आ जांदी है सुनदियां नूं। आखना जापी आख, ते आख मुख नाल भी नहीं आख्या जांदा, इस प्रकार आख करके भी नहीं उस परमेश्वर दा जाप जपिया जांदा। आखण वाले जिहड़े मुख कर कहिंदे है आख के जानिया नहीं जांदा परमेश्वर बेअंत है। एक आख आख है, आख नाम आख्या मुख करके कहा नहीं जांदा। एक आख आख है शब्द पाख है, एक लोक आख नाम नूं आखदे हन, शब्द पाख है शब्द वेद आदिकां दा उचारण करदे हन। अर्ध उर्ध दिन रात कहिंदे कई अर्ध नीचे नूं कदे उर्ध उच्चे सहा नूं लैंदे हन रात दिन, अर्ध उर्ध अर्ध नीचे जीव दे रूप नूं कथन करदे है, कदे उर्ध ईश्वर नूं रात दिन कथन करदे हन। जे किहो होए तां किहो दिसै, जे तां किहो किसे प्रकार दा आकार होवे ब्रह्म दा ਤਾਂ ਕਿਸੇ ਨੂੰ ਦਿਸ ਪਵੇ। ਜਾਪੈ ਰੂਪ ਨਾ ਜਾਤ, ਉਸ ਪਰਮੇਸ਼ੁਰ ਦਾ ਰੂਪ ਆਕਾਰ ਤੇ ਜਾਤੀ ਨਾ ਕਿਸੇ ਪ੍ਰਕਾਰ ਜਾਣੀ ਨਹੀਂ ਜਾ ਸਕਦੀ। ਸਭ ਕਾਰਨ ਕਰਤਾ ਕਰੇ, ਫਿਰ ਉਹ ਕਰਤਾ ਪੁਰਖ ਰੂਪ ਹੋ ਕੇ ਸਾਰਿਆਂ ਕਾਰਜਾਂ ਨੂੰ ਕਰਨ ਵਾਲਾ ਆਪ ਹੀ ਹੈ। ਘੱਟ ਔ ਘੱਟ ਘੱਟ ਥਾਪ, ਘੱਟ ਜਿਹੜੇ ਸਮਾਨ ਹਨਗੇ ਤੇ ਔ ਘੱਟ ਔਖੇ ਹਨ ਜਿਹੜੇ, ਤੇ ਸੁਗਟ ਘਾਟ ਸ੍ਰੇਸ਼ਟ ਜਿਹੜੇ ਸ਼ੁਭ ਗੁਣਾਂ ਦੇ ਸ੍ਰੇਸ਼ਟ ਘਾਟ ਵੀ ਉਹ ਸੰਥਾਪੇ ਹੈ। ਔਕਟ ਔਖੀਆਂ ਘਾਟੀਆਂ ਕਾਮ ਆਦਿਕਾਂ ਦੇ ਵਿੱਚ ਜਿਹੜਾ ਪੈਣਾ ਹੈ ਇਹ ਵੀ ਉਹ ਸੰਥਾਪੇ ਹੈ, ਜਾਂ ਪ੍ਰਲੋਕ ਦੀਆਂ ਔਖੀਆਂ ਘਾਟੀਆਂ, ਦੁੱਖਾਂ ਦੀਆਂ ਔਖੀਆਂ ਘਾਟੀਆਂ ਤੇ ਸੁਖਾਂ ਦੀਆਂ ਚੰਗੀਆਂ ਘਾਟੀਆਂ, ਇਹ ਘਾਟ ਸਾਰੇ ਸਰੀਰਾਂ ਦੇ ਅੰਦਰ ਆਪ ਹੀ ਸਥਾਪਨ ਕੀਤੀਆਂ ਹਨ। ਆਖਣ ਔਖਾ ਨਾਨਕਾ, ਪਰਮੇਸ਼ੁਰ ਦਾ ਆਖਣਾ ਬਹੁਤ ਕਠਿਨ ਹੈ, ਗੁਰੂ ਸਾਹਿਬ ਜੀ ਕਹਿੰਦੇ ਹਨ ਆਖ ਨਾ ਜਾਪੈ ਆਖ, ਆਖ ਮੁਖ ਕਰਕੇ ਜੇ ਕੋਈ ਆਖਣਾ ਕਹੇ ਤੇ ਆਖ ਕੇ ਜਾਣਿਆ ਨਹੀਂ ਜਾ ਸਕਦਾ, ਬੇਅੰਤ ਹੈ। ਪੌੜੀ ਨਾਏ ਸੁਣਿਐ ਮਨ ਰਹਿਸੀ ਹੈ, ਜਪੁ ਸਾਹਿਬ ਚ ਨਾਮ ਦੀ ਮਹਿਮਾ ਸਰਵਣ ਦੀ ਕਹੀ ਹੈ ਚੌ ਪੌੜੀਆਂ ਚ, ਇਵੇਂ ਗੁਰੂ ਰਾਮਦਾਸ ਸਾਹਿਬ ਜੀ ਇਹ ਸਾਰਿੰਗ ਦੀ ਵਾਰ ਚ ਨਾਮ ਦੇ ਸਰਵਣ ਦੀ ਮਹਿਮਾ ਕਹਿੰਦੇ ਹਨ। ਨਾਏ ਸੁਣੇ ਮਨ ਰਹਿਸੀ ਹੈ, ਭਾਈ ਪਰਮੇਸ਼ੁਰ ਦਾ ਨਾਮ ਜੇ ਸੁਣਦੇ ਰਹੀਏ
ਤਾਂ ਮਨ ਚ ਰਹਸੀ ਹੈ, ਪ੍ਰਸੰਨਤਾ ਆ ਜਾਂਦੀ ਹੈ, ਰਸ ਸਿਧਾਂਤ ਨੂੰ ਪਾ ਲਈਦਾ ਹੈ। ਨਾਮੇ ਸਾਂਤ ਆਈ, ਨਾਮ ਕਰਕੇ ਭਾਈ ਸ਼ਾਂਤੀ ਸਾਰਿਆਂ ਭਗਤਾਂ ਸੰਤਾਂ ਨੂੰ ਆਈ ਹੈ। ਨਾਏ ਸੁਣਿਆ ਮਨ ਤ੍ਰਿਪਤੀ ਹੈ, ਜਦੋਂ ਨਾਮ ਸਰਵਣ ਕਰਨ ਲੱਗ ਜਾਈਏ ਮਨ ਰੱਜ ਜਾਂਦਾ ਹੈ। ਮਨ ਸਭ ਭੁੱਖ ਸਭ ਦੁੱਖ ਗਵਾਈ, ਸਾਰੇ ਦੁੱਖ ਮਾਰਾ ਸਾਦਾ ਨਾਮ ਗਵਾ ਦਿੰਦਾ ਜੀਆਂ ਦੇ। ਨਾਏ ਸੁਣਿਆ ਨਾਉ ਉਪਜੈ, ਸੱਚੇ ਪਾਤਸ਼ਾਹ ਦੇ ਨਾਮ ਦਾ ਸਰਵਣ ਕਰੀਏ ਜਦੋਂ, ਤੇ ਨਾਮ ਦਾ ਮੰਨਣ ਅੰਦਰ ਉਪਜਾ ਪ੍ਰਗਟ ਹੁੰਦਾ ਹੈ। ਨਾਮ ਕਰਕੇ ਉਪਜਾ ਉਭਰ ਜਾਈਦਾ, ਬਚ ਜਾਈਦਾ ਹੈ। ਨਾਮੇ ਵਡਿਆਈ, ਸਭ ਨਾਮ ਕਰਕੇ ਵਡਿਆਈਆਂ ਸ਼ੁਭ ਗੁਣਾਂ ਦੀਆਂ ਪ੍ਰਾਪਤ ਹੁੰਦੀਆਂ ਹਨ ਸਰੂਪ ਦੀਆਂ। ਨਾਮੇ ਹੀ ਸਭ ਜਾਤ ਪਾਤ, ਨਾਮ ਕਰਕੇ ਹੀ ਸਾਰਿਆਂ ਦੀ ਉੱਤਮ ਜਾਤੀ ਹੋਈ ਹੈ। ਵੇਖ ਲੋ ਬ੍ਰਹਮ ਕਮਲ ਪੁੱਤ ਮੀਨ ਵਿਆਸਾ, ਮੀਨ ਜਿਹੜਾ ਮਛੋਦਰੀ ਦਾ ਪੁੱਤ ਸੀ ਵਿਆਸ, ਤੇ ਬ੍ਰਹਮਾ ਕਵਲ ਦਾ ਹੀ ਪੁੱਤ ਸੀ ਨਾ, ਪਰਮੇਸ਼ਰ ਦਾ ਭਜਨ ਕਰਕੇ ਵੱਡੇ ਹੋਏ ਸਾਰੇ ਜਿੰਨੇ ਹੋਏ ਐ। ਨਾਮੇ ਹੀ ਸਭ ਜਾਤ ਪਤ, ਇਹ ਨਾਮ ਕਰਕੇ ਸਾਰਿਆਂ ਦੀ ਉੱਤਮ ਜਾਤ ਹੈ, ਨਾਮ ਕਰਕੇ ਸਾਰਿਆਂ ਦੀ ਪਤ ਹੈ। ਵਸਿਸ਼ਟਾਦਿਕ ਵਿਸਵਾ ਦੇ ਪੁੱਤਰ ਹੋਏ ਐ, ਬ੍ਰਹਮ ਵੇਤੇ ਹੋ ਗਏ, ਰਾਮ ਚੰਦਰ ਦੇ ਗੁਰੂ ਬਣ ਗਏ, ਨਾਮ ਕਰਕੇ ਹੀ ਇਹ ਪਤ ਹੈ ਸਾਰਿਆਂ ਦੀ। ਨਾਮੇ ਗਤ ਪਾਈ, ਨਾਮ ਕਰਕੇ ਗਤ ਮੁਕਤੀ ਪਾਈ ਹੈ ਜਿਸ ਕਿਸੇ ਨੂੰ ਪਾਈ ਹੈ। ਗੁਰਮੁਖ ਨਾਮ ਤੇ ਆਈ ਹੈ, ਗੁਰਮੁਖ ਬਣ ਕੇ ਭਾਈ ਮਾਰੋ ਦਾ ਨਾਮ ਤੇ ਹੋਣਾ ਕਰੀਏ। ਨਾਨਕ ਲਿਵ ਲਾਈ, ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਵਿੱਚ ਇੱਕ ਰਸ ਲਿਵ ਲਾ ਕੇ ਬਿਰਤੀ ਨੂੰ ਜੋੜ ਕਰਕੇ। ਸਲੋਕ ਮਹੱਲਾ ਪਹਿਲਾ, ਜੂਠ ਨਾ ਰਾਗੀ ਜੂਠ ਨਾ ਵੇਦੀ। ਹਜ਼ੂਰ ਫਰਮਾਉਂਦੇ ਹਨ ਇਹ ਭਾਈ, ਜਿਹੜਾ ਰਾਗ ਗਾਉਂਦੇ ਆ ਮੁਸਲਮਾਨ ਗਾ ਲਏ, ਕੋਈ ਭੰਗੀ ਗਾ ਲਵੇ, ਕੋਈ ਗਾ ਲਵੇ, ਰਾਗ ਚ ਜੂਠ ਤਾਂ ਨਹੀਂ ਹੈ, ਰਾਗ ਸੁੱਚਾ ਹੀ ਹੈ ਸਾਰਿਆਂ ਨੂੰ ਮੰਨਿਆ। ਜੂਠ ਨਾ ਵੇਦੀ, ਵੇਦ ਨੂੰ ਕੋਈ ਪੜ ਲੇ ਵੇਦ ਵੀ ਜੂਠੇ ਨਹੀਂ ਹੁੰਦੇ ਹਨ। ਜੂਠ ਨਾ ਚੰਦ ਸੂਰਜ ਕੀ ਭੇਦ, ਚੰਦ ਸੂਰਜ ਆਦਿਕਾਂ ਦੇ ਵਰਤਾਂ ਦੇ ਭੇਦ ਨੂੰ ਜਾਣ ਲਵੇ, ਇਸੇ ਪ੍ਰਕਾਰ ਇੜਾ ਪਿੰਗਲਾ ਸੁਖਮਨਾ ਸਮਝ ਲਵੇ, ਇਸ ਪ੍ਰਕਾਰ ਵੀ ਜੂਠ ਅਪਵਿੱਤਰਤਾ ਹੀ ਨਹੀਂ ਹੈ, ਇਹ ਪਵਿੱਤਰ ਹਨ ਸਾਰੇ। ਕੋਈ ਇਸ ਪ੍ਰਕਾਰ ਚੰਦ ਸੂਰਜ ਦੇ ਵਰਤਾਦਕਾਂ ਦੇ ਭੇਦ ਜਾਣ ਲਵੇ। ਜੂਠ ਨਾ ਅੰਨੀ ਜੂਠ ਨਾ ਨਾਈ, ਅੰਨ ਵੀ ਜਿਹੜਾ ਕੋਈ ਜੂਠਾ ਨਹੀਂ ਹੈ, ਸਾਰਿਆਂ ਨੂੰ ਦੀ ਅੰਨ ਪਾਲਣਾ ਕਰਨ ਵਾਲਾ ਹੈ, ਇਸ਼ਨਾਨ ਵੀ ਜੂਠਾ ਨਹੀਂ ਹੈ, ਨਾਮ ਵੀ ਜੂਠਾ ਨਹੀਂ ਹੈ। ਜੂਠ ਨਾ ਮੀਂਹ ਵਰਿਆ ਸਭ ਥਾਈ, ਮੀਂਹ ਸਾਰਿਆਂ ਥਾਵਾਂ ਚ ਵਰਦਾ ਵੀ ਜੂਠਾ ਨਹੀਂ ਮੰਨਿਆ ਗਿਆ। ਜੂਠ ਨਾ ਧਰਤੀ ਜੂਠ ਨਾ ਪਾਣੀ, ਜੂਠ ਧਰਤੀ ਚ ਨਹੀਂ ਮੰਨੀ ਗਈ, ਪਾਣੀ ਚ ਵੀ ਜੂਠ ਨਹੀਂ ਮੰਨੀ ਗਈ। ਜੂਠ ਨਾ ਪਾਉਣਾ ਮਾਹ ਸਮਾਣੀ, ਪਾਉਣ ਜਿਹੜੀ ਸਾਰਿਆਂ ਚ ਉੱਤਮ ਮਧਵਾਂ ਚ ਸਮਾਈ ਹੋਈ ਹੈ ਸਾਸ ਰੂਪ, ਕੇ ਵੀ ਜੂਠੀ ਨਹੀਂ ਹੈ। ਨਾਨਕ ਨਿਗੁਰਿਆ ਗੁਣ ਨਾਹੀ ਕੋਈ, ਫਿਰ ਮਹਾਰਾਜ ਜੂਠਾ ਕੌਣ ਹੈ? ਮਹਾਰਾਜ ਕਹਿੰਦੇ ਭਾਈ ਨਿਗੁਰੇ ਆਦਮੀ ਜਿਹੜੇ ਹੈ, ਜਿਨ੍ਹਾਂ ਨੇ ਗੁਰੂ ਸਾਹਿਬ ਨੂੰ ਧਾਰਿਆ ਨਹੀਂ, ਉਹਨਾਂ ਦਾ ਉਹਨਾਂ ਚ ਕੋਈ ਗੁਣ ਨਹੀਂ ਹੈ। ਮੋਹ ਫੇਰਿਆ ਮੋਹ ਜੂਠਾ ਹੋ, ਜਿਹੜਾ ਉਹਨਾਂ ਦੇ ਨਾਲ ਮੂੰਹ ਫੇਰਨਾ ਨਾ ਜੋੜਨਾ, ਪਰਮੇਸ਼ਰ ਵੱਲੋਂ ਮੂੰਹ ਫੇਰ ਕੇ ਉਹਨਾਂ ਨਾਲ ਜੋੜਨਾ, ਉਹਨਾਂ ਦਾ ਮੂੰਹ ਹਿਰਦਾ ਜੂਠਾ ਹੋ ਜਾਂਦਾ, ਅਪਵਿੱਤਰ ਹੋ ਜਾਂਦਾ। ਇਸ ਕਰਕੇ ਨਿਗੁਰੇ ਪੁਰਖ ਨਾਲ ਮਿਲਣ ਦਾ ਲਾਭ ਨਹੀਂ ਕੋਈ ਹੈ। ਨਿਗੁਰੇ ਕਾ ਹੈ ਨਾਉ ਬੁਰਾ, ਮਹਾਰਾਜ ਕੇ ਨਿਗੁਰੇ ਦਾ ਨਾਉ ਲੈਣਾ ਵੀ ਬੁਰਾ ਹੈ। ਇਸ ਕਰਕੇ ਗੁਰੂ ਵਾਲੇ ਭਾਈ ਬਣਨਾ ਚਾਹੀਦਾ, ਖਾਲਸਾ ਜੀ ਗੁਰੂ ਕਾ ਅੰਮ੍ਰਿਤ ਛਕ ਕੇ ਸਤਿਗੁਰੂ ਵਾਲੇ ਬਣ ਸਕਾਂਗੇ। ਇਸੇ ਪ੍ਰਕਾਰ ਫਿਰ ਨਿਗੁਰੇ ਮਹਾਰਾਜ ਕਿੰਨੇ ਕੁ ਜੂਠੇ ਹੈ, ਇਸੇ ਨੂੰ ਫੇਰ ਪੜੋ। ਜੂਠ ਨਾ ਰਾਗੀ, ਜੇ ਭਾਈ ਰਾਗੀ ਬਣ ਕੇ ਰਾਗ ਵੀ ਗਾਉਣ ਲੱਗ ਜੇ ਪਰ ਗੁਰੂ ਸਾਹਿਬ ਦਾ ਅੰਮ੍ਰਿਤ ਨਾ ਛਕਿਆ ਹੋਵੇ, ਗੁਰੂ ਨਾ ਧਾਰਿਆ ਹੋਵੇ, ਰਾਗੀ ਬਣ ਕੇ ਵੀ ਜੂਠ ਨਹੀਂ ਲੈ ਸਕਦੀ ਉਹਦੀ, ਨਿਗੁਰੇ ਪੁਣੇ ਦੀ ਉਹ ਜੂਠ ਰਹਿੰਦੀ ਹੈ ਉਹਦੇ ਅੰਦਰ। ਜੂਠ ਨਾ ਵੇਦੀ, ਜੇ ਵੇਦ ਦੇ ਪਾਠ ਵੀ ਕਰ ਲੈ ਨਿਗੁਰੇ ਪੁਣੇ ਦੀ ਜੂਠ ਨਹੀਂ ਉਤਰਦੀ ਹੈ। ਜੂਠ ਨਾ ਚੰਦ ਸੂਰਜ ਕੀ ਭੇਦ, ਚੰਦ ਸੂਰਜ ਦੇ ਇੜਾ ਪਿੰਗਲਾ ਦੇ ਭੇਦ ਜਾਣ ਲਵੇ ਤਾਂ ਵੀ ਪਵਿੱਤਰਤਾ ਨਹੀਂ ਉਤਰਦੀ। ਚੰਦ ਸੂਰਜ ਕੀ ਭੇਦੀ, ਚੰਦਰਮਾ ਵਿਰਾਗ ਸੂਰਜ ਵਿਵੇਕ ਇਹਨਾਂ ਦੇ ਭੇਦ ਜਾਣ ਲਵੇ, ਲੱਖਣ ਜਾਣ ਲਵੇ, ਇਸ ਪ੍ਰਕਾਰ ਵੀ ਚੰਦ ਸੂਰਜ ਆਦਿਕਾਂ ਦੇ ਵਰਤਾਂ ਦੇ ਭੇਦ ਜਾਣ ਲਵੇ,
इस प्रकार भी झूठ निगुरे पुणी दी नहीं उतरदी है। झूठ ना अन्नी झूठ ना नाई, अन्न वाला दान करदा रे होवे निगुरा ओदी इस प्रकार झूठ नहीं लै सकदी, अते अन्न दा त्याग कर देवे तां भी झूठ नहीं लै सकदी। झूठ ना नाई अते नहाउंदा रे तीर्थां ते तां भी झूठ नहीं उतरदी, अते नाई नाम जपदा रे निगुरा गुरु साहब दे उदेश तो बिना ओदी झूठ नहीं उतरदी। झूठ ना मीह वरिया सब थाई, जेड़ा ओ सारा थां भावे मीह वांगू दान करदा रहे निगुरा आदमी ओदी झूठ नहीं उतरदी। जे बरखा हुंदी है ए दानी भी बन जावे सारे थां च दान करदा रहे तां भी निगुरे पुण दी झूठ नहीं उतर सकदी। झूठ ना मीह वरिया सब थाई, सारा एक थां मीह वरा लवे एडी तपस्या करे ता भी झूठ नहीं उतरदी है जो निगुरे पुणे दी है। झूठ ना धरती झूठ ना पानी, धरती च गुफा बना के बस पवे ता भी निगुरे पुणे दी झूठ नहीं उतरदी। धरती ओं खिमा करन लग जे निगुरे पुणे दी झूठ नहीं उतरदी। पानी च जल धारा कर लवे जल दियां छबीलां ला देवे पानी दे छबीलां ला दे इउं भी झूठ नहीं उतरदी है। जल च खड़ा रवे जल धारा कर लवे झूठ ना पौणा माहे समाणी, पौण नू दसवें द्वार च लीन कर लवे ते गुरु साहब ना धारे होण ओदी निगुरे पुणे दी झूठ नहीं उतरदी है। पौणा माहे समाणी पौण दे विच ही लीन हो जावे जिस तरह भूत प्रेत आदिक जेड़े हन ਉਹ ਪੌਣ ਪੌਣ ਚ ਤੁਰੇ ਫਿਰਦੇ ਹਨ, ਪੌਣ ਕੇ ਫਲਾਨੇ ਚ ਪੌਣ ਆ ਗਈ ਫਲਾਨੇ ਚ ਆ ਗਿਆ, ਇਉਂ ਭੂਤਾਂ ਵਾਂਗੂ ਕੋਈ ਲੋਕਾਂ ਦੇ ਚ ਇਸੇ ਪ੍ਰਕਾਰ ਲੋਕ ਅੰਜਨ ਪਾ ਕੇ ਗੁਬ ਥਾਵਾਂ ਚ ਸਮਾਇਆ ਫਿਰੇ ਪੌਣ ਦੀ ਨੀ ਆਈ ਤੁਰ ਪਵੇ ਤਾਂ ਵੀ ਉਹ ਨਿਗੁਰੇ ਪੁਣੇ ਝੂਠ ਨੀ ਉਤਰਦੀ। ਦਸਵੇਂ ਦਵਾਰ ਚ ਪੌਣ ਚੜਾ ਲਵੇ ਤਾਂ ਵੀ ਨਿਗੁਰੇ ਪੁਣੇ ਦੀ ਝੂਠ ਨੀ ਉਤਰਦੀ। ਨਾਨਕ ਨਿਗੁਰਿਆ ਗੁਣ ਨਾਹੀ ਕੋਈ, ਮਹਾਰਾਜ ਕਹਿੰਦੇ ਜੇ ਨਿਗੁਰੇ ਆਦਮੀ ਵਿਚ ਕੋਈ ਗੁਣ ਨਹੀਂ ਹੈ, ਇੰਨੇ ਭਾਵੇਂ ਗੁਣ ਹੋਣ ਫੇਰ ਵੀ ਨਿਗੁਰੇ ਆਦਮੀਆਂ ਚ ਕੋਈ ਗੁਣ ਨਾ ਜਾਣੋ। ਮੋਹ ਫੇਰਿਆ ਮੋਹ ਝੂਠਾ ਹੋ, ਜਿਹੜਾ ਗੁਰੂ ਸਾਹਿਬ ਵੱਲੋਂ ਮੋਹ ਫੇਰ ਲੈਂਦਾ ਹੈ ਉਹਦਾ ਮੂੰਹ ਹਿਰਦਾ ਜਿਹੜਾ ਝੂਠਾ ਪਵਿੱਤਰ ਹੋ ਜਾਂਦਾ ਹੈ। ਉਹਨਾਂ ਸਾਗਤਾਂ ਵੱਲ ਨੂੰ ਫੇਰ ਕੇ ਮੂੰਹ ਜਿਹੜਾ ਜੋੜ ਲੈਂਦਾ ਸੰਗਤ ਵੱਲੋਂ ਉਹਦਾ ਹਿਰਦਾ ਝੂਠਾ ਹੋ ਜਾਂਦਾ ਮੂੰਹ। ਮਹੱਲਾ ਪਹਿਲਾ ਨਾਨਕ ਚੁਲੀਆ ਸੁੱਚੀਆ, ਚੁਲੀਆਂ ਦੀ ਬਾਬਤ ਗੱਲ ਕੀਤੀ ਸਿੱਖਾਂ ਨੇ ਕਿ ਮਹਾਰਾਜ ਸੁੱਚਾ ਵੀ ਕਿਵੇਂ ਹੋ ਸਕਦਾ। ਮਹਾਰਾਜ ਕਹਿੰਦੇ ਹਾਂ ਭਾਈ ਚੁਲੀਆਂ ਭਰਨੀਆਂ ਜਿਹੜੀਆਂ ਉਹ ਸੁੱਚੀਆਂ ਪਵਿੱਤਰ ਹਨ। ਜੇ ਭਰ ਜਾਣ ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਚੁਲੀਆਂ ਤੁਹਾਨੂੰ ਦੱਸਦੇ ਹੈ ਜੇ ਕੋਈ ਇਹਨਾਂ ਨੂੰ ਭਰਨ ਜਾਣੇ ਇਹਨਾਂ ਗੁਣਾਂ ਨੂੰ ਧਾਰਨ ਕਰਨ ਜਾਣੇ। ਸੁਰਤੇ ਚੁਲੀ ਗਿਆਨ ਕੀ, ਸੁਰਤਾ ਜਿਹੜਾ ਵਿਦਵਾਨ ਹੈ ਨਾ ਪੰਡਿਤ ਉਹਦੇ ਅੰਦਰ ਗਿਆਨ ਹੋਣਾ ਚਾਹੀਦਾ ਹੈ। ਸੁਰਤੀ ਟਿਕਾਉਣ ਵਾਲੇ ਦੇ ਅੰਦਰ ਬ੍ਰਹਮ ਗਿਆਨ ਹੋਣਾ ਚਾਹੀਦਾ ਹੈ। ਸੁਰਤੇ ਸ੍ਰੇਸ਼ਟ ਪ੍ਰੀਤੀ ਵਾਲਾ ਜਿਹੜਾ ਆਦਮੀ ਹੈ ਉਹਨਾਂ ਦੇ ਅੰਦਰ ਗਿਆਨ ਜਿਹੜਾ ਹੋਣਾ ਹੈ ਇਹੋ ਚੁਲੀ ਹੈ ਉਹਦੀ ਪਵਿੱਤਰ ਕਰਨ ਵਾਲੀ। ਯੋਗੀ ਕਾ ਜਤ ਹੋਵੇ, ਯੋਗੀ ਆਦਮੀ ਜਤੀ ਹੋਵੇ ਉਹਦਾ ਯੋਗ ਹੁੰਦਾ ਜਤ ਪਹਾਰਾ ਹੋਵੇ, ਜਿਹੜਾ ਜਤੀ ਨਹੀਂ ਉਹਦਾ ਯੋਗ ਕਾਹਦਾ ਹੈ ਵਿਗੜੇ ਹੋਏ ਪੁਰਖ ਦਾ। ਬ੍ਰਾਹਮਣ ਚੁਲੀ ਸੰਤੋਖ ਕੀ, ਬ੍ਰਾਹਮਣ ਨੂੰ ਸੰਤੋਖ ਰੱਖਣਾ ਚਾਹੀਦਾ ਇਹ ਚੁਲੀ ਹੈ ਉਸਦੀ, ਸੰਤੋਖ ਨਾ ਹੋਵੇ ਤਾਂ ਬ੍ਰਾਹਮਣ ਨੂੰ ਕੀ ਫਾਇਦਾ ਹੈ। ਗਿਰਹੀ ਗਾਉਂਦ ਬਣ ਕੇ ਕੱਟੇ ਲੋਕਾਂ ਤੋਂ ਤੇਲ ਹੀ ਮਨਸਾਉਂਦਾ ਰਿਹਾ ਜੇ। ਗਿਰਹੀ ਕਾ ਸਤਦਾਨ, ਗ੍ਰਿਸ਼ਤੀ ਦਾ ਕੀ ਚੁਲੀ ਹੈ ਜਿਹੜਾ ਸੱਚੇ ਸਤ ਜਾਣ ਕੇ ਸ੍ਰੇਸ਼ਟ ਕਮਾਈ ਕਰੇ ਧਰਮ ਦੀ ਕਿਰਤ ਕਰਕੇ ਤੇ ਸ੍ਰੇਸ਼ਟ ਪੁਰਖਾਂ ਨੂੰ ਜਿਹੜੇ ਧਾਰਨਾ ਵਾਲੇ ਹੋਣ ਉਹਨਾਂ ਨੂੰ ਦਾਨ ਦੇਣਾ ਕਰੇ। ਰਾਜੇ ਚੁਲੀ ਨਿਆਬ ਕੀ, ਰਾਜੇ ਦੀ ਚੁਲੀ ਹੈ ਨਿਆਉ ਕਰੇ ਕੁਨਿਆ ਨਾ ਕਰੇ ਕਦੇ। ਪੜਿਆ ਸੱਚ ਧਿਆਨ, ਪੜੇ ਹੋਏ ਦੀ ਚੁਲੀ ਇਹੋ ਜਿਹਾ ਸੱਚ ਵਿੱਚ ਧਿਆਨ ਹੋਣਾ ਹੈ, ਜੇ ਪੜ ਕੇ ਸੱਚੇ ਚ ਧਿਆਨ ਨੀ ਲਾਇਆ ਤਾਂ ਅਨਪੜ੍ਹ ਹੀ ਚੰਗਾ। ਉਦੋਂ ਪਾਣੀ ਚਿੱਤ ਨਾ ਧੋਪਈ, ਫੇ ਭਾਈ ਪਾਣੀ ਨਾਲ ਚਿੱਤ ਤਾਂ ਨੀ ਨਾ ਧੋਤਾ ਜਾਂਦਾ। ਮੁਖ ਪੀਤਾ ਤਿਹ ਜਾਏ, ਮੁਖ ਪੀਏ ਤਾਂ ਤਿਹ ਜਾਂਦੀ ਹੈ। ਇਸੇ ਪ੍ਰਕਾਰ ਪਾਣੀ ਸਕਾਮ ਕਰਮਾਂ ਰੂਪੀ ਪਾਣੀ ਨਾਲ ਚਿੱਤ ਨੀ ਧੋਤਾ ਜਾਂਦਾ, ਸਕਾਮ ਕਰਮਾਂ ਕਰਕੇ ਤਾਂ ਆਵਾਗਾਉਣ ਚ ਪਿਆ ਰਹਿੰਦਾ ਹੈ। ਮੁਖ ਪੀਤਾ ਤਿਹ ਜਾਏ, ਜਿਹੜਾ ਕੋਈ ਮੁਖੋਂ ਗੁਰਾਂ ਦੇ ਉਪਦੇਸ਼ ਨੂੰ ਪੀਤਾ ਧਾਰਨ ਕਰੇ
ਉਹਨਾਂ ਦੀ ਤ੍ਰਿਸ਼ਨਾ ਦਿੱਤੇ ਚਲੀ ਜਾਂਦੀ ਹੈ। ਪਾਣੀ ਪਿਤਾ ਜਗਤ ਕਾ, ਇਹ ਦੇਖ ਲੋ ਪਾਣੀ ਪਿਓ ਹੈ ਸਾਰੇ ਸੰਸਾਰ ਦਾ, ਇਸ ਪਾਣੀ ਤੇ ਜਿੰਤੂ ਕਰਿਆ। ਫਿਰ ਪਾਣੀ ਸਭ ਖਾ, ਫਿਰ ਪਾਣੀ ਸਾਰਿਆਂ ਨੂੰ ਖਾ ਜਾਂਦਾ। ਜਦੋਂ ਸਰੀਰ ਛੁੱਟ ਜਾਂਦੇ ਹੈ, ਲਹੂ ਦਾ ਪਾਣੀ ਪਾਣੀ ਬਣ ਜਾਂਦਾ ਸਾਰੇ ਸਰੀਰ ਵਿਚ। ਇਸੇ ਤਰ੍ਹਾਂ ਪਾਣੀ ਸਾਰੇ ਖਾਂਦੇ ਪੀਂਦੇ ਹੈ, ਪਾਣੀ ਕਰਕੇ ਸਾਰੇ ਅਨਾਜ ਆਦਿਕ ਪੈਦਾ ਹੁੰਦੇ ਹਨ। ਇਸੇ ਪ੍ਰਕਾਰ ਪਾਣੀ ਪਿਤਾ ਜਗਤ ਕਾ, ਪਾਣੀ ਚੇਤਨ ਜਲ ਰੂਪ ਸਾਰਿਆਂ ਦਾ ਪਿਤਾ ਹੈ ਜਗਤ ਦਾ। ਫਿਰ ਪਾਣੀ ਸਭ ਖਾ, ਫਿਰ ਪਾਣੀ ਚੇਤਨ ਸਾਰਿਆਂ ਦੀ ਪੜਲੋਂ ਵੀ ਕਰ ਲੈਂਦਾ ਹੈ। ਪੌੜੀ ਨਾਏ ਸੁਣੇ ਸਭ ਸਿੱਧ ਹੈ, ਪਰਮੇਸ਼ਰ ਦਾ ਨਾਮ ਸੁਣਨੇ ਕਰਕੇ ਸਾਰੀਆਂ ਸਿੱਧੀਆਂ 18 ਆਣਵਾਂ ਮਹਿਮਾ ਆਦਿਕ ਪ੍ਰਾਪਤ ਹੁੰਦੀਆਂ, ਮੁਕਤੀਆਂ ਵੀ ਸਾਰੀਆਂ। ਰਿੱਧ ਪਿੱਛੇ ਆਵੇ, ਰਿੱਧੀਆਂ ਵੀ ਅੰਨ ਦੀ ਅਤੋੜਤਾ ਵਧਾ ਦੇਣੀ, ਪਿੱਛੇ ਤੁਰੀਆਂ ਫਿਰਦੀਆਂ ਆਉਂਦੀਆਂ ਹਨ। ਨਾਏ ਸੁਣੇ ਨੌ ਨਿਧ ਮਿਲੇ, ਨਾਮ ਦੇ ਸੁਣਨੇ ਕਰਕੇ ਨੌ ਨਿਧੀਆਂ ਅਸਨ ਬਸਨ ਆਦਿਕ ਮਿਲ ਜਾਂਦੀਆਂ ਹਨ। ਮਨ ਚਿੰਦਿਆ ਪਾਵੇ, ਜੋ ਮਨ ਚ ਧਰਮ ਅਰਥ ਕਾਮ ਮੋਖ ਦੀ ਚਿਤਵਣੀ ਹੁੰਦੀ ਹੈ, ਉਹ ਵੀ ਮਹਾਰਾਜ ਦੀ ਕਿਰਪਾ ਕਰਕੇ ਪਾ ਲੈਂਦਾ ਹੈ। ਨਾਏ ਸੁਣੇ ਸੰਤੋਖ ਹੋ, ਮਹਾਰਾਜ ਦਾ ਨਾਮ ਸਰਵਣ ਕਰਕੇ ਸੰਤੋਖ ਹੋ ਜਾਂਦਾ ਚਿੱਤ ਚ। ਕਵਲਾ ਚਰਨ ਧਿਆਵੇ, ਲਕਸ਼ਮੀ ਉਹਦੇ ਚਰਨਾਂ ਨੂੰ ਧਿਆਉਣ ਲੱਗ ਜਾਂਦੀ ਮਾਈਕੀ ਲੋਕ। ਨਾਏ ਸੁਣੇ ਸਹਿਜ ਉਪਜੈ, ਨਾਮ ਦੇ ਸਰਵਣ ਕਰਨੇ ਕਰਕੇ ਗਿਆਨ ਪੈਦਾ ਹੁੰਦਾ ਹੈ। ਸਹਿਜੇ ਸੁਖ ਪਾਵੇ, ਗਿਆਨ ਕਰਕੇ ਸੁਖ ਸਰੂਪ ਦੇ ਤਾਂ ਪਾ ਲੈਂਦਾ ਹੈ। ਗੁਰਮਤੀ ਨਾ ਉਪਾਈ, ਨਾਮ ਭਾਈ ਗੁਰਮਤ ਦੁਆਰਾ ਮਹਾਰਾਜ ਕਹਿੰਦੇ ਪਾਈਦਾ ਹੈ। ਨਾਨਕ ਗੁਣ ਗਾਵੇ, ਸਤਿਗੁਰੂ ਜੀ ਨਾਮ ਦੀ ਮਹਿਮਾ ਦੀਆਂ ਪੌੜੀਆਂ ਚਾਰ ਇੱਥੇ ਉਚਾਰਦੇ ਹਨ। ਉਸ ਪਰਮੇਸ਼ਰ ਦੇ ਗੁਣਾਂ ਨੂੰ ਸਤਿਗੁਰੂ ਜੀ ਕਹਿੰਦੇ ਗਾ ਕੇ ਅਸੀਂ ਦੱਸਦੇ ਹਾਂ। ਨਾਏ ਸੁਣੇ ਸਹਿਜ ਉਪਜੈ, ਸਹਿਜੇ ਸੁਖ ਪਾਵੇ, ਗੁਰਮਤੀ ਨਾ ਉਪਾਈਐ, ਨਾਨਕ ਗੁਣ ਗਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਪਹਿਲਾ, ਦੁੱਖ ਵਿੱਚ ਜੰਮਣ ਦੁੱਖ ਮਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਸੰਗ ਜੀ, ਸਤਿਗੁਰੂ ਅੰਤਰਜਾਮੀ ਗਰੀਬ ਨਿਵਾਜ, ਸ੍ਰਿਸ਼ਟੀ ਦੇ ਦੁੱਖ ਦਾ ਨਿਰੂਪਣ ਕਰਦੇ ਹੋਏ ਮਹਾਰਾਜ ਸਾਹਿਬ ਕਥਨ ਕਰਦੇ ਹਨ। ਸਲੋਕ ਮਹੱਲਾ ਪਹਿਲਾ, ਦੁੱਖ ਵਿੱਚ ਜੰਮਣ ਦੁੱਖ ਮਰਨ। ਦੁੱਖ ਵਿੱਚ ਜੰਮਣ ਦੁੱਖ ਮਰਨ ਮਹਾਰਾਜ ਸਾਹਿਬ ਫਰਮਾਉਂਦੇ ਹਨ। ਇਹ ਜੀਵ ਜਦੋਂ ਜਨਮ ਧਾਰਦੇ ਹੈ ਮਾਤਾ ਦੇ ਗਰਭ ਵਿੱਚੋਂ, ਉਦੋਂ ਵੀ ਦੁੱਖ ਵਿੱਚ ਹੀ ਇਹ ਜਨਮ ਧਾਰਦੇ ਹਨ। ਦੁਖੀ ਹੋ ਕੇ ਕਈ ਬੱਚੇ ਤਤਲੇ ਹੋ ਜਾਂਦੇ ਹੈ, ਕਈ ਜੰਮਦੇ ਹੀ ਮਰ ਜਾਂਦੇ ਹਨ, ਕਈ ਮਰੇ ਹੋਏ ਜੰਮਦੇ ਹਨ, ਅਤੇ ਕਈਆਂ ਦੇ ਕਈ ਕਈ ਸਾਲ ਤੱਕ ਗੁੰਗੇ ਹੀ ਰਹਿੰਦੇ ਹਨ। ਇਹ ਜੰਮਣ ਦੇ ਦੁੱਖ ਹਨਗੇ। ਜਿਸ ਪ੍ਰਕਾਰ ਸੁਨਿਆਰ ਜੰਦਰੀ ਥਾਣੀ ਤਾਰ ਮੋਟੀ ਨੂੰ ਛੇਕ ਨਾਲ ਖਿੱਚੇ, ਅਤੇ ਇਸੇ ਪ੍ਰਕਾਰ ਬੱਚੇ ਦਾ ਸਰੀਰ ਆਕਾਰ ਵੱਡਾ ਹੁੰਦਾ, ਮਾਤਾ ਦੇ ਯੋਨ ਸਥਾਨ ਤੰਗ ਹੁੰਦਾ, ਉਸ ਵਿੱਚ ਦੀ ਉਹ ਜੰਦਰੀ ਦੇ ਥਾਈਂ ਤਾਰ ਖਿੱਚਣ ਦੀਆਂ ਹੀ ਬੱਚੇ ਨੂੰ ਖਿੱਚ ਕੇ ਜਨਮ ਦਿੱਤਾ ਜਾਂਦਾ। ਇਉਂ ਦੁੱਖ ਵਿੱਚ ਹੀ ਬੇਅੰਤ ਲੋਕ ਜੰਮਦੇ ਹਨ। ਦੁੱਖ ਮਰਨ ਅਤੇ ਦੁੱਖ ਵਿੱਚ ਹੀ ਮਰਨਾ ਹੁੰਦਾ ਹੈ ਉਹਨਾਂ ਦਾ। ਕਈ ਛੇ ਛੇ ਮਹੀਨੇ ਮੰਜੀਆਂ ਤੇ ਪਏ ਰਹਿੰਦੇ ਹਨ, ਅਤਿਅੰਤ ਤਕਲੀਫ਼ ਹੁੰਦੀ ਹੈ। ਕਈਆਂ ਨੂੰ ਕੋਈ ਤਕਲੀਫ਼ ਹੁੰਦੀ ਹੈ, ਕੋਈ ਕਿਸੇ ਨੂੰ ਕੋਈ ਤਕਲੀਫ਼ ਹੁੰਦੀ ਹੈ। ਕਿਸੇ ਦਾ ਪਿਸ਼ਾਬ ਦੇ ਰਸਤੇ, ਕਿਸੇ ਦਾ ਟੱਟੀ ਦੇ ਰਸਤੇ ਪ੍ਰਾਣ ਨਿਕਲਦੇ ਹਨ। ਕਈਆਂ ਦੇ ਇਸੇ ਪ੍ਰਕਾਰ ਤਕਲੀਫ਼ ਦੇ ਨਾਲ, ਕਈਆਂ ਨੂੰ ਅਨੇਕ ਤਰ੍ਹਾਂ ਦੇ ਦੁੱਖਾਂ ਦੇ ਨਾਲ ਮਰਨਾ ਹੁੰਦਾ ਹੈ। ਦੁੱਖ ਵਰਤਣ ਸੰਸਾਰ, ਆਤਮ ਪੁਰਾਣ ਵਿੱਚ ਲਿਖਿਆ ਹੋਇਆ ਹੈ ਕਿ ਜਿਸ ਬਿੱਛੂ ਦੇ ਡੰਗ ਮਾਰਿਆ ਹੋਇਆ ਪੱਥਰ ਜਿਹੜੇ ਹਨ ਸੰਖੀਆ ਬਣ ਜਾਂਦੇ ਹਨ, ਉਹ ਬਿੱਛੂ 70,000 ਬਿੱਛੂ ਇਕੱਠਾ ਡੰਗ ਮਾਰੇ, ਇਹਨਾਂ ਮਰਨ ਦਾ ਦੁੱਖ ਹੈ। ਮਨ ਦੇ ਤਾਂ ਹੀ ਤਕਲੀਫ਼ ਹੈ ਜਦੋਂ ਪ੍ਰਾਣ ਸਰੀਰ ਤੋਂ ਨਿਆਰੇ ਹੁੰਦੇ ਹਨ। ਦੁੱਖ ਵਰਤਣ ਸੰਸਾਰ, ਸਰੀਰ ਦਾ ਕੋਈ ਸੁਤੇ ਛੁੱਟ ਜਾਣਾ, ਇਹਦੇ ਨਾਲ ਦੁੱਖ ਦੀ ਨਿਵਰਤੀ ਨਹੀਂ ਹੈ। ਜਿਹੜੀ ਉਹਦੀ ਰੂਹ ਹੁੰਦੀ ਹੈ ਉਸ ਦੁੱਖ ਨੂੰ ਗ੍ਰਹਿਣ ਕਰਦੀ ਹੈ। ਜਿਹੜੇ ਪੁੰਨੀ ਪੁਰਖ ਹੈ, ਚਾਰ ਘੜੀਆਂ ਉਹਨਾਂ ਨੂੰ ਵੀ ਮੂਰਛਾ ਪੂਰੀ ਆਉਂਦੀ ਜਿਹੜੇ ਨਿਰੇ ਪੁੰਨੀ ਹੋਣ। ਇੱਕ ਨਾ ਜੋ ਪਰਮੇਸ਼ੁਰ ਦੇ ਪੂਰਨ ਗਿਆਨਵਾਨ ਬ੍ਰਹਮ ਗਿਆਨੀ ਹੈ, ਉਹ ਉਸ ਦੁੱਖ ਦੇ ਇਸ ਤੋਂ ਬਚਦੇ ਹੈ, ਅਤੇ ਜਾਂ ਪੂਰੇ ਜਿਹੜੇ ਸੱਚੇ ਪਾਤਸ਼ਾਹ ਦੇ ਉਪਾਸ਼ਕ ਹੈ, ਭਗਤ ਹੈ, ਉਹ ਦੁੱਖ ਤੋਂ ਬਚਦੇ ਹੈ।
ਬਾਕੀ ਸਾਰਿਆਂ ਨੂੰ ਮਰਨ ਦਾ ਦੁੱਖ ਪੈਂਦਾ ਹੈ। ਦੁੱਖ ਵਰਤਣ ਸੰਸਾਰ, ਸਾਰੇ ਸੰਸਾਰ ਦਾ ਜਿਹੜਾ ਵਰਤਣਾ ਹੈ ਇਹ ਵੀ ਬੜਾ ਭਾਰੀ ਦੁੱਖ ਹੀ ਹੈ। ਇਸ ਵਰਤਾਰੇ ਚ ਅਨੇਕ ਪ੍ਰਕਾਰ ਦੀ ਜਿਹੜੀ ਵਰਤੋਂ ਹੈ, ਕਿਸੇ ਦੀ ਗਰੀਬੀ ਦੀ ਹੈ, ਕਿਸੇ ਦੀ ਦੁਕਾਨਦਾਰੀ ਦੀ ਹੈ, ਕਿਸੇ ਦੀ ਸ਼ਾਹੂਕਾਰ ਆਪਣੇ ਦੀ ਹੈ, ਜੋ ਵਰਤਾਰਾ ਵਰਤਣਾ ਹੈ ਹਰ ਤਰ੍ਹਾਂ ਕਰਕੇ ਦੁੱਖ ਹੀ ਦੁੱਖ ਹੈ। ਦੁੱਖ ਦੁੱਖ ਅੱਗੇ ਆਖੀਏ, ਅੱਗੇ ਪ੍ਰਲੋਕ ਚ ਵੀ ਦੁੱਖ ਜਿਹੜਾ ਕਿਸੇ ਨੂੰ ਦੁੱਖ ਦਿੰਦਾ ਦੁੱਖ ਹੀ ਦੁੱਖ ਉਹਨੂੰ ਮਿਲਦਾ ਹੈ। ਇਸ ਪ੍ਰਕਾਰ ਪ੍ਰਲੋਕ ਦੇ ਰਸਤੇ ਵਿੱਚ ਖੰਡੇ ਤਾਰ ਗਲੀਅਤ ਪੀੜੀ ਲੇਖਾ ਲੀਜਿਆ ਤਿਲ ਜਿਉਂ ਪੀੜੀ, ਦੁਖੀ ਦੁੱਖ ਅੱਗੇ ਆਖੀ ਦੇ ਪ੍ਰਲੋਕ ਵਿੱਚ। ਪੜ ਪੜ ਕਰੇ ਪੁਕਾਰ, ਜਿਹੜੇ ਵੇਦ ਸ਼ਾਸਤਰਾਂ ਨੂੰ ਪੁਰਾਣਾਂ ਨੂੰ ਪੜ੍ਹਨ ਵਾਲੇ ਹਨ, ਜਿਸ ਪ੍ਰਕਾਰ ਸਾਧ ਸੰਗਤ ਜੀ ਗਰੜ ਪੁਰਾਣ ਵਿੱਚ ਨਾਸਕੇਤ ਦਾ ਜੰਮਪੁਰੀ ਵਿੱਚ ਜਾਣਾ, 18 ਨਰਕ ਵਸਨ ਵੇਖਣੇ, ਇਉਂ ਪੜ੍ਹ ਪੜ੍ਹ ਕੇ ਵਿਦਵਾਨ ਜਿਹੜੇ ਸ਼ਾਸਤਰਾਂ ਨੂੰ ਉਹ ਪੁਕਾਰ ਉਚਾਰਨਾ ਕਰਦੇ ਹਨ ਬੁਲੰਦ ਆਵਾਜ਼ ਦੇ ਨਾਲ। ਦੁੱਖ ਦੀਆਂ ਪੰਡਾਂ ਖੁੱਲੀਆਂ, ਇਹ ਦੁੱਖ ਦੀਆਂ ਪੰਡਾਂ ਜਿਹੜੀਆਂ ਹਨ ਅਗਿਆਨ ਕਰਕੇ ਦੁੱਖ ਹੈ ਜੀਆਂ ਨੂੰ, ਜਦੋਂ ਇਹ ਪੰਡਾਂ ਬੁੱਧੀਆਂ ਦੇ ਵਿੱਚੋਂ ਦੁੱਖ ਨਿਕਲਦੇ ਹਨ ਖੁੱਲਦੀਆਂ ਹਨ। ਸੁੱਖ ਨਾ ਨਿਕਲਿਓ ਕੋ, ਉਹਦੇ ਚੋਂ ਸਾਰੇ ਲੋਕ ਰੋਣੇ ਹੀ ਰੋਂਦੇ ਆ। ਬੜਿਆਂ ਬੜਿਆਂ ਨੂੰ ਵੇਖ ਲਓ, ਨਾਨਕ ਦੁਖੀਆ ਸਭ ਸੰਸਾਰ ਹੈ, ਸੁੱਖ ਨੀ ਕਿਸੇ ਚੋਂ ਨਿਕਲਿਆ। ਬੜੇ ਬੜੇ ਸਮਰੱਥ ਵੀ ਰੋਂਦੇ ਗਏ ਇੱਥੇ ਦੁਨੀਆਂ ਚੋਂ, ਸੰਸਦ ਦਾਨ ਦੇ ਇੰਦਰ ਰੋਆਇਆ, ਪਰਸ਼ਰਾਮ ਰੋਵੇ ਘਰ ਆਇਆ। ਦੁੱਖ ਵਿੱਚ ਜੀਓ ਜਲਾਇਆ, ਦੁੱਖ ਦੇ ਵਿੱਚ ਜੀਓ ਨਰਕ ਵਿੱਚ ਪਾ ਕੇ ਜਾਲਿਆ ਜਾਂਦਾ ਹੈ। ਦੁਖੀਆ ਚੱਲਿਆ ਰੂ, ਅੰਤ ਨੂੰ ਦੁੱਖ ਦੇ ਵਿੱਚ ਇੱਥੇ ਜਲਾਇਆ ਜਾਂਦਾ, ਤ੍ਰਿਸ਼ਨਾ ਦੀ ਅੱਗ ਵਿੱਚ, ਈਰਖਾ ਦੀ ਅੱਗ ਵਿੱਚ, ਅੰਤ ਨੂੰ ਰੋ ਕੇ ਪ੍ਰਲੋਕ ਨੂੰ ਦੁਖੀ ਹੋ ਕੇ ਜਾਂਦਾ ਹੈ। ਨਾਨਕ ਸਿਫਤੀ ਰੱਖਿਆ, ਮਹਾਰਾਜ ਕਹਿੰਦੇ ਜਿਹੜੇ ਪਰਮੇਸ਼ਰ ਦੀ ਸਿਫਤ ਭਗਤੀ ਵਿੱਚ ਰੰਗੇ ਹੋਏ ਹੈ, ਮਨ ਤਨ ਹਰਿਆ ਹੋ, ਉਹਨਾਂ ਦਾ ਮਨ ਤੇ ਤਨ ਪ੍ਰਫੁੱਲਿਤ ਹੋ ਜਾਂਦਾ ਹੈ, ਪ੍ਰੇਮ ਦੀ ਹਰਿਆਵਲਤਾ ਸਹਿਤ ਹੋ ਜਾਂਦਾ ਹੈ, ਉਹ ਦੁੱਖ ਤੋਂ ਸਾਧ ਸੰਗਤ ਜੀ ਬਚਦੇ ਹੈ। ਦੁੱਖ ਦੀਆਂ ਅੱਗੀ ਮਾਰੀ ਹੈ, ਇਹ ਦੁੱਖ ਦੀਆਂ ਜਿਹੜੀਆਂ ਅੱਗਾਂ ਹਨ ਗੀਆਂ, ਅੱਗ ਲੱਗੀ ਹੈ ਦੁੱਖ ਦੀ ਸਾਰੀ ਦੁਨੀਆਂ ਦੇ ਤਾਈ, ਇਸ ਅੱਗ ਦੇ ਤਾਈ ਦੁੱਖ ਦੀ ਤਾਈ ਇਸ ਪ੍ਰਕਾਰ ਮਾਰੀ ਦਾ ਹੈ। ਦੁੱਖ ਦਾਰੂ ਹੋ, ਜਿਸ ਪ੍ਰਕਾਰ ਸਾਧ ਸੰਗਤ ਜੀ ਅੱਗ ਦੇ ਬੁਝਾਉਣ ਵਾਸਤੇ ਪਾਣੀ ਦੀ ਲੋੜ ਹੁੰਦੀ ਹੈ, ਐਵੇਂ ਜਿਹੜਾ ਜਪ ਤਪ ਕਰਨਾ ਹੈ ਨਾ, ਦੁੱਖ ਦਾਰੂ ਸੁਖ ਰੋਗ ਪਿਆ, ਅੰਮ੍ਰਿਤ ਵੇਲੇ ਉੱਠਣਾ ਹੈ, ਭਜਨ ਬੰਦਗੀ ਕਰਨੀ ਹੈ, ਸਤਸੰਗਤ ਕਰਨੀ ਹੈ, ਇਹਨੂੰ ਆਦਮੀ ਆਲ ਛੱਡ ਕੇ ਦੁੱਖ ਸਮਝਦਾ ਕਿ ਕਿਹੜਾ ਦੁਖੀਆ ਹੋਵੇ, ਸੰਗਤ ਕਰੇ, ਭਜਨ ਕਰੇ, ਜਪ ਤਪ ਕਰੇ, ਪਰ ਇਹ ਹੈ ਦਾਰੂ, ਮਹਾਰਾਜ ਸਾਹਿਬ ਕਹਿੰਦੇ ਹਨ। ਇਸ ਪ੍ਰਕਾਰ ਦੁੱਖ ਦਾਰੂ ਜਿਹੜਾ ਜਪ ਤਪ ਦਾ ਦੁੱਖ ਉਠਾਉਣਾ ਨਾ, ਸਾਧਨ ਕਰਨਾ, ਭਜਨ ਕਰਨਾ, ਆਲਸ ਛੱਡਣੀ ਹੈ, ਆਲਸ ਤੋਂ ਪਰੇ ਹੋਣਾ, ਇਹ ਦੁੱਖ ਹੈ ਨਾ ਸਮਝਦਾ ਜੀਵ, ਇਹ ਦਾਰੂ ਹੈ। ਇਸ ਜੰਮਣ ਮਨ ਦੇ ਦੁੱਖ ਦੀ ਅੱਗ ਨੂੰ ਮਾਰਨ ਵਾਸਤੇ, ਮਿਟਣ ਵਾਸਤੇ ਪਰਮੇਸ਼ਰ ਦਾ ਨਾਮ, ਭਜਨ ਬੰਦਗੀ ਜਿਹੜੀ ਹੈ, ਇਹ ਦੁੱਖ ਮੰਨਦਾ ਜੀਵ, ਇਹ ਦਾਰੂ ਇਹਦਾ ਹੋ ਰਿਹਾ, ਜਿਨ ਮਿਟਣਾ ਹੋਵੇ ਆਪਦਾ ਦੁੱਖ, ਇਹ ਦਾਰੂ ਹੋ ਰਹੀ ਹੈ। ਮਹੱਲਾ ਪਹਿਲਾ, ਨਾਨਕ ਦੁਨੀਆ ਭਸ ਰੰਗ। ਸਤਿਗੁਰ ਨਾਨਕ ਦੇਵ ਜੀ ਕਹਿੰਦੇ ਜਿਹੜੀ ਦੁਨੀਆਂ ਹੈ ਇਹ ਮਾਇਆ ਦੇ ਮੋਹ ਚ ਲੱਗੀ ਹੋਈ ਨੂੰ ਭਸ ਨਾਂ ਸਵਾਹ ਦਾ ਹੈ, ਇਹ ਸਵਾਹ ਕਰਨ ਵਾਲੀ ਹੈ ਜਿਹੜੀ ਵਿਸ਼ਿਆਂ ਵਿੱਚ ਪਾ ਕੇ ਮਾਇਆ, ਇਹਨੂੰ ਭਸ ਲਾਣਤਾਂ ਦਾ ਰੰਗ ਚੜਿਆ ਹੋਇਆ ਹੈ। ਹਰ ਰੋਜ਼ ਜਿਸ ਕਰਕੇ ਸਵਾਹ ਪਵੇ, ਲਾਣਤਾਂ ਹੋਣ ਦੁਨੀਆਂ ਚ, ਲੋਕ ਪ੍ਰਲੋਕ ਚ ਕਾਲਾ ਮੂੰਹ ਪਵ ਹੋਵੇ, ਉਹਨਾਂ ਵਿਸ਼ਿਆਂ ਚ ਮਾਇਆ ਦੇ ਵਿੱਚ ਇਸ ਨੂੰ ਇਹਨੇ ਰੰਗ ਸਮਝਿਆ ਹੋਇਆ, ਆਨੰਦ ਸਮਝਿਆ ਹੋਇਆ, ਇਸ ਜੀਵ ਦੁਨੀਆਂ ਜਿਹੜੀ ਹੈ ਇਹ ਮਾਇਆ ਲਾਣਤਾਂ ਦੇ ਰੰਗ ਆਨੰਦ ਵਿੱਚ ਪਈ ਹੋਈ ਹੈ। ਥਾਂ ਥਾਂ ਸ਼ਰਮਿੰਦਗੀ ਦਿੱਤੀ ਜਾਂਦੀ ਹੈ, ਫੇਰ ਨੀ ਪਰਵਾਹ ਕਰਦੇ। ਪਸ਼ੂ ਪਸਖੇ, ਅਤੇ ਪਸ਼ੂ ਹੂ ਪਸਖੇ, ਇਹ ਮਾਇਆ ਦੀ ਸਵਾਹ ਲਾਣਤੀ ਹੈ, ਜਦੋਂ ਪ੍ਰਾਪਤ ਕਰਦਾ ਉਦੋਂ ਵੀ, ਤੇ ਜਦੋਂ ਰੱਖਿਆ ਕਰਦਾ ਉਦੋਂ ਵੀ, ਤੇ ਅੰਤ ਨੂੰ ਜਦੋਂ ਕੁਕਰਮ ਕਰਦਾ ਹੈ ਇਹ ਵੀ ਖੇ ਹੀ ਉੱਡਦੀ ਹੈ ਇਹਦੀ ਲਾਣਤਾਂ ਦੀ। ਪਸੋ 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 ਪਸ ਕਮਾਵਣੀ, ਇਹ ਲਾਣਤਾਂ ਦੀ ਸਵਾਹ ਹੀ ਸਵਾਹ ਦੀ ਕਮਾਈ ਕਰਦਾ ਹੈ ਮਾਇਆ ਦੀ, ਵੀ ਪਸ ਭਰੀ ਹੈ ਦੇ, ਅੰਤ ਨੂੰ ਫੇਰ ਇਹ ਸਵਾਹ ਹੀ ਇਹਦੇ ਲਾਣਤਾਂ ਦੀ ਦੇਹ ਵਿੱਚ ਭਰੀ ਜਾਂਦੀ ਹੈ, ਹਰ ਵਕਤ ਔਗਣੀ ਕਰਦਾ ਰਹਿੰਦਾ ਹੈ। ਜਾ ਜੀਓ ਵਿੱਚੋਂ ਕੱਢੀਏ, ਜਦੋਂ ਇਸ ਜੀਵ ਆਤਮਾ ਨੂੰ ਇਸ ਦੇਹ ਦੇ ਵਿੱਚੋਂ ਸੂਖਮ ਸਰੀਰ ਨੂੰ ਕੱਢਿਆ ਜਾਂਦਾ ਹੈ, ਪਸੂ ਭਰਿਆ ਜਾ, ਉਸ ਵੇਲੇ ਵੀ ਲਾਣਤਾਂ ਰੂਪੀ ਸਵਾਹ ਦਾ ਭਰਿਆ ਹੋਇਆ ਖਾਕ ਪੈਂਦੀ ਹੈ,
ਔਗਣਾ ਕਰਕੇ ਸਵਾਹ ਦਾ ਭਰਿਆ ਹੋਇਆ ਪਰਲੋਕ ਨੂੰ ਜਾਂਦਾ ਅੱਗੇ ਲਿਖੇ ਮੰਗਿਆ ਅੱਗੇ ਜਦੋਂ ਹਿਸਾਬ ਕਿਤਾਬ ਦਰਗਾਹ ਚ ਜਾ ਕੇ ਮੰਗਿਆ ਜਾਂਦਾ ਜੀਵ ਦੇ ਪਾਸੋਂ ਹੋਰ ਦਸੂਣੀ ਪਾ ਹੋਰ ਦਸ ਗੁਣੀ ਫੇਰ ਲਾਣਤ ਰੂਪੀ ਸਵਾਹ ਇਹਦੇ ਪੈਂਦੀ ਹੈ ਖਾਕ ਪੈਂਦੀ ਹੈ ਦਰਗਾਹ ਵਿਚ ਵੀ ਪੌੜੀ ਨਾਏ ਸੁਣਿਆ ਸੁਚ ਸੰਜਮੂ ਸਤਿਗੁਰੂ ਰਾਮਦਾਸ ਜੀ ਨੇ ਇਹ ਚਾਰ ਪੌੜੀਆਂ ਸਰਵਣ ਦੀ ਮਹਿਮਾ ਦੀਆਂ ਜਿਵੇਂ ਜਪ ਸਾਹਿਬ ਚਾਹੇ ਉਹ ਉਚਾਰੀਆਂ ਤੇ ਚਾਰ ਪੌੜੀਆਂ ਮੰਨਣ ਦੀਆਂ ਵੀ ਮਹਾਰਾ ਉਚਾਰਨ ਕਰਨਗੇ ਅੱਗੇ ਹਾਂਜੀ ਪੌੜੀ ਨਾਏ ਸੁਣਿਆ ਸੁਚ ਸੰਜਮੂ ਸਵੇਰੇ ਵੀ ਆਈਆਂ ਦੋ ਪੌੜੀਆਂ ਹੁਣ ਤੀਜੀ ਪੌੜੀ ਚ ਕਹਿੰਦੇ ਹਨ ਨਾਏ ਸੁਣਿਆ ਸੁਚ ਸੰਜਮੂ ਇਹ ਭਾਈ ਪਰਮੇਸ਼ਰ ਦਾ ਨਾਮ ਸੁਣਨੇ ਕਰਕੇ ਮਨ ਸੁੱਚਾ ਹੋ ਜਾਂਦਾ ਹੈ ਸੰਜਮ ਸਾਧਨਾ ਵਾਲਾ ਹੋ ਜਾਂਦਾ ਹੈ ਸੁੱਚ ਪਵਿੱਤਰਤਾ ਦੇ ਸੰਜਮ ਯਤਨ ਕਰਨ ਵਾਲਾ ਹੋ ਜਾਂਦਾ ਹੈ ਪਰਮੇਸ਼ਰ ਦਾ ਨਾਮ ਜਪ ਕੇ ਸੁੱਚਾ ਵਿਸ਼ਿਆਂ ਦੀ ਵਾਸ਼ਨਾ ਤੋਂ ਰਹਿਤ ਸੁੱਚਾ ਹੋ ਜਾਂਦਾ ਹੈ ਅੰਤਾਕਰਨ ਰਾਗ ਦੁਆਖ ਦੀ ਮੈਲ ਤੋਂ ਰਹਿਤ ਸੁੱਚਾ ਹੋ ਜਾਂਦਾ ਹੈ ਸੰਜਮ ਸਾਧਨ ਕਰਨ ਵਾਲਾ ਉਪਾਅ ਕਰਨ ਵਾਲਾ ਪਰਮੇਸ਼ਰ ਦੀ ਪ੍ਰਾਪਤੀ ਵਾਲੇ ਬਣ ਜਾਂਦਾ ਹੈ ਜਮ ਨੇੜ ਨਾ ਆਵੇ ਅਤੇ ਉਹ ਐਸੇ ਪਵਿੱਤਰ ਸੰਜਮੀ ਇੰਦਰੀਆਂ ਦਾ ਦਮਨ ਕਰ ਲੈਂਦਾ ਹੈ ਉਹਨਾਂ ਦੇ ਫਿਰ ਜਮ ਭਾਈ ਨੇੜੇ ਨਹੀਂ ਆ ਸਕਦਾ ਨਾਏ ਸੁਣਿਆ ਘੱਟ ਚਾਨਣਾ ਜੋ ਸੱਚੇ ਪਾਤਸ਼ਾਹ ਦੇ ਨਾਮ ਨੂੰ ਸੁਣਦੇ ਰਹਿੰਦੇ ਹਰ ਵਕਤ ਉਹਨਾਂ ਦੇ ਘੱਟ ਹਿਰਦੇ ਚ ਗਿਆਨ ਦਾ ਚਾਨਣ ਪ੍ਰਕਾਸ਼ ਹੋ ਜਾਂਦਾ ਹੈ ਹਨੇਰ ਗਵਾਵੇ ਜਿਹੜਾ ਅਗਿਆਨ ਦਾ ਹਨੇਰਾ ਪਿਆ ਹੋਇਆ ਇਹਨੂੰ ਮਹਾਰਾਜ ਸਾਹਿਬ ਦਾ ਨਾਮ ਗਵਾ ਦਿੰਦਾ ਹੈ ਗਿਆਨ ਦਾ ਪ੍ਰਕਾਸ਼ ਕਰਕੇ ਨਾਏ ਸੁਣਿਆ ਆਪ ਬੁਝੀਏ ਸੱਚੇ ਪਾਤਸ਼ਾਹ ਦੇ ਨਾਮ ਨੂੰ ਜੇ ਸੁਣਦੇ ਰਹੀਏ ਆਪਣੇ ਆਤਮਾ ਨੂੰ ਬੁੱਝ ਲਈਦਾ ਸਮਝ ਲਈਦਾ ਗੁਰਾਂ ਦੇ ਉਪਦੇਸ਼ ਦੁਆਰਾ ਲਾਹਾ ਨਾਉ ਪਾਵੇ ਇਹ ਨਾਮ ਦੀ ਪ੍ਰਾਪਤੀ ਕਰਕੇ ਨਾਮ ਜੋ ਪ੍ਰਸਿੱਧ ਪਰਮੇਸ਼ਵਰ ਹੈ ਉਹਦੀ ਪ੍ਰਾਪਤੀ ਦਾ ਲਾਹਾ ਜੀਵ ਪਾ ਲੈਂਦਾ ਹੈ ਨਾਏ ਸੁਣਿਆ ਪਾਪ ਕੱਟੀਏ ਸੱਚੇ ਪਾਤਸ਼ਾਹ ਦਾ ਨਾਮ ਸੁਣਨੇ ਕਰਕੇ ਕਰੋੜਾਂ ਜਨਮਾਂ ਦੇ ਪਾਪ ਜੀਵ ਦੇ ਕੱਟੇ ਜਾਂਦੇ ਹਨ ਨਿਰਮਲ ਸੱਚ ਪਾਵੇ ਜਿਹੜਾ ਮਾਇਆ ਦੀ ਮੈਲ ਤੋਂ ਰਹਿਤ ਸਤਜੜ ਦੁੱਖ ਰੂਪ ਮਾਇਆ ਦੀ ਮੈਲ ਤੋਂ ਰਹਿਤ ਹੈ ਉਹ ਸੱਚੇ ਨਿਰਮਲ ਸੁਧ ਸਰੂਪ ਨੂੰ ਪਾ ਲੈਂਦਾ ਨਾਨਕ ਨਾਏ ਸੁਣਿਆ ਮੁਖ ਉਜਲੇ ਸਤਿਗੁਰੂ ਮਹਾਰਾਜ ਕਹਿੰਦੇ ਜੋ ਭਾਈ ਨਾਮ ਨੂੰ ਸੁਣਦੇ ਆ ਸਰਦਾ ਤੇ ਭਰੋਸੇ ਨਾ ਉਹਨਾਂ ਦੇ ਲੋਕ ਪਲੋਕ ਉਜਲੇ ਮੁਖ ਹੁੰਦੇ ਹਨ ਨਾਉ ਗੁਰਮੁਖ ਧਿਆਵੇ ਕੋਈ ਕੋਈ ਗੁਰਮੁਖ ਹੈ ਗੁਰਾਂ ਦੁਆਰਾ ਜਿਹੜੇ ਨਾਮ ਨੂੰ ਧਿਆਉਂਦੇ ਹਨ ਉਹ ਗੁਰਮੁਖ ਹੈ ਜੋ ਮਹਾਰਾਜ ਦੇ ਨਾਮ ਦਾ ਧਿਆਉਣਾ ਕਰੇ ਸਲੋਕ ਮਹਲਾ ਪਹਿਲਾ ਨਾਰਾਇਣ ਸਭਾ ਨਾਲ ਸਤਿਗੁਰੂ ਮਹਾਰਾਜ ਸਾਹਿਬ ਮੂਰਤੀ ਪੂਜਾ ਦਾ ਖੰਡਨ ਕਰਦੇ ਹਨ ਘਰ ਨਾਰਾਇਣ ਸਭਾ ਨਾਲ ਕਰਤਾਰਪੁਰ ਸਾਹਿਬ ਦੇ ਵਿੱਚ ਦੱਖਣ ਦੇ ਵਿੱਚ ਮਹਾਰਾਜ ਸਾਹਿਬ ਵਿਚਰਦੇ ਜਦੋਂ ਆਏ ਹਨ ਉਸ ਵੇਲੇ ਇੱਕ ਦੱਖਣੀ ਪੰਡਿਤ ਸੀ ਉਹ ਮਹਾਰਾਜ ਨੂੰ ਕਹਿਣ ਲੱਗਾ ਮਹਾਰਾਜ ਸਿੱਖਾਂ ਦੇ ਤਾਂ ਹੀ ਵਿਸ਼ਨੂੰ ਦੀ ਮੂਰਤੀ ਬਣਾ ਕੇ ਇਹ ਪੂਜਾ ਕਰਨ ਵਾਸਤੇ ਇਹਨਾਂ ਨੂੰ ਪ੍ਰੇਰਿਆ ਕਰੋ ਤੇ ਨੰਦ ਸਨੰਦਨ ਦੀ ਨਾਲ ਮੂਰਤੀਆਂ ਬਣਾ ਕੇ ਇਹ ਸਭਾ ਬਣਾਇਆ ਕਰਨ ਤਾਂ ਗੁਰੂ ਸਾਹਿਬ ਜੀ ਉਸਦੇ ਪ੍ਰਸਾਦ ਵਿਚਾਰਦੇ ਹਨ ਘਰ ਨਾਰਾਇਣ ਸਭਾ ਨਾਲ ਮਹਾਰਾਜ ਕਹਿੰਦੇ ਹੇ ਦੱਖਣੀ ਪੰਡਿਤ ਸੁਣੋ ਘਰ ਨਾਰਾਇਣ ਸਭਾ ਨਾਲ ਘਰ ਦੇ ਵਿੱਚ ਹੀ ਨਾਰਾਇਣ ਦੀ ਮੂਰਤੀ ਤੈਅ ਬਣਾ ਲਈ ਹੈ ਲਿਆ ਕਰਕੇ ਵਿਸ਼ਨੂੰ ਗੰਡਕਾ ਨਦੀ ਦਾ ਕਾਲਾ ਵੱਟਾ ਜਿਹਦੇ ਚਿੱਟਾ ਧਾਰ ਪਈ ਹੋਈ ਹੈ ਕਹਿੰਦੇ ਜਨੇਊ ਪਾਇਆ ਹੋਇਆ ਹੈ ਇਉਂ ਘਰ ਚ ਹੀ ਨਾਰਾਇਣ ਬਣਾ ਲਿਆ ਤਾਂ ਆਪਦੇ ਚ ਹੀ ਠਾਕੁਰ ਦੁਆਰਾ ਬਣਾ ਕੇ ਸਭਾ ਨਾਲ ਨਾਲ ਹੀ ਸਭਾ ਇਹ ਨੰਦ ਸਨੰਦਨ ਆਦਿਕ ਪਾਰਖਾਂ ਦੀ ਨਾਲ ਉਹਨਾਂ ਦੀਆਂ ਮੂਰਤਾਂ ਦੀਆਂ ਸਭਾ ਬਣਾ ਲਈਆਂ ਇਸ ਤਰ੍ਹਾਂ ਤੂੰ ਪੂਜਨ ਕਰਦਾ ਹੈ ਉਹਨਾਂ ਪੱਥਰਾਂ ਨੂੰ ਤੇ ਨੁਹਾਲ ਨੁਹਾਲ ਕੇ ਰੱਖ ਛੱਡਦਾ ਹੈ ਧੋ ਕੇ ਕੁੰਗੂ ਚੰਨਣ ਫੁੱਲ ਚੜਾਏ ਅਤੇ ਕੇਸਰ ਵੀ ਚੜਾਉਣਾ ਹੈ ਤੇ ਚੰਨਣ ਵੀ ਤਿਲਕ ਲਾਉਣਾ ਹੈ ਤੇ ਫੁੱਲ ਵੀ ਚੜਾਉਣਾ ਹੈ ਤੂੰ ਪੈਰੀ ਪੈ ਪੈ ਬਹੁਤ ਮਨਾਏ ਪੈਰੀ ਪੈ ਪੈ ਕੇ ਠਾਕੁਰ ਨੂੰ ਮਨਾਉਂਦਾ ਬੜਾ ਹੈ ਤੂੰ ਪਰ ਉਹ ਠਾਕੁਰ ਤੇਰੀ ਤੇਰੀ ਕੋਈ ਧੰਦਾ ਤੈਨੂੰ ਕੁਛ ਨਹੀਂ ਹੈ ਮਾਣੂਆ ਮੰਗ ਮੰਗ ਪਹਿਨੇ ਖਾਏ ਜੇ ਠਾਕੁਰ ਸੱਚਾ ਹੋਵੇ ਤੇਰੇ ਕੋਲੇ ਤੇ ਤੂੰ ਮਨੁੱਖਾਂ ਕੋਲੋਂ ਮੰਗ ਮੰਗ ਕੇ ਪਹਿਨੇ ਤੇ ਖਾਵੇਂ ਉਹ ਠਾਕੁਰ ਹੀ ਨਾ ਤੈਨੂੰ ਦੇਵੇ ਇਸ ਕਰਕੇ ਤੂੰ ਮੰਗਦਾ ਤਾਂ ਮਨੁੱਖਾਂ ਤੋਂ ਹੈ ਪੈਰੀ ਪੈ ਪੈ ਕੇ ਮੂਰਤ ਦੇ ਮਨਾਉਂਦਾ ਬਥੇਰਾ ਹੈ ਤੂੰ ਉਸ ਨੂੰ ਅੰਧੀ ਕੰਮੀ ਅੰਧ ਸਜਾ ਇਹ ਜਿਹੜਾ ਭਾਈ ਅੰਧੇ ਕੰਮ ਕਰਨੇ ਪੂਜਾ ਕਰਨੀ ਹੈ ਨਾ ਪੱਥਰਾਂ ਦੀ ਇਹ ਅਗਿਆਨਤਾ ਦੇ ਕੰਮ ਹਨ ਤੇ ਉਹਨਾਂ ਨੂੰ ਅੰਧਪੁਣੇ ਦੀ ਉਸੇ ਪ੍ਰਕਾਰ ਦੀ ਸਜ਼ਾ ਮਿਲੇਗੀ ਚਰਿੱਤਰਾਂ ਚ ਆਉਂਦਾ ਸ਼ਿਵ ਜੀ ਕਹੂਗਾ ਵੀ ਤੂੰ ਇਹ ਪੱਥਰ ਦੀ ਪੂਜਾ ਕਰਦਾ ਰਹਿ ਲੈ ਲਾ ਇਸੇ ਨੂੰ ਮੂੰਹ ਚ ਲੈ ਲਾ ਚਾਹੇ ਖਾ ਲੈ ਚਾਹੇ ਰੱਖ ਲੈ ਇਸ ਤਰ੍ਹਾਂ ਦੀ ਹਾਲਤ ਹੋਵੇਗੀ
अंधपुणे की सजा मिलेगी। भुखिया दे ना मरदियां रखे, जेड़ा तेरा ठाकुर है ना भुखिया नू दिंदा कुछ ते ना मरदियां दी रखिया करदा अंत वेले। अंधा झगड़ा अंधी सथे, जेड़ा झगड़ा पूजा पाई है ना ते इस प्रकार दे कुंगू चन्न फुल चढ़ाए, ये तेरा झगड़ा अंधताई वाला है पूजा करन रूप। अंधा झगड़ा अंधी सथे, अंधपुणे दी जेड़ा नंद सुनंदन दे पारखदां दी सभा बनाई है कोले, ये सथ भी तेरी अंधताई वाली अज्ञानताई वाली है। महला पहला कर नारायण सभा नार, जीव तेरे घर हिरदे दे अंदर नारायण है, जो नरा नरा जिस परमेश्वर दा आयन घर है उसकी सभा नाल वो सभना दे नाल ही है उसकी सभा। भाई भगत जेड़े श्लोक मुक्ति वाले समीर मुक्ति वाले सजुज मुक्ति वाले ये सभा बनी हुई है जिस दी नाल जां सारिआं दे नाल जो परमेश्वर वो घर दे विच ही है तेरे हिरदे का साखी रूप है। पूज करे रखा नावार, जे करके भाई तू मन अपना मन तन अर्पो पूज करावो, मन मन दी पूजा करे मन भेटा करे ते रखे नवाल, ये मन दे अंदर जेड़ा मन नू नाम रूपी जल दे नाल इशनान कराउणा मन नू इस प्रकार परतक चेतन नू निवाल के रखना करे मन दी भावना दे नाल। ये परतक चेतन नू ठाकुर जान के नुहार करके जरा सरवण मन निदर्शन करना, ये तीर्थ दे उत्ते इशनान करावे, कुंगू चन्नण फुल चढ़ाए, ते केसर जेड़ा प्रेम है तेरे कोले होवे, ते चन्नण वराग रूपी चन्नण होवे, ते फुल जेड़ा प्रफुल्लित होके कीर्तन करना कंठ फुल जाना, ये फुल चढ़ाना करे। पैरी पै पै बहुत मनाए, अते चरनी पै पै के बहुत सच्चे पातशाह नूं मनाउणा करे, माणुआ इस प्रकार उहदे चरण हिरदे च ही अचित चरण नाम जान के, माणुआ मंग मंग पहने खाए, इस प्रकार हे जीव उसकी पूजा हुंदी है पर तेरे ते इत्थों पूजा करनी आउंदी नहीं तैनूं, तू की करना है माणुआ मंग मंग पहने खाए, मेरे ठाकर घर च है हृदय च है ठाकर दा डेरा पर मनुखा तो मंग मंग के पहनता खाना तू। अंधी कमी अंध सजा, तेरे अंध ताई दी पूजा दे कम हनगे तू चेतन नू नाल नहीं जानदा, इस करके अंत पुणे अज्ञान करके तेन सजा मिलन गिया नरक दिया। भुखिया दे ना मरदिया रखे, तू एडा है किसे भुखे नू अन्न भी नहीं दे सकदा, अते किसे मर्दे नूं सिद्धी कहना मेरे कोले है कि मर्दे दी रखिया भी नहीं कर सकदा। अंधा झगड़ा अंधी सथे, जेड़ा तू कहना मेरी इस तरह पूजा अंदरली करदा अंधा ही झगड़ा है ना तेरा, अंधी सथ है जेड़ी सभा सजुज मुक्ति श्री मुक्ति आए मेनू प्राप्त होए दसदा है, इसे प्रकार फिर पढ़ो कर नारायण सभा नाल। कहिंदे भाई घर दा ही नारायण बन गया तू आप ही, खुद खुदा सर टोपी सर कपड़ी जुते सने खुदा बनिया बैठा है, ते कहना मैं सब दे नाल ज्योति स्वरूप मैं ही ब्रह्म हूं। पूज करे रखे नावाल, आप दी पूजा कराउंदा रहना हर वक्त दे दी ते नवाल नवाल के इसे दे नू रखदा भी मैं ही ठाकुर हां मेरी सारे पूजा करो, आप दी दे दी पूजा कराउण की फसिया होया। कुंगू चन्नण फुल चढ़ाए, किसे नू कहना मैनू केसर दा तिलक चढ़ाओ, किसे नू कहना चन्नण दी खुशबू दिओ मैनू, कोई कहना मेनू फुलां दी माला चढ़ाओ, इस प्रकार दे हंकार च पिया होया। पैरी पै पै बहुत मनाए, अते तेरे जेड़े चेले उपाशक तेरे पैरी पै पै के बड़ा मनाउंदे है, तू बड़ा गुरु बनिया बैठे पखंडिया, माणुआ मंग मंग पहने खाए, ओ जेड़े माणू तेरे चेले चाड़े उन्हां तो मंग मंग के पहनना वस्त्र ते खाना है। अंधी कमी अंध सजाए, अज्ञानताई वाले काम नू तू देह नू रब मनी बैठा, इस करके तेन देहां च पैण दी अज्ञान पुणे करके सजा मिलेगी। भुखिया दे ना मरदियां रखे, जे कोई भुखा गरीब आ जाए ओनू भावे तू लखपति होवे करोड़पति होवे ओनू भुखे नू अन्न ही नहीं दिंदा, जे कोई मंगन जात मुखो ना दिखावे, जे मंगन जावे मुंह ही नहीं दिखाउणा, कहिंदे बाबा जी समाधि च बैठे है ना मरदियां रखे, ते ना मरदे जिहड़े जीव है गरीबी दे नाल उहनां दी रखिया नहीं करदा, कोई सिद्धी का बल तेरे च है नहीं, एवं झूठ बोलदा कि मैं रब है। अंधा झगड़ा अंधी सथे, ये तेरा जेड़ा झगड़ा चर्चा वार्ता कहना कहां ब्रह्मास्मि हां, ये झगड़ा करदा जेड़ा चर्चा करदा है ये भी अंधा अज्ञान पुणे का ही है,
ਤੇ ਸੱਤ ਜਿਹੜੇ ਚੇਲੇ ਚਾੜੇ ਕੋਲੇ ਬਿਠਾ ਲੈਂਦਾ ਉਹਨਾਂ ਨੂੰ ਉਪਦੇਸ਼ ਦਿੰਦਾ ਕਿ ਮੈਂ ਹੀ ਬ੍ਰਹਮ ਹਾਂ ਇਹ ਸੱਤ ਤੇਰੀ ਜਿਹੜੀ ਉਹਦੀ ਸਭਾ ਹੈ ਇਹ ਵੀ ਅਗਿਆਨਪੁਣੇ ਵਾਲੀ ਹੈ ਮੁਕਤ ਨਾ ਤੂੰ ਹੈ ਨਾ ਹੋਰਨਾਂ ਨੂੰ ਮੁਕਤ ਕਰ ਸਕੇਗਾ ਐਵੇਂ ਜ਼ਿੰਦਗੀ ਆਪਦੀ ਬਰਬਾਦ ਕਰ ਲੇਗਾ ਮਹੱਲਾ ਪਹਿਲਾ ਸਭੇ ਸੁਰਤੀ ਜੋਗ ਸਭ ਫਿਰ ਭਾਈ ਸਾਰੀਆਂ ਸੁਰਤੀਆਂ ਵੇਦ ਪੜਿਆ ਹੋਇਆ ਹੋਵੇ ਅਤੇ ਸਾਰੇ ਸੁਰਤੀ ਪਤੰਜਲੀਆਂ ਵਾਲਾ ਧਿਆਨ ਲਾਉਣ ਜਾਣਦਾ ਹੋਵੇ ਸਾਰੀਆਂ ਸੁਰਤੀਆਂ ਚੇਤੇ ਹੋਣ ਵੇਦ ਦੀਆਂ ਲੱਖ ਸੁਰਤੀ ਮੰਨੀ ਹੈ ਯੋਗ ਸਭ ਅਤੇ ਸਾਰੇ ਯੋਗ ਦੇ ਅੰਗ ਚੇਤੇ ਕੀਤੇ ਹੋਣ ਆਸਣ ਪ੍ਰਾਣਾਯਾਮ ਧਾਰਨਾ ਧਿਆਨ ਜਮ ਨੇਮ ਆਸਣ ਪ੍ਰਾਣਾਯਾਮ ਪ੍ਰਤਿਆਹਾਰ ਧਾਰਨਾ ਧਿਆਨ ਸਮਾਧ ਆਦਿਕ ਸਭੇ ਵੇਦ ਪੁਰਾਣ ਸਾਰੇ ਵੇਦ ਚਾਰੇ ਕੰਠ ਕੀਤੇ ਹੋਏ ਹੋਣ ਤੇ ਸਾਰੇ ਪੁਰਾਣ ਲਿਖ ਕੇ ਕੋਲੇ ਰੱਖੇ ਹੋਏ ਹੋਣ ਸਭੇ ਕਰਨੇ ਤਪ ਸਭ ਸਾਰੇ ਜਿਹੜੇ ਨਿਤ ਨਿਮਿਤ ਆਦਿਕ ਕਰਮ ਹਨ ਇਹ ਵੀ ਕਰਨ ਵਾਲਾ ਹੋਵੇ ਤੇ ਤਪਿਆ ਹੋਵੇ ਤਪ ਆਦਿਕ ਜਲ ਧਾਰਾ ਦਾ ਤਪ ਕਰਨਾ ਭੁੱਖੇ ਤਿਹਾਏ ਰਹਿਣਾ ਅਤੇ ਗਰਮੀ ਦੇ ਵਿੱਚ ਧੂਣੀਆਂ ਤਾਉਣੀਆਂ ਇਹ ਸਭ ਤਪ ਦੀ ਰਾਸ਼ੀ ਤਾਮਸੀ ਸਾਂਤ ਕੀ ਤਪ ਵੀ ਕਰਨ ਜਾਣਦਾ ਹੋਵੇ ਸਭੇ ਗੀਤ ਗਿਆ ਸਾਰੇ ਗੀਤਾ ਆਦਿਕ ਤੂੰ ਪੜਿਆ ਹੋਇਆ ਹੋਵੇ ਅਤੇ ਗੀਤ ਬਿਸ਼ਨ ਪਦੇ ਗਾਉਣ ਜਾਣਦਾ ਹੋਵੇ ਗਿਆਨ ਦੀਆਂ ਗੱਲਾਂ ਸਾਖੀਆਂ ਵਾਲੀਆਂ ਸਾਰੇ ਤੱਤਾਂ ਦੇ ਗਿਆਨ ਦੇ ਨਿਰਣੇ ਕਰਨ ਵਾਲਾ ਹੋਵੇ ਸਭੇ ਬੁੱਧੀ ਸੁਧ ਸਭ ਸਾਰੀਆਂ ਬੁੱਧੀਆਂ ਵਿਵਹਾਰਕ ਸ਼ਾਸਤਰ ਗਿਆਨ ਵਾਲੀ ਤੇ ਇਸੇ ਪ੍ਰਕਾਰ ਉਪਾਸਨਾ ਵਾਲੀਆਂ ਸਾਰੀਆਂ ਬੁੱਧੀਆਂ ਹੋਣ ਜੇ ਕਰਕੇ ਸਾਰੀ ਬੁੱਧੀ ਸੁਧ ਸਭ ਤੇ ਸੁਧ ਗਿਆਤ ਹੋਵੇ ਤੈਨੂੰ ਅਕਲ ਵਾਲੇ ਆਦਮੀਆਂ ਦੀ ਪਛਾਣ ਦੀ ਸੋਧੀ ਪਵਿੱਤਰ ਹੋਵੇ ਤੂੰ ਸਭ ਤੀਰਥ ਸਭ ਥਾਨ ਸਾਰੇ ਤੀਰਥਾਂ ਦੀ ਯਾਤਰਾ ਕਰਨ ਵਾਲਾ ਹੋਵੇ ਸਾਰੀਆਂ ਥਾਵਾਂ ਵਿੱਚ ਫਿਰਿਆ ਹੋਵੇ ਜਿੰਨੇ ਉੱਤਮ ਮੰਨੇ ਹਨ ਸਭ ਪਾਤਸ਼ਾਹੀਆਂ ਅਮਰ ਸਭ ਸਾਰਿਆਂ ਪਾਤਸ਼ਾਹੀਆਂ ਦੇ ਲੋਕਾਂ ਨੂੰ ਵੇਖ ਲਿਆ ਹੋਵੇ ਤਾਂ ਸਾਰਿਆਂ ਦੇ ਹੁਕਮ ਵੀ ਚੱਲਦਾ ਹੋਵੇ ਤੇਰਾ ਸਭ ਖੁਸ਼ੀਆਂ ਸਭ ਖਾਨ ਅਤੇ ਸਾਰਿਆਂ ਚੋਂ ਖੁਸ਼ੀਆਂ ਲੈ ਲਵੇ ਸਾਰੇ ਪਦਾਰਥਾਂ ਨੂੰ ਖਾਣ ਵਾਲਾ ਹੋਵੇ ਸਭ ਕੁਝ ਤੇਰੇ ਖਾਣ ਘਰ ਵਿੱਚ ਹੋਵੇ ਸਭੇ ਮਾਨਸ ਦੇਵ ਸਭ ਅਤੇ ਸਾਰੇ ਮਨੁੱਖਾਂ ਦਾ ਮਿਲਾਪੀ ਹੋਵੇ ਸਾਰੇ ਦੇਵਤਿਆਂ ਦੇ ਦਰਸ਼ਨ ਵੀ ਕਰਨ ਵਾਲਾ ਹੋਵੇ ਸਭੇ ਯੋਗ ਧਿਆਨ ਸਾਰੇ ਯੋਗੀ ਜਿਹੜੇ ਧਿਆਨ ਲਾ ਕੇ ਅਣਮਾ ਸਿੱਧੀ ਦੁਆਰਾ ਅਣੂ ਵਰਗੇ ਬਣ ਜਾਂਦੇ ਹੈ ਮਹਿਮਾ ਸਿੱਧਾਂ ਧਰਤੀ ਵਰਗੇ ਭਾਰੇ ਹੋ ਜਾਂਦੇ ਹੈ ਅੱਖਾਂ ਦੇ ਨਾਲ ਪ੍ਰਤਲਕ ਸਿੱਧੀ ਨਾਲ ਜਿੱਥੇ ਜਾਣਾ ਚਾਹੁੰਦੇ ਹੈ ਧਿਆਨ ਨਾਲ ਚਲੇ ਜਾਂਦੇ ਹੈ ਧਿਆਨ ਨਾਲ ਦੂਰ ਸਰਵਣ ਦੂਰ ਦਰਸ਼ਨ ਕਰ ਲੈਂਦੇ ਹਨ ਇਹੋ ਜਿਹਾ ਧਿਆਨੀ ਵੀ ਹੋਵੇ ਜੁੜਿਆ ਹੋਇਆ ਸਭੇ ਪੁਰੀਆਂ ਖੰਡ ਸਭ ਅਤੇ ਸਾਰੀਆਂ ਬਿਸ਼ਨਪੁਰੀ ਸ਼ਿਵਪੁਰੀ ਬ੍ਰਹਮਪੁਰੀ ਇੰਦਰਪੁਰੀ ਕੁਬੇਰਪੁਰੀ ਸਾਰੀਆਂ ਪੁਰੀਆਂ 'ਚ ਤੇਰੀ ਗਮਤਾ ਹੋਵੇ ਸਾਰਿਆਂ ਖੰਡਾਂ 'ਚ ਜਾਣ ਵਾਲਾ ਹੋਵੇ ਜਿਵੇਂ ਜੰਮੂ ਦੀਪ ਆਦਿਕਾਂ ਦੇ ਅੰਦਰ ਭਾਰਤ ਖੰਡ ਆਦਿਕ ਜਿੰਨੇ ਖੰਡ ਇਹਨਾਂ ਵਿੱਚ ਸਭੇ ਜੀ ਜਹਾਨ ਸਾਰੇ ਜਿੰਨੇ ਜਹਾਨ ਦੇ ਜੀ ਹੈ ਉਹਨਾਂ ਦੀ ਤੈਨੂੰ ਸਮਝ ਹੋਵੇ ਰਾਸ਼ੀ ਤਾਮਸੀ ਸਾਂਤ ਕੀ ਹੁਕਮ ਚਲਾਏ ਆਪਣੇ ਇਹ ਤੂੰ ਆਪਦੇ ਹੁਕਮ ਵਿੱਚ ਇਹਨਾਂ ਨੂੰ ਜੇ ਚਲਾ ਵੀ ਲਵੇ ਕਰਮੀ ਵਹਿ ਕਲਾ ਤਾਂ ਵੀ ਭਾਈ ਤੂੰ ਵੱਡਾ ਨਹੀਂ ਬਣ ਸਕਦਾ ਉਸ ਵਾਹਿਗੁਰੂ ਨੇ ਆਪਦੇ ਹੁਕਮ ਚ ਸਾਰੇ ਚਲਾਉਣਾ ਕੀਤੇ ਹਨ ਕਰਮੀ ਵਹਿ ਕਲਾ ਕਰਮੀ ਜੀਵਾਂ ਦੇ ਉੱਤੇ ਮੱਥੇ ਤੇ ਮਹਾਰਾਜ ਸਾਹਿਬ ਦੇ ਹੁਕਮ ਰੂਪੀ ਕਲਾਮ ਕਲਮ ਬਗੀ ਹੋਈ ਹੈ ਕਰੀ ਲੋਹ ਕਲਮ ਲਿਖਿਓ ਲੇਖ ਮਾਥੇ ਸਵੇ ਜੇਰ ਕੀਨੇ ਬਲੀ ਕਾਲ ਹੱਥੇ ਨਾਨਕ ਸੱਚਾ ਸੱਚ ਨਾਏ ਮਹਾਰਾਜ ਕਹਿੰਦੇ ਜੇ ਸੱਚਾ ਬਣਨਾ ਚਾਹੁੰਦਾ ਹੈ ਤਾਂ ਸੱਚਾ ਨਾਮ ਜਪ ਕਰਕੇ ਸੱਚਾ ਦਾ ਸਰੂਪ ਹੋਵੇਗਾ ਸੱਚ ਸਭਾ ਦੀਵਾਨ ਉੱਥੇ ਸੱਚੀ ਸਭਾ ਸਾਧ ਸੰਗਤ ਤੇ ਸੱਚਾ ਦੀਵਾਨ ਆਸਰਾ ਹੈ ਉਹਨਾਂ ਦੇ ਤਾਈ ਪੌੜੀ ਨਾਇ ਮੰਨੇ ਸੁਖ ਸੰਜਮ ਉਪਜੈ ਇਸ ਪ੍ਰਕਾਰ ਫੇਰ ਪੜ ਪੀਲੀ ਦੋਵੇਂ ਤੂੰ ਕਹੋ ਹੁਕਮ ਚਲਾਏ ਆਪਣੇ ਵਾਹਿਗੁਰੂ ਨੇ ਸਾਰਿਆਂ ਨੂੰ ਹੁਕਮ ਵੀ ਚਲਾਇਆ ਹੋਇਆ ਆਪਣੇ ਚ ਕਰਮੀ ਵਹਿ ਕਲਾਮ ਉਹਨਾਂ ਦੇ ਕਰਮਾਂ ਅਨੁਸਾਰ ਮਹਾਰਾਜ ਦੀ ਕਲਮ ਬਗੀ ਹੋਈ ਹੈ ਹੁਕਮ ਦੀ ਜਿਹੇ ਜੇ ਕਿਸੇ ਦੀ ਕਰਨੀ ਸੀ ਉਸ ਅਨੁਸਾਰ ਉਹਨਾਂ ਨੂੰ ਸੁਖ ਦੁੱਖ ਹੈ ਨਾਨਕ ਸੱਚਾ ਸੱਚ ਨਾਏ ਸਤਿਗੁਰੂ ਸਾਹਿਬ ਜੀ ਕਹਿੰਦੇ ਸੱਚਾ ਪਰਮੇਸ਼ਵਰ ਹੈ ਉਹਦਾ ਨਾਮ ਵੀ ਸੱਚਾ ਹੈ ਸੱਚ ਸਭਾ ਦੀਵਾਨ ਸੱਚੀ ਸਾਧ ਸੰਗਤ ਰੂਪੀ ਉਹਦੀ ਸਭਾ ਹੈ ਤੇ ਸੱਚਾ ਹੀ ਦੀਵਾਨ ਉਸਦਾ ਆਸਰਾ ਹੈ
पौड़ी नाय मन्ने सुख उपजे। सच्चे पातशाह दा नाम मनन करो ता सुख अंदर भरा होवेगा। नामे गत मनन दियां पौड़ियां चलियां हन। नामे गत होई नाम करके भाई मुक्ति होवेगी, गत ज्ञान दी प्राप्ति होवेगी। नाय मन्ने पद पाई है। सच्चे पातशाह दा नाम मनने करके लोक परलोक च प्रतिष्ठा पाई दी है। हिरदा हर सोई हिरदे विचों सो हरि परमेश्वर प्राप्त हो जांदा है। नाय मन्ने पाव जल लंग। सच्चे पातशाह दा नाम दा जो मनन करिए संसार समुद्र तो लंघ जाईदा है। फिर विघन फिर किसी प्रकार दा कोई विघन नहीं हुंदा है। नाय मन्ने पंथ प्रगटा। सच्चे पातशाह दा नाम मनने करके भक्ती सहित ब्रह्म ज्ञान दा पंथ प्रगट हो जांदा है अंदरों परमार्थ दा। नामे सब लोई नाम विच सारी सृष्टि दिसन लग जांदी, जो कुछ वर्तारा वर्तदा है नाम नाम करके ही सारिया का लोई जेड़ा प्रकाशक है ओदी प्राप्ति हुंदी है। नानक सतगुरु मिले नाउ मन्नीए। महाराज कहिंदे सतगुरां दे नाल मिल के नाम दा मनन करीदा है। जिन देवै सोई जिन्हां नूं सतगुरु साहब दिंदे है सोई पुरश महाराज दे नाम नूं प्राप्त करदे हन। श्लोक महला पहला। पुरिया खंडा सिर करे। गुरु महाराज साहब जी कहिंदे एडा बली भी हो जे ना जे कोई पुरख पुरिया खंडा सिर करे। सारियां पुरियां जिन्नियां हन ते जिन्ने खंड हन सारिया नूं सिर दे उत्ते रख ले भार नूं फुल वांगू समझे, उन्हां दा भार ही ना प्रतीत होवे एडा बली हो जावे। पुरियां खंडा दे जिहड़े राजे है ओह सिर ते पहरेदार खड़े कर लवे, चौर ते शत्रु उन्हां नूं फड़ा के उन्हां नूं गोले बना लवे अपने दास बना लवे। पुरियां ते खंडा नूं सर करे सिर ना सरदा ओह जित लवे। जे करके इक पैर ते आए ते इक पैर खड़ा होके ना कई अरदासे च इक पैर ते खड़दे है इक पैर होके भी त्यौंदा रहे। जे करके पौण मार मन जप करे। जे करके भाई पौण सासां नूं मार लवे रोक लवे अते मन दे नाल देवी देवतियां दे मंत्र दा जाप करदा रहे। सिर मुंडी तलै दे अते जिवें किशन सों कपाली आसन लाउंदा है इसे प्रकार महाराज कहिंदे आपदे सिर दे मुंडी गर्दन नूं गर्दन जिहड़ी है इह सिर दे थले गर्दन दे उत्ते थले सिर ला के खड़ा हो जावे निरातार, इह कपाली आसन ला लवे। मुंडी गर्दन दा नाम है गर्दन सिर सिर थले गर्दन दे देख के पुठा खड़ा रवे ओ महाराज हुक्म है कोई डंड हुंदा है। किस उपर ओह टिक टिकै महाराज कहिंदे जे कोई मान करे मैं कपाली आसन लाउणा है किस उपर ओह टिक टिकै ओ किस टिक दे टेक दे आसरे ओढ़ दे आसरे ओ पुरख टिकिया होया है परमेश्वर दी सत्ता दे आसरे टिकिया होया है ना। जे महाराज सत्ता खिच ले ਤਾਂ ਫੇਰ ਕਪਾਲੀ ਆਸਣ ਕਿਵੇਂ ਟਿਕ ਸਕਦਾ ਹੈ। ਕਿਸ ਨੂੰ ਜ਼ੋਰ ਕਰੇ ਉਹ ਕਿਹਨੂੰ ਜ਼ੋਰ ਕਰਕੇ ਦੱਸਦਾ ਹੈ ਕਿ ਮੈਂ ਕਪਾਲੀ ਆਸਣ ਲਾਇਆ ਹੈ ਤੇ ਇਹ ਜ਼ੋਰ ਕਰਕੇ ਵਿਖਾਉਂਦਾ ਹੈ। ਕਿਸ ਨੂੰ ਕਹੀਏ ਨਾਨਕਾ ਮਹਾਰਾਜ ਕਹਿੰਦੇ ਕਿਹਨੂੰ ਭਾਈ ਕਹਿ ਦਈਏ ਕਿਸ ਨੂੰ ਕਰਤਾ ਦੇ ਕਰਤਾ ਪੁਰਖ ਕਿਹਨੂੰ ਕਪਾਲੀ ਆਸਣ ਵਾਲੇ ਨੂੰ ਦੇਊਗਾ ਪੁੱਠੇ ਲੌਂਕਦੇ ਨੂੰ ਦੇਊਗਾ ਕਿ ਜਿਹੜਾ ਭਾਵ ਭਗਤੀ ਕਰੇਗਾ ਆਪਾ ਭਾਵ ਛੱਡੇਗਾ ਸਰਦਾ ਕਰੇਗਾ ਉਹਨੂੰ ਦਾਤ ਦੇਵੇਗਾ। ਇਹ ਤਾਂ ਹੰਕਾਰ ਨਹੀਂ ਕਰਨਾ ਬਣਦਾ। ਇੱਕ ਸਾਧੂ ਸੀ ਉਹ 12 ਸਾਲ ਸਿਰ ਦੇ ਉੱਤੇ ਬੈਠਾ ਰਿਹਾ। 12 ਸਾਲ ਬਾਅਦ ਕਹਿਣ ਲੱਗਾ ਮਹਾਰਾਜ ਮੇਰਾ ਨਿਆਂ ਕਰੋ, ਮੈਂ 12 ਸਾਲ ਇੱਕੋ ਹੀ ਆਸਣ ਮਾਰ ਕੇ ਸਿਰ ਤੇ ਬੈਠਾ ਰਿਹਾ। ਉਸ ਵੇਲੇ ਆਕਾਸ਼ਬਾਣੀ ਹੋਈ ਕਿ ਰਿਖੀ ਇਹ ਸਿਲਾ ਫਰਿਆਦ ਕਰਦੀ ਹੈ ਵੀ ਮੈਨੂੰ ਧੂਪ ਨਹੀਂ ਨਿਕਲਣ ਦਿੱਤੀ ਉੱਤੇ ਬੈਠਾ ਰਿਹਾ ਹੈ ਅਟਲ ਪਾਤ ਤੇ ਹੈ, 12 ਸਾਲ ਪਹਿਲਾਂ ਮੈਨੂੰ ਚੱਕ ਕੇ ਨਿਆ ਹੈ ਫਿਰ ਤਪ ਦਾ ਫਲ ਦੇਵਾਂਗੇ। ਇਸ ਪ੍ਰਕਾਰ ਸਾਧ ਸੰਗਤ ਜੀ ਹੰਕਾਰ ਕਰਨ ਵਾਲੇ ਨੂੰ ਕੀ ਪਤਾ ਕਿਹਨੂੰ ਕਰਤਾਰ ਨੂੰ ਬਖਸ਼ਣਾ ਹੈ, ਇਸ ਕਿਸ ਨੂੰ ਕਰਤਾ ਪੁਰਖ ਦੇਵੇਗਾ। ਹੰਕਾਰ ਨਹੀਂ ਕਰਨਾ ਚਾਹੀਦਾ। ਹੁਕਮ ਰਹਾਏ ਆਪਣੇ ਇਹ ਤਾਂ ਆਪਦੇ ਹੁਕਮ ਚ ਰੱਖਦਾ ਉਹ ਕਿਸੇ ਨੂੰ ਸਾਧ ਸੰਗਤ ਜੀ ਪੁੱਠਾ ਲਮਕਾਉਂਦਾ ਰਿਹਾ ਹੋਣਾ ਤੇ ਮਹਾਰਾਜ ਨੂੰ ਪੁੱਠਾ ਲਮਕਾ ਛੱਡਿਆ। ਇਹ ਕਿਸੇ ਨੂੰ ਕਪਾਲੀ ਆਸਣ ਮੁੱਧਾ ਕਰਦਾ ਰਿਹਾ ਹੋਣਾ ਮਹਾਰਾਜ ਨੂੰ ਮੁੱਧਾ ਕਰ ਛੱਡਿਆ ਹੈ, ਇਹ ਆਪਦੇ ਹੁਕਮ ਚ ਰੱਖਦਾ ਹੈ ਵਾਹਿਗੁਰੂ। ਮੂਰਖ ਆਪ ਗਣੇ ਮੂਰਖ ਕਹਿੰਦਾ ਮੈਂ ਕਪਾਲੀ ਆਸਣ ਲਾਉਣਾ ਮੈਂ ਪੁੱਠਾ ਲਮਕਦਾ ਆਪਣੇ ਆਪ ਨੂੰ ਜਿਤਾਉਂਦਾ ਰਹਿੰਦਾ ਐਵੇਂ ਹੰਕਾਰ ਕਰੀ ਫਿਰਦਾ ਇਹ ਮੂਰਖਤਾ ਹੀ ਹੈ ਨਾ।
ਜਿਹੜਾ ਆਪਣੇ ਆਪ ਨੂੰ ਜਿਤਾਉਂਦਾ ਹੈ। ਮਹੱਲਾ ਪਹਿਲਾ ਹੈ ਹੈ ਆਖਾਂ ਕੋਟ ਕੋਟ। ਮਹਾਰਾਜ ਸਾਹਿਬ ਕਹਿੰਦੇ ਜੇ ਕਰਕੇ ਪਰਮੇਸ਼ੁਰ ਹੈ, ਪਿੱਛੇ ਵੀ ਸੀ ਹੁਣ ਵੀ ਹੈ ਅੱਗੇ ਨੂੰ ਵੀ ਹੋਵੇਗਾ, ਕਿਉਂ ਤਿੰਨਾਂ ਕਾਲਾਂ ਚ ਆਖੀ ਜਾਈਏ। ਕੋਟ ਕੋਟ ਅਤੇ ਕੁਟਾਨ ਕਰੋੜਾਂ ਜਨਮ ਧਾਰ ਕੇ ਕਹਿੰਦੇ ਰਹੀਏ, ਕੁਟਾਨ ਕੋਟ ਵਾਰੀ ਜਨਮ ਧਾਰ ਕੇ ਪਿੱਛੇ ਹੁਣ ਅੱਗੇ ਨੂੰ ਕਹੀਏ। ਕੋਟੀ ਹੂੰ ਕੋਟ ਕੋਟ ਵਰਤਮਾਨ ਸਮੇਂ ਚ ਕਰੋੜਾਂ ਜਨਮ ਧਾਰ ਕੇ ਕਹੀਏ, ਤੇ ਕਰੋੜਾਂ ਹੀ ਕਰੋੜਾਂ ਭਵਿੱਖਤ ਕਾਲ ਨੂੰ ਜਨਮ ਧਾਰ ਕੇ ਕਹਾਂਗੇ। ਇਸ ਪ੍ਰਕਾਰ ਕਹਿੰਦੇ ਰਹੀਏ, ਮਹਾਰਾਜ ਕਿਹਾ ਤਾਂ ਨਹੀਂ ਜਾਂਦਾ ਪੂਰਾ, ਪੂਰਾ ਪਰਮੇਸ਼ੁਰ ਨੂੰ ਕੋਈ ਕਹਿ ਨਹੀਂ ਸਕਦਾ। ਇਸੇ ਪ੍ਰਕਾਰ ਹੈ ਹੈ ਆਖਾਂ ਕੋਟ ਕੋਟ ਹੈ ਪਰਮੇਸ਼ੁਰ, ਜੇ ਆਖੀਏ ਕੋਟਾਨ ਕਰੋੜਾਂ ਵਿਸ਼ਨੂੰ ਅਵਤਾਰ ਕਹਿਣ ਵਾਲੇ ਹੋਣ, ਕਰੋੜਾਂ ਹੀ ਬ੍ਰਹਮਾ ਜੀ ਕਹਿਣ ਵਾਲੇ ਹੋਣ, ਕਰੋੜਾਂ ਹੀ ਸ਼ਿਵ ਜੀ ਕਹਿਣ ਵਾਲੇ ਹੋਣ। ਕੋਟੀ ਹੂੰ ਕੋਟ ਕੋਟ ਇਹ ਕੋਟੀ ਤਿੰਨੇ ਹੀ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਇਹ ਕਰੋੜਾਂ ਹੀ ਵਾਰ ਕਹਿਣ ਵਾਲੇ ਹੋਣ, ਕਰੋੜਾਂ ਹੀ ਰੂਪ ਧਾਰ ਕੇ ਇਹ ਕਹਿੰਦੇ ਰਹਿਣ। ਇਸੇ ਪ੍ਰਕਾਰ ਹੈ ਹੈ ਆਖਾਂ ਕੋਟ ਕੋਟ ਹੈ ਉਹ ਬ੍ਰਹਮ ਹੈ ਬ੍ਰਹਮ, ਇਉਂ ਕਰੋੜਾਂ ਵਾਰੀ ਆਖੀ ਜਾਈਏ, ਕੋਟੀ ਕੋਟੀ ਜੁਗਤੀਆਂ ਦੇ ਦੇ ਕੇ, ਕੋਟੀ ਬੁੱਧੀ ਦੁਆਰਾ ਕਰੋੜਾਂ ਵਾਰੀ ਵੇਦਾਂ ਸ਼ਾਸਤਰਾਂ ਵੇਦਾਂ ਦੁਆਰਾ ਕਰੋੜਾਂ ਵਾਰੀ ਸ਼ਾਸਤਰਾਂ ਦੁਆਰਾ ਕਰੋੜਾਂ ਪੁਰਾਣਾ ਦੁਆਰਾ ਕਹੀਏ। ਕੋਟੀ ਹੂੰ ਕੋਟ ਕੋਟ ਤੇ ਕਰੋੜਾਂ ਹੀ ਰੂਪ ਧਾਰ ਧਾਰ ਕੇ ਅਤੇ ਕਰੋੜਾਂ ਜੁਗਤੀਆਂ ਪ੍ਰਧਾਨ ਹੋ ਕੇ ਤੇ ਕਰੋੜਾਂ ਵਾਰੀ ਕਹੀਏ। ਆਖੂੰ ਆਖਾਂ ਸਦਾ ਸਦਾ ਆਖੂੰ ਮੁੱਖ ਕਰਕੇ ਨਾਮ ਨੂੰ, ਆਖਾਂ ਵਰਤਮਾਨ ਸਮੇਂ ਵਿੱਚ, ਆਖੂੰ ਅੱਗੇ ਭਵਿੱਖਤ ਕਾਲ ਨੂੰ, ਆਖੂੰ ਨਾਮ ਦੇ ਨਾ ਹੀ ਆਖੀਏ ਸਦਾ ਸਦਾ ਹਮੇਸ਼ਾ। ਕਹਿਣ ਨਾ ਆਵੇ ਤੂੰ ਇੰਨਾ ਕਹੀ ਜਾਈਏ, ਟੋਟਾ ਨਾ ਆਵੇ ਕਹਿਣ ਦਾ, ਬੇਅੰਤ ਵਾਰੀ ਕਹਿ ਜਾਈਏ ਜੇ। ਨਾ ਹੋ ਥੱਕਾਂ ਨਾ ਠਾਕੀਆ ਕਹਿਣ ਵਾਲਾ ਮੈਂ ਥੱਕਾ ਮਨਾ, ਤੇ ਨਾ ਮੈਨੂੰ ਕੋਈ ਰੋਗ ਰਾਗ ਦਵਾਇਆ ਖਾਦਕ, ਜਿਹੜੇ ਕਖਾਏ ਦੋਸ਼ ਹੈ ਉਹਨਾਂ ਕਰਕੇ ਠਾਕ ਰੁਕਾਵਟ ਬਣਾ ਪਵੇ ਕਦੇ। ਰੱਖਾ ਜੋਤ ਐਡੀ ਵੱਡੀ ਜੋਤ ਨਾ ਬੁੱਧੀ ਰੱਖੀਏ, ਅਕਲ ਰੱਖੀਏ, ਜੋਤ ਗਿਆਤ ਰੱਖਣਾ ਕਰੀਏ। ਨਾਨਕ ਚਸਿਓ ਚੁੱਖ ਬਿੰਦ ਫਿਰ ਉਸ ਪਰਮੇਸ਼ੁਰ ਦੇ ਤਾਈ ਹਰ ਵਕਤ ਕਹਿੰਦੇ ਰਹੀਏ। ਚਸਾ ਸਾਧ ਸੰਗਤ ਜੀ ਪੰਦਰਾਂ ਵਾਰੀ ਅੱਖ ਫਰਕ ਕੇ ਖੋਲ ਕੇ ਮੀਚੀਏ ਤੇ ਖੋਲੀਏ ਤੇ ਇੱਕ ਵਿਸਵਾ ਹੁੰਦਾ ਤੇ ਪੰਦਰਾਂ ਵਿਸਵਿਆਂ ਦਾ ਚਸਾ ਹੁੰਦਾ ਹੈ ਤੇ ਤੀਆਂ ਚਸਿਆਂ ਦਾ ਪਲ ਹੁੰਦਾ ਹੈ। ਇਸ ਪ੍ਰਕਾਰ ਨਾਨਕ ਚਸਿਓ ਚੁੱਖ ਬਿੰਦ ਗੁਰੂ ਸਾਹਿਬ ਜੀ ਕਹਿੰਦੇ ਨੇ ਚਸਾ ਪੰਦਰਾਂ ਵਾਰੀ ਵਿਸਿਆਂ ਦਾ ਚਸਾ ਹੁੰਦਾ ਹੈ, ਉਹਦਾ ਛੇਵਾਂ ਹਿੱਸਾ ਜਿਹੜਾ ਚਸੇ ਦਾ ਇਹ ਛੇ ਚਸਿਆਂ ਦਾ ਇੱਕ ਚੁੱਖ ਹੁੰਦਾ ਹੈ ਤੇ ਛਿਆਂ ਚੁੱਖਾਂ ਦਾ ਇੱਕ ਬਿੰਦ ਕਾਲ ਹੁੰਦਾ ਹੈ, ਇੰਨੇ ਥੋੜੇ ਸਮੇਂ ਦਾ ਨਾਮ ਹੈ। ਉੱਪਰ ਆਖਣ ਦੋਸ਼ ਜੇ ਇੰਨਾ ਚਿਰ ਵੀ ਜਪਦੇ ਰਹੀਏ ਨਾ ਕਦੇ ਨਾ ਭੁਲਾਈਏ, ਫਿਰ ਦੋਸ਼ਾਂ ਤੋਂ ਉੱਪਰ ਹੋ ਜਾਈਦਾ, ਕੋਈ ਦੋਸ਼ ਨਹੀਂ ਰਹਿੰਦਾ, ਸਾਰੇ ਦੋਸ਼ ਮਿਟ ਜਾਂਦੇ ਹੈ। ਜਿਹੜਾ ਕਹਿੰਦਾ ਮੈਂ ਇਦੋਂ ਉੱਪਰ ਹੋ ਗਿਆ ਹੁਣ ਤੇ ਉਹ ਸਾਧ ਸੰਗਤ ਜੀ ਦੋਸ਼ ਹੀ ਖੜਦਾ ਨਾ ਸਿਰੇ ਤੇ, ਕਹਿੰਦੇ ਸਾਡਾ ਤਾਂ ਅਸਾ ਵੀ ਨਹੀਂ ਰਿਹਾ ਕੋਈ। ਇਸ ਪ੍ਰਕਾਰ ਉਹਦੇ ਉੱਪਰ ਦੋਸ਼ ਹੀ ਹੈ, ਹੰਕਾਰ ਜਿਹੜਾ ਕਰਦਾ ਹੈ, ਜਿਹੜਾ ਇਸ ਜਸ ਨੂੰ ਕਵੇ ਉਹ ਦੋਸ਼ਾਂ ਤੋਂ ਉੱਪਰ ਹੋ ਜਾਂਦਾ ਹੈ। ਚੌਣ ਹੋਣਾ ਚਾਹੀਦਾ ਦੋਸ਼ਾਂ ਤੋਂ ਉੱਪਰ, ਦੋਸ਼ ਨਹੀਂ ਆਪਦੇ ਉੱਪਰ ਖੱਟਣੇ ਚਾਹੀਦੇ ਹੰਕਾਰ ਕਰਕੇ। ਪੌੜੀ ਨਾਏ ਮੰਨਿਆ ਕੋਲ ਉਧਰ ਜੋ ਸੱਚੇ ਪਾਤਸ਼ਾਹ ਦਾ ਨਾਮ ਮੰਨਦੇ ਹੈ ਉਹਨਾਂ ਦੀਆਂ ਕੁਲਾਂ ਦਾ ਵੀ ਉਧਾਰ ਹੋ ਜਾਂਦਾ ਹੈ। ਸਭ ਕੁਟੰਬ ਸਵਾਇਆ ਸਾਰਾ ਕੁਟੰਬ ਵੀ ਸਵਾਇਆ, ਜਿਹੜਾ ਉਹਨਾਂ ਦੇ ਸਤਸੰਗਤ ਕਰਨ ਵਾਲੇ ਹੈ ਉਹ ਵੀ ਸਾਰਿਆਂ ਦਾ ਉਧਾਰ ਹੋ ਜਾਂਦਾ। ਨਾਏ ਮੰਨਿਆ ਸੰਗਤ ਉਧਰ ਨਾਮ ਦੇ ਮੰਨਣ ਕਰਨ ਵਾਲਿਆਂ ਦੀ ਸੰਗਤ ਦਾ ਵੀ ਉਧਾਰ ਹੋ ਜਾਂਦਾ ਹੈ। ਜਿਨ ਹਿਰਦੇ ਵਸਾਇਆ ਜਿਨ੍ਹਾਂ ਨੇ ਹਿਰਦੇ ਚ ਵਸਾ ਲਿਆ ਉਹ ਸਭ ਉਧਰ ਕੇ ਮੁਕਤ ਹੋ ਗਏ ਹਨ। ਨਾਏ ਮੰਨਿਆ ਸੁਣ ਉਧਰੇ ਜਿਹੜੇ ਪਰਮੇਸ਼ੁਰ ਦਾ ਨਾਮ ਮੰਨਣ ਕਰਦੇ ਹੈ ਉਹਨਾਂ ਤੋਂ ਜਿਹੜੇ ਸੁਣਦੇ ਹੈ ਉਹ ਉਧਰ ਜਾਂਦੇ ਹੈ, ਉਹਨਾਂ ਦੇ ਦਿਲ ਚ ਵਸ ਜਾਂਦਾ। ਜਿਨ ਰਸਨ ਰਸਾਇਆ ਜਿਨ੍ਹਾਂ ਨੇ ਆਪਦੀ ਰਸਨਾ ਨੂੰ ਵੀ ਰਸਾਇਆ, ਰਸ ਚ ਕੀਰਤਨ ਗਾਉਂਦੇ ਆ ਗੁਣ ਗਾਉਂਦੇ ਆ ਉਹ ਆਪ ਵੀ ਮੁਕਤ ਹਨ। ਨਾਏ ਮੰਨਿਆ ਦੁੱਖ ਭੁੱਖ ਗਈ ਹੋਰ ਨਾ ਰਸਾਂ ਜਿਨ੍ਹਾਂ ਚਿੱਤ ਨੂੰ ਰਸਾਇਆ ਨਹੀਂ ਹੈ। ਨਾਏ ਮੰਨਿਆ ਦੁੱਖ ਭੁੱਖ ਗਈ ਨਾਮ ਦਾ ਮੰਨਣ ਕਰਨੇ ਕਰਕੇ ਜੰਮਣ ਮਨ ਦਾ ਦੁੱਖ ਚਲਿਆ ਗਿਆ, ਪਦਾਰਥਾਂ ਦੀ ਆਸਾ ਦੀ ਭੁੱਖ ਵੀ ਉਹਨਾਂ ਦੀ ਚਲੀ ਗਈ ਹੈ। ਜਿਨ ਨਾਮ ਚਿੱਤ ਲਾਇਆ ਜਿਨ੍ਹਾਂ ਸੱਚੇ ਪਾਤਸ਼ਾਹ ਦੇ ਨਾਮ ਚ ਸਾਧ ਸੰਗਤ ਜੀ ਆਪਦੇ ਚਿੱਤ ਦੀ ਬਿਰਤੀ ਨੂੰ ਲਾਉਣਾ ਕੀਤਾ ਹੈ। ਨਾਨਕ ਨਾਮ ਤਿੰਨੀ ਸਾਲ ਆ ਸਤਿਗੁਰੂ ਜੀ ਕਹਿੰਦੇ ਨਾਮ ਪਰਮੇਸ਼ੁਰ ਦਾ
ਉਹਨਾਂ ਪੁਰਖਾਂ ਨੂੰ ਸਲਾਹਿਆ ਹੈ ਜਿਨ ਗੁਰੂ ਮਿਲਾਇਆ, ਜਿਨ੍ਹਾਂ ਨੂੰ ਗੁਰੂ ਅਕਾਲ ਪੁਰਖ ਨੇ ਪੁੰਨਾਂ ਦੇ ਪ੍ਰੇਰੇ ਹੋਏ ਨੇ, ਸਤਿਗੁਰਾਂ ਦੇ ਨਾਲ ਮਿਲਾ ਦਿੱਤਾ ਹੈ। ਸਲੋਕ ਮਹੱਲਾ ਪਹਿਲਾ, ਸਭੇ ਰਾਤੀ ਸਭ ਦੇਹ। ਮਹਾਰਾਜ ਸਾਹਿਬ ਕਹਿੰਦੇ ਸਾਰੀਆਂ ਜਿੰਨੀਆਂ ਰਾਤਾਂ ਹਨਗੀਆਂ ਦੁਨੀਆਂ ਦੀਆਂ, ਜਿੰਨੇ ਸਾਰੇ ਦਿਨ ਹਨ ਜਗਤ ਦੇ, ਸਭ ਥਿੱਤੀ ਸਭ ਵਾਰ, ਜਿੰਨੀਆਂ ਥਿੱਤਾਂ 15 ਹਨ, ਸਾਰੇ ਹਫ਼ਤਾ ਦੇ 12 ਦਿਨ ਹਨ, ਜਿੰਨੇ ਸਭੇ ਰੁੱਤੀ ਮਾਹ ਸਭ, ਸਾਰੀਆਂ 6-6 ਰੁੱਤਾਂ, ਸਾਰੇ ਮਹੀਨੇ 12-12, ਸਭ ਧਰਤੀ ਸਭ ਭਾਰ, ਸਾਰੀਆਂ ਧਰਤੀਆਂ ਸਾਰੀ ਭਾਰ ਬਨਸਪਤੀ ਜਿੰਨੀ ਹੈ, ਸਭੇ ਪਾਣੀ ਪਾਉਣ ਸਭ, ਸਾਰੇ ਪਾਣੀ ਸਭ ਤਰ੍ਹਾਂ ਦੇ, ਤੇ ਪੌਣ 49 ਕਰੋੜ ਵਜਾ ਦੀ ਸਾਰੀ, ਸਭ ਅਗਨੀ ਪਾਤਾਲ, ਸਾਰੀਆਂ 4 ਪ੍ਰਕਾਰ ਦੀਆਂ ਅਗਨੀਆਂ, ਸਾਰੇ ਪਤਾਲ ਆਦਿਕ ਜਿੰਨੇ ਹਨ, ਸਭੇ ਪੁਰੀਆਂ ਖੰਡ ਸਭ, ਸਾਰੀਆਂ ਪੁਰੀਆਂ ਬਿਸ਼ਨਪੁਰੀ ਸ਼ਿਵਪੁਰੀ ਆਦਿਕ ਖੰਡ ਜਿਤਨੇ ਹਨਗੇ ਸਾਰੇ, ਜਿਸ ਪ੍ਰਕਾਰ ਖੰਡਾਂ ਦਾ ਜੰਬੂ ਦੀਪ ਦੇ ਅੰਦਰ 9 ਖੰਡ ਹਨਗੇ, ਜਿਨ੍ਹਾਂ ਦੇ ਇਲਾਵਰਤ ਖੰਡ ਆਦਿਕ, ਭਾਰਤ ਖੰਡ ਆਦਿਕ ਨਾਮ ਹਨ, ਸਭ ਲੋਹਾ ਲੋਹਾ ਆਕਾਰ, ਸਾਰੇ ਲੋਕ ਜਿਹੜੇ ਹਨਗੇ, ਪੂਰ ਮਹਿਰ ਭੋਵ ਜਨ ਲੋਕ ਆਦਿਕ, ਗੋ ਲੋਕ ਆਦਿਕ, ਅਤੇ ਜਿੰਨੇ ਆਕਾਰ ਸਰੀਰ ਧਾਰੀ ਹਨ, ਹੁਕਮ ਨਾ ਜਾਪੀ ਕੇਤੜਾ, ਇਹ ਵਾਹਿਗੁਰੂ ਦਾ ਜਿਹੜਾ ਪਸਾਰਾ, ਹੁਕਮ ਨੀ ਕੋਈ ਜਾਣਿਆ ਜਾ ਸਕਦਾ, ਕਿੰਨਾ ਕੁ ਹੁਕਮ ਹੈ ਉਸਦਾ, ਜਿਸਦੇ ਹੁਕਮ ਵਿੱਚ ਸਾਰੇ ਰੱਖੇ ਹੋਏ ਆ, ਸਕੀਜੈ ਕਾਰ, ਕਿਹੜੀ ਕਿਹੜੀ ਕਾਰ ਤੇ ਲਾਏ, ਇਹ ਵੀ ਕੋਈ ਗਿਣਤੀ ਕਰਕੇ ਕਹਿ ਨੀ ਸਕੀਦੀ, ਦੱਸ ਨੀ ਸਕਦਾ ਕੋਈ, ਅੱਖ ਹੈ ਥੱਕ ਹੈ ਆਖ ਆਖ, ਆਖਣ ਵਾਲੇ ਅਖਿਆਣਾ ਨੂੰ ਆਖਦੇ ਹੈ, ਥੱਕ ਜਾਂਦੇ ਹੈ ਅਖਿਆਣਾ ਨੂੰ ਆਖ ਆਖ ਕੇ ਮੁੱਖ ਦੁਆਰਾ, ਕਰ ਸਿਫਤੀ ਵਿਚਾਰ, ਪਰਮੇਸ਼ਰ ਦੀ ਸਿਫਤੀ ਦਾ ਵਿਚਾਰ ਕਰਨ ਵਾਲੇ ਅੰਤ ਨੀ ਪਾ ਸਕਦੇ, ਤਿਰਨ ਨਾ ਪਾਇਓ ਬੱਪੜੀ, ਜਿਹੜਾ ਸਿਫਤ ਦੀ ਵਿਚਾਰ ਕਰਦਾ ਨਾ ਪਰਮੇਸ਼ਰ ਦੀ, ਉਹ ਜਾਣਦੇ ਹਨ ਬੱਪੜੀ ਬੁੱਧੀ ਵਾਲੇ, ਜਿਹੜੇ ਕਹਿੰਦੇ ਸੀ ਇੰਨਾ ਸੰਸਾਰ ਜਾਣਦੇ ਹੈ, ਉਹਨਾਂ ਨੂੰ ਤਿਰਨ ਨਾ ਪਾਇਓ ਬੱਪੜੀ, ਉਹ ਬੱਪੜੀ ਬੁੱਧੀ ਵਾਲਿਆਂ ਨੇ ਜਰਾ ਮਾਤਰ ਵੀ ਕਿਸੇ ਗਿਆਨ ਨੂੰ ਨੀ ਪਾਇਆ ਹੈ, ਕੱਖ ਮਾਤਰ ਵੀ ਨੀ ਉਸਨੂੰ ਪਾਇਆ ਕੁਛ, ਨਾਨਕ ਕਹਿ ਗਵਾਰ, ਸਤਿਗੁਰੂ ਜੀ ਕਹਿੰਦੇ ਗਵਾਰ ਮੂਰਖ ਹੈ, ਕਹਿੰਦੇ ਅਸੀਂ ਸਾਰੀਆਂ ਰਾਤਾਂ ਗਿਣ ਲੈਂਦੇ ਹਾਂ, ਸਾਰਿਆਂ ਨੂੰ ਦੇਖ ਲੈਂਦੇ ਹਾਂ, ਗਿਣ ਲੈਂਦੇ ਹਾਂ, ਉਹ ਸਮਝਿਆ ਦੀ ਗਿਣਤੀ ਚ ਹੈ, ਪਰਮੇਸ਼ੁਰ ਦੀ ਰਚਨਾ ਦਾ ਅੰਤ ਨੀ ਕੋਈ ਪਾ ਸਕਦਾ, ਮਹੱਲਾ ਪਹਿਲਾ ਅੱਖੀ ਪਰਨ ਜੇ ਫਿਰਾਂ, ਜੇ ਐਡੀ ਸਿੱਧੀ ਵਾਲਾ ਵੀ ਹੋ ਜੇ ਨਾ ਆਦਮੀ, ਅਪ੍ਰਤਾਦਗਰ ਸਿੱਧੀ ਹੈ ਸਾਰ ਸੰਗਤ ਜੀ, ਜਿਵੇਂ ਨਿਗਾਹ ਜਾਂਦੀ ਹੈ ਨਾ, ਨਿਗਾਹ ਨਾਲ ਹੀ ਸਰੀਰ ਲੈ ਜਾਣਾ ਜਿੱਥੇ ਜਾਣਾ ਚਾਹੁੰਦਾ, ਨਿਗਾਹ ਇੰਨੀ ਤੇਜ਼ ਹੈ, ਜਿਸ ਨਿਗਾਹ ਦੇ ਤਾਂ ਇੰਨਾ ਤੇਜ਼ ਮੰਨਿਆ ਹੈ ਕਿ ਅੱਖ ਖੋਲਣ ਅਨੁਸਾਰ ਜਿੱਥੋਂ ਤੱਕ ਨਿਗਾਹ 2 ਮੀਲ 2.5 ਮੀਲ ਤੱਕ ਜਾਂਦੀ ਹੈ, ਇੱਕਦਮ ਜਾਂਦੀ ਹੈ ਨਿਗਾਹ ਅੱਖ ਦੇ ਨਾਲ, ਸਾਧ ਸੰਗਤ ਜੀ, ਸੂਰਜ ਦੀਆਂ ਕਿਰਨਾਂ ਸਕਿੰਟ ਵਿੱਚ 5000 ਮੀਲ ਜਾਂਦੀਆਂ ਜੋ ਚੜ੍ਹਦਾ ਹੈ, ਇਸੇ ਪ੍ਰਕਾਰ ਮਨ ਦਾ ਜਿਹੜਾ ਵੇਗ ਹੈ ਇਹ ਇਹਦੇ ਨਾਲੋਂ ਵੀ ਤੇਜ਼ ਹੈ, ਇਸ ਪ੍ਰਕਾਰ ਅੱਖਾਂ ਦੇ ਪਰਨੇ ਮਨ ਬੁੱਧ ਨੂੰ ਵੀ ਅੱਖਾਂ ਦੇ ਪਰਨੇ ਜੇ ਫਿਰਦੇ ਰਹੀਏ ਜਿੱਧਰ ਨੂੰ ਚਿੱਤ ਕਿਰਦਾ, ਅਪ੍ਰਤਾਦਗਰ ਸਿੱਧੀ ਨੇ ਜਿੱਥੇ ਜਾਣਾ ਚਾਹੀਏ ਸੰਕਲਪ ਨਾਲ ਹੀ ਜਾ ਆਈਏ, ਐਡੀ ਵੱਡੀ ਸ਼ਕਤੀ ਵਾਲੇ ਹੋ ਜਾਈਏ, ਦੇਖਾਂ ਸਭ ਆਕਾਰ, ਅੱਖੀ ਪਰਨੇ ਜੇ ਫਿਰਾਂ, ਅੱਖਾਂ ਦੇ ਪਰਨੇ ਹੋ ਕੇ ਵੀ ਬਲੀ ਹੋ ਜਾਈਏ ਜੇ ਫਿਰਦੇ ਰਹੀਏ ਨਿਗਾਹ ਦੇ ਨਾਲ ਹੀ, ਦੇਖਾਂ ਸਭ ਆਕਾਰ, ਸਾਰੇ ਆਕਾਰ ਜਿੰਨੇ ਹਨਗੇ ਗੁਪਤ ਪ੍ਰਗਟ ਸਾਰਿਆਂ ਨੂੰ ਜਾ ਵੇਖੀਏ, ਐਡੀ ਸੱਥਿਆ ਦੇਵਤਿਆਂ ਦੇ ਦੈਤਾਂ ਦੇ ਮਨੁੱਖਾਂ ਦੇ ਜਿੰਨੇ ਜੀ ਜੰਤ 84 ਲੱਖ ਜੂਨ ਦੇ ਆਕਾਰ ਹੈ ਸਾਰਿਆਂ ਨੂੰ ਵੇਖ ਲਈਏ, ਆ ਨਾਮ ਬ੍ਰਹਮਾ ਦਾ ਹੈ ਵਿਸ਼ਨੂੰ ਦਾ ਹੈ, ਕਾ ਨਾਮ ਕਰਤੇ ਦਾ ਬ੍ਰਹਮਾ ਦਾ ਹੈ, ਰਾ ਨਾਮ ਰੁਦਰ ਦਾ ਹੈ, ਇਹਨਾਂ ਦੇਵਤਿਆਂ ਦੇ ਆਕਾਰਾਂ ਨੂੰ ਵੀ, ਹਿਰਨ ਗਰਭ ਨੂੰ, ਵਿਰਾਟ ਨੂੰ, ਅਭਿਆਕ੍ਰਿਤ ਆਦਿਕਾਂ ਦੇ ਆਕਾਰਾਂ ਨੂੰ ਵੇਖ ਲਈਏ ਜਾ ਕੇ, ਪੁੱਛਾਂ ਗਿਆਨੀ ਪੰਡਤਾਂ, ਗਿਆਨੀ ਜੋ ਵਿਆਸ ਆਦਿਕ ਆ ਉਹਨਾਂ ਨੂੰ ਪੁੱਛ ਲਈਏ, ਪੰਡਿਤ ਜੋ ਵਿਦਵਾਨ ਹਨ ਜੈਮਨ ਮੁਨੀ ਆਦਿਕ ਉਹਨਾਂ ਨੂੰ ਪੁੱਛ ਲਈਏ, ਪੁੱਛਾਂ ਵੇਦ ਵਿਚਾਰ, ਵੇਦਾਂ ਦੀ ਵਿਚਾਰ ਕਰਨ ਵਾਲੇ ਜੋ ਹਨ ਵਿਦਵਾਨ ਉਹਨਾਂ ਨੂੰ ਵੀ ਜਾ ਕੇ ਪੁੱਛ ਲਈਏ, ਪੁੱਛਾਂ ਦੇਵਾ ਮਾਨਸਾਂ, ਦੇਵਤਿਆਂ ਨੂੰ ਵੀ ਜਾ ਕੇ ਪੁੱਛ ਲਈਏ, ਇੱਡੇ ਬਲੀ ਹੋ ਜਾਈਏ, ਮਨੁੱਖਾਂ ਨੂੰ ਵੀ ਸਾਰਿਆਂ ਤੋਂ ਪੁੱਛ ਪੁੱਛ ਲਈਏ, ਜੋਧ ਕਰਹਿ ਅਵਤਾਰ, ਜਿਹੜੇ ਯੋਧੇ ਹਨਗੇ ਅਤੇ ਰਥੀ ਮਹਾਰਥੀ ਅਤਰਥੀ ਆਦਿਕ, ਤੇ ਅਵਤਾਰ ਜੋ ਕ੍ਰਿਸ਼ਨ ਆਦਿਕ ਹੈ, ਰਾਮ ਚੰਦਰ ਆਦਿਕ, ਉਹਨਾਂ ਅਵਤਾਰਾਂ ਨੂੰ ਵੀ ਵਿਚਾਰ ਕਰ ਲਈਏ, ਜਾ ਕੇ ਮਿਲ ਲਈਏ, ਸਿੱਧ ਸਮਾਧੀ ਸਭ ਸੁਣੀ, ਸਿੱਧ ਜਿਹੜੇ ਸਮਾਧੀ ਲਾ ਕੇ ਬੈਠੇ ਹੈ
ਉਹਨਾਂ ਦੇ ਸੰਕਲਪ ਨਾਲ ਜੋ ਕੁਝ ਕਰਦੇ ਹੈ ਉਹ ਸਾਰੀ ਗੱਲ ਸੁਣ ਲਈਏ ਸਮਝ ਲਈਏ ਜਾਏ ਦੇਖਾਂ ਦਰਬਾਰ ਫਿਰ ਧਰਮ ਰਾਜਾ ਦੀ ਕਚਹਿਰੀ ਨੂੰ ਵੀ ਜਾ ਕੇ ਵੇਖ ਲਈਏ ਤੇ ਦਰਬਾਰ ਬਕੁੰਠ ਨੂੰ ਵੀ ਜਾ ਕੇ ਵਿਸ਼ਨੂੰ ਭਗਵਾਨ ਦੇ ਨੂੰ ਦੇਖ ਲਈਏ ਅੱਗੇ ਸੱਚਾ ਸੱਚ ਨਾ ਅੱਗੇ ਤਾਂ ਭਾਈ ਸੱਚਾ ਉਹ ਪੁਰਖ ਹੋਵੇਗਾ ਜਿਹੜਾ ਸੱਚਾ ਨਾਮ ਜਪੇਗਾ ਨਿਰਭਉ ਭੈ ਬਿਨ ਸਾਰ ਉਹ ਨਿਰਭਉ ਸਰੂਪ ਹੈ ਤੇ ਭੈ ਤੋਂ ਬਿਨਾਂ ਹੈ ਉਹ ਸਾਰ ਅਸਲੀ ਸਾਰ ਰੂਪ ਹੈ ਹੋਰ ਕੱਚੀ ਮੱਤੀ ਕੱਚ ਪਿੱਚ ਅੱਗੇ ਦਰਗਾਹ ਹੋਰ ਜਿਹੜੀਆਂ ਚੀਜ਼ਾਂ ਚ ਪਰਚਣੇ ਦੇਖਣ ਚ ਉਹਨਾਂ ਦੀ ਕੱਚੀ ਮੱਤ ਹੈ ਤੇ ਕੱਚ ਪਿਚਕ ਜਾਣ ਵਾਲਾ ਹੈ ਉਹ ਚਲਿਆ ਜਾਣ ਵਾਲਾ ਹੈ ਤੇ ਪਿੱਚ ਨਿੰਮ ਦੀ ਨਿਆਈ ਵਿਸ਼ੇ ਰੂਪੀ ਕੁੜੱਤਣ ਨੂੰ ਹੰਕਾਰ ਰੂਪੀ ਕੁੜੱਤਣ ਨੂੰ ਪੈਦਾ ਕਰਨ ਵਾਲਾ ਹੈ ਅੰਧਿਆ ਅੰਧ ਵਿਚਾਰ ਅੰਧਿਆ ਅਗਿਆਨੀਆਂ ਦੀਆਂ ਅਗਿਆਨਤਾ ਦੀਆਂ ਵਿਚਾਰਾਂ ਹਨਗੀਆਂ ਪਰਮੇਸ਼ਰ ਦਾ ਸੱਚੇ ਨਾਮ ਤੋਂ ਬਿਨਾਂ ਸੱਚੇ ਸਰੂਪ ਤੋਂ ਬਿਨਾਂ ਐਵੇਂ ਅਗਿਆਨ ਦੀਆਂ ਵਿਚਾਰਾਂ ਚ ਪਏ ਫਿਰਦੇ ਹਨ ਨਾਨਕ ਕਰਮੀ ਬੰਦਗੀ ਸਤਿਗੁਰੂ ਜੀ ਕਹਿੰਦੇ ਕਰਮੀ ਜੀਵ ਜੇ ਪਰਮੇਸ਼ਰ ਦੀ ਬੰਦਗੀ ਇਹਦੇ ਕਰਮਾਂ ਚ ਹੋਵੇ ਤਾਂ ਮਹਾਰਾਜ ਦੀ ਭਗਤੀ ਕਰ ਲਵੇ ਨਗਰ ਲੰਘਾਏ ਪਾਰ ਤਾਂ ਮਹਾਰਾਜ ਕਿਰਪਾ ਦ੍ਰਿਸ਼ਟੀ ਕਰਕੇ ਇਹਨੂੰ ਸੰਸਾਰ ਤੋਂ ਪਾਰ ਲੰਘਾ ਦਿੰਦੇ ਹੈ ਆਪਦੇ ਸਰੂਪ ਚ ਮੇਲ ਲੈਂਦੇ ਹੈ ਨਹੀਂ ਤਾਂ ਆਵਾਗਾਉਣ ਚ ਪਿਆ ਰਹਿੰਦਾ ਚਾਹੇ ਦੇਵਤਾ ਬਣ ਜਾਏ ਚਾਹੇ ਅਵਤਾਰਾਂ ਨੂੰ ਮਿਲਦਾ ਰਹੇ ਪੌੜੀ ਨਾਇ ਮੰਨੇ ਦੁਰਮਤ ਗਈ ਦੇਖੋ ਭਾਈ ਪਰਮੇਸ਼ਰ ਦੇ ਨਾਮ ਮੰਨਣ ਦੀ ਵਡਿਆਈ ਹੈ ਜਿਨ੍ਹਾਂ ਜਿਨ੍ਹਾਂ ਨੇ ਪਰਮੇਸ਼ਰ ਦਾ ਨਾਮ ਮੰਨਿਆ ਹੈ ਉਹਨਾਂ ਦੀ ਖੋਟੀ ਮੱਤ ਚਲੀ ਗਈ ਹੈ ਮਤ ਪ੍ਰਗਟੀ ਆਈ ਉਹਨਾਂ ਦੇ ਅੰਦਰ ਪ੍ਰਗਟੀ ਆਇਆ ਉਹਨਾਂ ਦੀ ਮਤੀ ਬੁੱਧੀ ਦੇ ਅੰਦਰ ਆਤਮ ਵਿਸ਼ੈਣੀ ਚ ਬ੍ਰਹਮ ਸਰੂਪ ਪ੍ਰਗਟ ਹੋਇਆ ਹੈ ਨਾਉ ਮੰਨੇ ਹਉਮੈ ਗਈ ਜੋ ਮਹਾਰਾਜ ਦਾ ਨਾਮ ਮੰਨਣ ਕਰਦੇ ਉਹਨਾਂ ਦੀ ਹਉਮੈ ਵੀ ਚਲੀ ਗਈ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ ਸਭ ਰੋਗ ਗਵਾਇਆ ਸਾਰਾ ਗਿਆਨ ਆਦਿਕਾਂ ਦਾ ਰੋਗ ਵੀ ਉਹਨਾਂ ਦਾ ਗਵਾਤਾ ਨਾਇ ਮੰਨੇ ਨਾਮ ਉਪਜੈ ਜਿਹੜੇ ਸੱਚੇ ਪਾਤਸ਼ਾਹ ਦਾ ਨਾਮ ਮੰਨਣ ਕਰਦੇ ਹੈ ਉਹ ਨਾਮ ਕਰਕੇ ਉਪਜਾ ਨਾ ਉਭਰ ਜਾਂਦੇ ਹੈ ਬਚ ਜਾਂਦੇ ਹੈ ਉਹਨਾਂ ਦਾ ਨਾਮ ਦੁਨੀਆਂ ਚ ਉਪਜਾ ਪ੍ਰਗਟ ਹੋ ਜਾਂਦਾ ਹੈ ਸਹਿਜੇ ਨਾਮ ਜੋ ਪ੍ਰਸਿੱਧ ਬ੍ਰਹਮ ਹੈ ਉਹ ਉਪਜਾ ਪ੍ਰਗਟ ਹੋ ਜਾਂਦਾ ਹੈ ਸਹਿਜੇ ਸੁਖ ਪਾਇਆ ਸੁਤੇ ਸਿੱਧ ਉਹਨਾਂ ਨੇ ਆਤਮ ਸੁਖ ਨੂੰ ਪਾ ਲਿਆ ਹੈ ਨਾਏ ਮੰਨੇ ਸ਼ਾਂਤ ਉਪਜੈ ਸੱਚੇ ਪਾਤਸ਼ਾਹ ਦਾ ਨਾਮ ਜਿਹਨਾਂ ਨੇ ਮੰਨਣ ਕੀਤਾ ਹੈ ਉਹਨਾਂ ਨੂੰ ਸ਼ਾਂਤੀ ਪੈਦਾ ਹੋ ਜਾਂਦੀ ਹੈ ਹਰ ਮਨ ਵਸਾਇਆ ਹਰੀ ਦੇ ਨਾਮ ਨੂੰ ਜਿਨ੍ਹਾਂ ਚ ਗੁਰਾਂ ਦੇ ਉਪਦੇਸ਼ ਦੁਆਰਾ ਸ਼ਿਰੋਮਣੀ ਨੂੰ ਮਨ ਚ ਵਸਾਇਆ ਹੈ ਨਾਨਕ ਨਾਮ ਰਤਨ ਹੈ ਸਤਿਗੁਰੂ ਜੀ ਕਹਿੰਦੇ ਭਾਈ ਮਹਾਰਾਜ ਦਾ ਨਾਮ ਹੀ ਰਤਨ ਦੀ ਨਿਆਈ ਅਮੋਲਕ ਹੈ ਗੁਰਮੁਖ ਹਰ ਧਿਆਇਆ ਇਹ ਗੁਰਮੁਖਾਂ ਨੇ ਪਰਮੇਸ਼ਰ ਨੂੰ ਧਿਆਉਣਾ ਕੀਤਾ ਮਨਮੁਖਾਂ ਨੂੰ ਧਿਆਉਂਦੇ ਹਨ ਸਲੋਕ ਮਹੱਲਾ ਪਹਿਲਾ ਹੋਰ ਸ਼ਰੀਕ ਹੋਵੇ ਕੋਈ ਤੇਰਾ ਮਹਾਰਾਜ ਦੇ ਸਨਮੁਖ ਚਿੱਤ ਜੋੜ ਕੇ ਕਹਿਣ ਦਾ ਤਰੀਕਾ ਦੱਸਦੇ ਹਨ ਆਪਾਂ ਨੂੰ ਹਾਂਜੀ ਹੋਰ ਸ਼ਰੀਕ ਹੋਵੇ ਕੋਈ ਤੇਰਾ ਹੇ ਸੱਚੇ ਪਾਤਸ਼ਾਹ ਕੋਈ ਤੇਰਾ ਹੋਰ ਸ਼ਰੀਕ ਹੋਵੇ ਤੇਰੇ ਬਰਾਬਰ ਦਾ ਕੋਈ ਪਾਤਸ਼ਾਹ ਹੋਵੇ ਇਸ ਅੱਗੇ ਤੁਧ ਆਖਾਂ ਉਹਦੇ ਅੱਗੇ ਤੇਰੀ ਸਿਫਤ ਆਖੀਏ ਤਾਂ ਮਹਾਰਾਜ ਸੋਭਾ ਬਣਦੀ ਹੈ ਤੇਰਾ ਸ਼ਰੀਕ ਕੋਈ ਹੈ ਨੀ ਕਹੀਏ ਕਿਹਨੂੰ ਕਿਹਦੇ ਕੋਲੇ ਜਾ ਕੇ ਫਿਰ ਸਿਫਤ ਹੁੰਦੀ ਹੈ ਪੂਰੀ ਤੇਰੇ ਬਰਾਬਰ ਦਾ ਕੋਈ ਹੋਵੇ ਨਾ ਸ਼ਰੀਕ ਉਹਦੇ ਕੋਲੇ ਜਾ ਕੇ ਤੇਰੀ ਸਿਫਤ ਨੂੰ ਕਹੀਏ ਕਿ ਤੂੰ ਐਡਾ ਵੱਡਾ ਹੈ ਤੁਧ ਅੱਗੇ ਤੁਧ ਸਾਲਾ ਹੀ ਕੋਈ ਸ਼ਰੀਕ ਮਾਰਾ ਹੈ ਨੀ ਇਸ ਕਰਕੇ ਤੇਰੀ ਸਿਫਤ ਤੇਰੇ ਅੱਗੇ ਹੀ ਅਸੀਂ ਕਰਦੇ ਹਾਂ ਹੋਰ ਕਿਹਦੇ ਕੋਲੇ ਜਾ ਕੇ ਦੱਸੀਏ ਤੇਰੇ ਅੱਗੇ ਤੇਰੀ ਸਿਫਤ ਕਰਦੇ ਹਾਂ ਸਲਾਉਂਦੇ ਹਾਂ ਮੈਂ ਅੰਧੇ ਨਾਉ ਸੁਜਾਖਾ ਇਹ ਮਾਰਾ ਮਮਤਾ ਕਰਕੇ ਅਸੀਂ ਜੋ ਅੰਨੇ ਹੋਏ ਹਾਂ ਸਾਨੂੰ ਤੇਰਾ ਨਾਮ ਹੀ ਸੁਜਾਖਾ ਵਿਰਾਗ ਵੇਖ ਰੂਪੀ ਨੇਤਰਾਂ ਦੇ ਦੇਣ ਵਾਲਾ ਹੈ ਪਰੋਖ ਅਪਰੋਖ ਗਿਆਨ ਰੂਪੀ ਅੱਖਾਂ ਦੇਣ ਵਾਲਾ ਸੁਜਾਖਾ ਕਰਨ ਵਾਲਾ ਹੈ ਜੇਤਾ ਆਖਣ ਸਾਹੀ ਸਭ ਦੀ ਜਿੰਨਾ ਕੋਈ ਆਖਣਾ ਹੈ ਉਹ ਸਾਹੀ ਸਭ ਦੀ ਸ਼ਾਹੀ ਪਾਪ ਕਰਕੇ ਪਾਪਾਂ ਦਾ ਕਹਿਣਾ ਬਣਦਾ ਨਾ ਤੇ ਸਭ ਦੀ ਨਾ ਸਫੇਦੀ ਦਾ ਸ਼ਾਹੀ ਤੇ ਸਫੇਦੀ ਪਾਪ ਤੇ ਪੁੰਨ ਦਾ ਹੀ ਨਿਰਣਾ ਨਾ ਜਿਹੜਾ ਕੁਛ ਕਹਿਣਾ ਹੈ ਭਾਖਿਆ ਭਾਏ ਸੁਭਾਈ ਸਾਹੀ ਸਭ ਦੀ ਸ਼ਾਹੀ ਵਾਲੇ ਪਾਪੀਆਂ ਦਾ ਕਥਨ ਬਣਦਾ ਹੈ ਅਗਿਆਨੀਆਂ ਦਾ ਤੇ ਸਬਦੀ ਪੁੰਨੀਆਂ ਪੁਰਖਾਂ ਦਾ ਕਹਿਣਾ ਹੀ ਬਣਦਾ ਹੈ ਨਾ ਜਾਂ ਗਿਆਨਵਾਨਾਂ ਦਾ ਕਹਿਣਾ ਬਣਦਾ ਹੈ ਪਾਖਿਆ ਭਾਏ ਸੁਭਾਈ ਇਸੇ ਪ੍ਰਕਾਰ ਜੇਤਾ ਆਖਣ ਸ਼ਾਹੀ ਸ਼ਬਦੀ ਸ਼ਬਦ ਜੋ ਵੇਦ ਹਨਗੇ ਉਹ ਸ਼ਾਹੀ ਦੇ ਵਿੱਚ ਲਿਖੇ ਹੋਏ ਜਿਤਨਾ ਆਖਣਾ ਹੈ ਪਾਖਿਆ ਭਾਏ ਸੁਭਾਈ ਅਤੇ ਵੇਦ ਜਿਹਨੂੰ ਨੇਤ ਨੇਤ ਕਰਕੇ ਕਹਿੰਦੇ ਹੈ ਉਹਨਾਂ ਦੀ ਸ਼ਾਹੀ ਜਿਹੜੀ ਹੈ ਪਾਪਾਂ ਦੀ ਉਹ ਕੱਟੀ ਜਾਂਦੀ ਹੈ ਤੇ ਸ਼ਬਦੀ ਸਫੈਦੀ ਉੱਤਮ ਗਿਆਨ ਦੀ ਪ੍ਰਗਟ ਹੋ ਜਾਂਦੀ ਹੈ ਕਿਹਨਾਂ ਨੂੰ ਹੁੰਦੀ ਹੈ ਇਹ ਪਾਖਿਆ ਭਾਏ ਸੁਭਾਈ ਜਿਹਨਾਂ ਨੂੰ ਭਾਵ ਪ੍ਰੇਮ ਦੇ ਨਾਲ ਸੁਭਾਵਕ ਹੀ ਮਹਾਰਾਜ ਜਸ ਨੂੰ ਆਖਿਆ ਹੈ
ਉਹਨਾਂ ਨੂੰ ਸਾਧ ਸੰਗਤ ਜੀ ਅਗਿਆਨ ਦੀ ਸ਼ਾਹੀ ਮਿਟ ਜਾਂਦੀ ਹੈ, ਸਭ ਦੀ ਸਫੇਦੀ ਬ੍ਰਹਮ ਗਿਆਨ ਦੀ ਹੋ ਜਾਂਦੀ ਹੈ। ਇਹ ਵੇਦ ਸਾਰੇ ਕਹਿੰਦੇ ਹਨ ਕਿ ਪ੍ਰੇਮ ਦੇ ਨਾਲ ਉਸ ਨੂੰ ਸੁਭਾਵਿਕ ਹੀ ਹਰ ਵਕਤ ਉਚਾਰਨਾ ਚਾਹੀਦਾ ਹੈ। ਨਾਨਕ ਬਹੁਤਾ ਇਹੋ ਆਖਣ, ਫਿਰ ਸੱਚੇ ਪਾਤਸ਼ਾਹ ਗੁਰੂ ਸਾਹਿਬ ਜੀ ਕਹਿੰਦੇ ਬਹੁਤਾ ਇਹੋ ਹੀ ਕਹਿਣਾ ਬਣਦਾ ਨਾ। ਸਭ ਤੇਰੀ ਵਡਿਆਈ, ਸਭ ਮਾਰੇ ਆਪਦੀ ਵਡਿਆਈ ਹੈ, ਹੋਰ ਕੋਈ ਇਦੋਂ ਪਰੇ ਕੀ ਕਰ ਸਕੇਗਾ। ਮਹੱਲਾ ਪਹਿਲਾ ਜਾਂ ਨਾ ਸਿਆ ਕਿਆ ਚਾਕਰੀ, ਇਹ ਜੀਵ ਕਹਿੰਦੇ ਸੀ ਤਾਂ ਜੀ ਸਭ ਆਪਦੀ ਹਿੰਮਤ ਨਾਲ ਹੀ ਕਰਦੇ ਜੋ ਕੁਛ ਕਰਦੇ ਹੈ, ਤਾਂ ਗੁਰੂ ਮਹਾਰਾਜ ਕਹਿੰਦੇ ਹੇ ਜੀਵ ਕਿਉਂ ਮਾਣ ਕਰਦੇ ਹੋ ਤੁਸੀਂ। ਜਾਂ ਨਾ ਸਿਆ ਕਿਆ ਚਾਕਰੀ, ਜਦੋਂ ਤੂੰ ਹੇ ਜੀਵ ਰਕਤ ਬਿੰਦ ਦਾ ਕੋਈ ਸਰੀਰ ਤੇਰਾ ਬਣਿਆ ਹੀ ਨਹੀਂ ਸੀ, ਮਾਤਾ ਦੇ ਗਰਭ ਵਿੱਚ ਸੀ, ਉਦੋਂ ਤੇਰੀ ਮਾਤਾ ਦੇ ਇਹ ਧੁੰਨੀ ਥਾਣੀ ਨਾੜੂਆ ਬਣਾ ਕੇ ਤੇਰੀ ਪਾਲਣਾ ਕੀਤੀ, ਮਾਤਾ ਦਾ ਖਾਧਾ ਪੀਤਾ ਜਿਹੜਾ ਅੰਨ ਸੀ ਉਹਦਾ ਰਸ ਤੇਰਾ ਧੁੰਨੀ ਥਾਣੀ ਨਾੜੂਏ ਥਾਣੀ ਤੇਰੇ ਪੇਟ 'ਚ ਪ੍ਰਵੇਸ਼ ਹੁੰਦਾ ਸੀ, ਆਧਾਰ ਦਿੰਦਾ ਸੀ ਪਰਮੇਸ਼ਰ। ਉਦੋਂ ਦੱਸ ਤੂੰ ਕੀ ਨੌਕਰੀ ਕਰਦਾ ਸੀ, ਜਦੋਂ ਕੁਝ ਵੀ ਨਹੀਂ ਸੀ ਤੂੰ, ਉਦੋਂ ਤੇਰੇ ਮਾਤਾ ਦੇ ਖਾਧੇ ਪੀਤੇ ਅੰਨ ਦੇ ਨਾਲ ਜਿਹੜਾ ਨਾੜੂਆ ਸੀ ਤੇਰਾ ਧੁੰਨੀ 'ਚ, ਉਸ ਦੁਆਰਾ ਤੇਰੇ ਅੰਦਰ ਰਸਕਸ ਪਹੁੰਚਾਉਂਦਾ ਸੀ, ਐਡਾ ਉਹ ਸਮਰੱਥ ਹੈ। ਤੂੰ ਕਹਿੰਦੇ ਮੈਂ ਕੁਛ ਕਰ ਸਕਦਾ ਜਾਂ ਜੰਮੇ ਕਿਆ ਕਾ, ਜਦੋਂ ਜੰਮਿਆ ਮਾਤਾ ਦੇ ਆਸਰਾ 'ਚ ਦੁੱਧ ਤੈਨੂੰ ਦੇ ਦਿੱਤਾ, ਉਦੋਂ ਤੂੰ ਕਿਹੜਾ ਉਹਦਾ ਹਲਵਾ ਹੋਇਆ ਸੀ, ਉਦੋਂ ਵੀ ਪਰਮੇਸ਼ਰ ਪਰਉਪਕਾਰ ਨਾਲ ਹੀ ਪਾਲਣਾ ਕੀਤੀ ਹੈ ਤੇਰੀ, ਐਵੇਂ ਹੰਕਾਰ ਕਰਦਾ ਤੂੰ। ਸਭ ਕਾਰਨ ਕਰਤਾ ਕਰੇ, ਇਹ ਕਈ ਪਾਠ ਨਸਿਆ ਪੜ੍ਹ ਦਿੰਦੇ, ਨਸਿਆ ਨਹੀਂ ਪਾਠ ਕਰਨਾ, ਜਾਂ ਨਾ ਸਿਆ ਕਿਆ ਚੱਕਰੀ ਹੈ, ਇਹੋ ਹੀ ਪਾਠ ਹੈ। ਸਭ ਕਾਰਨ ਕਰਤਾ ਕਰੇ, ਬਈ ਨਸ ਗਿਆ ਤਾਂ ਨੌਕਰੀ ਕਾਹਦੀ ਹੈ। ਜਹੇਦਾਰ ਗੁਰਦਿਆਲ ਸਿੰਘ ਸੰਤਾਂ ਨੂੰ ਪੁੱਛਿਆ ਸੀ, ਸੰਤਾਂ ਨੇ ਕਿਹਾ ਭਾਈ ਸਾਹਿਬ ਫਿਰ ਅਗਲਾ ਅਰਥ ਕਰੋ, ਅਜੇ ਜੰਮਿਆ ਨਹੀਂ, ਜਦੋਂ ਨਸ ਕਿੱਧਰ ਨੂੰ ਗਿਆ ਸੀ। ਸੋ ਇਸ ਕਰਕੇ ਜਾਂ ਨਾ ਸਿਆ ਕਿਆ ਚਾਕਰੀ, ਜਦੋਂ ਇਹ ਕੁਝ ਵੀ ਨਹੀਂ ਸੀ ਬਣਿਆ ਉਦੋਂ ਕਿਹੜੀ ਚਾਕਰੀ ਕਰਦਾ ਸੀ, ਮਾਤਾ ਦੇ ਖਾਧੇ ਪੀਤੇ ਰਸ ਦੇ ਵਿੱਚੋਂ ਨਾੜੂਏ ਦੀ ਰਾਹੀਂ ਇਹਨੂੰ ਪਹੁੰਚਾਉਂਦਾ ਸੀ ਜੋ ਰਸਕਸ ਹੈ ਇਹਦੀ ਸਰੀਰ ਨੂੰ ਕਾਇਮ ਕਰਨ ਵਾਸਤੇ। ਜਦੋਂ ਜੰਮਿਆ ਉਦੋਂ ਜੰਮਦੇ ਨੂੰ ਦੁੱਧ ਦੇ ਤਾਂ ਕਿਹੜੀ ਕਾਰ ਕੀਤੀ ਸੀ, ਸਭ ਕਾਰਨ ਕਰਤਾ ਕਰੇ, ਸਾਰਿਆਂ ਕਾਰਜਾਂ ਨੂੰ ਕਰਤਾ ਪੁਰਖ ਹੀ ਕਰ ਰਿਹਾ ਹੈ। ਦੇਖੇ ਵਾਰ ਵਾਰ ਜੀਆਂ ਦੀ ਕਰਨੀ ਨੂੰ ਵੇਖ ਰਿਹਾ ਹੈ ਕਿ ਸੰਤੋਖੀ ਹੈ ਇਹ ਲਾਲਚੀ ਹੈ। ਜੇ ਚੁੱਪ ਹੈ ਜੇ ਕਰਕੇ ਚੁੱਪ ਕਰ ਰਹੀ ਹੈ, ਤੇ ਜਿਹੜੇ ਗੁੰਗੇ ਹੈ ਵਿਚਾਰੇ ਚੁੱਪ ਹੈ, ਤੇ ਜਿਹੜੇ ਮੰਗਤੇ ਮੰਗਦੇ ਹਨ। ਦਾਤ ਕਰੇ ਦਾਤਾਰ, ਪਰਮੇਸ਼ੁਰ ਤਾਂ ਚੁੱਪ ਰਿਹਾ ਨੂੰ ਵੀ ਦਾਤ ਦੇ ਦਿੰਦਾ ਹੈ ਤੇ ਮੰਗਣ ਵਾਲਿਆਂ ਨੂੰ ਵੀ ਦਾਤ ਦਿੰਦਾ ਹੈ, ਚਾਹੇ ਮੰਗਦੇ ਰਹੀਏ ਚਾਹੇ ਚੁੱਪ ਰਹੀਏ। ਅੰਦਰਲੇ ਸੰਕਲਪ ਨੂੰ ਪਰਮੇਸ਼ੁਰ ਜਾਣਦਾ ਹੀ ਹੈ ਨਾ, ਉਹ ਦਾਤਾ ਨੂੰ ਕਰਨ ਵਾਲਾ ਆਪ ਹੀ ਦਾਤਾ। ਇੱਕ ਦਾਤਾ ਸਭ ਮੰਗਤੇ, ਇੱਕੋ ਪਰਮੇਸ਼ੁਰ ਦਾਤਾ ਸਾਰੇ ਮੰਗਤੇ ਹੈ। ਫਿਰ ਦੇਖੇ ਆਕਾਰ, ਸਾਰੇ ਆਕਾਰਾਂ ਨੂੰ ਫਿਰ ਕੇ ਵੇਖ ਲਓ, ਸਾਰੇ ਮੰਗਦੇ ਹੀ ਹੈ। ਇੱਕ ਜਿਮੀਦਾਰ ਸੀ ਸਰ ਸੰਗੇ ਜੀ, ਰਾਜੇ ਨੂੰ ਸ਼ਿਕਾਰ ਗਏ ਨੂੰ ਤੇਹ ਲੱਗੀ, ਉਸ ਹਲਮਾਂ ਦੇ ਠੰਡਾ ਪਾਣੀ ਕੋਲੇ ਰੱਖਿਆ ਸੀ ਮੱਗੀ 'ਚ, ਪਾਣੀ ਪਿਆ ਤਾਂ ਰਾਜਾ ਕਹਿੰਦਾ ਵੀ ਕਿਤੇ ਆਈ ਮੇਰੇ ਕੋਲੇ ਆਪਣੀ ਮੋਹਰ ਛਾਪ ਦੇ ਆਇਆ। ਇਹ ਜੱਟ ਨੂੰ ਕਿਹਾ ਵੀ ਮੰਗਣਾ ਤਾਂ ਆਪਾਂ ਕੁਛ ਨਹੀਂ, ਚਲੋ ਵੇਖਿਆ ਜੀ ਇਹ ਰਾਜੇ ਨੂੰ। ਰਾਜਾ ਇਹ ਨਵਾਜ਼ ਪੜ੍ਹਦਾ ਸੀ, ਨਵਾਜ਼ ਪੜ੍ਹਦੇ ਦੇ ਕੋਲੇ ਜਾ ਕੇ ਖੜਾ ਹੋ ਗਿਆ ਜੱਟ, ਇਹ ਹੱਥ ਜੋੜ ਕੇ ਦੁਆ ਕਰਦਾ ਹੈ। ਵਜ਼ੀਰ ਨੂੰ ਪੁੱਛਿਆ ਇਹ ਕੀ ਕਰਦਾ ਹੈ, ਕਹਿੰਦਾ ਇਹ ਕਿ ਖੁਦਾ ਤੋਂ ਦੁਆ ਮੰਗਦਾ। ਕਹਿੰਦੇ ਅੱਛਾ ਇਹ ਵੀ ਮੰਗਦਾ ਹੈ ਜੇ, ਤਾਂ ਫਿਰ ਮੰਗਤੇ ਤੋਂ ਕੀ ਮੰਗਣਾ, ਮੈਂ ਤਾਂ ਵੇਖਣ ਵਾਸਤੇ ਆਇਆ ਸੀ, ਮੈਂ ਕਿਹਾ ਇਹ ਨਹੀਂ ਕਿਸੇ ਤੋਂ ਮੰਗਦਾ ਹੋਣਾ। ਝੱਟ ਹੀ ਚੱਲਿਆ ਗਿਆ, ਕਹਿੰਦੇ ਜਿਹਦਾ ਇਹ ਮੰਗਦਾ ਉਸੇ ਤੋਂ ਮੰਗਾਂਗੇ। ਇਸ ਪ੍ਰਕਾਰ ਇੱਕ ਦਾਤਾ ਸਭ ਮੰਗਤੇ, ਇੱਕੋ ਹੀ ਦਾਤਾ ਪਰਮੇਸ਼ਰ ਹੈ ਔਰ ਸਾਰੇ ਮੰਗਦੇ ਹਨ। ਫਿਰ ਦੇਖੇ ਆਕਾਰ, ਫਿਰ ਕੇ ਸਾਰਿਆਂ ਆਕਾਰਾਂ ਦੇ ਅੰਦਰ ਉਹ ਜੋਤੀ ਸਰੂਪ ਵੇਖਦਾ ਜੀਆਂ ਦੀਆਂ ਕਰਤੱਬਾਂ ਨੂੰ। ਨਾਨਕ ਏਵੈ ਜਾਣੀਐ, ਸਤਿਗੁਰੂ ਸਾਹਿਬ ਜੀ ਕਹਿੰਦੇ ਇਸ ਤਰ੍ਹਾਂ ਜਾਣਨਾ ਕਰੋ। ਜੀਵੈ ਦੇਵਨਹਾਰ, ਸਦਾ ਮਹਾਰਾਜ ਜਿਉਂਦਾ ਅਸੀਸ ਦੇਈਏ ਦੇਣਹਾਰੇ ਨੂੰ, ਸਦਾ ਉਹ ਜਿਉਂਦਾ ਹੈ ਉਸ ਦੇ ਆਸਰੇ, ਜਿਹਨਾਂ ਚਿਰ ਦਾਤਾ ਜਿਉਂਦਾ ਜੀਵੇ ਦਾਤਾ ਮਰੇ ਨਾ ਕੋਏ, ਨਾਨਕ ਮੁੱਠੇ ਜਾਹ ਨਾਹੀਂ ਮਨ ਸੋਏ। ਪੌੜੀ ਨਾਏ ਮੰਨੇ ਸੁਰਤ ਉਪਜੈ, ਪਰਮੇਸ਼ਰ ਦੇ ਨਾਮ ਦਾ ਮੰਨਣ ਕਰਨੇ ਕਰਕੇ ਭਾਈ ਸੁਰਤ ਪ੍ਰੀਤੀ ਪੈਦਾ ਹੁੰਦੀ ਹੈ, ਸੁਰਤ ਗਿਆਤ ਪਰਮੇਸ਼ਰ ਦੀ ਪੈਦਾ ਹੁੰਦੀ ਹੈ। ਨਾਮੇ ਮਤ ਹੋਈ, ਨਾਮ ਕਰਕੇ ਹੀ ਆਤਮ ਵਿਸ਼ੈਣੀ ਮਤੀ ਹੁੰਦੀ ਹੈ। ਨਾਏ ਮੰਨੇ ਗੁਣ ਉਚਰੈ, ਸੱਚੇ ਪਾਤਸ਼ਾਹ ਦਾ ਨਾਮ ਜੋ ਮੰਨਣ ਕਰੀਏ ਫਿਰ ਨਿਧਿਆਸਨ ਕਰੀਦਾ, ਗੁਣਾਂ ਨੂੰ ਉਚਾਰਨ ਲੱਗ ਜੀਦਾ ਮਹਾਰਾਜਿਆਂ ਨੂੰ। ਨਾਮੇ ਸੁਖ ਸੋਈ,
नाम करके सुख की प्राप्ति होंगी, सोई सुख आत्मनंद रूपी सुख की प्राप्ति, वह सुख रूपी हो जाता पुरख। भ्रम कटी पातशाह का नाम मनन करके भरम भी अंदरों कटिया जाता है, फिर दुख ना हो, फिर भाई जमन मन का दुख नहीं उस पुरख नू हुंदा कदे। नाए मन्ने सालाही है, सचे पातशाह का नाम मनन भी करिए, मनन करके सलाहिए, सिफत भी करिए, कमाई भी करिए, पापा मत धोई, इस प्रकार बुद्धि दे अंदर भरिए मत पापा के संग, वो धोपे नावे के रंग, मती दे पापा नू सारे नू धो लीजिए। इस तरह नानक पूरे गुरते नाओ मनिए, सतगुरु जी कहंदे ने पूर्ण गुरां तो, गुरु रामदास जी कहंदे ने मन्या जांदा नाम गुरु नानक, गुरु अंगद साहिब, गुरु अमरदास साहिब तो, जिन देवै सोई, जिन्हां नू सतगुरु जी दिंदे हन सोई पुरख नाम की दात पाउंदे हन। श्लोक महला पहला, शास्त्र वेद पुराण पढ़ांता, ये पंडित विद्वान गुरु साहिब दे पास करतार पर काया है। वो इस पंडित का ख्याल सी कि मैं विद्यावान बहुत हाँ, ते सिखा दे ताई जे गुरु साहब आग्या दे देन, मैं कोई इत्थे मेरी रोजी बन जे, ते गुरु साहब कहिंदे जो तैनूं लोड़ है भाई मंग ला, तेरा संकल्प असीं बुझ लिया है, महाराज मैं प्राण पढ़िया होया हाँ। ता सतगुरु महाराज फरमाउंदे हन, श्लोक महला पहला, शास्त्र वेद पुराण पढ़ांता, ते भाई छह शास्त्रां नूं भी पढ़दा है तूं, ਅਤੇ 18 ਪੁਰਾਣਾਂ ਨੂੰ ਵੀ ਪੜ੍ਹਦਾ ਹੈ, ਵੇਦਾਂ ਨੂੰ ਵੀ ਪੜ੍ਹਦਾ ਹੈ। ਪੁਕਾਰ ਅੰਤਾ ਅਜਾਣ ਅੰਤਾ, ਤੂੰ ਪੁਕਾਰਦਾ ਕਿ ਕੋਈ ਏਕ ਮੇਵਾ ਦੁਤੀ ਬ੍ਰਹਮ, ਉਹ ਪੁਕਾਰਦਾ ਵੀ ਹੈ ਪਰ ਉਸ ਉਦੈਤ ਨੂੰ ਬ੍ਰਹਮ ਤੋਂ ਅਜਾਣ ਅੰਤਾ ਅਣਜਾਣ ਹੈ ਤੂੰ, ਉਸਦਾ ਤੈਨੂੰ ਗਿਆਨ ਨਹੀਂ ਹੈ, ਕਹੀ ਜਾਂਦਾ ਤੂੰ ਵੇਦਾਂ ਸ਼ਾਸਤਰਾਂ ਦੁਆਰਾ, ਪਰ ਉਸ ਤੋਂ ਵੱਲੋਂ ਅਗਿਆਤ ਹੈ ਤੂੰ, ਅਣਜਾਣ ਪੁਣੇ ਚ ਪੁਕਾਰਾਂ ਕਰਦਾ। ਜੇ ਤੂੰ ਜਾਣ ਲਵੇ ਫਿਰ ਤੈਨੂੰ ਪੁਕਾਰਾਂ ਕਰਨ ਦੀ ਕੀ ਲੋੜ ਹੈ। ਜਾਂ ਬੂਝੇ ਤਾਂ ਸੂਝੇ ਸੋਈ, ਜੇ ਗੁਰੂ ਸਾਹਿਬ ਤੋਂ ਬੂਝੇ ਪੁੱਛੇ ਤੂੰ, ਤੇ ਫਿਰ ਸੂਝੇ ਦਿਸਿਆ ਵੇ ਸੋ ਪਰਮੇਸ਼ਰ, ਤੂੰ ਪਗ ਪਦ ਦੇ ਲੱਖ ਅਰਸ ਨੂੰ ਜੇ ਬੁੱਝ ਲਵੇ, ਫਿਰ ਤਦ ਪਦ ਲੱਖ ਅਰਸ ਜੇ ਆਵੇ ਦਿਸਿਆ ਵੇ ਤੈਨੂੰ। ਨਾਨਕ ਆਖੇ ਕੂਕ ਨਾ ਹੋਈ, ਫਿਰ ਗੁਰੂ ਨਾਨਕ ਜੀ ਕਹਿੰਦੇ ਆ ਤੈਨੂੰ ਇਹ ਵੇਦ ਸ਼ਾਸਤਰ ਉਚਾਰਨ ਦੀ ਕੂਕ ਨਾ ਹੀ ਹੋਊ, ਤੇ ਜਮਾਂ ਦੇ ਘਰ ਚ ਜਾ ਕੇ ਵੀ ਜਦੋਂ ਕੂਕਾਂ ਮਾਰੇਗਾ, ਉਹ ਕੂਕ ਵੀ ਤੈਨੂੰ ਕਰਨੀ ਨੀ ਪਊਗੀ ਜਮਾਂ ਦੇ ਦੁੱਖ ਨੂੰ ਵੇਖ ਕੇ। ਮਹੱਲਾ ਪਹਿਲਾ, ਜਾਂ ਹਾਂ ਤੇਰਾ ਤਾਂ ਸਭ ਕੁਛ ਮੇਰਾ, ਹੇ ਪਰਮੇਸ਼ਰ ਜਦੋਂ ਮੈਂ ਤੇਰਾ ਬਣ ਗਿਆ ਸੇਵਕ, ਤਾਂ ਮਾਰਾ ਤੈਂ ਸਾਨੂੰ ਸਭ ਕੁਛ ਮੇਰਾ ਬਣਾ ਦਿੱਤਾ, ਮੈਨੂੰ ਬਖਸ਼ਤਾ ਹੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕੰਮ ਛੰਦਾ, ਤੂੰ ਸਭ ਕੁਛ ਮੈਨੂੰ ਸੌਂਪਿਆ ਜਾਂ ਤੇਰਾ ਬੰਦਾ, ਜਦੋਂ ਮਾਰਾ ਅਸੀਂ ਤੇਰੇ ਬਣ ਗਏ ਤਾਂ ਸਭ ਕੁਛ ਜੋ ਪਾਤਸ਼ਾਹ ਦਾ ਉਹ ਸੇਵਕ ਦਾ ਹੁੰਦਾ ਹੈ, ਸਭ ਕੁਝ ਸਾਡਾ ਹੋ ਗਿਆ। ਹਾਂ ਨਾਹੀ ਤੂੰ ਹੋਵੇ, ਹੁਣ ਅਸਲ ਚ ਮਾਰਾ ਅਸੀਂ ਕੋਈ ਚੀਜ਼ ਨਹੀਂ ਹਾਂ, ਤੇ ਤੁਸੀਂ ਪਿੱਛੇ ਸੀ, ਤੁਸੀਂ ਹੁਣ ਹੈ, ਤੁਸੀਂ ਅੱਗੇ ਨੂੰ ਮਾਰਾ ਹੋਵੋਗੇ। ਆਪੇ ਸਕਤਾ ਆਪੇ ਸੁਰਤਾ, ਆਪ ਹੀ ਮਾਰਾ ਮਾਇਆ ਸਬਲ ਹੋ ਕੇ ਸ਼ਕਤੀ ਵਾਲਾ ਹੋ ਰਿਹਾ, ਆਪਦੀ ਸ਼ਕਤੀ ਨੂੰ ਆਪਦੇ ਬਸ ਕਰਨ ਵਾਲਾ ਹੈ, ਆਪ ਹੀ ਸੁਰਤਾ ਸਰੋਤਾ ਰੂਪ ਹੋ ਰਿਹਾ ਹੈ, ਆਪ ਹੀ ਸ਼ਕਤੀ ਵਾਲਾ ਗੁਰੂ ਬਣ ਰਿਹਾ ਹੈ, ਬ੍ਰਹਮ ਸਰੋਤਰੀ ਬ੍ਰਹਮ ਨੇਸ਼ਟੀ, ਆਪ ਹੀ ਸੁਣਨ ਵਾਲਾ ਜੋ ਜਿਗਿਆਸੂ ਹੈ ਉਹ ਹੋ ਰਿਹਾ ਹੈ, ਆਪੇ ਆਪੇ ਸਕਤਾ ਆਪੇ ਸੁਰਤਾ, ਆਪ ਹੀ ਸੱਚੇ ਪਾਤਸ਼ਾਹ ਸ਼ਕਤਾ ਸ਼ਕਤੀ ਵਾਲਾ ਮਾਇਆ ਸਬਲ ਬ੍ਰਹਮ ਕਹਾ ਰਿਹਾ ਹੈ, ਆਪੇ ਸੁਰਤਾ ਤੇ ਆਪ ਹੀ ਸ੍ਰੇਸ਼ਟ ਪ੍ਰੀਤੀ ਵਾਲਾ ਸਤਿਗੁਰੂ ਰੂਪ ਧਾਰ ਰਿਹਾ ਹੈ, ਆਪ ਹੀ ਇਸੇ ਪ੍ਰਕਾਰ ਸਕਤਾ ਸਤਿਗੁਰੂ ਸ਼ਕਤੀ ਵਾਲਾ ਸਿੱਖਾਂ ਦੇ ਤਾਕਤ ਦੇ ਨਾਲ ਵਿਕਾਰਾਂ ਨੂੰ ਮੇਟ ਦਿੰਦੇ ਹੋ ਨਜ਼ਰ ਦੇ ਨਾਲ, ਜੋ ਸ਼ਕਤੀ ਵਾਲੇ ਵੀ ਆਪ ਹੋ, ਤੇ ਸੁਰਤਾ ਗਿਆਤ ਵਾਲੇ ਤਤਵੇ ਤੇ ਵੀ ਤੁਸੀਂ ਆਪ ਹੀ ਹੋ। ਸ਼ਕਤੀ ਜਗਤ ਪਰੋਵ ਹੈ, ਇਹ ਸਾਰੀ ਸ਼ਕਤੀ ਚ ਚੇਤਨ ਸੱਤਾ ਚ ਆਪਦੇ ਜਗਤ ਨੂੰ ਪਰੋ ਕੇ ਰੱਖਦਾ ਹੈ, ਆਪੇ ਭੇਜੇ ਆਪੇ ਸੱਦੇ, ਆਪ ਹੀ ਮਾਰਾ ਭੇਜੇ ਆ ਦੁਨੀਆਂ ਚ ਜੀਵਾਂ ਨੂੰ, ਤੇ ਆਪ ਹੀ ਗੁਰਾਂ ਦੁਆਰਾ ਆਪਦੇ ਸਰੂਪ ਵਿਚ ਨੂੰ ਮਿਲਾਉਣ ਵਾਸਤੇ ਸੱਦ ਰਿਹਾ ਹੈ। ਰਚਨਾ ਰਚ ਰਚ ਵੇਖੈ, ਰਚਨਾ ਪੰਜਾਂ ਤੱਤਾਂ ਦੀ ਰਚ ਰਚ ਕੇ ਤੂੰ ਆਪ ਹੀ ਵੇਖੈ ਪ੍ਰਕਾਸ਼ ਰਿਹਾ ਹੈ। ਨਾਨਕ ਸੱਚਾ ਸੱਚੀ ਨਾਈ, ਹੇ ਮਹਾਰਾਜ ਤੂੰ ਸੱਚਾ ਪਾਤਸ਼ਾਹ ਹੈ, ਤੇਰੀ ਨਾਈ ਮਹਿਮਾ ਵੀ ਸੱਚੀ ਹੈ, ਅਤੇ ਸੱਚੀ ਤੇਰੀ ਨਾਈ ਆਵਾਜ਼ ਹੈ ਸਤਨਾਮ ਵਾਹਿਗੁਰੂ ਦੀ, ਸੱਚ ਪਵੈ ਤੁਰ ਲਿਖੈ, ਜਿਹੜੇ ਸੱਚੇ ਨਾਮ ਨੂੰ ਹਿਰਦੇ ਚ ਧਾਰਦੇ ਹੈ ਉਹ ਸਜਾਈ ਵਾਲੇ ਲੇਖੇ ਪ੍ਰਵਾਨਗੀ ਤੁਰੋਂ ਪੈਂਦੇ ਹਨ। ਪੌੜੀ ਨਾਮ ਨਿਰੰਜਨ ਅਲੱਗ ਹੈ, ਇਹ ਭਾਈ ਨਿਰੰਜਨ ਪਰਮੇਸ਼ਰ ਦਾ ਜਿਹੜਾ ਨਾਮ ਹੈ
ਅਸ਼ੁੱਧ ਮਨ ਕਰਕੇ ਲਿਖਿਆ ਨਹੀਂ ਜਾਂਦਾ। ਅਲੱਖ ਕਿਉਂ ਲਿਖਿਆ ਜਾਏ, ਕਿਸ ਪ੍ਰਕਾਰ ਲਿਖਿਆ ਜਾਏ, ਜੀਆਂ ਦੇ ਪਾਸੋਂ ਨਹੀਂ ਜਾਣਿਆ ਜਾਂਦਾ। ਨਾਮ ਨਿਰੰਜਨ ਨਾਲ ਹੈ, ਨਿਰੰਜਨ ਦਾ ਨਾਮ ਸਾਰਿਆਂ ਦੇ ਨਾਲ ਹੀ ਹੈ। ਕਿਉਂ ਪਾਈਏ ਪਰ ਪ੍ਰਾਪਤ ਕਿਵੇਂ ਕੀਤਾ ਜਾਵੇ ਭਾਈ, ਗੁਰਾਂ ਤੋਂ ਬਿਨਾਂ ਪਾਇਆ ਨਹੀਂ ਜਾਂਦਾ। ਨਾਮ ਨਿਰੰਜਨ ਵਰਤਦਾ, ਨਿਰੰਜਨ ਜਿਸ ਦਾ ਨਾਮ ਹੈ ਉਹ ਸਾਰਿਆਂ ਥਾਂ ਚ ਵਰਤ ਰਿਹਾ। ਪਰਮੇਸ਼ਰ ਆਪ ਹੀ ਰਵਿਆ ਸਭ ਥਾਂ, ਸਾਰਿਆਂ ਥਾਂ ਚ ਵਿਆਪਕ ਹੋ ਰਿਹਾ ਹੈ। ਗੁਰ ਪੂਰੇ ਤੇ ਪਾਈ, ਇਹ ਨਾਮ ਸਤਿਗੁਰੂ ਪੂਰਿਆਂ ਤੋਂ ਪਾਈਦਾ ਹੈ। ਜੇ ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੇ ਕੋਏ ਹਿਰਦੇ ਦੇ ਦਿਖਾਈ। ਸਤਿਗੁਰੂ ਸਾਹਿਬ ਹਿਰਦੇ ਚ ਪ੍ਰਤੱਖ ਕਰਕੇ ਵਿਖਾ ਦਿੰਦੇ ਇਸ ਰੂਪ ਨੂੰ। ਨਾਨਕ ਨਜ਼ਰੀ ਕਰਮ ਹੋ, ਸਤਿਗੁਰੂ ਜੀ ਕਹਿੰਦੇ ਇਸ ਪ੍ਰਕਾਰ ਦੇ ਪਖੰਡ ਦੇ ਕੰਮ ਕਰਨ ਵਾਲੇ ਬੜੇ ਹਨ। ਕਈ ਇਹੋ ਜਿਹੇ ਮਤਾਂ ਵਾਲੇ ਹੈ, ਉਹ ਆਪਦੇ ਫਕੀਰ ਆਪਦੇ ਚੂਹੇ ਚਿਹਰੇ ਨੂੰ ਵਿਖਾ ਦਿੰਦੇ ਹੈ। ਮਿਸਮਰੇਜ ਵਾਂਗੂ ਉਹ ਆਪਦੀ ਮੂਰਤ ਵਿਖਾਉਂਦੇ, ਵੇਖ ਬਈ ਮੈਂ ਸੱਚਾ ਗੁਰੂ ਹੈ, ਮੇਰਾ ਧਿਆਨ ਕਰਿਆ ਕਰ, ਇਸ ਪਖੰਡ ਚ ਨਹੀਂ ਆਉਣਾ ਚਾਹੀਦਾ। ਗੁਰੂ ਸਾਹਿਬ ਅਕਾਲ ਪੁਰਖ ਦੇ ਰੂਪ ਨੂੰ ਹਿਰਦੇ ਚ ਸਖਿਆਤ ਕਰਕੇ ਵਿਖਾ ਦਿੰਦੇ, ਸਮਝੋ। ਨਾਨਕ ਨਜ਼ਰੀ ਕਰਮ ਹੋਏ, ਇਸੇ ਪ੍ਰਕਾਰ ਹੈ। ਬਾਬੂ ਸਾਉਣ ਸਿੰਘ ਜੀ ਜਿਹੜੇ ਸਨ, ਇਹਨਾਂ ਦੇ ਜਿਹੜੇ ਸੇਵਕ ਸੀ, ਉਹਨਾਂ ਨੇ ਜਾ ਕੇ ਕਿਸੇ 40 ਚੱਕ ਦੇ ਵਿੱਚ ਪ੍ਰੇਰ ਕੇ ਕਿਹਾ ਕਿ ਅਸਲੀ ਗੁਰੂ ਤੈਨੂੰ ਵਿਖਾਉਣੇ ਹੈ, ਚੱਲ। ਉਹਨੂੰ ਜਾ ਕੇ ਜੋ ਗਿਆ, ਉਸ ਨੂੰ ਸਾਧ ਸੰਗਤ ਜੀ ਘੋਰ ਮੰਤਰ ਸਿੱਧ ਕਰਕੇ ਸੁਪਾਰੀਆਂ ਇਹ ਲੋਕ ਖਾ ਲੈਂਦੇ ਹੈ, ਉਸ ਸੁਪਾਰੀ ਦੇ ਤਾਂ ਹੀ ਕੱਢ ਕੇ ਮੈਲ ਥਾਣੀ, ਫਿਰ ਉਹਨੂੰ ਕੁੱਟ ਕੇ ਬਰੂਰ ਦਿੰਦੇ ਹੈ ਭੋਜਨ ਦੇ ਉੱਤੇ। ਜਦੋਂ ਆਦਮੀ ਖਾਂਦਾ, ਉਹਦੀ ਬੁੱਧ ਹੀਰੀ ਹੋ ਜਾਂਦੀ ਹੈ, ਉਹਦੀ ਤਸਵੀਰ ਹੀ ਅੰਦਰ ਦਿਸਣ ਲੱਗ ਜਾਂਦੀ ਹੈ। ਇਹੋ ਜਿਹੇ ਘੋਰ ਮੰਤਰ ਸਿੱਧ ਕੀਤੇ ਹੁੰਦੇ ਇਹਨਾਂ ਦੇ ਲੋਕਾਂ ਨੂੰ ਵਸ ਕਰਨ ਵਾਸਤੇ। ਸੋ ਉਹ ਨਾ ਸਮਝਣਾ ਹਿਰਦੇ ਚ ਸੱਚਾ ਗੁਰੂ ਹੈ। ਸੋ ਗੁਰੂ ਸਾਹਿਬ ਆਪਣਾ ਆਤਮਾ ਸਰੂਪ ਦਿਖਾ ਦਿੰਦੇ ਹਨ। ਨਾਨਕ ਨਜ਼ਰੀ ਕਰਮ ਹੋਏ, ਜਿਨ੍ਹਾਂ ਦੇ ਉੱਤੇ ਕਿਰਪਾ ਦ੍ਰਿਸ਼ਟੀ ਹੁੰਦੀ ਹੈ ਮਹਾਰਾਜ ਸਾਹਿਬ ਦੀ, ਗੁਰ ਮਿਲੀਏ ਭਾਈ, ਕਰਮ ਜੀਵਾਂ ਦੇ ਉੱਤੇ ਜਿਨ੍ਹਾਂ ਦੀ ਨਜ਼ਰ ਕਿਰਪਾ ਦ੍ਰਿਸ਼ਟੀ ਹੁੰਦੀ ਹੈ, ਗੁਰ ਮਿਲੀਏ ਭਾਈ, ਉਹ ਭਾਈ ਸਤਿਗੁਰਾਂ ਨਾਲ ਮਿਲਦੇ ਹਨ। ਹੇ ਭਰਾਵੋ, ਸਲੋਕ ਮਹੱਲਾ ਪਹਿਲਾ, ਕੱਲ ਹੋਈ ਕੁੱਤੇ ਮੂਹੀ। ਸਿੱਧ ਗੁਰੂ ਨਾਨਕ ਸਾਹਿਬ ਜੀ ਨੂੰ ਮਿਲੇ ਹਨ ਕਰਤਾਰਪੁਰ ਸਾਹਿਬ ਆ ਕੇ। ਇਹਨਾਂ ਨੇ ਕਿਹਾ ਮਹਾਰਾਜ, ਇਸੇ ਦਿਨ ਅਜਲ ਬਟਾਲੇ ਵੀ ਮਹਾਰਾਜ ਦੇ ਨਾਲ ਗੋਸ਼ਟ ਹੋਈ ਹੈ। ਇਹਨਾਂ ਸਿੱਧਾਂ ਨੂੰ ਪੁੱਛਿਆ ਕਿ ਮਹਾਰਾਜ ਕਲਯੁਗ ਦੇ ਸੁਭਾਅ ਦੀ ਹਾਲਤ ਦੱਸੋ, ਤਾਂ ਗੁਰੂ ਸਾਹਿਬ ਕਲਯੁਗ ਦਾ ਸੁਭਾਅ ਦੱਸ ਰਹੇ ਹਨ। ਕੱਲ ਹੋਈ ਕੁੱਤੇ ਮੂਹੀ, ਇਹ ਭਾਈ ਕਲਯੁਗ ਦੀ ਜਿਹੜੀ ਕਿਰਿਆ ਹੈ, ਇਹ ਕੁੱਤੇ ਦੇ ਮੂੰਹ ਵਾਲੀ ਜੂਠੀ ਹੋ ਰਹੀ ਹੈ। ਹਰ ਵਕਤ ਝੂਠ ਵਿੱਚ ਹੀ ਲੱਗੇ, ਜਗਤ ਝੂਠ ਵੇਖੋ, ਸਾਰੀ ਦੁਨੀਆ ਜਗਤ ਝੂਠ ਪੀਣ ਚ ਲੱਗੀ ਹੋਈ ਹੈ। ਤੰਬਾਕੂ ਪੀ ਕੇ, ਨਸ਼ੇ ਪੀ ਕੇ ਬਰਬਾਦ ਹੋ ਰਹੇ ਹੈ। ਇਉਂ ਕੁੱਤੇ ਦਾ ਮੂੰਹ ਹੋ ਰਿਹਾ, ਕੁੱਤੇ ਦੇ ਮੂੰਹ ਲੋਭਣ ਹੋ ਰਹੀ ਹੈ। ਇਸ ਪ੍ਰਕਾਰ ਜਗਤ ਚ ਕਲਯੁਗ ਦੀ ਹਾਲਤ ਹੈ, ਇਹ ਕੁੱਤੇ ਮੂੰਹੀ ਕੁੱਤੇ ਦੇ ਮੂੰਹ ਵਾਲੇ ਜੂਠੇ ਹੋ ਰਹੇ ਆ ਵਿਦਿਆ ਕਰਕੇ। ਇਸ ਪ੍ਰਕਾਰ ਜੂਠਾ ਖਾਣਾ ਬਿਜਾਦ ਇਸ ਪ੍ਰਕਾਰ ਦੀ ਹਾਲਤ ਕਰਦੇ ਰਹਿੰਦੇ ਹੈ। ਕੱਲ ਹੋਈ ਕੁੱਤੇ ਮੂੰਹੀ, ਕੁੱਤੇ ਦਾ ਮੂੰਹ ਜਿਵੇਂ ਕਰਗਾਂ ਚ ਲੱਗਾ ਹੁੰਦਾ, ਐ ਵਿਸ਼ਿਆਂ ਦੇ ਭੋਗਣ ਚ ਲੱਗ ਰਹੇ ਹਨ। ਖਾਜ ਹੋਆ ਮੁਰਦਾਰ, ਇਹਨਾਂ ਦਾ ਖਾਣਾ ਜਿਹੜਾ ਮੁਰਦਾਰ ਖਾਂਦੇ ਹੈ, ਇਹ ਮੁਰਦਾਰ ਖਾਈ ਜਾਂਦੇ ਹੈ, ਪਸ਼ੂਆਂ ਨੂੰ ਮਾਰ ਮਾਰ ਕੇ ਖਾਈ ਜਾਣਾ, ਮੁਰਦਾਰ ਹੀ ਖਾਣਾ ਇਹਨਾਂ। ਖਾਜ ਹੋਆ ਮੁਰਦਾਰ, ਕੂੜ ਬੋਲ ਮੁਰਦਾਰ ਖਾਏ, ਜਿਹੜਾ ਝੂਠ ਬੋਲ ਕੇ ਕਿਸੇ ਦਾ ਖਾਂਦੇ ਹੈ, ਇਹ ਮੁਰਦਾਰ ਖਾ ਰਹੇ ਹਨ, ਕਰਗਾਂ ਨੂੰ ਖਾਂਦੇ ਹੈ। ਕੂੜ ਬੋਲ ਬੋਲ ਭੌਂਕਣਾ, ਅਤੇ ਭੌਂਕਣਾ ਕੁੱਤੇ ਦਾ ਮਾਰਾ ਭੌਂਕਦੇ ਹੁੰਦੇ ਹੈ। ਮਹਾਰਾਜ ਕਹਿੰਦੇ ਕੂੜ ਝੂਠ ਦੇ ਬੋਲਾਂ ਨੂੰ ਜਿਹੜੇ ਬੋਲਦੇ ਹੈ ਨਾ, ਇਹ ਭੌਂਕਣਾ ਕਰਦੇ ਕੁੱਤੇ ਭੌਂਕਦੇ ਹਨ। ਇਹ ਚੂਕਾ ਧਰਮ ਬੀਚਾ, ਜਿਹੜਾ ਧਰਮ ਕਰਨਾ ਸੀ, ਪੁੰਨ ਕਰਨਾ ਸੀ, ਗਊ ਗਰੀਬ ਦੀ ਰੱਖਿਆ ਕਰਨੀ ਸੀ, ਇਹ ਵਿਚਾਰ ਸੱਚੇ ਪਾਤਸ਼ਾਹ ਕਹਿੰਦੇ ਚੱਕਿਆ ਹੀ ਗਿਆ ਔਕਾ ਹੀ। ਸੋ ਇਹ ਛੱਡ ਹੀ ਦਿੱਤਾ ਸਾਰਿਆਂ ਨੇ। ਜਿਹਨਾਂ ਜੀਵਨਦਿਆਂ ਪਤ ਨਹੀਂ, ਜਿਹਨਾਂ ਜੀਵਨਦਿਆਂ ਅਨੁਸਾਰ ਸੰਗਤ ਜੀ ਜਿਤਨੀ ਹੈ, ਜਿਹਨਾਂ ਨੂੰ ਕਾਮ ਕਰੋਧ ਆਦਿਕਾਂ ਨੂੰ ਪਤ, ਜਿਹਨਾਂ ਦੀ ਗੁਆਤੀ ਜਿਉਂਦਿਆਂ ਦੀ, ਹੋਇਆ ਮੰਦੀ ਸੋ, ਦੱਸੋ ਮਰਿਆ ਹੋਇਆਂ ਦੀ ਮੁਕਤੀ ਕਿਵੇਂ ਹੋਊ ਇਹੋ ਜਿਹਿਆਂ ਦੀ, ਜਿਹਨਾਂ ਨੇ ਆਪਣਾ ਜੀਵਨ ਜਿਉਂਦਿਆਂ ਨੀ ਚੰਗਾ ਬਣਾਇਆ। ਮਰਿਆਂ ਦੀ ਮੰਦੀ ਉਹੀ ਜੀ ਸੋਭਾ ਹੋਣੀ ਹੈ ਨਾ, ਕਣਸੋ ਹੋਣੀ ਹੈ, ਸਾਰੀ ਦੁਨੀਆਂ ਚ ਬਦਫੈਲੀਆਂ ਦੀ ਕਣਸੋ ਜਿਹੜੀ ਮੰਦੀ ਹੋਣੀ ਹੈ। ਲਿਖਿਆ ਹੋਵੇ ਨਾਨਕਾ, ਜੇ ਮੱਥੇ ਦਾ ਲੇਖ ਪੂਰਬ ਪੂਨਾ ਕਰਕੇ ਪ੍ਰੇਰੇ ਹੋਏ ਪਰਮੇਸ਼ਰ ਦਾ ਲਿਖਿਆ ਹੋਵੇ, ਕਰਤਾ ਕਰੇ ਸੋ, ਫਿਰ ਕਰਤਾ ਪਰਮੇਸ਼ਰ ਕਿਰਪਾ ਦ੍ਰਿਸ਼ਟੀ ਕਰੇ, ਤਾਂ ਉਹ ਪੁਰਖ ਮੁਕਤ ਹੋ ਜਾਂਦਾ। ਜੇ ਕਰਕੇ ਪੂਰਵ ਗੁਰੂ ਸਾਹਿਬ ਦਾ ਉਦੇਸ਼ ਮਰਨ ਤੋਂ ਪਹਿਲਾਂ ਹਿਰਦੇ 'ਚ ਲਿਖ ਲਿਆ ਹੋਵੇ, ਕਰਤਾ ਅਧਿਕਾਰੀ ਹੋ ਕੇ ਉਸ ਨੂੰ ਕਮਾਵੇ, ਸੋ ਪਰਮੇਸ਼ਰ ਦਾ ਰੂਪ ਹੀ ਹੋ ਜਾਂਦਾ ਹੈ। ਮਹੱਲਾ ਪਹਿਲਾ, ਰੰਨਾ ਹੋਈਆ ਬੋਧੀਆ, ਮਹਾਰਾਜ ਇਸਤਰੀਆਂ ਤਾਂ ਬਚੀਆਂ ਹੋਣਗੀਆਂ ਕਲਯੁਗ ਦੀ ਹਵਾ ਤੋਂ,
ਮਹਾਰਾਜ ਕਹਿੰਦੇ ਇਹਨਾਂ ਦੀ ਗੱਲ ਵੀ ਸੁਣ ਲਓ। ਰੰਨਾ ਹੋਈਆ ਰੰਨਾ ਜਿਹੜੀਆਂ ਇਸਤਰੀਆਂ ਇਹ ਕਹਿੰਦੀਆਂ ਬੁੱਧ ਦੀਆਂ ਗਿਆਨਣਾ ਬੜੀਆਂ ਬੈਠੀਆਂ ਹਨ, ਪੁਰਸ ਹੋਏ ਸਈਆ ਇਹ ਤਾਂ ਗਿਆਨ ਦਿੰਦੀਆਂ ਹਨ, ਹਰ ਵਕਤ ਪਰਮਾਰਥ ਹੀ ਦੱਸਦੀਆਂ ਆਪਦੇ ਜਾਣੇ ਉਪਦੇਸ਼ ਦੇਣ ਵਾਲੀਆਂ ਇਹ ਵੱਡੀਆਂ ਮਜਿਸਟ੍ਰੇਟ ਬਣੀਆਂ ਬੈਠੀਆਂ ਹਨ। ਪੁਰਸ ਹੋਏ ਸਈਆ ਜਿਹੜੇ ਪੁਰਸ਼ ਹੈ ਸਈਆਦ ਨਾ ਸ਼ਿਕਾਰੀ ਦਾ ਹੁੰਦਾ ਫਾਰਸੀ ਚ, ਇਹ ਸ਼ਿਕਾਰੀ ਬਣੇ ਹੋਏ ਹੈ ਜਿਵੇਂ ਸ਼ਿਕਾਰੀ ਕੁੱਤੇ ਜਾਂ ਬਾਜ ਜਿਹੜੇ ਹੁੰਦੇ ਹੈ ਉਹ ਸ਼ਿਕਾਰ ਮਾਰ ਕੇ ਮਾਲਕ ਦੇ ਅੱਗੇ ਲਿਆ ਕੇ ਰੱਖ ਦਿੰਦੇ ਹੈ, ਇਸੇ ਪ੍ਰਕਾਰ ਜਿਹੜਾ ਕਿਸੇ ਤੋਂ ਧਨ ਲੁੱਟ ਕੇ ਲਿਆਉਂਦੇ ਹੈ ਕਿਸੇ ਤੋਂ ਖੋਹ ਕੇ ਲਿਆਉਂਦੇ ਹੈ ਇਹ ਸ਼ਿਕਾਰੀ ਕੁੱਤੇ ਬਣੇ ਹੋਏ ਹੈ, ਇਹ ਗਿਆਨਣਾ ਹੋਈਆਂ ਇਹਨਾਂ ਨੂੰ ਲਿਆ ਕੇ ਦਿੰਦੇ ਹੈ, ਇਹੀ ਜੀ ਹਾਲਤ ਹੋ ਰਹੀ ਹੈ। ਸਿਆਦ ਨਾਮ ਮੂਰਖ ਦਾ ਵੀ ਹੈ, ਮੂਰਖ ਹੋ ਰਹੇ ਹੈ, ਸਿਆਦ ਨਾਮ ਮੁਰੀਦ ਦਾ ਵੀ ਕੀਤਾ ਸੰਪਰਦਾ ਵਾਲਿਆਂ ਨੇ, ਪੁਰਸ਼ ਇਹਨਾਂ ਦੇ ਚੇਲੇ ਬਣ ਰਹੇ ਮੁਰੀਦ ਹੋ ਰਹੇ ਹਨ। ਸੀਲ ਸੰਜਮ ਸੁੱਚ ਭੰਨੀ ਸੀਲ ਸੁਭਾਅ ਜਿਹੜਾ ਇਸਤਰੀਆਂ ਰੱਖਣਾ ਸੀ ਉੱਕਾ ਹੀ ਨਹੀਂ ਰੱਖਿਆ, ਨਰਮ ਸੁਭਾਅ ਨਹੀਂ ਰੱਖਦੀਆਂ, ਤੇ ਸੰਜਮ ਇੰਦਰੀਆਂ ਨੂੰ ਦਮਨ ਕਰਕੇ ਰੱਖਣਾ ਸੀ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ ਇਹ ਵੱਡਿਆਂ ਨੂੰ ਬਿਨ ਪੁਰ ਪੁਰਖ ਨਾ ਜਾਣੀ, ਸਾਚੇ ਗੁਰ ਕੇ ਹਿਰ ਪਿਆਰ ਆਪਣੇ ਪਤੀ ਤੋਂ ਬਗੈਰ ਮਰਦ ਨਾ ਸਾਰੇ ਸਮਝਣੇ, ਸਾਰਿਆਂ ਨੂੰ ਇਸਤਰੀਆਂ ਸਮਝਣਾ। ਲਾਇਕ ਬੀਬੀ ਸਤ ਵਾਲੀ ਉਹ ਹੁੰਦੀ ਹੈ ਜਿਹਨੂੰ ਪਤੀ ਆਪਣਾ ਪਰਮੇਸ਼ਰ ਕਹੋ, ਨਾਨਕ ਜਿਨ ਪਿਰੋ ਪਰਮੇਸ਼ਰ ਕਰ ਜਾਂਦੇ ਹਾਂ, ਧੰਨ ਸਤੀ ਦਰਗਾਹ ਪ੍ਰਵਾਨੇ ਹਾਂ, ਪਤੀ ਨੂੰ ਜਿਨ ਪਰਮੇਸ਼ਰ ਕਰਕੇ ਮੰਨਿਆ ਹੈ। ਅਤੇ ਦੂਸਰੀਆਂ ਦੂਜੇ ਦਰਜੇ ਦੀਆਂ ਸਤੀਆਂ ਉਹ ਹਨ ਜਿਹੜੀਆਂ ਵੱਡਿਆਂ ਨੂੰ ਪਿਤਾ ਸਮਝਦੀਆਂ ਹਨ, ਬਰਾਬਰ ਦਿਆਂ ਨੂੰ ਭਾਈ ਸਮਝਦੀਆਂ ਹਨ, ਛੋਟਿਆਂ ਨੂੰ ਪੁੱਤਰ ਸਮਝਦੀਆਂ ਹਨ, ਤੇ ਪਤੀ ਵਰ ਧਰਮ ਚ ਰਹਿੰਦੀਆਂ, ਸਹੁਰਿਆਂ ਦੀ ਜੇਠਾਂ ਦੀ ਦਰਾਣੀਆਂ ਜਠਾਣੀਆਂ ਦੀ ਸੇਵਾ ਸਭ ਦੀ ਕਰਦੀਆਂ, ਪਰ ਸੇਜਾ ਵੇਲੇ ਪਤੀ ਵਰਤ ਵਿੱਚ ਕਾਇਮ ਰਹਿੰਦੀਆਂ ਹਨ, ਉਹ ਦੂਜੇ ਦਰਜੇ ਦੀਆਂ ਸਤੀਆਂ ਹਨ। ਤੀਜੀਆਂ ਸਤੀਆਂ ਉਹ ਵੀ ਹੈ ਜਿਹਨਾਂ ਦਾ ਮਨ ਤਾਂ ਡੋਲਦਾ ਰਹਿੰਦਾ ਪਰ ਸਰੀਰ ਕਰਕੇ ਜਿਹੜੀਆਂ ਸਾਬਤ ਰਹਿੰਦੀਆਂ ਉਹ ਵੀ ਸਤੀਆਂ ਦੀ ਗਿਣਤੀ ਚ ਹਨ। ਜਿਹੜੀਆਂ ਸਰੀਰ ਕਰਕੇ ਵੀ ਨਹੀਂ ਬਚਦੀਆਂ ਉਹ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਹਨ ਸੀਲ ਸੰਜਮ, ਸੀਲ ਸੰਜਮ ਸੁੱਚ ਭੰਨੀ, ਉਹਨਾਂ ਨੂੰ ਸੰਜਮ ਨਹੀਂ ਰੱਖਦੀਆਂ। ਮਹਾਰਾਜ ਦਾ ਬਚਨ ਹੈ ਕਿ ਅਵਰਾਂ ਦੇਖ ਨਾ ਸੁਣੇ ਭਾਖੇ, ਨਾ ਹੋਰ ਕਿਸੇ ਦੇ ਪਤੀ ਵੱਲ ਬਕਾਰ ਵਾਲੀ ਦ੍ਰਿਸ਼ਟੀ ਨਾ ਦੇਖੇ, ਨਾ ਹੋਰ ਕਿਸੇ ਪਤੀ ਦੀਆਂ ਗੱਲਾਂ ਸੁਣੇ, ਨਾ ਗੁਪਤ ਗੱਲਾਂ ਕਰੇ। ਇਸ ਤਰ੍ਹਾਂ ਦਾ ਜੀਵਨ ਰੱਖਣ ਵਾਲੀਆਂ ਇਹ ਸੰਜਮੀ ਹੁੰਦੀਆਂ, ਇਹ ਸੰਜਮ ਵੀ ਹੈ ਨਹੀਂ ਰੱਖਿਆ ਇਹਨਾਂ ਨੇ। ਸੁੱਚ ਭੰਨੀ ਤੇ ਸੁੱਚਮਤਾਈ ਸੀ ਉਹ ਤਾਂ ਭਾਨੀ ਦਿੱਤੀ, ਅਸੀਂ ਜੀ ਸੁੱਚਮਤਾਈ ਭੰਨੀ ਹੈ, ਸਭ ਝੂਠ ਬੱਚਿਆਂ ਨੂੰ ਸਾਂਭਦੀਆਂ ਸੰਭਾਲਦੀਆਂ ਵੀ ਹੱਥ ਮਾਂਜਣ ਜੋਗੀਆਂ ਨੇ, ਉਸੇ ਪ੍ਰਕਾਰ ਨਾਦਕਾਂ ਨੂੰ ਹੱਥ ਲਾ ਦਿੰਦੀਆਂ, ਸੁੱਚਮਤਾਈ ਉੱਕਾ ਹੀ ਭੰਨ ਦਿੱਤੀ, ਵਿਸ਼ੇ ਵਿਕਾਰਾਂ ਚ ਹਰ ਵਕਤ ਲੱਗੀਆਂ ਰਹਿੰਦੀਆਂ ਹਨ। ਖਾਣਾ ਖਾਜ ਅਹਾਜ ਇਹ ਖਾਣਾ ਕਹਿੰਦੀਆਂ, ਖਾਜ ਸਾਡਾ ਜਿਹੜਾ ਖਾਣਾ ਅਹਾਜ ਨਾ ਖਾਣ ਵਾਲਾ ਜਿਹੜੀ ਚੀਜ਼ ਹੈ ਉਹ ਲਿਆ ਸਾਡੇ ਤਾਈ, ਗਊ ਦੇ ਮਾਸ ਦੀ ਵੀ ਪਰਵਾਹ ਨਹੀਂ ਕਰਦੇ ਲੋਕ, ਐਸੇ ਵਿਗੜੇ ਲੋਕ ਹਨ ਮੋਟਾ ਮਾਸ ਖਾਂਦੇ ਹਨ। ਸੋ ਇਸ ਪ੍ਰਕਾਰ ਦੀ ਹਾਲਤ ਹੈ। ਮਹਾਰਾਜ ਨੇ ਕਿਹਾ ਹੈ ਬ੍ਰਾਹਮਣ ਕੈਲੀ ਘਾਤ ਕੰਜਕਾ ਅਣਚਾਰੀ ਕਾ ਧਾਨ, ਫਿਟਕ ਫਿਟਕਾ ਕੋਟ ਵਧੀਆ, ਸਦਾ ਸਦਾ ਮਾਨ ਹੋਟਲਾਂ ਵਿੱਚ ਵੀ ਬੇਅੰਤ ਪਸ਼ੂਆਂ ਦੇ ਤਾਂ ਹੀ ਖਾ ਪੀ ਜਾਂਦੇ ਹਨ, ਪਰਵਾਹ ਹੀ ਨਹੀਂ ਕਰਦੇ ਇਸ ਪ੍ਰਕਾਰ ਮੋਟੇ ਮਾਸ ਦੀ ਵੀ। ਸੋ ਖਾਣਾ ਖਾਜ ਅਹਾਜ, ਜਿਹੜਾ ਨਾ ਖਾਣ ਵਾਲਾ ਹੈ ਨਾ ਉਹ ਉਸ ਖਾਣੇ ਨੂੰ ਖਾਜ ਖਾਂਦੇ ਹਨਗੇ ਹਰ ਵਕਤ, ਇਸ ਪ੍ਰਕਾਰ ਦੀ ਹਾਲਤ ਹੈ। ਸ਼ਰਮ ਗਿਆ ਘਰ ਆਪਣੇ, ਜਿਹੜਾ ਸ਼ਰਮ ਸੀ ਨਾ ਲੋਕਾਂ ਨੂੰ ਸ਼ਰਮ ਰੱਖਣੀ ਸੀ ਵੀ ਇਹ ਖਾਣੇ ਨਹੀਂ ਖਾਣੇ ਚਾਹੀਦੇ ਸਾਨੂੰ, ਉਹ ਤਾਂ ਆਪਣੇ ਘਰ ਪੋਥੀਆਂ ਪੋਥੀਆਂ 'ਚ ਲਿਖਿਆ ਹੋਇਆ ਸੀ ਉੱਥੇ ਹੀ ਚਲਿਆ ਗਿਆ, ਪੋਥੀਆਂ 'ਚ ਲਿਖਿਆ ਰਹਿ ਗਿਆ ਅਤੇ ਕਿਸੇ ਨੂੰ ਧਾਰਨ ਨਹੀਂ ਕੀਤਾ, ਅਤੇ ਸ਼ਰਮ ਈਸ਼ਵਰ ਦੇ ਘਰ 'ਚ ਹੀ ਚਲੀ ਗਈ। ਪਰਮੇਸ਼ਰ ਨੂੰ ਪੈਦਾ ਕੀਤੀ ਸੀ ਨਾ ਇਹ, ਰੱਬ ਨੂੰ ਹੀ ਕਹਿ ਤਾ ਵੀ ਤੂੰ ਹੀ ਸਾਂਭ ਸਾਡੀ ਸ਼ਰਮ ਨੂੰ, ਅਸੀਂ ਨਹੀਂ ਹੁਣ ਸ਼ਰਮ ਰੱਖਣੀ। ਅਤੇ ਸ਼ਰਮ ਗਿਆ ਘਰ ਆਪਣਾ, ਸ਼ਰਮ ਜਿਹੜੇ ਸੀ ਜਿਹੜੇ ਸਾਧ ਸੰਗਤ ਜੀ ਸ਼ਰਮ ਰੱਖਣ ਵਾਲੇ ਗੁਰਮੁਖ ਸਨ, ਜਿਹਨਾਂ ਨੂੰ ਸ਼ਰਮ ਰੱਖਣੀ ਹੈ ਉਹਨਾਂ ਦੇ ਆਪਣੇ ਘਰ ਸੰਗਤ ਵੀ ਰੁਕੀ, ਘਰ ਵਿੱਚ ਚਲੀ ਗਈ ਸ਼ਰਮ, ਜਾਂ ਜਿਹੜੇ ਸ਼ਰਮ ਰੱਖਦੇ ਹੈ ਉਹਨਾਂ ਦੇ ਵਿੱਚ ਹੀ ਰਹਿ ਗਈ ਸ਼ਰਮ ਜਾ ਕੇ। ਪਤ ਉੱਠ ਚੱਲੀ ਨਾ, ਜਿਹਨਾਂ ਨੂੰ ਸ਼ਰਮ ਨਹੀਂ ਸਾਧ ਸੰਗਤ ਜੀ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ, ਉਹਨਾਂ ਦੀ ਇੱਜ਼ਤ ਵੀ ਕਿੱਥੇ ਰਹਿਣੀ ਸੀ, ਇੱਜ਼ਤ ਵੀ ਨਾਲ ਹੀ ਉੱਠ ਕੇ ਚਲੀ ਗਈ, ਬਸ਼ਰਮ ਹੋ ਗਏ ਉਹ, ਸਭ ਆਪਣਾ ਜੀਵਨ ਬਰਬਾਦ ਕਰ ਲਿਆ ਉਹਨਾਂ ਨੇ। ਨਾਨਕ ਸੱਚਾ ਏਕ ਹੈ, ਗੁਰੂ ਸਾਹਿਬ ਜੀ ਕਹਿੰਦੇ ਸਿੱਧਾ ਸੱਚਾ ਤਾਂ ਅਕਾਲ ਪੁਰਖ ਹੀ ਹੈ, ਔਰ ਨਾ ਸੱਚਾ ਹੋਰ ਕਿਤੋਂ, ਸੱਚੇ ਨੂੰ ਨਾ ਭਾਲੋ, ਸੱਚੇ ਪਰਮੇਸ਼ਰ ਦੇ ਵਿੱਚ ਜੁੜੋ ਜੇ ਝਾ ਭਾਲਣਾ ਚਾਹੁੰਦੇ ਹੋ, ਹੋਰ ਕਿਤੋਂ ਸੱਚ ਨਹੀਂ ਲੱਭਣਾ,
सच्चा एक परमेश्वर ही है। की तुसी पुछने हो संसार की हालत, ये हालत है जी थानू दसी है। पौड़ी बाहर भस्म लेपन करे, हे महाराज जिहड़े साध है वह तो बचे होने हैं, कहिंदे उन्होंने की गल पुछदे हो, लो दसी उन्हां दी हालत भी। बाहर भस्म लेपन करे, बाहरों स्वाह दे नाल लिप लिप के आपदे शरीर नूं जटा नूं सारे शरीर दे ते मल लैंदे आ। अंदर गुबारी, अंदर अज्ञान दा नेरा पिया होया है, ओह दुनिया तो मरे हुए बनदे आ साध बन के स्वाह मर के। चिंता झोली बहु भेख करे, खफड़ी पा लैंदे आ, गोदड़ी पा लैंदे आ, झोली फड़ लैंदे आ मोढे ते, डंड कमंडल मोढे भार, योग नहीं कर्मा दी मार। बहुत भेख करे, खफड़ी पा लेंदे है, गोदड़ी पा लेंदे है, झोली मंगण वास्ते पा लेंदे है, बाहरियां भेखां नूं बना लेंदे हन। दुरमत अहंकारी, अंदरों खोटी मत शराब नहीं छुट्टी, तंबाकू नहीं छुट्टिया, सुलफा नहीं छुट्टिया, अही जी खोटी मत च पए हुए है। दुरमत अहंकारी, अहंकार करदे फिर हम साधु हां, हम महात्मा हां, जो अहंकार करते हैं। साहिब शब्द ना उच्चर, साहिब अकाल पुरख का जो शब्द है इसका उचारण ही नहीं करते कदे, महाराज के शब्द उपदेश नूं नाम नूं उचारदे ही नहीं। साहिब जो ब्रह्म है ओहदा कदे उचारण नहीं करते। माया मोह पसारी, ओ माया दे मोह दे पसारे च कहिंदे सारा दी चुटकी बस नौ निधियां दे दिंदी है, इह लोकां दे ठग ठग के पैसे लै जांदे है, इस प्रकार की हालत है। माया मोह पसारी, माया दे मोह दे पसारे दे पसारी बने हुए हन। अंतर लालच भरम है, अंतर लालच है पदार्थां दे खाण दा, भोगण दा, जोड़न दा, ते स्वरूप दा ज्ञान है ही नहीं, भरम पिया होया है। भरम गावारी, ऐसे गवार समझ भरम दे ही रहिंदे हन जूना विच। नानक नाम ना चेते, सतगुरु जी कहिंदे महाराज दा नाम ही नहीं चेते कदे करदे। जुए बाजी हारी, विशे रूपी जुए च मनुखा जन्म अमोलक मिलिया सी, इस बाजी नूं हार गए ऐसे पुरख। सलोक महला पहला, अंतर लालच भरम है भरम गावारी, नानक नाम ना चेतई, जुए बाजी हारी। वाहिगुरु जी का खालसा, वाहिगुरु जी फतेह। श्लोक महला पहला, लख सिउ प्रीत होवै लख जीवन। वाहिगुरु जी का खालसा, वाहिगुरु जी की फतेह। सतगुरु जी साजी नवाजी, गुरु खालसा साध संगत जीओ, अंतर्यामी गरीब नवाज, कृपा दृष्टि करके उपदेश फरमाउंदे हन। जे भाई दुनिया विच लखां वरे ज्यो पीए तां वी की बन सकदा है, ते लखां आदमियां नाल मुहब्बत पै जावे तां वी कोई लाभ नहीं हो सकदा, क्योंकि जिहड़ी लखां आदमियां नाल प्रीत है ते लखां वरे ज्योणा है ਉਹਦਾ ਕਾਰਨ ਦੱਸਦੇ ਹਨ ਸੱਚੇ ਪਾਤਸ਼ਾਹ। ਸ਼ਲੋਕ ਮਹੱਲਾ ਪਹਿਲਾ, ਲੱਖ ਸਿਉ ਪ੍ਰੀਤ ਹੋਵੇ ਲੱਖ ਜੀਵ। ਭਾਈ ਲੱਖਾਂ ਆਦਮੀਆਂ ਨਾਲ ਪ੍ਰੀਤ ਹੋਵੇ, ਸਾਰਿਆਂ ਨਾਲ ਟੀ ਪਾਰਟੀ ਕਰਨ ਵਾਲਾ ਹੋਵੇ, ਅਤੇ ਸਾਰੇ ਲੋਕ ਮੁਹੱਬਤ ਕਰਦੇ ਹੋਣ, ਤੇ ਲੱਖਾਂ ਵਰੇ ਜਿਉਣਾ ਹੋਵੇ, ਜੇ ਕਰਕੇ ਕਿਆ ਖੁਸ਼ੀਆਂ ਕਿਆ ਚਾਅ। ਲੱਖਾਂ ਵਰੇ ਲੱਖਾਂ ਆਦਮੀਆਂ ਨੇ ਪ੍ਰੇਮ ਕਰਨੀਆਂ ਕਾਹਦੀਆਂ ਖੁਸ਼ੀਆਂ ਹਨ, ਤੇ ਲੱਖਾਂ ਵਰੇ ਜੀਵਨ ਦਾ ਕੀ ਚਾਅ ਹੈ, ਉਤਸ਼ਾਹ ਹੈ, ਮਨ ਤਨ ਦੇ ਅੰਦਰ ਕੀ ਖੁਸ਼ੀਆਂ ਤੇ ਕੀ ਚਾਅ ਹੈ। ਵਿਛੜਿਆ ਵਿਸ ਹੋਏ ਵਿਛੋੜਾ, ਜਿਹੜੇ ਲੱਖਾਂ ਦੇ ਨਾਲ ਮੁਹੱਬਤ ਕਰਨੀ ਹੈ, ਜਦੋਂ ਵਿਛੋੜਾ ਪੈ ਗਿਆ ਸਰੀਰਾਂ ਦਾ, ਉਦੋਂ ਜਿਹੜਾ ਵਿਛੋੜਾ ਵਿਰੋਧੀ ਨਿਆਈ ਹੋ ਕੇ ਚਿੰਬੜੇਗਾ, ਜਿੰਨਿਆਂ ਨਾਲ ਮੁਹੱਬਤ ਕੀਤੀ ਹੈ ਉਹ ਮੁਹੱਬਤ ਜਿਵੇਂ ਜ਼ਹਿਰ ਚੜ ਜਾਂਦੀ ਹੈ, ਐਂ ਮੋਹ ਅੰਦਰ ਚੜ ਜਾਏਗਾ, ਇਹ ਹਾਲਤ ਹੋਵੇਗੀ ਅੰਤ ਨੂੰ। ਇੱਕ ਘੜੀ ਮਹਿ ਜਾ, ਅਤੇ ਜੇ ਲੱਖਾਂ ਵਰੇ ਵੀ ਜਿਉਂਦੇ ਰਹੇ ਤਾਂ ਕੀ ਲਾਭ ਹੋਊ, ਜੀਵਨ ਜਦੋਂ ਇੱਕ ਘੜੀ ਚ ਫੇਰ ਤਾਂ ਚਲੇ ਹੀ ਜਾਣਾ ਨਾ, ਦੁਨੀਆਂ ਤੋਂ ਕੂਚ ਕਰ ਜਾਣਾ। ਲੱਖਾਂ ਵਰਿਆ ਜਿਉਂ ਪਿਆ ਕਿ ਚਾਹੇ ਇੱਕ ਸਾਲ ਜਿਉਂ ਪਿਆ, ਅੰਤ ਨੂੰ ਇੱਕ ਘੜੀ ਵਿੱਚ ਹੀ ਚਲਿਆ ਜਾਣਾ, ਸਰੀਰ ਨੂੰ ਕੂਚ ਕਰ ਜਾਣਾ। ਇਸ ਕਰਕੇ ਖੁਸ਼ੀਆਂ ਤੇ ਚਾਅ ਨਹੀਂ ਕੋਈ ਹੋਣਾ ਚਾਹੀਦਾ, ਵਿਰਾਗ ਹੋਣਾ ਚਾਹੀਦਾ ਹੈ। ਜੇ ਸੌ ਵਰਿਆਂ ਮਿੱਠਾ ਖਾਜੈ, ਇਹਦੇ ਤੇ ਦ੍ਰਿਸ਼ਟਾਂਤ ਦਿੰਦੇ ਹਨ ਸਤਿਗੁਰੂ ਜੀ, ਜੇ ਸੈਂਕੜੇ ਵਰੇ ਕਿਸੇ ਆਦਮੀ ਨੂੰ
ਮਿੱਠਾਈ ਪਦਾਰਥ ਖਵਾਈ ਜਾਈਏ ਵੀ ਫਿਰ ਕੌੜਾ ਖਾ ਕਦੇ ਉਹਨੂੰ ਕੌੜੀ ਚੀਜ਼ ਦੇ ਦਈਏ ਉਹ ਕੌੜਾ ਖਾ ਲਵੇ ਮਿੱਠਾ ਖਾਧਾ ਚਿੱਤ ਨਾ ਆਵੇ ਉਹਦੇ ਜਿਹੜਾ ਸੌ ਵਰੇ ਦਾ ਮਿੱਠਾ ਖਾਧਾ ਚੇਤੇ ਨੀ ਆਉਂਦਾ ਹੈ ਕੌੜਾ ਤੁਨ ਧਾਏ ਜਾ ਗੁਰਤ ਧਾ ਕਰਕੇ ਉਹਦੇ ਉੱਤੇ ਅਸਰ ਕਰ ਜਾਂਦੀ ਹੈ ਭੱਜ ਕੇ ਇਸੇ ਪ੍ਰਕਾਰ ਜੇ ਸੌ ਵਰਿਆਂ ਮਿੱਠਾ ਖਾ ਸੌ ਵਰਿਆਂ ਮਿੱਠਾ ਲੱਖਾਂ ਆਦਮੀਆਂ ਨਾਲ ਮੁਹੱਬਤ ਕਰ ਲਈਏ ਮਿੱਠਾ ਖਾ ਲਈਏ ਜਾਂ ਲੱਖਾਂ ਵਰੇ ਜਿਉਂਦੇ ਰਹਿ ਜਾਈਏ ਇਹ ਮਿੱਠਾ ਖਾ ਲਈਏ ਮਿੱਠਾ ਸੁੱਖ ਭੋਗੀਏ ਸੈਂਕੜੇ ਵੇਰੇ ਜੇ ਕਰਕੇ ਵੀ ਫਿਰ ਕੌੜਾ ਖਾ ਫਿਰ ਕੌੜਾ ਖਾਣ ਵਾਂਗੂ ਦੁੱਖ ਜਿੱਦਣ ਆ ਚਿੰਬੜੇ ਫੇਰ ਮਿੱਠਾ ਖਾਧਾ ਚਿੱਤ ਨਾ ਆਵੇ ਉਹ ਜਿਹੜਾ ਸੈਂਕੜੇ ਵੇਰੇ ਦਾ ਸੁੱਖ ਭੋਗਿਆ ਹੋਇਆ ਜਦੋਂ ਦੁੱਖ ਆ ਚਿੰਬੜਦਾ ਉਹ ਚੇਤੇ ਨੀ ਆਉਂਦਾ ਉਸ ਵਕਤ ਕੌੜਾ ਤਨ ਧਾਏ ਜਾ ਜਿਹੜੇ ਦੁੱਖ ਦੀ ਕੁੜਤਣ ਕੌੜਾ ਆਪਣਾ ਉਹ ਧਾ ਕੇ ਅਸਰ ਕਰ ਜਾਂਦਾ ਉਹ ਚੇਤਾ ਹੀ ਭੁੱਲ ਜਾਂਦਾ ਸਾਰਿਆਂ ਸੁਖਾਂ ਦਾ ਇਸ ਕਰਕੇ ਬਾਹਲਾ ਜੀਵਨ ਤੇ ਬਹੁਤਾ ਦੁਨੀਆਂ ਦੀ ਮੁਹੱਬਤ ਜਿਹੜੀ ਹੈ ਇਹਦੇ ਚ ਕੋਈ ਫਾਇਦਾ ਨੀ ਪਰਮੇਸ਼ਰ ਨਾਲ ਹੀ ਮੁਹੱਬਤ ਕਰਨੀ ਯੋਗ ਹੈ ਮਿੱਠਾ ਕੌੜਾ ਦੂਵੇਂ ਰੂਪ ਜਿਹੜਾ ਮਿੱਠਾ ਸੁਖ ਮੰਨਿਆ ਲੋਕਾਂ ਨੇ ਕੌੜਾ ਦੁੱਖ ਮੰਨਿਆ ਹੈ ਇਹ ਦੋਵੇਂ ਰੋਗ ਹੀ ਚਿੰਬੜੇ ਹੋਏ ਆ ਸਾਰਿਆਂ ਦੇ ਤਾਏ ਨਾਨਕ ਅੰਤ ਵਿਗੁੱਤੇ ਭੋਗ ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਸੁਖ ਤੇ ਦੁੱਖ ਦੇ ਭੋਗਣ ਵਾਲੇ ਹੈ ਅੰਤ ਨੂੰ ਬਗੁੱਤੇ ਖਰਾਬ ਹੀ ਹੁੰਦੇ ਹਨ ਚੱਖ ਚੱਖ ਚੱਖਣਾ ਝਗੜਾ ਝਾਖ ਜਿਹੜੇ ਚੱਖਾਂ ਮਾਰਦੇ ਹੀ ਰਹਿੰਦੇ ਆ ਹਰ ਵਕਤ ਮਾਰਦੇ ਹੀ ਰਹਿੰਦੇ ਚੱਖਾਂ ਦੇ ਤਾਏ ਚੱਖ ਚੱਖ ਚੱਖਣਾ ਝਗੜਾ ਝਾਖ ਅਤੇ ਝਗੜਿਆਂ ਦੇ ਵਿੱਚ ਪੈ ਕੇ ਚੱਖਣਾ ਵਿਅਰਥ ਬੋਲਣਾ ਕਰਦੇ ਹੈ ਝਗੜਿਆਂ ਦੇ ਚੱਖ ਮਾਰੇ ਹੋਏ ਹਨ ਚੱਖ ਚੱਖ ਜਾਹੇ ਚੱਖੇ ਤਿੰਨ ਪਾਸ ਜਿਹੜੇ ਚੱਖਾਂ ਮਾਰ ਮਾਰ ਕੇ ਹਰ ਵਕਤ ਕਰਨ ਦੀ ਆਦਤ ਹੈ ਜਿਹੜੇ ਹੋਰ ਦੂਏ ਚੱਖਾਂ ਮਾਰਨ ਵਾਲੇ ਉਹਨਾਂ ਦੀ ਕੁਸੰਗ ਚ ਜਾਂਦੇ ਆ ਉਹਨਾਂ ਦੇ ਪਾਸ ਵੀ ਚੱਖਾਂ ਹੀ ਮਾਰਦੇ ਹਨ ਇਸ ਪ੍ਰਕਾਰ ਦੀ ਹਾਲਤ ਹੈ ਇਸੇ ਪ੍ਰਕਾਰ ਫੇਰ ਪੜੋ ਦੋਏ ਤੁਕਾਂ ਚੱਖ ਚੱਖ ਚੱਖਣਾ ਝਗੜਾ ਝਾਖ ਕੋਈ ਤਾਂ ਭਾਈ ਚੱਖਾਂ ਮਾਰਦਾ ਹੈ ਆਪਦੇ ਸਰੀਰ ਦੇ ਵਾਸਤੇ ਕੋਈ ਸੰਬੰਧੀਆਂ ਵਾਸਤੇ ਚੱਖਾਂ ਮਾਰਦਾ ਹੈ ਕੋਈ ਚੱਖਣਾ ਪਦਾਰਥਾਂ ਵਾਸਤੇ ਚੱਖਾਂ ਮਾਰਦਾ ਹੈ ਇਸ ਪ੍ਰਕਾਰ ਚੱਖੇ ਝਗੜਾ ਪਾ ਰਹੇ ਆ ਚੱਖਾਂ ਮਾਰਨ ਦਾ ਚੱਖ ਮਾਰੇ ਹੋਏ ਚੱਖਾਂ ਵਿਅਰਥ ਬੋਲਣ ਦੇ ਚੱਖ ਚੱਖ ਜਾਹੇ ਚੱਖੇ ਤਿੰਨ ਪਾਸ ਜਿਹੜੇ ਪਦਾਰਥਾਂ ਦੇ ਵਾਸਤੇ ਚੱਖਾਂ ਮਾਰਦੇ ਹੈ ਸੰਬੰਧੀਆਂ ਵਾਸਤੇ ਚੱਖਾਂ ਮਾਰਦੇ ਹੈ ਅਤੇ ਆਪਦੇ ਸਰੀਰ ਵਾਸਤੇ ਚੱਖਾਂ ਮਾਰਦੇ ਹੈ ਉਹਨਾਂ ਦੇ ਪਾਸ ਉਹ ਵੀ ਵਿਅਰਥ ਜਾ ਕੇ ਚੱਖਾਂ ਮਾਰਦੇ ਵਿਅਰਥ ਬੋਲਦੇ ਹਨ ਮਹੱਲਾ ਪਹਿਲਾ ਕਾਪੜ ਕਾਠ ਰੰਗਾਇਆ ਰਾਮ ਖੰਡ ਦਾ ਖੰਡਨ ਕਰਦੇ ਹਨ ਚਾਹੇ ਗ੍ਰਸਥ ਵਿੱਚ ਹੈ ਤੇ ਚਾਹੇ ਕੋਈ ਆਦਮੀ ਦਰਖਤ ਹੈ ਹਾਂਜੀ ਕਾਪੜ ਕਾਠ ਰੰਗਾਇਆ ਰਾਮ ਗ੍ਰਸਥੀ ਬਣ ਕੇ ਕੱਪੜੇ ਵੀ ਰੰਗ ਲਏ ਚੰਗੇ ਤੇ ਕਾਠ ਸੰਦੂਕੀ ਛੱਤਾਂ ਵੀ ਰੰਗ ਰੰਗ ਕੇ ਪਾ ਲਈਆਂ ਕਾਠ ਦੀਆਂ ਘਰ ਗੱਚ ਕੀਤੇ ਬਾਗੇ ਬਾਗ ਘਰਾਂ ਦੇ ਤਾਏ ਗੱਚ ਚੂਨਾ ਲਾ ਕੇ ਬਾਗੇ ਬਾਗ ਚਿੱਟੇ ਕਲੀ ਆਦਕਾਂ ਦੇ ਨਾਲ ਕਰ ਲਏ ਸਾਧ ਸਹਿਜ ਘਰ ਮਨ ਖੇ ਲਾਇਆ ਇਸੇ ਪ੍ਰਕਾਰ ਫੇਰ ਪੜੋ ਕਾਪੜ ਕਾਠ ਰੰਗਾਇਆ ਰੰਗ ਕਹਿੰਦੇ ਕੱਪੜੇ ਵੀ ਰੰਗ ਲਏ ਕਠਹਿਰਾ ਜਿਹੜਾ ਹੁੰਦਾ ਤੁੰਬੀ ਆਦਕ ਉਹਨੂੰ ਵੀ ਰੰਗ ਨਾ ਨੀ ਰੰਗ ਲਿਆ ਭਗਵਾਂ ਕਰ ਲਿਆ ਘਰ ਗੱਚ ਕੀਤੇ ਡੋਰੀਆਂ ਆਦਿਕ ਵੀ ਰੰਗ ਲੈਂਦੇ ਹਨ ਇਸੇ ਪ੍ਰਕਾਰ ਘਰ ਗੱਚ ਕੀਤੇ ਬਾਗੇ ਬਾਗ ਅਤੇ ਠੂਠਿਆਂ ਆਦਿਕਾਂ ਨੂੰ ਵੀ ਨਾਲ ਹੀ ਰੰਗ ਚਾੜ ਲਿਆ ਹਾਂਜੀ ਘਰ ਗੱਚ ਕੀਤੇ ਬਾਗੇ ਬਾਗ ਅਤੇ ਘਰ ਗੱਚ ਕੀਤੇ ਘਰ ਸਰੀਰ ਦੇ ਤਾਂ ਚਿੱਟੇ ਭੇਖ ਦੇ ਪਖੰਡ ਦੇ ਲਿਬਾਸ ਬਣਾ ਕੇ ਬੱਗੇ ਹੀ ਬਗਲਿਆਂ ਵਾਂਗੂ ਬੱਗੇ ਲਿਬਾਸ ਬਣਾ ਕੇ ਬੈਠ ਗਿਆ ਤਾਂ ਵੀ ਕੀ ਬਣ ਗਿਆ ਸਾਧ ਸਹਿਜ ਕਰ ਮਨ ਖੇ ਲਾਇਆ ਇਸ ਪ੍ਰਕਾਰ ਸਵਾਦਾਂ ਹਰ ਵਕਤ ਸਵਾਦਾਂ ਦਾ ਹੀ ਸਹਿਜ ਸੁੱਖ ਸਮਝਦਾ ਹੈ ਮਨ ਨੂੰ ਸਵਾਦਾਂ ਦੇ ਲੈਣ ਵਿੱਚ ਹੀ ਹਰ ਵਕਤ ਖਲਾਈ ਰੱਖਦਾ ਸਹਿਜੇ ਨਿਰਜਤਨੀ ਤੈ ਸਹਿ ਪਾਸੋਂ ਕਹਿਣ ਕਹਾਇਆ ਭਾਈ ਤੂੰ ਜੇ ਗ੍ਰਸਥੀ ਬਣਿਆ ਤਾਂ ਵੀ ਸਹਿਦੇ ਪਾਸੋਂ ਕਹਿਣ ਉਲਾਮਾ ਹੀ ਕਹਾਇਆ ਜੇ ਤੂੰ ਸਾਧ ਬਣਿਆ ਤਿਆਗੀ ਬਣਿਆ ਤਾਂ ਵੀ ਕਹਿਣ
ਉਲਾਮਾ ਹੀ ਕਹਾਇਆ ਤੇ ਕੋਈ ਲਾਭ ਤਾਂ ਨੀ ਖੱਟਿਆ ਜ਼ਿੰਦਗੀ ਚ ਪਾ ਆ ਕੇ ਮਿੱਠਾ ਕਰਕੇ ਕੌੜਾ ਖਾਇਆ ਅਤੇ ਕੌੜਾ ਜਿਹੜਾ ਵਿਸ਼ਿਆਂ ਦਾ ਸੁਖ ਹੈ ਉਹਨੂੰ ਮਿੱਠਾ ਸੁਖਦਾਇਕ ਮੰਨ ਕੇ ਖਾਣਾ ਕੀਤਾ ਹੈ ਤਿੰਨ ਕੌੜਾ ਤਨ ਰੂਪ ਜਮਾਇਆ ਵਿਸ਼ੇ ਕੁੜਤਨ ਸਗਲ ਮੈਂ ਜਗਤ ਰਹੀ ਲਪਟਾਏ ਕਿਸਨੇ ਤਿੰਨ ਕੌੜਾ ਤਨ ਰੋਗ ਜਮਾਇਆ ਵਿਸ਼ਿਆਂ ਦੀ ਕੁੜਤਨ ਸਰੀਰ ਵਿਚ ਰੋਗ ਪੈਦਾ ਕਰ ਦਿੱਤੇ ਜਮਾਂ ਹੋ ਗਏ ਜੰਮਣ ਮਰਨ ਦਾ ਰੋਗ ਪ੍ਰਤੱਖ ਵੀ ਰੋਗ ਆਦਿਕ ਜੰਮ ਪਏ ਜੇ ਫਿਰ ਮਿੱਠਾ ਪੀੜਾ ਪਾਏ ਇੱਥੇ ਮਿੱਠਾ ਹੁਣ ਪਰਮੇਸ਼ਰ ਦੇ ਨਾਮ ਦਾ ਅਰਥ ਕਰਨਾ ਜੇ ਮਿੱਠਾ ਪਰਮੇਸ਼ਰ ਦਾ ਨਾਮ ਰੇ ਰੂਪੀ ਪੱਲੇ ਚ ਪਾ ਲਵੇ ਕੋਈ ਤਾਂ ਕੌੜਤਨ ਚੂਕ ਸਮਾਏ ਭਾਈ ਮਾਇਆ ਦੇ ਵਿਸ਼ਿਆਂ ਦੀ ਜਿਹੜੀ ਕੁੜਤਨ ਇਹ ਸਖੀ ਉਹ ਚੱਕੀ ਜਾ ਸਕਦੀ ਹੈ ਨਾਮ ਤੋਂ ਬਗੈਰ ਉਹ ਜਿਹੜੀ ਕੁੜਤਨ ਹੈ ਵਿਸ਼ਿਆਂ ਦੀ ਚੱਕੀ ਨੀ ਜਾਂਦੀ ਪੁਰਖਾਂ ਦੇ ਅੰਦਰ ਬਣੀ ਰਹਿੰਦੀ ਹੈ ਨਾਨਕ ਗੁਰਮੁਖ ਪਾਵੈ ਸੂ ਪਰ ਉਸ ਨਾਮ ਰੂਪੀ ਮਿੱਠੇ ਨੂੰ ਸੁਖ ਨੂੰ ਗੁਰਮੁਖ ਜਿਹੜੇ ਹਨ ਉਹ ਪਾਉਂਦੇ ਹਨ ਜਿਸ ਨੂੰ ਪ੍ਰਾਪਤ ਲਿਖਿਆ ਹੋ ਜਿਨ੍ਹਾਂ ਨੂੰ ਪਰਮੇਸ਼ਰ ਨੂੰ ਪੂਰਵਲੇ ਨਿਸਕਾਮ ਕਰਮਾਂ ਦੇ ਪ੍ਰੇਰੇ ਹੋਏ ਨੇ ਲਿਖਿਆ ਹੋਵੇ ਤੇ ਸਤਿਗੁਰੂ ਸਾਹਿਬ ਜੀ ਪ੍ਰਾਪਤ ਹੋਣ ਜਿਸ ਨੂੰ ਉਹਨਾਂ ਨੂੰ ਸਤਿਗੁਰਾਂ ਦੁਆਰਾ ਨਾਮ ਪ੍ਰਾਪਤ ਹੁੰਦਾ ਹੈ ਪੌੜੀ ਜਿਨ ਕਹਿ ਹਿਰਦੈ ਮੈਲ ਕਪਟ ਹੈ ਜਿਨ੍ਹਾਂ ਦੇ ਹਿਰਦੇ ਚ ਮੈਲ ਪਾਪਾਂ ਦੀ ਕਪਟ ਛਲ ਕਰਦੇ ਰਹਿੰਦੇ ਹਰ ਵਕਤ ਹਰੇਕ ਨਾਲ ਹੀ ਬਾਹਰ ਤੋਂ ਆਇਆ ਬਾਹਰੋਂ ਤੀਰਥ ਯਾਤਰਾ ਤੇ ਤੀਰਥ ਸਰੀਰ ਆਦਿਕਾਂ ਨੂੰ ਧੋਹਾ ਲਿਆ ਤਾਂ ਕੀ ਬਣ ਗਿਆ ਕੂੜ ਕਪਟ ਕਮਾਵਦੇ ਜਿਹੜੇ ਝੂਠ ਬੋਲਦੇ ਆ ਛਲ ਦੀ ਕਮਾਈ ਕਰਦੇ ਹਨ ਕੂੜ ਪ੍ਰਗਟੀ ਆਇਆ ਉਹਨਾਂ ਦਾ ਝੂਠ ਛਪਿਆ ਨੀ ਰਹਿ ਸਕਦਾ ਮਲੰਮੇ ਦਾ ਜਿਵੇਂ ਕਹਿਣਾ ਹੁੰਦਾ ਉਹ ਪਾਜਦਾ ਹੁੰਦਾ ਨਿਕਲ ਆਉਂਦਾ ਇਸੇ ਪ੍ਰਕਾਰ ਕੂੜ ਜਿਹੜਾ ਬੋਲਦੇ ਉਹ ਪ੍ਰਗਟ ਹੋਇਆ ਹੀ ਆਉਂਦਾ ਹੈ ਬਲੈਕ ਮਾਰ ਕਰਨ ਵਾਲਿਆਂ ਦਾ ਪਤਾ ਲੱਗ ਜਾਂਦਾ ਹੈ ਉਹਨਾਂ ਦੇ ਤਾਂ ਕੈਦ ਕੀਤਾ ਜਾਂਦਾ ਹੈ ਦੰਡ ਦਿੱਤਾ ਜਾਂਦਾ ਹੈ ਜੀ ਸਜ਼ਾ ਭੋਗਣੀ ਪੈਂਦੀ ਹੈ ਅੰਦਰ ਹੋਏ ਸੋ ਨਿਕਲੇ ਜਿਹੜੀ ਕੋਈ ਅੰਦਰ ਗੱਲ ਹੁੰਦੀ ਹੈ ਉਹ ਪ੍ਰਗਟ ਜ਼ਰੂਰ ਹੋ ਜਾਂਦੀ ਹੈ ਨਾ ਛਪੈ ਛਪਾਇਆ ਇਹ ਛਪਾਇਆ ਵੀ ਗੱਲ ਛਪਦੀ ਨਹੀਂ ਹੈ ਕਿਸੇ ਪ੍ਰਕਾਰ ਕੂੜਾ ਲਾਲਚ ਲੱਗਿਆ ਜਿਹੜਾ ਝੂਠ ਦੇ ਲਾਲਚ ਚ ਪੁਰਖ ਲੱਗਾ ਹੋਇਆ ਹੈ ਫਿਰ ਜੂਨੀ ਪਾਇਆ ਉਹਨੂੰ ਇਹ ਫਲ ਮਿਲੇਗਾ ਮੁੜ ਮੁੜ ਕੇ ਜੂਨਾਂ ਦੇ ਫੇਰਿਆਂ ਚ ਪਾਇਆ ਜਾਏਗਾ ਨਾਨਕ ਜੋ ਬੀਜੈ ਸੋ ਖਾਵਣਾ ਸਤਿਗੁਰੂ ਸਾਹਿਬ ਜੀ ਕਹਿੰਦੇ ਜੋ ਆਦਮੀ ਬੀਜ ਬੀਜਦਾ ਹੈ ਜੇ ਕਿਸੇ ਨੂੰ ਦੁੱਖ ਦੇਣ ਦਾ ਬੀਜ ਬੀਜਦਾ ਠੱਗੀ ਮਾਰਨ ਦਾ ਬੀਜ ਬੀਜਦਾ ਉਹੀ ਫਲ ਉਸਦਾ ਖਾਣਾ ਹੈ ਕਰਤਾ ਲਿਖ ਪਾਇਆ ਕਰਤਾ ਪੁਰਖ ਨੂੰ ਜਿਹੀ ਜੀਵ ਦੀ ਕਰਨੀ ਉਹ ਲਿਖਤ ਪਾ ਦਿੱਤੀ ਹੈ ਸਭ ਦੇ ਤਾਈ ਸਲੋਕ ਮਹੱਲਾ ਦੂਜਾ ਕਥਾ ਕਹਾਣੀ ਬੇਦੀ ਆਣੀ ਸਤਿਗੁਰੂ ਦੂਜੇ ਪਾਤਸ਼ਾਹ ਨੂੰ ਪੁੱਛਿਆ ਸਿੱਖਾਂ ਨੇ ਕਿ ਸੱਚੇ ਪਾਤਸ਼ਾਹ ਜੀ ਇਹ ਜਿਹੜੀਆਂ ਕਥਾ ਤੇ ਕਹਾਣੀਆਂ ਇਹ ਕਿਨ ਲਿਆਂਦੀਆਂ ਕਹਿੰਦੇ ਭਾਈ ਬੇਦਾਂ ਨੇ ਕਥਾ ਕਹਾਣੀ ਬੇਦੀ ਆਣੀ ਬੇਦਾਂ ਨੂੰ ਕਥਾ ਨਿਰਗੁਣ ਦੀਆਂ ਕਹਾਣੀਆਂ ਸਰਗੁਣ ਦੀਆਂ ਕਥਾ ਸਰੂਪ ਲੱਖਣਾ ਵਾਲੀਆਂ ਤੇ ਕਹਾਣੀਆਂ ਚਟਾਸੀ ਲੱਖਣਾ ਵਾਲੀਆਂ ਬੇਦਾਂ ਸ਼ਾਸਤਰਾਂ ਨੇ ਲਿਆਉਣੀਆਂ ਕੀਤੀਆਂ ਹਨ ਪਾਪ ਪੁੰਨ ਵਿਚਾਰ ਇਹਨਾਂ ਦੇ ਵਿੱਚ ਪਾਪਾਂ ਤੇ ਪੁੰਨਾਂ ਦਾ ਫਲਾਨਾ ਪਾਪੀ ਆਦਮੀ ਹੈ ਫਲਾਨਾ ਪੁੰਨੀ ਆਦਮੀ ਹੈ ਇਹ ਵਿਚਾਰ ਕਰਦੀਆਂ ਕਥਾ ਦੇ ਕਹਾਣੀਆਂ ਜੋ ਹਨ ਦੇ ਦੇ ਲੈਣਾ ਲੈ ਲੈ ਦੇਣਾ ਫਿਰ ਸਕਾਮੀਆਂ ਕਰਮਾਂ ਦੇ ਜੁਜਰ ਵੇਲ ਚ ਲਿਖੇ ਹੋਏ ਜੱਗ ਆਦਿਕਾਂ ਦੇ ਫਲ ਦੇ ਦੇ ਕੇ ਜੋ ਦਾਨ ਦਿੰਦੇ ਹੈ ਉਹ ਹਜ਼ਾਰਾਂ ਗੁਣਾ ਮੰਗਦੇ ਹਨ ਇਸ ਤਰ੍ਹਾਂ ਦੇ ਦੇ ਕੇ ਲੈਣਾ ਕਰਦੇ ਹਨ ਦਾਨ ਲੈ ਲੈ ਦੇਣਾ ਅਤੇ ਜਿਹੜੇ ਲੈ ਲੈ ਕੇ ਫਿਰ ਦੇਣਾ ਪੈਂਦਾ ਉਹਨਾਂ ਦੇ ਤਾਂ ਹੀ ਜੇ ਦਾਨ ਲੈਣ ਵਾਲੇ ਨੂੰ ਦਾਨ ਲੈਣਾ ਦੇਣਾ ਪੈਂਦਾ ਫਿਰ ਨਰਕ ਸੁਰਗ ਅਵਤਾਰ ਇਸ ਪ੍ਰਕਾਰ ਕਈ ਆਦਮੀ ਪੁੰਨਾ ਕਰਕੇ ਸਵਰਗ ਵਿੱਚ ਜਨਮ ਧਾਰ ਕੇ ਸਵਰਗ ਦੇ ਦੇਵਤੇ ਬਣਦੇ ਹੈ ਕਈ ਆਦਮੀ ਪਾਪਾਂ ਨੂੰ ਕਰਕੇ ਨਰਕ ਦੇ ਵਿੱਚ ਉਹ ਜਨਮ ਧਾਰਦੇ ਹਨ ਨਰਕੀ ਜੀਵ ਹੁੰਦੇ ਹਨ ਉੱਤਮ ਮੱਧਮ ਜਾਤੀ ਜਿਨਸੀ ਉਹਦੇ ਚ ਲਿਖਿਆ ਉੱਤਮ ਸਤੋਗੁਣੀ ਪੁਰਖ ਹੈ ਮੱਧਮ ਰਜੋਗੁਣੀ ਪੁਰਖ ਹੈ ਅਧਮ ਤਮੋਗੁਣੀ ਪੁਰਖ ਹੈ ਕਿ ਉੱਤਮ ਬ੍ਰਾਹਮਣ ਮੰਨਦੇ ਹੈ ਜਾਂ ਛਤਰੀ ਉੱਤਮ ਮੰਨੇ ਜਾਂਦੇ ਹੈ ਬੈਸਾਂ ਨੂੰ ਮੱਧਮ ਸਮਝਦੇ ਹੈ ਨਿਯਮ ਸੂਦਰ ਆਦਿਕਾਂ ਨੂੰ ਮੰਨਦੇ ਹਨ ਇਸ ਤਰ੍ਹਾਂ ਉਤਮ ਮੱਧਮ ਜਾਤੀ ਜਿਨਸੀ ਜਾਤਾਂ ਉਹਨਾਂ ਜਿਨਸਾਂ ਵੱਖੋ ਵੱਖਰੀਆਂ ਚੀਜ਼ਾਂ ਦਾ ਫਰਕ ਹੈ ਜਿਸ ਪ੍ਰਕਾਰ ਨਿਰਖ ਹੈ
ਉਹਨਾਂ ਦੇ ਸੁਭਾਵਾਂ ਦਾ ਫਰਕ ਹੈ। ਜਿਹੜਾ ਸਤੋ ਗੁਣ ਸਹਿਤ ਹੈ ਉਹ ਬ੍ਰਾਹਮਣ ਹੈ, ਜਿਹੜਾ ਸਤੋ ਦੇ ਰਜੋ ਗੁਣ ਦੇ ਸਹਿਤ ਹੈ ਉਹ ਛੱਤਰੀ ਹੈ, ਅਤੇ ਜਿਹੜਾ ਰਜੋ ਗੁਣ ਤੇ ਤਮੋ ਗੁਣ ਦੇ ਸਹਿਤ ਹੈ ਉਹ ਵੈਸ ਹੈ, ਜਿਹੜਾ ਤਮੋ ਗੁਣ ਦੇ ਸਹਿਤ ਹੈ ਉਹ ਸ਼ੂਦਰ ਹੈ, ਇਸ ਪ੍ਰਕਾਰ ਜਿਹੜਾ ਘੋਰ ਤਮੋ ਗੁਣ ਸਹਿਤ ਹੈ ਉਹ ਚਨਾਲ ਹੈ। ਉਤੋਂ ਮੱਧਮ ਜਾਤੀ ਜਿਨਸੀ, ਇਹ ਜਾਤਾਂ ਦੇ ਜਿਨਸਾਂ ਚੀਜ਼ਾਂ ਦੇ ਨਿਰਖ ਹਨ ਵੱਖੋ ਵੱਖਰੇ। ਭਰਮ ਭਵੈ ਸੰਸਾਰ, ਇਸ ਭਰਮ ਕਰਕੇ ਸੰਸਾਰ ਪਰਮੇਸ਼ਰ ਦੇ ਸਰੂਪ ਦਾ ਗਿਆਨ ਨਹੀਂ, ਇਸ ਕਰਕੇ ਭਰਮ ਵਿੱਚ ਸੰਸਾਰ ਜੀ ਭੌਂਦੇ ਰਹਿੰਦੇ ਹਨ। ਅੰਮ੍ਰਿਤ ਬਾਣੀ ਤਤ ਵਖਾਣੀ, ਇਹ ਜਿਹੜੀ ਸਤਿਗੁਰੂ ਸਾਹਿਬ ਜੀ ਨੇ ਤੁਰਕੀ ਬਾਣੀ ਉਚਾਰਨ ਕੀਤੀ ਹੈ, ਇਸ ਅੰਮ੍ਰਿਤ ਬਾਣੀ ਤਤ ਸਰੂਪ ਦਾ ਵੀ ਕਥਨ ਕੀਤਾ ਹੋਇਆ ਹੈ। ਗਿਆਨ ਧਿਆਨ ਵਿੱਚ ਆਈ, ਇਹਦੇ ਵਿੱਚ ਗਿਆਨ ਨਿਰਗੁਣ ਸਰੂਪ ਦਾ, ਧਿਆਨ ਸਰਗੁਣ ਸਰੂਪ ਦਾ, ਇਹ ਵੀ ਵਿੱਚ ਗੁਰੂ ਸਾਹਿਬ ਦੇ ਨਿਰਣਾ ਆ ਗਿਆ ਬਾਣੀ ਦੇ ਵਿੱਚ, ਵਿੱਚ ਹੀ ਆ ਗਿਆ ਇਸਦੇ। ਗੁਰਮੁਖ ਆਖੀ ਗੁਰਮੁਖ ਜਾਤੀ, ਗੁਰਮੁਖੀ ਸਤਿਗੁਰੂ ਨਾਨਕ ਦੇਵ ਜੀ ਨੇ ਆਖੀ ਹੈ, ਗੁਰਮੁਖ ਅਧਿਕਾਰੀਆਂ ਨੇ ਜਾਣੀ ਹੈ। ਸੁਰਤੀ ਕਰਮ ਸੁਰਤੀ ਕਰਮ ਧਿਆਈ, ਜਿਹੜੇ ਸੁਰਤੀ ਅਨੁਸਾਰ ਵਰਤਣ ਵਾਲੇ ਹੈ ਉਹ ਪਹਿਲਾਂ ਸਕਾਮੀ ਹੁੰਦੇ ਆ, ਫਿਰ ਨਿਸਕਾਮੀ ਹੁੰਦੇ ਆ, ਫਿਰ ਉਪਾਸ਼ਨਾ ਕਰਦੇ ਧਿਆਨ ਕਰਦੇ ਹਨ। ਹੁਕਮ ਸਾਰੀ ਪ੍ਰੀਤੀ ਦੇ ਨਾਲ ਜਿਹੜੇ ਕਰਮੀ ਪੁਰਸ਼ ਧਿਆਉਂਦੇ ਆ ਉਹਨਾਂ ਦੇ ਤੇ ਕਿਰਪਾ ਦ੍ਰਿਸ਼ਟੀ ਹੁੰਦੀ ਹੈ। ਹੁਕਮ ਸਾਜ ਹੁਕਮ ਵਿੱਚ ਰੱਖੇ, ਹੁਕਮ ਦੇ ਵਿੱਚ ਸੰਸਾਰ ਨੂੰ ਸਾਜਿਆ ਰਚਿਆ ਹੈ, ਹੁਕਮ ਦੇ ਵਿੱਚ ਹੀ ਸਾਰਿਆਂ ਜੀਆਂ ਨੂੰ ਰੱਖਦਾ ਹੈ ਪਰਮੇਸ਼ਰ। ਹੁਕਮ ਅੰਦਰ ਵੇਖੇ, ਅੰਦਰ ਹੀ ਜਿਹੜੇ ਚੱਲਦੇ ਉਹਨਾਂ ਤੇ ਕਿਰਪਾ ਦ੍ਰਿਸ਼ਟੀ ਨਾਲ ਤੱਕਦਾ ਹੈ। ਨਾਨਕ ਅਗੋਂ ਹਉ ਮੈਂ ਟੁੱਟੈ, ਕਹਿੰਦੇ ਭਾਈ ਮਰਨ ਤੋਂ ਪਹਿਲਾਂ ਜਿਸ ਜੀਵ ਦੀ ਹਉਮੈ ਟੁੱਟ ਜਾਵੇ ਤਾਂ ਕੋ ਲਿਖੀਐ ਲੇਖੈ, ਭਾਈ ਵਾਹਿਗੁਰੂ ਦੀ ਪ੍ਰਵਾਨਗੀ ਦੇ ਲੇਖੇ ਚ ਜੀਵ ਲਿਖਿਆ ਜਾ ਸਕਦਾ ਹੈ। ਨਾਨਕ ਹਉਮੈ ਅਗੋਂ, ਨਾਨਕ ਅੱਗੋਂ ਹਉਮੈ ਟੁੱਟੈ, ਅੱਗੋਂ ਨਾ ਪੜਦੇ ਲੈ, ਜਿਹੜਾ ਅੱਗੇ ਹਉਮੈ ਦਾ ਪੜਦਾ ਪਿਆ ਹੋਇਆ ਜੇ ਟੁੱਟ ਜਾਵੇ ਜੀਵਨ ਚ ਹੁੰਦਿਆ ਹੋਇਆ ਈ ਤਾਂ ਕੋ ਲਿਖੀਐ ਲੇਖੈ, ਕੋਈ ਉਪਾਈ ਬ੍ਰਹਮ ਗਿਆਨੀਆਂ ਦੇ ਲੇਖੇ ਚ ਪ੍ਰਵਾਨਗੀ ਦੇ ਲੇਖੇ ਚ ਲਿਖਿਆ ਜਾ ਸਕਦਾ ਹੈ। ਮਹੱਲਾ ਪਹਿਲਾ ਵੇਦ ਪੁਕਾਰੇ ਪੁੰਨ ਪਾਪ, ਵੇਦ ਜੋ ਹੈ ਇਹਨਾਂ ਨੂੰ ਇਹ ਪੰਡਿਤ ਜੀ ਪੁਕਾਰਨ ਕਰਦੇ ਹੋ, ਵੇਦ ਤਾਂ ਪਾਪ ਤੇ ਪੁੰਨ ਦਾ ਨਿਰਣਾ ਕਰਦਾ ਹੈ। ਸਕਾਮੀ ਪੁਰਖ ਸਵਰਗ ਦਾ ਸੁਖ ਭੋਗਦੇ ਹੈ, ਪਾਪੀ ਨਰਕੀ ਜੀਵ ਹੁੰਦੇ ਹਨ। ਨਰਕ ਸੁਰਗ ਨਰਕ ਕਾ ਬੀ, ਇਹ ਸੁਰਗ ਨਰਕ ਦਾ ਪਾਪ ਤੇ ਪੁੰਨ ਜਿਹੜੇ ਬੀ ਹਨ, ਜਿਹੜੇ ਪੁੰਨ ਕਰਦੇ ਹਨ ਉਹ ਸਵਰਗ ਦੇ ਵਿੱਚ ਜਾਂਦੇ ਆ, ਪਾਪ ਕਰਦੇ ਆ ਉਹ ਕਿਹੜੀਆਂ ਜੂਨਾਂ ਨੂੰ ਨਰਕ ਚ ਪੈਂਦੇ ਆ। ਮੱਧਮ ਕਰਮ ਕਰਦੇ ਆ ਜਿਹੜੇ ਪਾਪ ਤੋਂ ਪੁੰਨ ਮਿਸ਼ਰਤ ਕਰਦੇ ਆ, ਉਹਨਾਂ ਨੂੰ ਦੇਹ ਮਿਲਦੀ ਹੈ। ਇਸ ਪ੍ਰਕਾਰ ਇਹ ਬੀਜ ਹੈ ਪਾਪ ਪੁੰਨ ਨਰਕ ਸੁਰਗ ਦਾ। ਜੋ ਬੀਜੈ ਸੋ ਉਗਵੈ, ਇਹ ਬੀਜ ਕਾਰਨ ਹੈ ਨਰਕ ਸੁਰਗ ਦਾ। ਜੋ ਕੋਈ ਆਦਮੀ ਪੁੰਨ ਬੀਜਦਾ ਉਹ ਦੇਵ ਦੇਹੀ ਨੂੰ ਪ੍ਰਾਪਤ ਹੋ ਕੇ ਉਹ ਪੁੰਨ ਉਪਜਦਾ ਹੈ, ਉਹਨੂੰ ਪ੍ਰਾਪਤ ਹੁੰਦਾ ਹੈ। ਜੋ ਮੰਦ ਕਰਮ ਕਰਦਾ ਉਹ ਨਰਕੀ ਜੀਵ ਹੁੰਦਾ, ਉਹ ਹਜੇ ਉਹ ਕਰਮ ਦਾ ਫਲ ਪੈਦਾ ਹੁੰਦਾ ਹੈ। ਖਾਂਦਾ ਜਾਣੈ ਜੀ, ਜਿਹੜਾ ਜੀਵ ਕਰਮ ਕਰਦਾ ਉਹ ਉਸ ਕਰਮ ਦੇ ਫਲ ਨੂੰ ਖਾਂਦਾ ਹੈ ਨਾ, ਜਦੋਂ ਭੋਗਦਾ ਉਹ ਜਾਣਦਾ ਕਿ ਮੈਨੂੰ ਇਸ ਕਰਮ ਦਾ ਇਹ ਫਲ ਮਿਲਿਆ ਹੈ। ਗਿਆਨ ਸਲਾਹੀ ਵੱਡਾ ਕਰ, ਅਤੇ ਵੇਦ ਜਿਹੜਾ ਹੈ ਗਿਆਨ ਨੂੰ ਸਲਾਹੁੰਦਾ ਹੈ ਵੱਡਾ ਕਰਕੇ, ਕਿ ਗਿਆਨ ਵਾਲਾ ਪੁਰਖ ਜਿਹੜਾ ਹੈ ਉਹ ਮੁਕਤ ਹੋ ਜਾਂਦਾ ਹੈ। ਸੱਚੋ ਸੱਚਾ ਨਾਮ, ਪਰ ਮਹਾਰਾਜ ਸਾਹਿਬ ਕਹਿੰਦੇ ਗਿਆਨ ਵੱਡਾ ਕਰਕੇ ਵੇਦ ਤਾਂ ਸਲਾਹੁੰਦਾ ਹੈ, ਪਰ ਉਹ ਗਿਆਨ ਪ੍ਰਾਪਤ ਕਿਵੇਂ ਹੁੰਦਾ ਹੈ? ਸੱਚੋ ਸੱਚਾ ਨਾਮ, ਜਿਹੜਾ ਸੱਚੇ ਦੇ ਨਾਮ ਨੂੰ ਜਪਦਾ ਹੈ ਉਹ ਸੱਚੇ ਦੇ ਗਿਆਨ ਦੇ ਸਹਿਤ ਹੁੰਦਾ ਹੈ, ਤੇ ਫੇਰ ਉਹ ਗਿਆਨਵਾਨ ਜਿਹੜਾ ਹੈ ਉਸ ਪਰਮੇਸ਼ਰ ਨੂੰ ਵੱਡਾ ਤ੍ਰਿਕਾਲਵਾਦ ਰੂਪ ਕਰਕੇ ਸਲਾਹੁੰਦਾ ਹੈ। ਸੱਚ ਬੀਜੈ ਸੱਚ ਉਗਵੈ, ਸੱਚੇ ਦਾ ਸਰਵਣ ਕਰਨਾ ਇਹ ਬੀਜਣਾ ਹੈ, ਸੱਚੇ ਦਾ ਜਿਹੜਾ ਮੰਨਣ ਕਰਨਾ ਇਹ ਸੱਚੇ ਦਾ ਉਗਵਣਾ ਹੈ। ਦਰਗਹ ਪਾਈਐ ਥਾਂ, ਮੰਨੇ ਨਾ ਸੋਈ ਜਿਨ ਜਾਏ, ਦਰਗਾਹ ਵਿੱਚ ਉਹ ਥਾਂ ਆਦਰ ਪਾਉਂਦਾ ਹੈ। ਵੇਦ ਵਪਾਰੀ ਗਿਆਨ ਰਾਸ, ਜਿਹੜੇ ਵੇਦ ਦੇ ਪੜ੍ਹਨ ਸੁਣਨ ਵਾਲੇ ਹੈ ਉਹਨਾਂ ਨੂੰ ਜਿਹੜੀ ਗਿਆਨ ਦੀ ਰਾਸ ਸਰਵਾ ਹੈ। ਕਰਮੀ ਪੱਲੇ ਹੋ, ਪਹਿਲਾਂ ਉਹ ਕਰਮ ਕਰਦੇ ਆ, ਫਿਰ ਉਪਾਸ਼ਨਾ ਕਰਦੇ ਆ, ਫਿਰ ਉਪਾਸ਼ਨਾ ਕਰਕੇ ਉਹਨਾਂ ਨੂੰ
रास ज्ञान की जड़ी है वराग वे खड़संती मोख इच्छादक ए साधना की रास होवे फिर सरमन मन ध्यासन तत्व दा सोधन रूप रास होवे फिर ज्ञान अंतक रूपी पल्ले विच उन्हां नूं व्यापारियां दे ताई प्राप्त हुंदा जिहड़े अधिकारी हुंदे हन। नानक रासी बाहर जिहदे कोले सरदा रूपी रास पूंजी नहीं है ओ रास तो बाहर है जेड़ा सतगुरु जी कहिंदे हन। लद ना चलिया को वेद नूं पढ़न सुन ते उहदे ज्ञान रूपी व्यापार नूं लदण वाला कोई परलोक जांदा करन रूपी गड्ढे ते ਉਹ ਗਿਆਨ ਰੂਪੀ ਰਾਸ ਨੂੰ ਲੱਭ ਕੇ ਕੋਈ ਨੀ ਚੱਲਿਆ ਜਿਹਦੀ ਸਰਦਾ ਨਹੀਂ ਹੈ ਭਾਵਨਾ ਤੋਂ ਬਿਨਾਂ ਨੂੰ ਕੁਛ ਨਹੀਂ ਪ੍ਰਾਪਤ ਹੁੰਦਾ ਹੈ। ਪੌੜੀ ਨਿੰਮ ਬਿਰਖ ਬਹੁ ਸਾਂਚੀ ਹੈ ਇਹ ਹਜ਼ੂਰ ਫਰਮਾਉਂਦੇ ਹਨ ਜਿਹੜਾ ਕਰਮਾਂ ਵਿੱਚ ਹੀ ਫਸਿਆ ਰਹਿੰਦਾ ਹੈ ਤੇ ਸਰਦਾ ਨਹੀਂ ਮਾਰ ਸਰਦਾ ਵਾ ਨਹੀਂ ਗਿਆਨ ਨੂੰ ਪ੍ਰਾਪਤ ਕਰ ਸਕਦੇ ਹੈ ਉਹਨਾਂ ਦੀ ਇਹ ਹਾਲਤ ਹੈ। ਨਿੰਮ ਬਿਰਖ ਬਹੁਤ ਸਾਂਚੀ ਹੈ ਨਿੰਮ ਦੇ ਬਿਰਸ਼ ਦੇ ਤਾਈ ਬਹੁਤਾ ਇਕੱਠ ਕਰਕੇ ਸਿੰਜੀ ਜਾਈਏ ਪਾਣੀ ਪਾ ਕੇ ਖੰਡ ਦਾ ਸ਼ਰਬਤ ਬਣਾ ਕੇ ਮਿਸ਼ਰੀ ਦੀ ਬਾੜ ਉਦਾਲੇ ਕਰਕੇ ਸਿੰਜੀ ਜਾਈਏ ਅੰਮ੍ਰਿਤ ਰਸ ਪਾਇਆ ਤੇ ਅੰਮ੍ਰਿਤ ਰਸ ਕਹੀਏ ਪਾਇਆ ਜਾਵੇ ਤੇ ਨਹੀਂ ਪ੍ਰਾਪਤ ਹੋ ਸਕਦਾ। ਇਸੇ ਪ੍ਰਕਾਰ ਨਿੰਮ ਦੀ ਨਿਆਈ ਜਿਹੜੇ ਕੌੜੇ ਪੁਰਖ ਹੈ ਨਿੰਮ ਦੀ ਨਿਆਈ ਜਿਹੜੇ ਵਿਖਾਈ ਆਦਮੀ ਹੈ ਉਹਨਾਂ ਨੂੰ ਬਹੁਤੇ ਵਿਰਾਗ ਵਾਲੇ ਮਿਸ਼ਰੀ ਦੇ ਬਚਨ ਸਿੰਜੀ ਜਾਈਏ ਅੰਮ੍ਰਿਤਾ ਬ੍ਰਹਮਾਨੰਦ ਵਾਲੇ ਗਿਆਨ ਦੇ ਬਚਨ ਰਸ ਪ੍ਰੇਮ ਦੇ ਬਚਨ ਪਾਈ ਜਾਈਏ ਉਹ ਆਪਦਾ ਸੁਭਾਅ ਨਹੀਂ ਛੱਡਦੇ ਉਸੇ ਪ੍ਰਕਾਰ ਵਿਸ਼ਿਆਂ ਦੇ ਪ੍ਰਣ ਰਹਿੰਦੇ ਹੈ ਸੰਗਤ ਦਾ ਗੁਣ ਨਹੀਂ ਉਹ ਧਾਰਨ ਕਰ ਸਕਦੇ। ਵਿਸਿਆਰ ਮੰਤਰ ਵਿਸਾਹੀ ਹੈ ਕਰਕੇ ਸੱਪ ਨੂੰ ਵਿਸਾਹ ਕਰੀਏ ਕਿ ਸਾਡੇ ਤੇ ਭਰੋਸਾ ਕਰ ਲਵੇ ਮੰਤਰਾਂ ਦੇ ਨਾਲ ਭਰੋਸਾ ਕਰੀਏ ਸੱਪ ਡੰਗ ਨਹੀਂ ਮਾਰੇਗਾ। ਬਹੁਤ ਦੁੱਧ ਪੀ ਆਇਆ ਬੜਾ ਦੁੱਧ ਪਿਆਈਏ ਸੱਪ ਦੇ ਤਾਂ ਹੀ ਸੱਪ ਦੀ ਜ਼ਹਿਰ ਵੱਧਦੀ ਹੈ ਦੁੱਧ ਪੀਣੇ ਕਰਕੇ। ਇਸੇ ਪ੍ਰਕਾਰ ਵਿਸਿਆਰ ਸੱਪ ਦੀ ਨਿਆਈ ਜਿਹੜੇ ਕਾਮੀ ਕ੍ਰੋਧੀ ਆਦਮੀ ਹੈ ਉਹਨੂੰ ਮੰਤਰ ਉਪਦੇਸ਼ ਦੇ ਕੇ ਭਰੋਸਾ ਕਰ ਲਈਏ ਵੀ ਇਹ ਸਾਡੇ ਪਿਆਰੇ ਬਣ ਜਾਣਗੇ ਬਾਲਾ ਸਕਾਮ ਕਰਮਾਂ ਰੂਪੀ ਦੁੱਧ ਪਿਆਈ ਜਾਈਏ ਤੇ ਨਿਸਕਾਮ ਕਰਮਾਂ ਰੂਪੀ ਉਪਦੇਸ਼ ਦੇਣ ਰੂਪ ਉਹ ਗ੍ਰਹਿਣ ਨਹੀਂ ਕਰਦੇ। ਮਨਮੁਖ ਅਭਿੰਨ ਸਾਧਨਾ ਰੂਪੀ ਬਾਲਾ ਦੁੱਧ ਪਿਆਈ ਜਾਈਏ ਤਾਂ ਵੀ ਉਹ ਸਾਧਨਾ ਦਾ ਫਲ ਨਹੀਂ ਸਮਝਦੇ। ਮਨਮੁਖ ਅਭਿੰਨ ਨਾ ਭਿੱਜਈ ਜਿਹੜੇ ਮਨਮੁਖ ਹੈ ਉਹਨਾਂ ਦੇ ਦ੍ਰਿਸ਼ਟਾਂਤ ਹੋਰ ਦਿੰਦੇ ਹੈ ਕਿ ਉਹ ਭਿੱਜਣ ਤੋਂ ਰਹਿਤ ਹੈ ਕਦੇ ਭਿੱਜਦੇ ਨਹੀਂ ਚਿੱਤ ਉਹਨਾਂ ਦੇ। ਪੱਥਰ ਨਾਵ ਆਇਆ ਜਿਵੇਂ ਪੱਥਰ ਦਾ ਇਸ਼ਨਾਨ ਕਰਾਈਏ ਪੱਥਰ ਉਵੇਂ ਖੁਸ਼ਕ ਰਹਿੰਦਾ ਹੈ ਇਵੇਂ ਤੀਰਥ ਯਾਤਰਾ ਉਹਨਾਂ ਨੂੰ ਕਰਾ ਦਈਏ ਪੱਥਰ ਵਰਗੇ ਚਿੱਤ ਸ਼ਾਸਤਰ ਗਿਆਨ ਰੂਪੀ ਪਾਣੀ ਨਾਲ ਭਿੱਜਦੇ ਨਹੀਂ ਹਨ। ਵੇਖ ਮੈਂ ਅੰਮ੍ਰਿਤ ਸਿੰਚੀ ਹੈ ਜੇ ਵਿਹੋ ਵਾਲਾ ਤੂੰਬਾ ਜਿਹੜਾ ਜ਼ਹਿਰੀਲਾ ਹੈ ਜੇ ਉਹਦੇ ਚ ਦੇਵਤਿਆਂ ਦਾ ਲਿਆ ਕੇ ਅੰਮ੍ਰਿਤ ਵੀ ਸਿੰਜੀ ਜਾਈਏ ਵੇਖ ਕਾ ਫਲ ਪਾਇਆ ਉਹ ਫੇਰ ਵੀ ਤੂੰਬੇ ਨੂੰ ਜ਼ਹਿਰ ਦਾ ਫਲ ਲੱਗਣਾ ਹੈ ਤੂੰਬਾ ਹੀ ਕੌੜਾ ਹੀ ਲੱਗਦਾ ਹੈ। ਇਸੇ ਪ੍ਰਕਾਰ ਵੇਖ ਮੈਂ ਅੰਮ੍ਰਿਤ ਸਿੰਚੀ ਹੈ ਇਹ ਵਿਸ਼ੇ ਵਕਾਰੀ ਪੁਰਖਾਂ ਨੂੰ ਅੰਮ੍ਰਿਤ ਗਿਆਨ ਦੇ ਬਚਨ ਸਿੰਜੀ ਜਾਈਏ ਵੇਖ ਕਾ ਫਲ ਪਾਇਆ ਫੇਰ ਵੀ ਉਹਨਾਂ ਨੂੰ ਵਿਸ਼ਿਆਂ ਦੀ ਵਾਸ਼ਨਾ ਦਾ ਫਲ ਹੀ ਪਾਉਣਾ ਹੈ ਵਿਸ਼ਿਆਂ ਵਿੱਚ ਜਿੱਤ ਉਹਨਾਂ ਨਾਲ ਜੁੜਿਆ ਹੋਇਆ ਹੈ ਜੰਮਣ ਮਰਨ ਦਾ ਦੁੱਖ ਹੀ ਉਹਨਾਂ ਨੂੰ ਹੋਵੇਗਾ ਉਹ ਧਾਰਨੀ ਨਹੀਂ ਹੋਣਗੇ ਚੁੰਚ ਗਿਆਨੀ ਹੋ ਜਾਣਗੇ ਵੱਧ ਗਿਆਨੀ ਹੋਣਗੇ। ਨਾਨਕ ਸੰਗਤ ਮੇਲ ਹਰ ਇਸ ਕਰਕੇ ਸੰਗਤ ਚ ਆਦਮੀ ਸੁਧਰ ਨਹੀਂ ਸਕਦਾ ਹੇ ਮਹਾਰਾਜ ਆਪਦੀ ਸੰਗਤ ਚ ਗੁਰੂ ਸਾਹਿਬ ਜੀ ਕਹਿੰਦੇ ਮੇਲਣਾ ਕਰ ਸਭ ਵਿਖ ਲਹਿ ਜਾਇਆ ਸਾਰੀ ਵਿਸ਼ਿਆਂ ਦੀ ਵਿਹੋ ਵਿਕਾਰਾਂ ਦੀ ਵਿਹੋ ਲਹਿ ਜਾਂਦੀ ਹੈ ਐਸੀ ਸੰਗਤ ਉੱਚੀ ਹੈ ਮਹਾਰਾਜ ਦੀ। ਸਲੋਕ ਮਹੱਲਾ ਪਹਿਲਾ ਮਰਨ ਨਾ ਮੂਰਤ ਪੁੱਛਿਆ ਆਦਮੀ ਜੋਤਸੀ ਦੁਨੀਆਂ ਦੇ ਕਹਿੰਦੇ ਜੀ ਫਲਾਣੇ ਦਿਨ ਜੋਗਣੀਆਂ ਹੁੰਦੀਆਂ ਦੱਖਣ ਦੇ ਪਾਸੇ ਜਾਈਏ ਫਲਾਣੇ ਤਰਫ ਪੂਰਵ ਵੱਲ ਨੂੰ ਹੁੰਦੀਆਂ ਇਸ ਕਰਕੇ ਦਿਨਾਂ ਦੀ ਵਿਚਾਰ ਕਰਕੇ ਮਹੂਰਤ ਪੁੱਛ ਕੇ ਕਿਤੇ ਜਾਣਾ ਚਾਹੀਦਾ ਤਾਂ ਗੁਰੂ ਮਹਾਰਾਜ ਸਾਹਿਬ ਦੇ ਪਾਸ ਸਿੱਖਾਂ ਨੇ ਜ਼ਿਕਰ ਕੀਤਾ ਕਿ ਮਹਾਰਾਜ ਕਈ ਕਹਿੰਦੇ ਜੋਤਸੀ ਸਾਨੂੰ ਰਾਹ ਪੁੱਛ ਕੇ ਜਾਣਾ ਚਾਹੀਦਾ ਵੀ ਉਧਰ ਜੋਗਣੀਆਂ ਨਾ ਹੋਣ ਕਲਜੋਗਣੀਆਂ ਨਾ ਚਿੰਬੜ ਜਾਣ ਭੂਤ ਪ੍ਰੇਤ ਨਾ ਚਿੰਬੜ ਜਾਣ ਤਾਂ ਗੁਰੂ ਮਹਾਰਾਜ ਸਾਹਿਬ ਦੱਸਦੇ ਨੇ ਵਿਰਾਗਮਈ ਉਪਦੇਸ਼ ਮਰਨ ਨਾ ਮੂਰਤ ਪੁੱਛਿਆ ਭਾਈ ਮਰਨ ਵੇਲੇ ਕਿਸੇ ਨੂੰ ਮਹੂਰਤ ਨਹੀਂ ਪੁੱਛਿਆ ਵੀ ਅੱਜ ਚੰਗਾ ਲੱਗਣਾ ਕਿ ਮਾੜਾ ਲੱਗਣਾ
ਮਰਨ ਵੇਲੇ ਕੂਚ ਕਰ ਜਾਂਦੇ ਆ ਸਾਰੇ ਉੱਚੀ ਥਿਤ ਨਾ ਵਾਰ ਕਿਸੇ ਨੂੰ ਬਈ ਇੱਕ ਮੈਂ ਕਿ ਦੂਜਾ ਹੈ ਵਾਰ ਦਿਨ ਐਤਵਾਰ ਹੈ ਕਿ ਵੀਰਵਾਰ ਹੈ ਕਿ ਸ਼ੁੱਕਰਵਾਰ ਇਹੋ ਵੀ ਕਿਸੇ ਦਿਨ ਵੀ ਨੀ ਪੁੱਛਿਆ ਇੱਕ ਨੀ ਲੱਦਿਆ ਇੱਕ ਲੱਦ ਚੱਲੇ ਇਹਨਾਂ ਤਾਂ ਲੱਦਿਆ ਚਲੇ ਗਏ ਹਨ ਇਸ ਦੁਨੀਆਂ ਤੋਂ ਲੱਦਿਆ ਤਿਆਰੀ ਕਰ ਰਹੇ ਹਨ ਇੱਕ ਲੱਦ ਕੇ ਚਲੇ ਗਏ ਕੂਚ ਕਰ ਗਏ ਦੁਨੀਆਂ ਤੋਂ ਇੱਕ ਨੀ ਵੱਧੇ ਭਾਰ ਇਹਨਾਂ ਨੂੰ ਭਾਰ ਆਪਣੇ ਪਦਾਰਥਾਂ ਦੇ ਭਾਰ ਪਾਪਾਂ ਦੇ ਭਾਰ ਬੰਨ ਲਏ ਮੰਦ ਕਰਮ ਕਰਦੇ ਹਨ ਇੱਕ ਨਾ ਹੋਈ ਸਾਖਤੀ ਇੱਕ ਨਾ ਦੇ ਜਿਹਨਾਂ ਨੂੰ ਸਖਤੀ ਕਿਸੇ ਨੇ ਕੀਤੀ ਹੈ ਉਹਨਾਂ ਦੇ ਤੇ ਸਖਤੀ ਵਰਤੀ ਉਸੇ ਪ੍ਰਕਾਰ ਇੱਕ ਨਾ ਹੋਈ ਸਾਖ ਲਿਖਿਆ ਜਿਹੜਾ ਕਿਸੇ ਦੀ ਜ਼ਬਾਨ ਕੱਢਦਾ ਉਹਦੀ ਜ਼ਬਾਨ ਕੱਟੀ ਜਾਂਦੀ ਹੈ ਜੋ ਕਿਸੇ ਦੀ ਅੱਖ ਕੱਢਦਾ ਉਹਦੀ ਅੱਖ ਕੱਢੀ ਜਾਂਦੀ ਹੈ ਇਸ ਪ੍ਰਕਾਰ ਸਖਤੀ ਕਰਨ ਵਾਸਤੇ ਇਹਨਾਂ ਤੇ ਸਖਤੀ ਹੋਈ ਇੱਕ ਨਾ ਹੋਈ ਸਾਰ ਇਹਨਾਂ ਦੀ ਸਾਰ ਸੰਭਾਲ ਹੋਈ ਜਿਹਨਾਂ ਨੇ ਕਿਸੇ ਦੀ ਸੰਭਾਲ ਕੀਤੀ ਹੈ ਚੰਗਾ ਕੰਮ ਕੀਤਾ ਉਹਨਾਂ ਦੀ ਸੰਭਾਲ ਹੋਈ ਹੈ ਲਸ਼ਕਰ ਸਣੇ ਦਮਾਮਿਆ ਅੰਤ ਨੂੰ ਭਾਈ ਫੌਜਾਂ ਦੇ ਸਮੇਤ ਧੌਸਿਆਂ ਦੇ ਬਾਜ ਢੋਲ ਨਗਾ ਜਿਵੇਂ ਜੀਤ ਫਿਰੇ ਸਭ ਦੇਸ ਦਸਾਨ ਕੋ ਬਾਜ ਢੋਲ ਮਰਦੰਗ ਨਗਾਰੇ ਸਣੇ ਧੌਸਿਆਂ ਨੇ ਜਿੱਤਾਂ ਦੇ ਤੇ ਫੌਜਾਂ ਦੇ ਸਮੇਤ ਛੁੱਟੇ ਬੰਕ ਦੁਆਰ ਬੰਕ ਸੁੰਦਰ ਜਿਹੜੇ ਦਰਵਾਜੇ ਸੀਗੇ ਕੁਲਬੂਤੀ ਉਹ ਵੀ ਛੱਡ ਕੇ ਇੱਥੋਂ ਚਲੇ ਗਏ ਨਾਨਕ ਢੇਰੀ ਸ਼ਾਰ ਕੀ ਸਤਿਗੁਰੂ ਜੀ ਕਹਿੰਦੇ ਸਰੀਰ ਜਿਹੜੇ ਸਾਰੇ ਸਵਾਹ ਦੀ ਢੇਰੀ ਹੈ ਪੰਜਾਂ ਤੁੱਤਾਂ ਦੀ ਧੀ ਫਿਰ ਹੋਈ ਸ਼ਾਰ ਜਿਹੜੇ ਇਹਨਾਂ ਚਿੱਤ ਲਾਇਆ ਅੰਤ ਨੂੰ ਫੇਰ ਵੀ ਇਹ ਸਵਾਹ ਹੀ ਹੋ ਜਾਣੀ ਹੈ ਮਗਰੋਂ ਮਹੱਲਾ ਪਹਿਲਾ ਸਲੋਕ ਮਹੱਲਾ ਪਹਿਲਾ ਮਰਨ ਨਾ ਮੂਰਤ ਪੁੱਛਿਆ ਆਪਦੇ ਮਰਨ ਦਾ ਕਦੇ ਮੂਰਤ ਪੁੱਛਿਆ ਹੀ ਨੀ ਵਿਰਾਗ ਨੀ ਧਾਰਿਆ ਪੁੱਛੀ ਥਿਤ ਨਾ ਵਾਰ ਕਿਹੜੀ ਥਿਤ ਨੂੰ ਮੈਂ ਮਰਨਾ ਕਿਹੜੇ ਦਿਨ ਚ ਮਰਨਾ ਇਹ ਕਦੇ ਚੇਤੇ ਹੀ ਨੀ ਕੀਤਾ ਤੈਂ ਇੱਕ ਨੀ ਲੱਦਿਆ ਇੱਕ ਲੱਦ ਚੱਲੇ ਉਹ ਬਿਨਾ ਪੁੱਛੇ ਤੋਂ ਇੱਕ ਨੀ ਲੱਦਿਆ ਇੱਕ ਤਾਂ ਲੱਦ ਲਿਆ ਹੈ ਪਾਪਾਂ ਦੇ ਭਾਰ ਨੂੰ ਸਰੀਰ ਦੇ ਉੱਤੇ ਚਲੇ ਗਏ ਇਸ ਦੁਨੀਆਂ ਤੋਂ ਰੂਹਾਂ ਉਹ ਇੱਕ ਨੀ ਵੱਧੇ ਭਾਰ ਤਿਆਰੀਆਂ ਕਰ ਲਈਆਂ ਹੈ ਇੱਕ ਨਾਲ ਭਾਰ ਪਾਪਾਂ ਦੇ ਹੋਰ ਬੰਨ ਲਏ ਹਨ ਅੱਗੇ ਵਾਸਤੇ ਇੱਕ ਨਾ ਹੋਈ ਸਾਖਤੀ ਇੱਕ ਨਾਲ ਜਿਹਨਾਂ ਨੂੰ ਸਖਤੀ ਕੀਤੀ ਉਹਨਾਂ ਨਾਲ ਸਖਤੀ ਹੋਈ ਹੈ ਇੱਕ ਨਾ ਹੋਈ ਸਾਰ ਇਹਨਾਂ ਦੀ ਸੰਭਾਲ ਹੋਈ ਹੈ ਇੱਕ ਨਾ ਹੋਈ ਸਾਖਤੀ ਇੱਕ ਨਾਲ ਸਾਖਤੀ ਤਿਆਰੀ ਕੀਤੀ ਹੈ ਜਿਹਨਾਂ ਨੇ ਸਾਧਨਾ ਦੀ ਉਹਨਾਂ ਨੂੰ ਤਿਆਰੀ ਹੋਈ ਹੈ ਉਪਾਸ਼ਨਾ ਦੀ ਤੇ ਇੱਕ ਉਹਨਾਂ ਦੀ ਸੰਭਾਲ ਹੋਈ ਜਿਹਨਾਂ ਨੂੰ ਭਗਤੀ ਕੀਤੀ ਹੈ ਲਸ਼ਕਰ ਸਣੇ ਦਮਾਮਿਆ ਲਸ਼ਕਰ ਜੋ ਅਗਿਆਨ ਦਾ ਹੈ ਸਣੇ ਧੌਸਿਆਂ ਦੇ ਜਿੱਤ ਦੇ ਜਿਹੜੇ ਇਹਨਾਂ ਦੇ ਧੌਸੇ ਹੈ ਬੋਲ ਚਾਲ ਹਨ ਛੁੱਟੇ ਬੰਕ ਦੁਆਰ ਜਿਹੜੇ ਬੰਕ ਇੰਦਰੇ ਸੀ ਜੇ ਦਰਵਾਜੇ ਇਹਨਾਂ ਦੇ ਵਿਸ਼ੇ ਵੀ ਉਹਨਾਂ ਨੂੰ ਛੱਡ ਦਿੱਤੇ ਨਾਨਕ ਢੇਰੀ ਸ਼ਾਰ ਮਾਰੇ ਕਹਿੰਦੇ ਹਨ ਸਵਾਹ ਦੀ ਢੇਰੀ ਸੀ ਨਾ ਦੇ ਪੀ ਫਿਰ ਹੋਈ ਸ਼ਾਰ ਜਿਹਨਾਂ ਨਿਸ਼ਚੇ ਕੀਤੀ ਕਿ ਅੰਤ ਨੂੰ ਸਵਾਹ ਹੀ ਹੋ ਜਾਣੀ ਉਹਨਾਂ ਨੇ ਮੋਹ ਛੱਡ ਦਿੱਤਾ ਹੈ ਇਸ ਦਾ ਮਹੱਲਾ ਪਹਿਲਾ ਨਾਨਕ ਢੇਰੀ ਨਾਨਕ ਢੇਰੀ ਤਹਿ ਸਤਿਗੁਰੂ ਜੀ ਕਹਿੰਦੇ ਸਰੀਰ ਰੂਪੀ ਢੇਰੀ ਜਿਹੜੀ ਮਿੱਟੀ ਦੀ ਪੰਜਾਂ ਤਨ ਦੀ ਬਣੀ ਹੋਈ ਹੈ ਜਦੋਂ ਢਹਿ ਪਈ ਮਿੱਟੀ ਸੰਦਾ ਕੋ ਪੰਜਾਂ ਤੱਤਾਂ ਦੀ ਮਿੱਟੀ ਦਾ ਕਿਲਾ ਬਣਾਇਆ ਹੋਇਆ ਸੀ ਭੀਤਰ ਚੋਰ ਬਹਾਲਿਆ ਇਹਦੇ ਵਿੱਚ ਜਿਹਨਾਂ ਨੂੰ ਕਾਮ ਕਰੋ ਲੋਭ ਮੋਹ ਹੰਕਾਰ ਰੂਪੀ ਜਾਂ ਮਨ ਵਕਾਰਾਂ ਦੀ ਚੋਰੀ ਕਰਨ ਵਾਲਾ ਬਿਠਾਇਆ ਹੈ ਖੋਟ ਵੇ ਜੀਆ ਖੋ ਇਹ ਭਾਈ ਉਹਨਾਂ ਦੇ ਹਿਰਦੇ ਚ ਵੀ ਖੁਟਿਆਈ ਹੈ ਤੇ ਵੇ ਉਹ ਦਵਾਇਤ ਕਰਕੇ ਹੋਰਨਾਂ ਨਾਲ ਵੀ ਭਾਈ ਖੋਟ ਹੀ ਕਰਦੇ ਆ ਪੁਰਖਾਂ ਨਾਲ ਮਨ ਚ ਵੀ ਖੁਟਿਆਈ ਹੈ ਤੇ ਬਾਹਰੋਂ ਵੀ ਖੁਟਿਆਈ ਕਰਦੇ ਰਹਿੰਦੇ ਹਨ ਜਿਹੜੇ ਜੀ ਖੁਟਿਆਈ ਕਰਦੇ ਹੈ ਵੇਹੇ ਉਹਨਾਂ ਦੀ ਨਰਾਦਰੀ ਹੁੰਦੀ ਹੈ ਤੇ ਖੋਟੇ ਮੰਨੇ ਜਾਂਦੇ ਹਨ ਪਰਲੋਕ ਚ ਵੀ ਪੌੜੀ ਜਿਨ ਅੰਦਰ ਨਿੰਦਾ ਦੁਸ਼ਟ ਹੈ ਜਿਹਨਾਂ ਦੇ ਅੰਦਰ ਨਿੰਦਿਆ ਕਰਨ ਵਾਲਾ ਸੁਭਾਅ ਹੈ ਦੁਸ਼ਟ ਸੁਭਾਅ ਹੈ ਦੁਆਇਤ ਨਾਲ ਹੀ ਹਰ ਵਕਤ ਜਲੇਗੀ ਪਾਈ ਰੱਖਣੀ ਫੁੱਟ ਪਾਈ ਰੱਖਣੀ ਇਹ ਦੁਸ਼ਟ ਸੁਭਾਅ ਹੈ ਜਿਹਨਾਂ ਦੇ ਅੰਦਰ ਨੱਕ ਵੱਡੇ ਨੱਕ ਵਢਾਇਆ ਇਸ ਲੋਕ ਚ ਉਹਨੇ ਜਸ ਰੂਪੀ ਨੱਕ ਵੱਢੇ ਗਏ ਹੈ ਤੇ ਪ੍ਰਲੋਕ ਜੀ ਉਹਨਾਂ ਦੇ ਨੱਕ ਨੂੰ ਵਢਾਉਣਾ ਕੀਤਾ ਹੈ ਉਹਨਾਂ ਜਸ ਪ੍ਰਲੋਕ ਚ ਵੀ ਨਹੀਂ ਹੈ।
महाकरूप दुखिए सदा, बड़े करूप दिल की बेसफाई आले है, सदा किसे नु वेख के सड़दे रहिंदे, ईरखा नाल दुखी रहिंदे हन, काले मोह माया उन्हां दे माया दे मोह विच काले मुंह होए, पाप करदे रहिंदे, ठगी मारदे रहिंदे हन, काले मोह माया माया ने काले करते उन्हां दे मुंह अंता करन, बलके उठ नित पर दर्ब हिर है, ओ की करदे काले मुंह आले, भावे चमड़ी चिट्टी होवे भलके हमेशा उठ के पराया धानी चुराउंदे हन, हर नाम चुराया परमेश्वर दे नाम जपण वालों मन नूं चुरा के रखदे वी किते भजन बंदगी ना कीता जावे, हर जीओ तिन की संगत मत करो, हर जी दे प्यारे संतो जनो उन्हां दी संगत ना करो, मत करो बिलकुल ना करो, हे हरी उन्हां दी संगत ना साडे ताई कराओ, रख लियो हर राया, हे परमेश्वर इहो जे कुसंगियां तो रख लो कदे उन्हां दी कुसंग च ना मन बिगड़ी जावे, नानक पै किरत कमाव दे, सतगुरु जी कहिंदे जो जीआं दे कर्म पए हन पूरले मंद उन्हां अनुसार भैड़े कर्मां नूं हुण कमाउंदे हन, मनमुख दुख पाया क्यों मनमुखां नूं जम्मण मरण दे दुखां नूं पाउणा कीता है, पाया ही है ना पाठ पाया पप्पे नूं कन्ना पै किरत कमावदी, ठीक है पै है नानक पै किरत कमावदी, उन्हां दे किरत मत्थे ते इस तरह दे पए है जिस प्रकार दे कमां नूं कमाउंदे है, नानक पाया किरत कमाउंदे पाया वाधा भजन पै, नानक पै किरत कमावदी, जो मत्थे ते किरत उन्हां दे पए होए ओह संसार कमाई नूं कमाउंदे हन, मनमुख दुख पाया इस करके मनमुखां ने दुख नूं ही पौणा कीता है, श्लोक महला चौथा सब कोई है खसम का, छोड़े भी किशन सुन, चौथा सब कोई है खसम का, खसम अकाल पुरख वाहिगुरु दा ही भाई सब कोई बनाया होया है, खसम हो सब को सब दे ताई परमेश्वर वालों ही ओदे पुन्ना दा फल कर्मा दा फल प्राप्त हुंदा है, हुक्म पछाण खसम का, जो वाहिगुरु दी आग्या नूं मनदा भाणा पछाणदा है तां सच पावै कोई, तां कोई भाई सच नाम सुख नूं ओ कोई पुरख पाउंदा सच्चे स्वरूप दी प्राप्ति दे सुख नूं, गुरमुख आप पछाणीए, गुरमुखां दी संगत करके अपने आत्मा दी पछाण करिए, बुरा ना दिसै कोई, फिर भाई कोई भी बुरा नहीं दिसदा है, किसे दे उत्ते की नाराजगी करनी है, नानक गुरमुख नाम त्याईऐ, गुरमुख बन के सतगुरु जी कहिंदे महाराज दे नाम नूं त्याउणा करिए, सहला आया सू ओ सहत लाए दे आया होया पुरश है, महला चौथा सबना दाता आप है, सारे दाता ते काप ही परमेश्वर है, आपे मिलन हार, आप ही कृपा करके मिलाउण वाला है, नानक शब्द मिले ना विछड़ है, जो सतगुरु जी कहिंदे गुरु साहब दे शब्द उपदेश च मिले हुए है ओ वाहिगुरु च मिले हुए है, कदे उन्हां दा विछोड़ा नहीं हुंदा है, जिन्हां सेविया हर दाता, जिन्हां ने हरी दाते परमेश्वर दा सेवन कीता है, पौड़ी गुरमुख हिरदा शांत है, गुरमुखां दे हिरदे जिहड़े सदा शांति दे सहत रहिंदे हन, नाउ उगव आया उन्हां अंदर परमेश्वर दा नाम प्रगट हो गया, इस करके उगव आया प्रगट होया है, ओ नाम दा मनन जिहड़ा होना अंदर ये उगना है, इस नाम दा अंकुर होना है, जप तप तीर्थ संजम करे, उन्हां ने जप भी कर लिया तप भी कर ले संजम इंद्रियों दमन भी कर लिया तीर्थ यात्रा भी कर ली, मेरे प्रभ पाया मेरे वाहिगुरु नूं मनन करने वाले पाउंदे सारे उन्हां दे सफले हो गए हैं, सब साधनों दा फल उन्हूं मनन करके ही प्राप्त हो गया, जो मेरे वाहिगुरु नूं पा गया सब कुछ उसका प्रवान हो गया है, हिरदा शुद्ध हर सेव दे, जिन्हां दा हिरदा भाई शुद्ध पवित्र है ओ महाराज साहब दा सेवन भजन करदे हन, सोहै गुण गाया सच्चे पातशाह दे गुणां नूं गाउंदे होए सोभनीक हुंदे हन ओ महापुरख, मेरे हर जीओ एवै भावदा, मेरे हरि अकाल पुरख वाहिगुरु जी नूं इस प्रकार पाउंदा है,
ਗੁਰਮੁਖ ਤਰਾਇਆ, ਜਿਹੜੇ ਗੁਰਮੁਖਾਂ ਨੂੰ ਆਪ ਤਰੇ ਹੈ, ਹੋਰਨਾ ਜੀਆਂ ਨੂੰ ਉਹਨਾਂ ਨੂੰ ਤਰਾ ਤਾ, ਜਹਾਜ਼ ਦੀ ਨੀ ਆਈ, ਉਹਨਾਂ ਜੀਵਨ ਮਾਰਾ ਸਨ ਬਣਾਤਾ ਹੈ। ਨਾਨਕ ਗੁਰਮੁਖ ਮੇਲਿਆ ਨੂੰ, ਸਤਿਗੁਰੂ ਸਾਹਿਬ ਜੀ ਕਹਿੰਦੇ ਗੁਰਮੁਖਾਂ ਦੇ ਤਾਂ ਹੀ ਮੇਲਣਾ ਕਰਦਾ ਹੈ। ਹਰ ਦਰ ਸੁਹਾਇਆ, ਜੋ ਗੁਰਮੁਖ ਹਨਗੇ ਉਹ ਹਰੀ ਦੇ ਦਰਗਾਹ ਵਿੱਚ ਸੋਭਨੀਕ ਹੋ ਰਹੇ ਹਨ। ਸਲੋਕ ਮਹੱਲਾ ਪਹਿਲਾ, ਧਨਵੰਤਾ ਇਹੀ ਕਹੇ, ਧਨ ਵਾਲਾ ਸਾਧ ਸੰਗਤ ਜੀ ਉਹ ਇਉਂ ਕਹਿੰਦਾ ਹੈ, ਮੇਰਾ ਜਿਹੜਾ ਪਹਿਲਾ ਧਨ ਹੈ ਥੋੜਾ ਹੈ, ਅਵਰੀ ਧਨ ਕਹੋ ਜਾ, ਹੋਰ ਧਨ ਇਕੱਠਾ ਕਰਕੇ ਲਿਆਵਾਂ ਧਨ ਨੂੰ ਜਾਵਾਂ ਲੈਣ ਵਾਸਤੇ। ਨਾਨਕ ਨਿਰਧਨ ਤਿਤ ਦਿਨ, ਗੁਰੂ ਸਾਹਿਬ ਕਹਿੰਦੇ ਧਨ ਦਾ ਕੀ ਮਾਣ ਕਰਦਾ ਹੈ, ਉਸੇ ਦਿਨ ਹੀ ਉਹਦਾ ਨਿਰਧਨ ਕੰਗਾਲ ਹੋ ਗਿਆ ਹੈ। ਜਿਸ ਦਿਨ ਵਿਸਰੈ ਨਾਮ, ਪਰਮੇਸ਼ਰ ਦਾ ਨਾਮ ਉਸ ਨੂੰ ਭੁੱਲ ਗਿਆ ਹੈ। ਮਹੱਲਾ ਪਹਿਲਾ, ਸੂਰਜ ਚੜ੍ਹੈ ਵਿਜੋਗ, ਦੇਖੋ ਸਾਧ ਸੰਗਤ ਜਦੋਂ ਸੂਰਜ ਚੜ੍ਹਦਾ ਹੈ ਤੇ ਵਿਜੋਗ ਸੂਰਜ ਦਾ ਹੁੰਦਾ, ਛਿਪ ਜਾਂਦਾ ਜਦੋਂ ਸੂਰਜ, ਸਭ ਸੇ ਘਟੈ ਆਰ ਜਾ, ਇਹਨਾਂ ਗਜਾਂ ਦੇ ਨਾਲ ਸਾਰਿਆਂ ਦੀ ਉਮਰ ਬਿਣੀ ਜਾ ਰਹੀ ਹੈ, ਸੂਰਜ ਦੇ ਚੜ੍ਹਨ ਤੇ ਛਿਪਣ ਦੇ ਨਾਲ ਸਾਰਿਆਂ ਦੀ ਉਮਰ ਘਟਦੀ ਜਾ ਰਹੀ ਹੈ। ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਫਿਰ ਨਾਹੀ, ਸਭਨਾਂ ਦੀ ਉਮਰ ਘਟਦੀ ਹੈ ਚੜ੍ਹਨ ਤੇ ਛਿਪਣ ਦੇ ਅੰਦਾਜ਼ੇ ਦੇ ਨਾਲ। ਤਨ ਮਨ ਰੱਤਾ ਭੋਗ, ਇਹ ਤਨ ਤੇ ਮਨ ਜਿਹੜਾ ਭੋਗਾਂ ਦੇ ਭੋਗਣ ਚ ਰੰਗਿਆ ਹੋਇਆ ਹਰ ਵਕਤ, ਕੋਈ ਹਾਰ ਕੋ ਜਿਹੜੇ ਭੋਗਾਂ ਤੋਂ ਵਿਰਾਗ ਕਰਨਗੇ ਉਹ ਜਿੱਤਣਗੇ, ਤੇ ਜਿਹੜੇ ਭੋਗਾਂ ਚ ਫਸੇ ਹੋਏ ਹੈ ਉਹ ਹਾਰ ਕੇ ਜਾਣਗੇ ਦੁਨੀਆਂ ਚੋਂ, ਹਜ਼ੂਰ ਕਹਿੰਦੇ ਹਨ। ਸਭ ਕੋ ਭਰਿਆ ਫੂਕ, ਇਹ ਸਾਰੀ ਦੁਨੀਆਂ ਸਾਹਾਂ ਰੂਪੀ ਫੂਕਣੀ ਨਾਲ ਭਰੀ ਹੋਈ ਹੈ। ਆਖਣ ਕਹਿਣ ਨਾ ਥੰਮੀ, ਜੇ ਆਖੇ ਕਿ ਮੇਰੇ ਸਾਹ ਜਿਹੜੇ ਮੁੱਕ ਨਾ ਜਾਣ, ਇਹ ਆਖਣ ਅਖਿਆਣਾ ਨੂੰ ਕਹੀ ਜਾਈਏ, ਆਖਣ ਵਾਲੇ ਹੋ ਕੇ ਕਹੀ ਜਾਈਏ, ਵਾਕਾਂ ਨੂੰ ਕਹਿਣ ਵਾਕਾਂ ਨੂੰ, ਕਿਉਂ ਕਹਿ ਦਈਏ ਮੇਰੇ ਸਾਹ ਹੁਣ ਰੁਕ ਗਏ ਹੈ, ਕਿਉਂ ਥੰਮੇ ਤਾਂ ਨੀ ਜਾਂਦੇ, ਰੁਕਦੇ ਤਾਂ ਨੀ ਹਨ, ਚਲੇ ਜਾਂਦੇ, ਜਾਗਰਤ ਅਵਸਥਾ ਚ ਵੀ, ਸੁਪਨ ਅਵਸਥਾ ਚ ਵੀ, ਸੁਖੋਪਤ ਅਵਸਥਾ ਚ ਵੀ। ਨਾਨਕ ਵੇਖੈ ਆਪ, ਉਹ ਮੇਰਾ ਵਾਹਿਗੁਰੂ ਆਪ ਹੀ ਵੇਖ ਰਿਹਾ ਹੈ। ਫੂਕ ਕਢਾਏ ਢਹਿ ਪਵੇ, ਜਦੋਂ ਸਾਹ ਮਾਰਾ ਕੱਢ ਲੈਂਦਾ ਵਿੱਚੋਂ, ਉਦੋਂ ਮੁਰਦਾ ਹੋ ਕੇ ਢਹਿ ਪੈਂਦਾ ਸਰੀਰ, ਕਿਉਂ ਨਾਸ਼ ਹੋ ਜਾਂਦਾ ਹੈ। ਪੌੜੀ ਫੇਰ ਪੜੋ ਇਹ ਤੁਕਾਂ ਤੋਂ, ਸਭ ਕੋ ਭਰਿਆ ਫੂਕ, ਭਾਈ ਹੰਕਾਰ ਰੂਪੀ ਫੂਕਣੀ ਨਾਲ ਸਭ ਕੋਈ ਭਰਿਆ ਹੋਇਆ, ਮਾਣ ਕਰਦਾ, ਕਹਿੰਦਾ ਮੈਂ ਤਾਂ ਨੀ ਕਪਾਲੀ ਆਸਣ ਕੱਲਾ ਲਾਉਂਦਾ, ਕਿਸ਼ਨ ਸੋ ਕਹਿੰਦਾ, ਕਹਿੰਦਾ ਰਾਮ ਸੋ ਵੀ ਲਾਉਂਦਾ, ਉਡੀਸਾ ਵੀ ਲਾਉਂਦਾ, ਗਿਆਨੀ ਮੋਹਨ ਸੋ ਵੀ ਲਾਉਂਦਾ, ਸੋ ਮੈਨੂੰ ਕਿਉਂ ਕੱਲੇ ਨੂੰ ਕਿਹਾ ਗਿਆ। ਹਾਂਜੀ, ਇਉਂ ਫੂਕਣੀ ਹੰਕਾਰ ਦੇ ਨਾਲ ਸਭ ਕੋਈ ਭਰਿਆ ਹੋਇਆ ਹੈ। ਆਖਣ ਕਹਿਣ ਨਾ ਥੰਮੀ, ਜੇ ਆਖੀ ਜਾਵੇ ਕਹਿਣ ਵਾਲਾ ਹੋ ਕੇ, ਕਿਉਂ ਇਹ ਹੰਕਾਰ ਥੰਮਿਆ ਤਾਂ ਨੀ, ਇਹਦਾ ਰੁਕਦਾ ਨੀ, ਕਹੇ ਕਿ ਮੇਰਾ ਹੰਕਾਰ ਹੈ ਨੀ, ਮੇਰੇ ਅੰਦਰ ਤਾਂ ਨਿਮਰਤਾ ਹੈ, ਕਿਉਂ ਰੁਕਦਾ ਨੀ ਸਕਦਾ। ਨਾਨਕ ਵੇਖੈ ਆਪ, ਸਤਿਗੁਰੂ ਸਾਹਿਬ ਜੀ ਕਹਿੰਦੇ ਜੇ ਮੇਰਾ ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਆਪ ਵੇਖ ਲਵੇ, ਤਨ ਮਨ ਰੱਤਾ ਫੂਕ ਕਢਾਏ ਢਹਿ ਪਵੇ, ਫਿਰ ਹੰਕਾਰ ਦੀ ਫੂਕਣੀ ਮਹਾਰਾਜ ਸਾਹਿਬ ਜੇ ਢਹਿ ਪਵੇ ਨਾ ਮਹਾਰਾਜ ਦੀ ਸ਼ਰਨ, ਹੰਕਾਰ ਦੀ ਫੂਕਣੀ ਕੱਢ ਦੇਵੇ, ਢਹਿ ਪਵੇ ਤਾਂ ਇਹ ਮੁਕਤ ਹੋ ਸਕਦਾ, ਹੋਮੈ ਤਾਂ ਛੁੱਟ ਸਕਦੀ ਹੈ। ਪੌੜੀ ਸਤਸੰਗਤ ਨਾਮ ਨਿਧਾਨ ਹੈ, ਸਤਸੰਗਤ ਹੈ, ਇਹ ਨਾਮ ਦਾ ਖਜ਼ਾਨਾ ਇਸ ਵਿੱਚ ਹੈ ਮਾਰਾ ਰੱਖਿਆ ਹੋਇਆ, ਜਿੱਥੋਂ ਹਰ ਪਾਇਆ, ਜਿੱਥੋਂ ਸਤਸੰਗਤ ਚੋਂ ਹਰੀ ਅਕਾਲ ਪੁਰਖ ਨੂੰ ਪਾਇਆ ਜਾਂਦਾ ਹੈ। ਗੁਰ ਪ੍ਰਸਾਦੀ ਘਟ ਚਾਨਣ, ਸਤਿਗੁਰਾਂ ਦੀ ਕਿਰਪਾ ਜਿਨ੍ਹਾਂ ਤੇ ਹੋਈ ਹੈ, ਉਹਨਾਂ ਦੇ ਹਿਰਦੇ ਚ ਗਿਆਨ ਦਾ ਚਾਨਣ ਹੋਇਆ ਹੈ, ਹਨੇਰ ਗਵਾਇਆ, ਗਿਆਨ ਦਾ ਹਨੇਰਾ ਉਹਨਾਂ ਦਾ ਅੰਦਰੋਂ ਗਵਾ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਲੋਹਾ ਪਾਰਸ ਭੇਟੀ ਹੈ, ਲੋਹਾ ਜਿਵੇਂ ਪਾਰਸ ਦੇ ਨਾਲ ਭੇਟੀਆਂ ਮਿਲਣੇ ਕਰਕੇ ਕਾਂਚਨ ਹੋਏ ਆਇਆ, ਸੋਹਣਾ ਹੋਇਆ ਆਉਂਦਾ, ਇਸੇ ਤਰ੍ਹਾਂ ਲੋਹੇ ਦੀ ਨੇ ਲੋਭੀ ਜਿਹੜਾ ਮਨੋ ਹੈ, ਇਹ ਪਾਰਸ ਦੀ ਨੇ ਆਈ, ਗੁਰੂ ਸਾਹਿਬ ਦਾ ਸ਼ਬਦ ਹੈ, ਉਹਦੇ ਨਾਲ ਮਿਲ ਕੇ ਕੰਚਨ ਸ਼ੁੱਧ ਬ੍ਰਹਮ ਦਾ ਰੂਪ ਹੋ ਜਾਂਦਾ ਹੈ। ਨਾਨਕ ਸਤਿਗੁਰ ਮਿਲਿਆ ਨਾਉ ਪਾਈਐ, ਨਾਨਕ ਕਹਿੰਦੇ ਸਤਿਗੁਰਾਂ ਦੇ ਨਾਲ ਮਿਲ ਕਰਕੇ ਅੰਮ੍ਰਿਤ ਨਾਮ ਨੂੰ ਪਾਈਦਾ ਹੈ। ਮਿਲ ਨਾਮ ਧਿਆਇਆ, ਜਿਨ੍ਹਾਂ ਨੂੰ ਗੁਰੂ ਸਾਹਿਬ ਦੀ ਸੰਗਤ ਚ ਮਿਲ ਕੇ ਨਾਮ ਨੂੰ ਧਿਆਇਆ ਹੈ, ਉਹ ਜੀਵਨ ਪਲਟ ਕੇ ਪਾਰਸ ਦੀ ਨਿਆਈ ਸੋਨਾ ਬਣ ਕੇ ਸ਼ੋ ਕੇ ਗੁਰਾਂ ਦੇ ਸ਼ਬਦ ਨਾਲ। ਜਿਨ ਕਾ ਪੋਤਾ ਪੁੰਨ ਹੈ, ਜਿਨ੍ਹਾਂ ਦੇ ਪੋਤੇ ਹਿਰਦੇ ਰੂਪੀ ਖਜ਼ਾਨੇ ਚ,
ਪੁੰਨ ਪੂਰਵਲੇ ਨਿਸ਼ਕਾਮ ਕਰਮਾਂ ਦੇ ਜਮ੍ਹਾਂ ਹਨ। ਜਿੰਨੀ ਦਰਸ਼ਨ ਪਾਇਆ ਉਹਨਾਂ ਨੂੰ ਸੱਚੇ ਪਾਤਸ਼ਾਹ ਦੇ ਮਨੁੱਖਾਂ ਜਨ ਨੂੰ ਧਾਰ ਕੇ ਧਾਰ ਕਰਕੇ ਦਰਸ਼ਨ ਪਾਉਣਾ ਕੀਤਾ ਹੈ।